सिख चैनल देख रहे दर्शकों ਨੂੰ ਹਰਜਿੰਦਰ ਸਿੰਘ ਸਾਮੀ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਗਲਾਸਗੋ ਪਹੁੰਚੇ ਹੋਏ ਹਾਂ, ਸਾਰੀ ਟੀਮ ਸਾਡੀ ਸਿੱਖ ਚੈਨਲ ਦੀ, ਜਿੱਥੇ ਕਿ ਜੋ ਰਾਮਗੜੀਆ ਐਸੋਸੀਏਸ਼ਨ ਅਤੇ ਜੋ ਗੁਰੂ ਨਾਨਕ ਗੁਰਦੁਆਰਾ ਗਲਾਸਗੋ ਦੇ ਸਹਿਯੋਗ ਦੇ ਨਾਲ ਉਹਨਾਂ ਦੀ 40ਵੀਂ ਵਰ੍ਹੇਗੰਢ ਮਨਾ ਰਹੇ ਹਾਂ ਅਤੇ ਨਾਲ ਦੀ ਨਾਲ ਜੱਸਾ ਸਿੰਘ ਰਾਮਗੜੀਆ ਜੋ ਭਾਈ ਸ਼ੇਰੇ ਪੰਜਾਬ ਵੀ ਉਹਨਾਂ ਨੂੰ ਕਿਹਾ ਜਾਂਦਾ ਸੀ, ਜੋ ਕਿ बड़े ही महान लीडर सन, महाराजा सन। सो उन्हों की 298वीं जो यादगार उन्हों की सालगिरह मनाई जा रही है, जो कि बर्मिंघम तो नहीं सारे ही इंग्लैंड विचों जो रामगढ़िया कौंसल के नुमाइंदे पहुँच रहे हैं जल्दी जल्दी। सो बड़ा ही वड्डा प्रोग्राम है जिहदे असी आप जी धार्मिक पक्ष तो उत्ते, कुछ रिलीजियस पक्ष तो उत्ते, कुछ असी जो ਸਾਹਿਤਕ पक्ष के उत्ते गल्लां बातां करांगे। सारी टीम पहुँच रही है बहुत जल्दी जल्दी रामगढ़िया कौंसल यूके दी। सो जो साडा सिख चैनल है ये भाई सारी दुनिया विच विचरिया है, जिस नूं पता है कि असी सिख चैनल जो कि सेवा दे विच सब तो अगे है ਅਤੇ ਵੱਧ ਤੋਂ ਵੱਧ ਜੋ ਰਿਲੀਜੀਅਸ ਪ੍ਰੋਗਰਾਮ, ਧਾਰਮਿਕ ਪ੍ਰੋਗਰਾਮ ਅਤੇ ਸਾਹਿਤਕ ਪ੍ਰੋਗਰਾਮ ਅਤੇ ਹੋਰ ਪ੍ਰੋਗਰਾਮਾਂ ਨੂੰ ਅਗਾਂਹ ਲੈ ਕੇ ਜਾ ਰਿਹਾ ਹੈ। ਸੋ ਸਾਰੀ ਦੁਨੀਆ ਵਿੱਚ ਹੀ ਸੇਵਾ ਦੇਖੀਏ ਤਾਂ ਕਈਆਂ ਦੇਸ਼ਾਂ ਵਿੱਚ ਸਿੱਖ ਚੈਨਲ ਨੇ ਬਹੁਤ ਹੀ ਉੱਚੇ ਅਤੇ ਸੁੱਚੇ ਕੰਮ ਕੀਤੇ ਹੈ, ਜਿਸ ਤਰ੍ਹਾਂ ਕਿ ਨੇਪਾਲ ਦੇ ਵਿੱਚ ਇੱਕ ਸਕੂਲ, ਗੁਰੂ ਘਰ ਅਤੇ ਹੋਰ ਕਈ ਕੁਝ ਬਣਾਇਆ ਹੈ ਅਤੇ ਲੋੜਵੰਦ ਸੱਜਣਾਂ ਲਈ ਇੰਡੀਆ ਦੇ ਵਿੱਚ ਕਿਤੇ ਪਾਣੀ ਦੇ ਪੰਪ ਲਾਏ ਹਨ, ਕਿਤੇ ਘਰ ਬਣਾ ਕੇ ਦਿੱਤੇ ਹਨ, ਕਿਤੇ ਜਿੱਥੇ ਜਿੱਥੇ ਵੀ ਸੇਵਾ ਜ਼ਰੂਰਤ ਪੈਂਦੀ ਹੈ ਉੱਥੇ ਕੀਤੀ ਹੈ। ਸੋ ਦੇਖਦੇ ਰਹੋ ਸਿੱਖ ਚੈਨਲ ਸਾਡੇ ਨਾਲ। ਰਾਮਗੜੀਆ ਕੌਂਸਲ ਦੀ ਟੀਮ ਜੋ ਸਾਰੀ ਬਰਮਿੰਘਮ ਤੋਂ ਆਏ ਹਨ, ਅਸੀਂ ਇਹਨਾਂ ਨੂੰ ਜਿਉਂ ਕਹਿੰਦੇ ਹਨ ਗਲਾਸਗੋ ਵਿਖੇ, ਜੋ ਕਿ ਅੱਜ ਮਹਾਰਾਜਾ ਜੱਸਾ ਸਿੰਘ ਜੀ ਦਾ 298ਵਾਂ ਜੋ ਸਾਲ ਮਨਾ ਰਹੇ ਹਾਂ ਅਤੇ ਨਾਲ ਹੀ ਇੱਥੋਂ ਦੀ ਜੋ ਸੰਸਥਾ ਹੈ ਉਹਦਾ 40ਵਾਂ ਸਾਲ ਮਨਾ ਰਹੇ ਹਾਂ। ਸੋ ਅਸੀਂ ਪ੍ਰਧਾਨ ਸਾਹਿਬ ਅਤੇ PRO ਅਤੇ ਸਾਰੇ ਹੀ ਮੈਂਬਰਾਂ ਨੂੰ ਜਿਉਂ ਆਖਦੇ ਹਾਂ ਕਿ ਅੱਜ ਉਹ ਗਲਾਸਗੋ ਪਹੁੰਚੇ ਹੋ। ਮੈਂ ਦੇਖ ਰਿਹਾ ਹਾਂ ਮੇਰੇ ਸਾਹਮਣੇ ਸਾਡੇ ਰਾਮਗੜੀਆ ਕੌਂਸਲ ਦੇ ਪ੍ਰੈਜ਼ੀਡੈਂਟ ਰਜਿੰਦਰ ਸਿੰਘ ਜੀ ਸੀਰਾ, ਜਨਰਲ ਸੈਕਟਰੀ ਰਵਿੰਦਰ ਸਿੰਘ ਜੀ ਵਿਰਦੀ ਤੇ ਟ੍ਰੇਜਰਰ ਸਤਨਾਮ ਸਿੰਘ ਜੀ ਬੰਬਰ ਅਤੇ ਨਾਲ ਹੀ ਸਾਡੇ PRO ਸਾਹਿਬ ਲక్ష్మణ ਸਿੰਘ ਜੀ ਭਮਰਾ ਅਤੇ ਅਸਿਸਟੈਂਟ ਪ੍ਰੈਜ਼ੀਡੈਂਟ ਸੁਰਿੰਦਰ ਸਿੰਘ ਜੀ ਜੰਡੂ, ਨਰਿੰਦਰਜੀਤ ਸਿੰਘ ਜੀ ਉਬੀ, ਜੋਗਾ ਸਿੰਘ ਜੀ ਜੁਟਲੇ ਅਤੇ ਹੋਰ ਪਤਵੰਤੇ ਸੱਜਣ ਰਾਮਗੜੀਆ ਗੁਰਦੁਆਰਾ ਕਮੇਟੀ ਤੋਂ ਸਾਡੇ ਭਮਰਾ ਸਾਹਿਬ ਪਹੁੰਚੇ ਹੋਏ ਹਨ ਅਤੇ ਨਾਲ ਹੀ ਹੋਰ ਪਤਵੰਤੇ ਸੱਜਣ ਪਹੁੰਚੇ ਹੋਏ ਹਨ, ਜਿਹੜੇ ਕਿ ਅੱਜ ਇਹ ਖਾਸ ਪ੍ਰੋਗਰਾਮ ਜੋ ਹੈ ਰਾਮਗੜੀਆ ਸਰਦਾਰ ਜੱਸਾ ਸਿੰਘ ਰਾਮਗੜੀਆ ਜੀ ਦਾ ਜੋ 298ਵਾਂ ਜੋ ਦਿਨ ਮਨਾ ਰਹੇ ਹਾਂ ਅਤੇ ਨਾਲ ਹੀ ਇਸ ਗੁਰੂ ਘਰ ਦੀ 40ਵੀਂ ਜੋ ਸਾਲਗਿਰਹ ਮਨਾਈ ਜਾ ਰਹੀ ਹੈ। ਸੋ ਦਾਸ ਸਾਰੇ ਹੀ ਸੱਜਣਾਂ ਨੂੰ ਗਲਾਸਗੋ ਵਿਖੇ ਜਿਉਂ ਆਖਦਾ ਹੈ ਕਿ ਅੱਜ ਇਸ ਸਥਾਨ 'ਤੇ ਪਹੁੰਚੇ ਹੋ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ। ਆਪਣਾ ਸਾਡੇ PRO ਸਾਹਿਬ ਲక్ష్మణ ਸਿੰਘ ਜੀ ਭਮਰਾ, ਆਪ ਜੀ ਅੱਜ ਇੱਕ ਡੈਲੀਗੇਸ਼ਨ ਲੈ ਕੇ ਆਏ ਹੋ, ਦੱਸੋ ਤੁਸੀਂ ਇਹਦਾ ਔਰਗਨਾਈਜ਼ ਕਿੱਦਾਂ ਕੀਤਾ, ਕਿੱਦਾਂ ਤੁਸੀਂ ਪਹੁੰਚੇ ਇੱਥੇ ਅਤੇ ਕਿੱਦਾਂ ਮਤਲਬ ਕਿ ਸਾਰੀਆਂ ਸੰਗਤਾਂ ਨੇ ਤੁਹਾਡਾ ਸਹਿਯੋਗ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀ ਹਾਂ ਸਮੂਹ ਸੰਸਥਾਵਾਂ ਦਾ ਜੋ UK ਦੇ ਵੱਖ-ਵੱਖ ਸ਼ਹਿਰਾਂ ਵਿੱਚੋਂ ਦਾਸ ਦੇ ਨਾਲ ਆਏ ਨੇ। ਉਚੇਚਾ ਧੰਨਵਾਦ ਹੈ ਅੱਜ ਗਲਾਸਗੋ ਗੁਰੂ ਨਾਨਕ ਗੁਰਦੁਆਰਾ ਰਾਮਗੜੀਆ ਐਸੋਸੀਏਸ਼ਨ ਗਲਾਸਗੋ, ਜਿਨ੍ਹਾਂ ਨੇ ਸਾਨੂੰ ਜੀ ਆਇਆਂ ਆਖਿਆ। ਅੱਜ ਉਹ ਮਹਾਨ ਦਿਹਾੜਾ ਮਨਾਉਣ ਲਈ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਅਤੇ 40ਵੀਂ ਇਹਨਾਂ ਦੀ ਵਰ੍ਹੇਗੰਢ ਜੋ ਰਾਮਗੜੀਆ ਐਸੋਸੀਏਸ਼ਨ ਦੀ ਅੱਜ ਮਨਾ ਰਹੇ ਹਾਂ। ਪ੍ਰਬੰਧਕ ਵੀਰ ਗਲਾਸਗੋ ਦੇ ਬੜੇ ਪਿਆਰ ਨਾਲ ਇਹਨਾਂ ਨੇ ਇਹ ਸੱਦਾ ਦਾਸਾਂ ਨੂੰ ਦਿੱਤਾ ਅਤੇ ਇਹ ਪਹਿਲੀ ਵਾਰ ਅਜਿਹਾ ਮੌਕਾ ਹੋਇਆ ਹੈ ਕਿ ਗਲਾਸਗੋ ਵਿੱਚ ਰਾਮਗੜੀਆ ਕੌਂਸਲ UK ਅਤੇ ਸਥਾਨਕ ਪ੍ਰਬੰਧਕ ਰਲ ਕੇ ਇਹ ਪ੍ਰੋਗਰਾਮ ਕਰ ਰਹੇ ਨੇ। ਬੜਾ ਹੀ ਸੁਭਾਗਾ ਦਿਨ ਹੈ ਕਿ ਪਰਸਪਰ ਪਿਆਰ ਸੰਸਥਾਵਾਂ ਦਾ, ਸੰਗਤਾਂ ਦਾ ਇਹ ਜੋ ਉਪਰਾਲਾ ਅਸੀਂ ਸ਼ੁਰੂ ਕੀਤਾ ਹੈ। ਅਸੀਂ 2019 ਵਿੱਚ ਇਹੀ ਕਾਨਫਰੰਸ ਅਫਰੀਕਾ ਵਿੱਚ ਵੀ ਕੀਤੀ, ਕੈਨੇਡਾ ਵਿੱਚ ਵੀ ਬੁੱਕ ਕੀਤੀ ਅਤੇ ਇੰਗਲੈਂਡ ਦੇ ਵੱਖ-ਵੱਖ ਸ਼ਹਿਰਾਂ ਵਿੱਚ ਵੀ ਕੀਤੀ। ਇਸ ਨਾਲ ਜੋ ਸੰਪਰਕ ਪਰਸਪਰ ਸੰਸਥਾਵਾਂ ਦੇ ਅਤੇ ਸੰਗਤਾਂ ਦੇ ਹੋਏ ਨੇ, ਉਸ ਉਤਸ਼ਾਹ ਨੂੰ ਰੱਖਦੇ ਹੋਏ ਅੱਜ ਗਲਾਸਗੋ ਵਿਖੇ ਆਏ ਹਾਂ। ਮੈਂ ਰਾਮਗੜੀਆ ਕੌਂਸਲ UK ਦੀਆਂ ਸਮੂਹ ਸੰਸਥਾਵਾਂ ਵੱਲੋਂ ਅੱਜ ਗਲਾਸਗੋ ਦੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ ਹਾਂ
ਤੇ ਆਸ ਕਰਦਾ ਹਾਂ ਕਿ ਇਹ ਜੋ ਅੱਜ ਸਾਡਾ ਇਹ ਮੇਲ ਹੋਇਆ ਹੈ ਇਹ ਸਦੀਵੀ ਤੇ ਕੌਮ ਨੂੰ ਅਗਾਂਹ ਲਿਜਾਣ ਵਾਲਾ ਹੋਵੇਗਾ। ਇਸੇ ਦੇ ਨਾਲ ਦਾਸ ਪ੍ਰਧਾਨ ਜੀ ਨੂੰ ਬੇਨਤੀ ਕਰੇਗਾ ਕਿ ਉਹ ਆਪਣੇ ਵਿਚਾਰ ਪੇਸ਼ ਕਰਨ। ਇਸ ਤੋਂ ਪਹਿਲਾਂ ਜੀ ਪ੍ਰਧਾਨ ਜੀ ਆਪਣੇ ਵਿਚਾਰ ਪੇਸ਼ ਕਰਨ, ਮੈਂ ਬੇਨਤੀ ਕਰਾਂਗਾ ਸੋਹਣ ਸਿੰਘ ਜੀ ਸੋਹੰਦ ਜੋ ਕਿ ਇਸ ਗੁਰੂ ਘਰ ਦੇ ਜਨਰਲ ਸੈਕਟਰੀ ਹਨ, ਉਹ ਆਈਆਂ ਸੰਗਤਾਂ ਨੂੰ ਜਿਉਂ ਕਹਿਣ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਸੋਹਣ ਸਿੰਘ ਸੋਹੰਦ, ਮੈਂਬਰ ਗੁਰਦੁਆਰਾ ਸਾਹਿਬ ਕਮੇਟੀ। ਅਸੀਂ ਅੱਜ ਦੋ ਖੁਸ਼ੀ ਮਹਿਸੂਸ ਕਰ ਰਹੇ ਹਾਂ, ਉਹ ਮੇਰੇ ਖਿਆਲ ਵਿੱਚ ਵਰਣਨ ਕਰਨ ਵਾਸਤੇ ਉਹਦੇ ਵਾਸਤੇ ਬਹੁਤ ਚੋਣਵੇਂ ਲਫ਼ਜ਼ ਚਾਹੀਦੇ ਹਨ। ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਦਾਸਾਂ ਦਾ ਵਿਚਾਰ ਸੀ ਕੋਈ ਆਪਾਂ ਇਕੱਠ ਕਿਸੇ ਕਿਸਮ ਦਾ ਸੰਗਤਾਂ ਨੂੰ ਇਕੱਠੀਆਂ ਕਰਨ ਵਾਸਤੇ ਕਰ ਸਕੀਏ। ਤਾਂ ਅਸੀਂ ਉਪਰਾਲਾ ਕੀਤਾ ਕਿ ਅਸੀਂ ਗੁਰੂ ਘਰ ਦੀ 40ਵੀਂ ਵਰ੍ਹੇਗੰਢ ਜੋ ਹੈ ਸਥਾਪਨਾ ਦਿਵਸ, ਉਸ ਨੂੰ ਥੋੜ੍ਹਾ ਜਿਹਾ ਹਾਈਲਾਈਟ ਕਰ ਸਕੀਏ ਅਤੇ ਨਾਲ ਹੀ ਸੰਪਰਕ ਕੀਤਾ ਰਾਮਗੜੀਆ ਕੌਂਸਲ UK ਦੇ ਨਾਲ, ਜੋ ਜਿਸ ਤਰ੍ਹਾਂ ਆਪ ਜੀ ਨੂੰ ਭਮਰਾ ਸਾਹਿਬ ਜੀ ਨੇ ਦੱਸਿਆ ਹੈ ਕਿ ਪਹਿਲਾਂ ਕੀਨੀਆ ਕੈਨੇਡਾ ਵਗੈਰਾ ਇਸ ਤਰ੍ਹਾਂ ਦਾ ਮਿਸਲ ਡੇ, ਰਾਮਗੜੀਆ ਮਿਸਲ ਡੇ ਦਾ ਪ੍ਰੋਗਰਾਮ ਕਰਕੇ ਆਏ ਹਨ। ਤਾਂ ਅਸੀਂ ਫਿਰ ਇਹਨਾਂ ਨਾਲ ਵਿਚਾਰ ਕੀਤੀ ਕਿ ਇਸ ਦਫਾ ਜੇ ਵੱਖਰੇ ਹੋਰ ਦੇਸ਼ ਵਿੱਚ ਆਪਾਂ ਕਰੀਏ ਤਾਂ ਸਕਾਟਲੈਂਡ ਵੱਲੋਂ ਤੁਹਾਨੂੰ ਆਫਰ ਹੈ, ਔਰ ਸਾਡੀ ਆਫਰ ਜੋ ਹੈ ਇਹਨਾਂ ਨੇ ਬੇਨਤੀ ਜੋ ਹੈ ਉਹਨਾਂ ਨੇ ਮਨਜ਼ੂਰ ਕੀਤੀ। ਸਾਨੂੰ ਬਹੁਤ ਖੁਸ਼ੀ ਹੋਈ ਕਿ ਜੋ ਸਾਰੇ ਹੀ ਚੋਣਵੇਂ ਰਾਮਗੜੀਆ ਸਭਾਵਾਂ ਦੇ, ਰਾਮਗੜੀਆ ਕੌਂਸਲਸ ਦੇ ਅਤੇ ਲੋਕਲ ਗੁਰਦੁਆਰਾ ਰਾਮਗੜੀਆ ਕਮੇਟੀਆਂ ਦੇ ਮੈਂਬਰਸ ਹਨ, ਜੋ ਸਾਡੇ ਮੈਂ ਅੱਗੇ ਵੀ ਜ਼ਿਕਰ ਕੀਤਾ ਸੀ ਕਿ ਸਾਡੇ ਵਾਸਤੇ ਇਹ ਜੋ ਹਨ ਇਹ ਰਾਮਗੜੀਆ ਦੀ ਕਰੀਮ ਹੈ। ਅਸੀਂ ਇਹਨਾਂ ਨੂੰ ਜਿਉ ਆਏ ਆਖਦੇ ਹਾਂ, ਧੰਨ ਭਾਗ ਹਨ ਸਾਡੇ, ਸਾਨੂੰ ਸਮਾਂ ਮਿਲੇਗਾ ਅਸੀਂ ਇਹਨਾਂ ਦੀ ਸੇਵਾ ਕਰ ਸਕੀਏ। ਬਾਕੀ ਜੋ ਆਪਣਾ ਰਿਸ਼ਤਾ ਜੋ ਹੈ ਉਹ ਪਹਿਲਾਂ ਤੋਂ ਹੀ ਅੱਜ ਕੋਈ ਨਵਾਂ ਨਹੀਂ ਹੈ, ਅੱਜ ਆਪਾਂ ਨੂੰ ਪੀੜਾ ਕਰ ਰਹੇ ਹਾਂ, ਪੱਕੀਆਂ ਗੰਢਾਂ ਪਾ ਰਹੇ ਹਾਂ ਕਿ ਅਸੀਂ ਰਾਮਗੜੀਆ ਐਸੋਸੀਏਸ਼ਨ ਗਲਾਸਗੋ ਜੋ ਹੈ ਉਹ ਹਮੇਸ਼ਾ ਹੀ ਰਾਮਗੜੀਆ ਕੌਂਸਲ UK ਦੇ ਨਾਲ ਨਾਲ ਮੋਢਾ ਲਾ ਕੇ ਹਮੇਸ਼ਾ ਕੌਮ ਦੀ ਚੜ੍ਹਦੀ ਕਲਾ ਵਾਸਤੇ ਹਮੇਸ਼ਾ ਤਤਪਰ ਰਹੇਗੀ। ਜੋ ਵੀ ਆਪਣਾ ਕਾਰ ਵਿਹਾਰ ਜਾਂ ਕੰਮ ਹੋਵੇਗਾ ਅਸੀਂ ਉਸ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਵਾਂਗੇ। ਔਰ ਇਸ ਮੌਕੇ 'ਤੇ ਦਾਸ ਵਧਾਈ ਦੇਣੀ ਚਾਹੇਗਾ ਸਾਰੀਆਂ ਸੰਗਤਾਂ ਨੂੰ ਕਿ ਅੱਜ ਗੁਰੂ ਘਰ ਦਾ 40ਵਾਂ ਜੋ ਹੈ ਸਥਾਪਨਾ ਦਿਵਸ ਉਹ ਮਨਾਇਆ ਜਾ ਰਿਹਾ ਹੈ ਅਤੇ ਸਿੱਖ ਕੌਮ ਦੇ ਮਹਾਨ ਆਗੂ ਸਰਦਾਰ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਜੀ ਦਾ ਜਨਮ ਦਿਨ, ਜਿਸ ਨੂੰ ਅਸੀਂ ਰਾਮਗੜੀਆ ਮਿਸਲ ਡੇ ਆਖਦੇ ਹਾਂ, ਉਹਨੂੰ ਆਪਾਂ ਮਨਾ ਰਹੇ ਹਾਂ। ਸਤਿਗੁਰੂ ਦੇ ਓਟ ਆਸਰੇ ਨਾਲ ਇਹ ਪ੍ਰੋਗਰਾਮ ਆਪਾਂ ਆਰੰਭ ਕੀਤਾ ਹੈ। ਗੁਰੂ ਕਿਰਪਾ ਕਰੇ ਬਹੁਤ ਸਫਲਤਾ ਹੋਵੇਗੀ। ਇੱਕ ਵਾਰੀ ਫੇਰ ਸਭ ਦਾ ਸਵਾਗਤ ਹੈ, ਜੀ ਆਇਆਂ ਨੂੰ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀ ਹਨ ਸੋਹਣ ਸਿੰਘ ਜੀ ਸੋਹੰਦ, ਜਨਰਲ ਸੈਕਟਰੀ ਇਸ ਸੰਸਥਾ ਦੇ ਇੱਥੋਂ। ਦੱਸ ਦਰਸਾ ਦੇਵੇ ਕਿ ਇਹ ਗੁਰੂ ਘਰ 1981 ਦੇ ਵਿੱਚ ਜੋ ਬਣਿਆ ਸੀ, 80-81 ਦੇ ਵਿੱਚ ਸਵਰਗੀ ਬਾਲ ਕ੍ਰਿਸ਼ਨ ਸੂਦ ਜੋ ਇੱਥੇ ਸਨ, ਉਹਨਾਂ ਦੇ ਘਰ ਵਿਖੇ ਕਹਿੰਦੇ ਮਹਾਰਾਜ ਦੀ ਸਰੂਪ ਸੀ ਅਤੇ ਉਹ ਆਪਣੇ ਘਰ ਤੋਂ ਸਰੂਪ ਇੱਥੋਂ ਤੱਕ ਚੱਕ ਕੇ ਸਿਰ 'ਤੇ ਲੈ ਕੇ ਆਏ ਸਨ। ਸੋ ਉਹਨਾਂ ਦੀ ਜੋ ਮਿਸਿਜ਼ ਹੈ ਬੀਬੀ ਰਾਜ ਕੁਮਾਰੀ ਸੂਦ, ਉਹ ਹਜੇ ਹਨ ਪਰ ਉਹ ਕੁਛ ਠੀਕ ਨਹੀਂ, ਸ਼ਾਇਦ ਅੱਜ ਆਉਣ ਜਾਂ ਨਾ ਆਉਣ, ਪਰ ਉਹਨਾਂ ਦੀ ਨੂੰਹ ਉਹ ਆ ਰਹੀ ਹੈ, ਉਹ ਸਾਡੇ ਨਾਲ ਗੱਲਬਾਤ ਕਰੇਗੀ। ਸੋ ਅਸੀਂ ਗੁਰਦੁਆਰਾ ਸਾਹਿਬ ਦੇ ਸਾਰੇ ਪ੍ਰਬੰਧਕਾਂ ਨੂੰ ਵਧਾਈ ਦਿੰਦੇ ਹਾਂ। ਹੁਣ ਸਾਡੇ ਪ੍ਰਧਾਨ ਸਾਹਿਬ ਰਾਮਗੜੀਆ ਕੌਂਸਲ UK ਦੇ ਰਜਿੰਦਰ ਸਿੰਘ ਜੀ ਸੀਰਾ ਆਪ ਜੀ ਨੂੰ ਸੰਬੋਧਨ ਹੋਣਗੇ। ਜੀ ਰਜਿੰਦਰ ਸਿੰਘ ਜੀ ਸੀਰਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਗੁਰੂ ਨਾਨਕ ਗੁਰਦੁਆਰਾ ਸਿੱਖ ਟੈਂਪਲ ਦੇ ਪਤਵੰਤੇ ਸੱਜਣ, ਪ੍ਰਬੰਧਕ ਕਮੇਟੀ, ਸੰਗਤ ਜੋ ਕਿ ਰਾਮਗੜੀਆ ਕੌਂਸਲ ਦੇ ਮੈਂਬਰ ਸਾਹਿਬਾਨ ਨੂੰ ਲੈ ਕੇ ਅਸੀਂ ਇੱਥੇ ਪਹੁੰਚੇ ਹਾਂ, ਸਾਨੂੰ ਰਿਸੀਵ ਕਰਨ ਲਈ ਪਹੁੰਚੇ ਹਨ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਮਹਾਰਾਜ ਨੇ ਜੋ ਕਾਰਜ ਆਰੰਭ ਕਰਵਾਇਆ ਹੈ, ਪਹਿਲੀ ਗੱਲ ਤਾਂ ਇਹਨਾਂ ਨੂੰ ਵਧਾਈ ਇਸ ਚੀਜ਼ ਦੀ ਹੈ ਕਿ ਗੁਰੂ ਘਰ ਦੀ 40ਵੀਂ ਵਰ੍ਹੇਗੰਢ ਮਨਾ ਰਹੇ ਹਨ। ਗੁਰੂ ਮਹਾਰਾਜ ਇਸੇ ਤਰ੍ਹਾਂ ਹੀ ਸੰਗਤਾਂ ਨੂੰ ਅਤੇ ਆਪਸੀ ਪਰਸਪਰ ਬਣਾਈ ਰੱਖਣ। ਪ੍ਰਬੰਧਕ ਕਮੇਟੀ ਵੀਰਾਂ ਦੇ ਨਾਲ ਸਾਥ ਦੇ ਕੇ ਜੋ ਆਰੰਭਤਾ ਕੀਤੀ ਹੋਈ ਹੈ, ਇਸ ਨੂੰ ਆਉਣ ਵਾਲੇ ਸਮੇਂ 'ਚ ਹੋਰ ਵੀ ਵੱਧ ਚੜ੍ਹ ਕੇ ਅੱਗੇ ਲਿਜਾਣ ਦੀ ਕੋਸ਼ਿਸ਼ ਕਰਨ, ਸੰਗਤਾਂ ਨੂੰ ਦਾਸ ਦੀ ਬੇਨਤੀ ਹੈ। ਬਾਕੀ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਕਿ ਅੱਜ ਮਹਾਰਾਜਾ ਜੱਸਾ ਸਿੰਘ ਜੀ ਦਾ 298ਵਾਂ ਮਿਸਲ ਡੇ ਜਾਂ ਬਣਾ ਰਹੇ ਹਾਂ। ਰਾਮਗੜੀਆ ਕੌਂਸਲ ਸਾਰੀ ਬਰਮਿੰਘਮ, ਲੈਸਟਰ, ਬਾਹਰ ਅਫਰੀਕਾ, ਕੈਨੇਡਾ, ਕਾਫੀ ਜਗ੍ਹਾ 'ਚ ਬਣਾਈ ਸੀ। ਇਹ ਭਾਈ ਸਾਹਿਬ
ਜੋ ਕਿ ਗੁਰੂ ਘਰ ਦੇ ਪ੍ਰਬੰਧਕ ਹਨ, ਇਹ ਹਮੇਸ਼ਾ ਹੀ ਸਾਡੇ ਪ੍ਰੋਗਰਾਮਾਂ 'ਚ ਪਹੁੰਚਦੇ ਰਹੇ ਹਨ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਗੇ ਤੋਂ ਵੀ ਉਮੀਦ ਕਰਦੇ ਹਾਂ ਇਸੇ ਤਰ੍ਹਾਂ ਹੀ ਰਲ ਮਿਲ ਕੇ ਜੋ ਕੌਮ ਦੇ ਕੰਮ ਹਨ ਉਹਦੇ ਵਿੱਚ ਸਹਿਯੋਗ ਦੇ ਕੇ ਸਾਰੀਆਂ ਸੰਸਥਾਵਾਂ ਅਤੇ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਆਪ ਜੀ ਪਾਸੋਂ ਸਹਿਯੋਗ ਦੀ ਮੰਗ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਸਨ ਜੀ ਰਜਿੰਦਰ ਸਿੰਘ ਜੀ ਸੀਰਾ, ਪ੍ਰੈਜ਼ੀਡੈਂਟ ਰਾਮਗੜੀਆ ਕੌਂਸਲ UK ਦੇ। ਸੋ ਅੱਜ ਦਿਨ ਵੀ ਬਹੁਤ ਸੁਹਾਵਣਾ ਹੈ। ਬੇਸ਼ੱਕ ਥੋੜ੍ਹੇ ਥੋੜ੍ਹੇ ਬੱਦਲ ਛਾਏ ਹੋਏ ਨੇ, ਪਰ ਥੋੜ੍ਹੀ ਜਿਹੀ ਗਰਮੀ ਵੀ ਹੈ। ਕੱਲ੍ਹ ਦੇ ਅਸੀਂ ਆਏ ਹਾਂ ਇੱਥੇ ਅਤੇ ਸਾਡੀ ਟੀਮ ਜੋ ਸਿੱਖ ਚੈਨਲ ਦੀ ਟੀਮ ਇੱਥੇ ਪਹੁੰਚੀ ਹੋਈ ਹੈ ਅਤੇ ਦੇਖ ਰਹੇ ਹਾਂ ਕਿ ਅੱਜ ਵੈਸੇ ਦਿਨ ਠੀਕ ਰਹੇਗਾ। ਅਤੇ ਇਸੇ ਤਰ੍ਹਾਂ ਹੀ ਸਾਨੂੰ ਅੱਜ ਦਾ ਇਹ ਦਿਹਾੜਾ ਜੋ ਕਿ ਬਹੁਤ ਸ਼ੁਭ ਦਿਹਾੜਾ ਹੈ ਸਾਡੇ ਲਈ, ਰਾਮਗੜੀਆ ਮਿਸਲ UK ਦੇ ਜੋ ਮਹਾਰਾਜਾ ਜੱਸਾ ਸਿੰਘ ਜੀ ਦਾ ਜੋ 298 ਸਾਲ ਅਤੇ 40ਵਾਂ ਸਾਲ ਇਸ ਸੰਸਥਾ ਦਾ ਅਸੀਂ ਮਨਾ ਰਹੇ ਹਾਂ। ਸੋ ਦਾਸ ਇੱਕ ਵਾਰੀ ਫਿਰ ਗਲਾਸਗੋ ਦੀਆਂ ਸੰਗਤਾਂ ਅਤੇ ਮਿਡਲੈਂਡ ਦੀਆਂ ਸਾਰੀਆਂ ਸੰਗਤਾਂ ਨੂੰ ਅੱਜ ਦੇ ਇਸ ਮਹਾਨ ਦਿਵਸ 'ਤੇ ਬਹੁਤ ਬਹੁਤ ਵਧਾਈ ਦਿੰਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋਦੇ ਆਵਤ ਮੇਰਾ ਮਨ ਤਨ ਹਰਿਆ, ਹਰ ਜਸ ਤੁਮ ਸੰਗ ਗਾਵਣਾ। ਤੋਦੇ ਆਵਤ ਮੇਰਾ ਮਨ ਤਨ ਹਰਿਆ, ਹਰ ਜਸ ਤੁਮ ਸੰਗ ਗਾਵਣਾ। आओ जी तुम आओ हमारे, हर जस श्रवण सुनावना। आओ जी तुम आओ हमारे, हर जस श्रवण सुनावना। संत कृपा ते हृदय वास, दूजा पाव मिटावना। भगत दया ते बुद्ध परगास, दुर्मत दुख तजावना। भगत दया ते बुद्ध परगास, दुर्मत दुख तजावना। आओ जी तुम आओ हमारे, हर जस श्रवण सुनावना। आओ जी तुम आओ हमारे, हर जस श्रवण सुनावना। दर्शन पेटत होत पुनीता, पुनरप गर्भ न पावना। दर्शन पेटत होत पुनीता, पुनरप गर्भ न पावना। नाव निदरिद सिद्ध पाई, जो तुमरे मन पावना। आओ जी तुम आओ हमारे, हर जस श्रवण सुनावना। आओ जी तुम आओ हमारे, हर जस श्रवण सुनावना। तोदे आवत मेरा मन तन हरिया, हर जस तुम संग गावना। तोदे आवत मेरा मन तन हरिया, हर जस
तुम संग गावना। आओ जी तू आओ हमारे हर जस श्रवण सुनावना। आओ जी तू आओ हमारे हर जस श्रवण सुनावना। संत बिना मैं ठाऊं न कोई अवर न सूझे जावना। मोहे निर्गुण को कोई न राखे संता संग संभावना। कहो नानक गुर चलत दिखाया मन मदे हर हर रावणा। आओ जी तुम आओ हमारे हर जस श्रवण सुनावना। आओ जी तुम आओ हमारे हर जस श्रवण सुनावना। तो दयावत मेरा मन तन हरिया हर जस तुम संग गावना। तो दयावत मेरा मन तन हरिया हर जस तुम संग गावना। आओ जी तू आओ हमारे हर जस श्रवण सुनावना। आओ जी तू आओ हमारे हर जस श्रवण सुनावना। आओ जी तू आओ हमारे हर जस श्रवण सुनावना। आओ जी तू आओ हमारे हर जस श्रवण सुनावना। हर जस श्रवण सुनावना। हर जस श्रवण सुनावना। संता के कारज आप खलोया। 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 हर काम करावण हर काम करावण आया राम। संता के कारज आप खलोया। संता के कारज आप खलोया। तरत सुहावी ताल सुहावा। तरत सुहावी ताल सुहावा। विच अमृत जल छाया राम। साहिब कमाल दो जहां वाली शब्द अवतार सतगुरु श्री गुरु ग्रंथ साहिब जी महाराज जी दे पावन पवित्र गोद का आनंद माण रही साध संगत जी। आओ सब तो पहला आपां सतगुरु की बख्शिश सांझी करते हाँ। गज वज के बुलाओ जी। वाहिगुरु जी का खालसा वाहिगुरु जी की फतेह।
दास आप सब संगत माई भाई जो भी गुरु चरणों में हाज़र हो, सबना दा सेवादार कमेटी वालों स्वागत करता हाँ। आप जी नूं जियो आया आखदा हाँ। वैलकम है। आप जी वड्डियां भागां वाले हो जो गुरु चरणों में हाज़रियां भर रहे हो। सतगुरु जी कृपा करन अपनियां सारियां दियां हाज़रियां अपने दर ते प्रवान करदियां होयां अपने दरों करों खुशियां दी बख्शिश करन, जिस दे आसरे अपना ये जीवन जो है, साडा ये जीवन जो है वो सुहेला बन सके अते जो जीवन दा पैंडा है उसनूं असीं सहज सुभाव विच तय कर सकीए अते गुरु आशे अनुसार अपना जीवन बतीत करते हुए गुरु दियां होर खुशियां प्राप्त करिए। ये अरदास बेनती है। सुबह तो लैके हुण तक पहला नितनेम दे पाठ, श्री सुखमनी साहिब जी दे पाठ अते आसा जी दे वार दे कीर्तन विच हाज़रियां भरियां हन। दास धन्नवादी है भाई साहब जी, भाई अमरीक सिंह जी दीड़े, वीर चरणजीत सिंह जी कलसी अते भाई साहब भाई अरविंदर सिंह जी, भाई तेजवंत सिंह जी, जिन्हां ने हुण तक दी जो सेवा है वो निभाई है। अरदास करते हैं गरीब नवाज सतगुरु जी, जो भी बच्चे सेवा करते हैं आप जी की कृपा का सदका उन्होंने इस तरह ही चढ़ती कला विच विचरदियां होयां अपने दर घर की सेवा करन दा बल बख्शिश करते रहन। ये अरदास बेनती है। जिस तरह के आप जी सरबत संगत नूं पता है कि जो अज दा दिहाड़ा है 29 अगस्त 2021 ये समर्पित है इस गुरु घर की 40वीं वरेगंढ 40वीं शताब्दी। अज तो 40 साल पहला गुरु साहब जी ने इस फ्लोर ते अपने चरण पाए सन और उस तो बाद ये निरंतर जो सेवा है गुरु साहब जी की इस गुरु घर विखे हो रही है। और जो दूसरा है वो सिख कौम के महान सूरबीर, महान जुझारू, महान जेतू अते बहुत ही वधिया प्रबंधक उस वेले जो मिसलां सन अपनियां 13 एक मिसल होंद विच आई रामगढ़िया मिसल, उस दे जो मुख सेवादार सन बानी सन महाराजा जस्सा सिंह रामगढ़िया, उन्हां दा जन्मदिन मनाया जाता है। इस गुरु घर विखे भी मई दे महीने विच आपां इस संबंध विच अरदास करते हाँ। तो यूके रामगढ़िया कौंसल यूके वालों ये जो समागम हुंदा है आम तौर ते इंग्लैंड विच वड्डे वड्डे शहरां विच हुंदा है अते खास तौर ते बाहरले होर मुल्कां विच भी ये कीता जांदा है। जिस तरह अज तो 3 साल पहला कैनेडा और उस तो 1 साल पहला कीनिया ये प्रोग्राम यूके रामगढ़िया कौंसल वालों किया गया सी। उस दिन नूं असीं रामगढ़िया जो
ਬਰਾਦਰੀ ਹੈ, ਜੋ ਰਾਮਗੜੀਏ ਹਨ, ਉਸ ਦੀਆਂ ਜੋ ਗੱਲਾਂ ਬਾਤਾਂ ਆਪਾਂ ਬਾਅਦ ਵਿੱਚ ਵੀ ਕਰਾਂਗੇ। ਉਸ ਦਿਨ ਨੂੰ ਅਸੀਂ ਰਾਮਗੜੀਆ ਮਿਸਲ ਡੇ ਕਹਿੰਦੇ ਹਾਂ ਔਰ ਮਨਾਉਂਦੇ ਹਾਂ। ਰਾਮਗੜੀਆ ਮਿਸਲ ਡੇ ਕਰਕੇ ਮਸ਼ਹੂਰ ਹੈ। ਉਹ ਜੋ ਦਿਨ ਹੈ, ਇਸ ਵਾਰ UK ਕੌਂਸਲ ਵੱਲੋਂ ਇੱਕ, ਜਿੱਦਾਂ ਹੋਰ ਦੇਸ਼ ਵਿੱਚ ਪਹਿਲਾਂ ਕਰਦੇ ਹਨ, ਉਸੇ ਲੈ ਤੇ ਉਸੇ ਲੀਹ 'ਤੇ ਚੱਲਦਿਆਂ ਹੋਇਆਂ ਇਹਨਾਂ ਵੱਲੋਂ ਇਹ ਪ੍ਰੋਗਰਾਮ ਇਸ ਦਫਾ ਸਕਾਟਲੈਂਡ ਦੀ ਧਰਤੀ ਵਿੱਚ ਕਰਨ ਦਾ ਉਦਮ ਉਪਰਾਲਾ ਕੀਤਾ ਗਿਆ। ਤਾਂ ਅਸੀਂ ਰਲ ਮਿਲ ਕਰਕੇ ਇਹਨਾਂ ਨੂੰ ਫਿਰ ਬੇਨਤੀ ਕੀਤੀ ਕਿ ਆਪਾਂ ਇੱਥੇ ਐਤਕੀ ਕਰ ਲੈਂਦੇ ਹਾਂ ਜਿਸ ਤਰ੍ਹਾਂ ਵੀ ਪ੍ਰੋਗਰਾਮ ਹੈ। ਤਾਂ ਪਹਿਲਾ ਪ੍ਰੋਗਰਾਮ ਹੈ, ਖਾਸ ਪ੍ਰੋਗਰਾਮ ਹੈ, ਇੰਟਰਨੈਸ਼ਨਲ ਲੈਵਲ ਦਾ ਪ੍ਰੋਗਰਾਮ ਹੈ ਰਾਮਗੜੀਆ UK ਕੌਂਸਲ ਦਾ। ਤਾਂ ਉਹ ਵੀ ਅਸੀਂ ਅੱਜ ਮਨਾ ਰਹੇ ਹਾਂ ਇਸ ਗੁਰੂ ਘਰ ਵਿਖੇ। ਉਸ ਦੇ ਸੰਬੰਧ ਵਿੱਚ ਆਪਣੀਆਂ ਕੁਝ ਵਿਚਾਰਾਂ ਹੋਣਗੀਆਂ, ਇਤਿਹਾਸਿਕ ਵਿਚਾਰਾਂ ਹੋਣਗੀਆਂ। ਉਸ ਦੇ ਵਾਸਤੇ ਸਾਡੇ ਪਾਸ ਜੋ ਰਾਮਗੜੀਆ ਕੌਂਸਲ UK ਹੈ, ਉਸ ਦੇ ਸਾਰੇ ਹੀ ਮੁੱਖ ਸੇਵਾਦਾਰ, ਮੁੱਖ ਨੁਮਾਇੰਦੇ, ਜਿਨ੍ਹਾਂ ਨੂੰ ਆਪਾਂ ਆਫਿਸ ਬੇਅਰਰ ਕਹਿੰਦੇ ਹਾਂ, ਉਹ ਸਾਡੇ ਪਾਸ ਆਏ ਹੋਏ ਹਨ। ਉਹਨਾਂ ਦੇ ਨਾਲ ਹੀ ਤਕਰੀਬਨ ਆਲ ਟੁਗੈਦਰ 54-55 ਡੈਲੀਗੇਟਸ ਹਨ ਜੋ UK ਤੋਂ ਅੱਜ ਸਾਡੇ ਪਾਸ ਆਏ ਹਨ। ਸਾਡੇ ਭਰਾ ਹਨ, ਸਾਡੀਆਂ ਭੈਣਾਂ ਵੀ ਹਨ, ਬੀਬੀਆਂ ਭੈਣਾਂ ਵੀ ਆਈਆਂ ਹਨ। 54-55 ਡੈਲੀਗੇਟਸ ਹਨ ਜੋ ਰਾਮਗੜੀਆ UK ਕੌਂਸਲ ਦੇ ਨੁਮਾਇੰਦਿਆਂ ਦੇ ਤੌਰ 'ਤੇ ਸਾਡੇ ਕੋਲ ਆਏ ਹਨ। ਅਸੀਂ ਉਹਨਾਂ ਦਾ ਅੱਜ ਬਹੁਤ ਹੀ ਸਵਾਗਤ ਕਰਦੇ ਹਾਂ। ਔਰ ਰਾਮਗੜੀਆ ਐਸੋਸੀਏਸ਼ਨ ਗਲਾਸਗੋ ਦੇ ਜੋ ਮੈਂਬਰਸ ਹਨ, ਉਹ ਆਪਣੇ ਆਪ 'ਚ ਅੱਜ ਮਾਣ ਮਹਿਸੂਸ ਕਰ ਰਹੇ ਹਨ ਕਿ ਐਸਾ ਸਮਾਂ ਸਾਨੂੰ ਮਿਲਿਆ ਹੈ। ਪਹਿਲੀ ਵਾਰ ਇੰਟਰਨੈਸ਼ਨਲ ਲੈਵਲ ਦਾ ਰਾਮਗੜੀਆ UK ਕੌਂਸਲ ਵੱਲੋਂ ਜੋ ਇਕੱਠ ਹੈ ਉਹ ਇੱਥੇ ਹੋ ਰਿਹਾ ਹੈ। ਉਸ ਦੇ ਸੰਬੰਧ ਵਿੱਚ ਵੀ ਵਿਚਾਰਾਂ ਆਪਾਂ ਕਰਾਂਗੇ। ਤਾਂ ਦਾਸ ਪਹਿਲਾਂ ਸੇਵਾਦਾਰ ਕਮੇਟੀ ਵੱਲੋਂ, ਜਿਸ ਤਰ੍ਹਾਂ ਸਾਰੀਆਂ ਸੰਗਤਾਂ ਅਤੇ ਰਾਮਗੜੀਆ ਐਸੋਸੀਏਸ਼ਨ ਗਲਾਸਗੋ ਵੱਲੋਂ, ਰਾਮਗੜੀਆ ਕੌਂਸਲ UK ਦੇ ਸਾਰੇ ਹੀ ਜੋ ਨੁਮਾਇੰਦੇ ਹਨ, ਸਾਡੇ ਮਾਣਯੋਗ ਵੀਰ ਅਤੇ ਮਾਣਯੋਗ ਭੈਣਾਂ ਬੀਬੀਆਂ ਜੋ ਆਈਆਂ ਹਨ, ਅਸੀਂ ਸਾਰਿਆਂ ਦਾ ਸਵਾਗਤ ਕਰਦੇ ਹਾਂ। ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਸਤਿਗੁਰੂ ਕਿਰਪਾ ਕਰੇ ਆਪਾਂ ਜਿਸ ਮੰਤਵ ਨੂੰ ਲੈ ਕੇ, ਜਿਸ ਏਮ ਨੂੰ ਲੈ ਕੇ ਇਹ ਆਪਣੀ ਸੰਸਥਾ ਬਣਾਈ ਹੋਈ ਹੈ, ਯੂਨੀਅਨ ਬਣਾਈ ਹੋਈ ਹੈ, ਔਰ ਆਪਣਾ ਰਾਮਗੜੀਆ ਦਾ ਨਾਮ ਰੱਖਣ ਵਾਸਤੇ ਇਸ ਨੂੰ ਆਪਾਂ ਅੱਗੇ ਚਲਾ ਰਹੇ ਹਾਂ, ਇਸੇ ਤਰ੍ਹਾਂ ਹੀ ਆਪਾਂ ਡਟ ਕੇ ਸਿੱਖ ਕੌਮ ਦੀ ਅਤੇ ਰਾਮਗੜੀਆ ਬਰਾਦਰੀ ਦੀ, ਦੁਨੀਆ ਦੀ ਲੁਕਾਈ ਦੀ, ਜੋ ਮਾਲਕ ਦੀ ਲੁਕਾਈ ਹੈ, ਖਿਦਮਤ ਉਸ ਦੀ ਕਰਦੇ ਰਹੀਏ। ਇਤਨੀਆਂ ਕੁ ਬੇਨਤੀਆਂ ਹਨ। ਤੋ ਸਾਰਿਆਂ ਦਾ ਹੀ ਦਾਸ ਸਵਾਗਤ ਕਰਤਾ ਹੈ, ਜੀਓ ਆਖਦਾ ਹਾਂ। ਤਕਰੀਬਨ 55 ਕੁ ਸਾਲ ਪਹਿਲਾਂ ਕੁਝ ਰਾਮਗੜੀਆ ਪਰਿਵਾਰ ਗਲਾਸਗੋ ਵਿਖੇ ਆ ਕੇ ਸੈਟਲ ਹੋਣ ਲੱਗੇ। ਗਿਣਤੀ ਦੇ ਸਨ, ਆਪਾਂ ਨੂੰ ਪਤਾ ਹੈ ਉਹ ਅੱਜ ਤੋਂ 55 ਸਾਲ ਪਹਿਲਾਂ ਸਮਾਂ ਕਿਸ ਤਰ੍ਹਾਂ ਦਾ ਸੀ। ਗਿਣਤੀ ਦੇ ਪਰਿਵਾਰ ਸਨ, ਪਰ ਰਹਿੰਦੇ ਭਰਾਵਾਂ ਵਾਂਗ ਸਨ। ਅਤੇ ਦੂਸਰੀਆਂ ਜੋ ਹੋਰ ਬਰਾਦਰੀਆਂ ਸਨ, ਕਮਿਊਨਿਟੀਜ਼ ਵੀ ਹੁੰਦੀਆਂ ਹਨ, ਬਰਾਦਰੀਆਂ ਵੀ ਹੁੰਦੀਆਂ ਹਨ। ਜੋ ਸਿੱਖ ਬਰਾਦਰੀਜ਼ ਹਨ, ਉਹਨਾਂ ਦੇ ਵੀ ਬਹੁਤ ਸਾਰੇ ਇੱਥੇ ਨੁਮਾਇੰਦੇ ਸਨ। ਜਿੱਥੇ ਤੱਕ ਮੇਰਾ ਖਿਆਲ ਹੈ ਕਿ ਤਕਰੀਬਨ ਅੱਜ ਤੋਂ 90-92 ਸਾਲ ਪਹਿਲਾਂ ਸਿੱਖ ਲੋਕ ਗਲਾਸਗੋ ਵਿਖੇ ਆਉਣੇ ਸ਼ੁਰੂ ਹੋ ਗਏ ਸਨ। ਤੋ ਤਕਰੀਬਨ 55 ਕੁ ਸਾਲ ਪਹਿਲਾਂ ਜਦੋਂ ਰਾਮਗੜੀਆ ਬਰਾਦਰੀ ਦੇ ਕੁਝ ਵੀਰ ਆਏ, ਸਾਡੇ ਬਜ਼ੁਰਗ, ਸਾਡੇ ਮਾਣਯੋਗ, ਕੀਨੀਆ ਤੋਂ, ਯੁਗੰਡਾ ਤੋਂ, ਹਿੰਦੁਸਤਾਨ ਤੋਂ ਸਿੱਧੇ ਇੱਥੇ ਆ ਕੇ ਫਿਰ ਉਹਨਾਂ ਨੇ ਆਪਣੀ ਇੱਕ ਕਮੇਟੀ ਬਣਾਈ ਜਿਸ ਦਾ ਨਾਮ ਰੱਖਿਆ ਰਾਮਗੜੀਆ ਐਸੋਸੀਏਸ਼ਨ ਆਫ ਗਲਾਸਗੋ। ਤਾਂ ਉਦੋਂ ਉਸ ਸਮੇਂ 'ਤੇ ਗੁਰੂ ਘਰ ਇੱਕੋ ਹੀ ਹੁੰਦਾ ਸੀ, ਸਾਊਥ ਸਾਈਡ, ਔਰ ਉਹ ਵੀ ਇੱਕ ਘਰ ਟਾਈਪ ਸੀ।
ਜਿਸ ਤਰ੍ਹਾਂ ਹੌਲੀ ਹੌਲੀ ਸੰਗਤਾਂ ਵਧਣੀਆਂ ਸ਼ੁਰੂ ਹੋਈਆਂ ਤਾਂ ਉਸ ਤਰ੍ਹਾਂ ਹੀ ਮਹਿਸੂਸ ਹੋਣ ਲੱਗੀ ਸਿੱਖ ਕਮਿਊਨਿਟੀ ਨੂੰ ਕਿ ਗੁਰੂ ਘਰ ਜੋ ਹੈ ਉਹ ਛੋਟਾ ਹੈ। ਉਸ ਤੋਂ ਬਾਅਦ ਉਸ ਨੂੰ ਹੋਰ ਸ਼ਿਫਟ ਕਰਕੇ ਵੱਡੇ ਘਰ ਵਿੱਚ ਲਿਆ ਗਿਆ। ਤਾਂ ਸਮਾਂ ਪਾ ਕੇ ਜੋ ਸੰਗਤਾਂ ਸਨ ਵੱਧ ਗਈਆਂ ਸਾਰੀਆਂ ਬਰਾਦਰੀਆਂ ਦੀਆਂ, ਤਾਂ ਬਹੁਤ ਹੀ ਉਹ ਛੋਟੀ ਜਗ੍ਹਾ ਹੋਣ ਕਰਕੇ ਮਹਿਸੂਸ ਹੋਣ ਲੱਗਾ ਕਿ ਇਹ ਜਗ੍ਹਾ ਛੋਟੀ ਹੈ, ਕੋਈ ਉਪਰਾਲਾ ਹੋਣਾ ਚਾਹੀਦਾ ਹੈ। ਤਕਰੀਬਨ 10-12 ਸਾਲ ਬਾਅਦ ਰਾਮਗੜੀਆ ਐਸੋਸੀਏਸ਼ਨ ਬਣਨ ਤੋਂ ਬਾਅਦ ਰਾਮਗੜੀਆ ਵੀਰਾਂ ਨੇ, ਸਾਡੇ ਭਰਾਵਾਂ, ਸਾਡੇ ਬਜ਼ੁਰਗਾਂ ਨੇ ਉਸ ਸਮੇਂ ਫਿਰ ਆਪਣੇ ਤੌਰ 'ਤੇ ਵੀ ਸੰਗਰਾਂਦ ਦਾ ਦਿਹਾੜਾ ਮਨਾਉਣਾ ਸ਼ੁਰੂ ਕਰ ਦਿੱਤਾ। ਇੱਕ ਬਾਬੂ ਜੀ ਸਨ ਸਾਡੇ, ਗੁਰੂ ਨਾਨਕ ਨਾਮ ਲੇਵਾ ਰਾਮ ਲਾਲ ਜੀ, ਉਹਨਾਂ ਦੀ ਫੈਕਟਰੀ ਵਿੱਚ ਇਹ ਮੰਥਲੀ ਪ੍ਰੋਗਰਾਮ ਹੋਣ ਲੱਗੇ। ਜਿਸ ਤਰ੍ਹਾਂ ਇਹਨਾਂ ਦਾ ਨਾਂ ਲਿਆ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਗੁਰੂ ਨਾਨਕ ਦਾ ਘਰ ਸਭ ਦਾ ਸਾਂਝਾ ਹੈ। ਗੁਰੂ ਨਾਨਕ ਦਾ ਘਰ ਸਭ ਦਾ ਸਾਂਝਾ ਹੈ। ਇੱਥੇ ਕੋਈ ਸਨਾਤਨੀ, ਕੋਈ ਮਹਾਜਨ, ਕੋਈ ਹੋਰ, ਸਾਰਿਆਂ ਦਾ ਸਵਾਗਤ ਹੈ। everyone is welcome here in ਗੁਰਦੁਆਰਾ, every ਗੁਰਦੁਆਰਾ anyway। ਤੋ ਸਾਨੂੰ ਇਸ ਗੱਲ ਦਾ ਬਹੁਤ ਮਾਣ ਹੈ ਕਿ ਉਸ ਸਮੇਂ ਮੁੱਖ ਤੌਰ 'ਤੇ ਰਾਮ ਲਾਲ ਜੀ, ਉੱਥੇ ਸਾਰਾ ਉਹਨਾਂ ਦਾ ਕੰਮ ਚੱਲਦਾ ਸੀ ਫੈਕਟਰੀ ਦੇ ਵਿੱਚ। ਜਦੋਂ ਸ਼ਾਮ ਦਾ ਪ੍ਰੋਗਰਾਮ ਹੋਣਾ, ਉਹਨਾਂ ਨੇ ਸਾਰੀਆਂ ਮਸ਼ੀਨਾਂ ਸਮੇਟ ਕੇ ਇੱਕ ਪਾਸੇ ਕਰ ਦੇਣੀਆਂ ਅਤੇ ਮਹਾਰਾਜ ਦੇ ਸਰੂਪ ਵਾਸਤੇ ਤਿਆਰੀ ਕਰ ਦੇਣੀ। ਸ਼ਾਮ ਨੂੰ ਦੀਵਾਨ ਹੋਣਾ। ਮਹਾਰਾਜ ਦਾ ਸਰੂਪ ਨੰਬਰ 3 ਵੈਸਟ ਐਂਡ ਪਾਰਕ ਸਟਰੀਟ ਸੀ, ਉਹਦੇ ਵਿੱਚ ਵਾਪਸ ਆ ਜਾਣਾ। ਤਾਂ ਉਹਨੇ ਨੇ ਆਪਣੀਆਂ ਮਸ਼ੀਨਾਂ ਦੁਬਾਰਾ ਸੈੱਟ ਕਰ ਲੈਣੀਆਂ। ਥੋੜ੍ਹਾ ਚਿਰ ਇੱਦਾਂ ਇਸ ਤਰ੍ਹਾਂ ਚੱਲਿਆ ਤਾਂ ਰਾਮਗੜੀਆ ਥੋੜ੍ਹੀ ਗਿਣਤੀ ਵੀ ਵਧਣੀ ਸ਼ੁਰੂ ਹੋ ਗਈ। ਹੋਰ ਪਰਿਵਾਰ, ਤੁਹਾਨੂੰ ਪਤਾ ਆਪ ਜੀ ਨੂੰ 70 ਤੋਂ ਬਾਅਦ ਫਿਰ ਯੁਗੰਡਾ ਵੱਲੋਂ ਕਾਫੀ ਕਿਹਾ ਸੀ ਉੱਥੇ ਈਦੀ ਉਮੀਨ, ਉਹਦੇ ਕਰਕੇ ਕਾਫੀ ਸੰਗਤ ਇੱਧਰ ਨੂੰ ਆਈ ਤਾਂ ਸੰਗਤ ਕਾਫੀ ਵੱਧ ਗਈ। ਫਿਰ ਲੋੜ ਮਹਿਸੂਸ ਕੀਤੀ ਗਈ ਕਿ ਕਿਉਂ ਨਾ ਆਪਣਾ ਇੱਕ ਗੁਰੂ ਘਰ ਬਣਾਇਆ ਜਾਵੇ, ਟੋਲਿਆ ਜਾਵੇ। ਆਮ ਤੌਰ 'ਤੇ ਆ ਜੋ ਵੈਸਟ ਪਾਰਕ ਆਪਣਾ ਵੈਸਟ ਐਂਡ ਹੈ, ਇਸੇ ਇਲਾਕੇ ਵਿੱਚ ਹੀ ਸਾਰੀ ਬਰਾਦਰੀ ਆਪਣੀ ਰਹਿੰਦੀ ਸੀਗੀ। ਚੇਅਰਿੰਗ ਕ੍ਰੋਸ ਬਿਟਵੀਨ ਗ੍ਰੇਟ ਵੈਸਟਰਨ ਰੋਡ ਐਂਡ ਵੁੱਡਲੈਂਡ ਰੋਡ। ਤਾਂ ਇਹਨਾਂ ਨੇ ਕਰਦਿਆਂ ਕਰਾਉਂਦਿਆਂ ਨੂੰ ਸਾਨੂੰ ਆਹ ਬਿਲਡਿੰਗ ਜੋ ਹੈ ਇਸ ਦਾ ਪਤਾ ਲੱਗਾ। ਤਾਂ ਪਹਿਲਾਂ ਆਹ ਫਲੋਰ ਅਤੇ ਇਸ ਤੋਂ ਨੀਚੇ ਵਾਲਾ ਫਲੋਰ, 2 ਫਲੋਰ ਮਿਲ ਸਕੇ ਔਰ ਇਹਨਾਂ ਨੂੰ ਖਰੀਦ ਕੇ ਗੁਰੂ ਘਰ ਦੀ ਸਥਾਪਨਾ ਹੋਈ। ਜੋ ਗੁਰੂ ਮਹਾਰਾਜ ਦਾ ਸਰੂਪ ਸੀ, ਜੈਸੇ ਮੈਂ ਬੇਨਤੀ ਕੀਤੀ ਹੈ ਕਿ ਨੰਬਰ 3 ਵੈਸਟ ਐਂਡ ਪਾਰਕ ਵਿੱਚ ਹੁੰਦਾ ਸੀ ਅਤੇ ਉੱਥੇ ਸੇਵਾ ਹੁੰਦੀ ਸੀ, ਜਿਸ ਤਰ੍ਹਾਂ ਵੀ ਕਰ ਸਕਦੇ ਸਨ। ਉੱਥੋਂ ਉਦਮ ਉਪਰਾਲਾ ਕਰਕੇ ਜਦੋਂ ਇਹ ਜਗ੍ਹਾ ਲਈ ਗਈ ਅਤੇ ਫਿਰ ਇਹਦਾ ਉਦਘਾਟਨ ਕਰਨ ਵਾਸਤੇ, ਰਸਮੀ ਉਦਘਾਟਨ ਕਰਨ ਵਾਸਤੇ ਕਹਿ ਲਓ, ਉਸ ਸਮੇਂ ਦੇ ਸਾਡੇ ਬਜ਼ੁਰਗ ਜੋ ਰਾਮਗੜੀਆ ਐਸੋਸੀਏਸ਼ਨ ਦੇ ਮੈਂਬਰ ਸਨ, ਉਹਨਾਂ ਨੇ ਇੱਕ ਟੂਰ ਕੀਤਾ ਇੰਗਲੈਂਡ ਵੱਲ। ਜਿਹੜੇ ਸੱਜਣ ਵੀ ਉਹਨਾਂ ਦੇ ਵਾਕਫ ਸਨ, ਰਿਸ਼ਤੇਦਾਰ ਸਨ, ਉਹਨਾਂ ਵੱਲੋਂ ਥੋੜ੍ਹੀ ਬਹੁਤੀ ਜਿਸ ਤਰ੍ਹਾਂ ਵੀ ਉਗਰਾਹੀ ਮਿਲ ਸਕੀ, ਉਸ ਉਗਰਾਹੀ ਦੇ ਨਾਲ ਇਹ ਗੁਰੂ ਘਰ ਚਾਲੂ ਕੀਤਾ ਗਿਆ। ਔਰ ਜਦੋਂ ਇਸ ਦਾ ਉਦਘਾਟਨ ਕਰਨਾ ਸੀ, ਕਹਿ ਲਓ ਜਦੋਂ ਇਸ 'ਤੇ ਮਹਾਰਾਜ ਦਾ ਪ੍ਰਕਾਸ਼ ਕਰਨਾ ਸੀਗਾ, ਅਤੇ ਇੱਥੋਂ ਤਕਰੀਬਨ ਬਿਟਵੀਨ ਅ ਮਾਈਲ ਜਗ੍ਹਾ ਹੈ, ਉਹ 3 ਨੰਬਰ ਜੋ ਹੈ, ਉਸ ਜਗ੍ਹਾ ਤੋਂ ਤਿਆਰੀ ਕੀਤੀ ਗਈ। ਤਾਂ ਜਿਹੜੇ ਇਹ ਪਰਿਵਾਰ ਸਨ, ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਹੈ ਪਹਿਲਾਂ, ਬਾਊ ਰਾਮ ਲਾਲ ਜੀ, ਇੱਕ ਹੋਰ ਪਰਿਵਾਰ ਹੈ ਸਾਡੇ ਪਾਸ ਅੱਜ ਜੋ ਉਹਨਾਂ ਦੇ ਬਰਖਰਦਾਰ ਹਾਜ਼ਰ ਹਨ, ਬਾਬੂ ਜੀ ਤਾਂ ਨਹੀਂ ਹਨ, ਬਾਲ ਕ੍ਰਿਸ਼ਨ ਜੀ, ਬਲਦੇਵ ਬਾਲ ਕ੍ਰਿਸ਼ਨ ਜੀ, ਉਹ ਆਪ ਸਵਰਗਵਾਸ ਕਰ ਚੁੱਕੇ ਹਨ। ਉਹਨਾਂ ਦਾ ਪਰਿਵਾਰ ਅੱਜ ਵੀ ਇੱਥੇ ਹਾਜ਼ਰ ਹੈ ਔਰ ਦਾਸ ਨੂੰ ਇੰਨੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਜੋ ਅੱਜ ਦਾ ਦੇਗ, ਲੰਗਰ ਔਰ ਹੋਰ ਵੀ ਕਾਰ ਵਿਹਾਰਾ, ਜਿਤਨਾ ਵੀ ਖਰਚਾ ਹੈ, ਔਰ ਇਹ ਪਰਿਵਾਰ ਆਪਣੇ ਵੱਲੋਂ ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਆਪਾਂ 40ਵਾਂ ਦਿਨ ਮਨਾ ਰਹੇ ਹਾਂ ਜਨਮ ਦਿਨ ਅਸਥਾਨ ਦਾ, ਤਾਂ ਇਸ ਪਰਿਵਾਰ ਨੇ ਸਾਨੂੰ ਆਫਰ ਕੀਤਾ ਵੀ ਜੋ ਵੀ ਖਰਚਾ ਹੋਊਗਾ, ਜਿਤਨਾ ਵੀ ਖਰਚਾ ਹੋਊਗਾ, ਬਿਲਕੁਲ ਅਸੀਂ ਕੋਈ ਹਿਸਾਬ ਨਹੀਂ ਮੰਗਦੇ, ਸਾਡੇ ਵੱਲੋਂ ਹੋਵੇਗਾ। ਤਾਂ ਇਸ ਪਰਿਵਾਰ ਨੇ ਜਦੋਂ ਮਹਾਰਾਜ ਦਾ ਸਰੂਪ ਉੱਥੋਂ ਲਿਆਉਣ ਵਾਸਤੇ ਬੇਨਤੀ ਹੋਈ, ਤੇ ਪਰਿਵਾਰ ਸਾਥੀ ਸਨ। ਤਾਂ ਬਾਬੂ ਜੀ ਹੋਰਾਂ ਨੇ ਸੋਚਿਆ ਵੀ ਕਿਉਂ ਨਾ ਮੈਨੂੰ ਜੇ ਗੁਰੂ ਕਿਰਪਾ ਕਰੇ ਇਹ ਸੇਵਾ ਮਿਲੇ, ਅਤੇ ਮੈਂ ਗੁਰੂ ਮਹਾਰਾਜ ਦਾ ਸਰੂਪ ਆਪਣੇ ਸਿਰ ਉੱਪਰ ਰੱਖ ਕੇ
ਇੱਥੋਂ ਓਟੇਗੋ ਸਟੇਟ ਤੱਕ ਲੈ ਕੇ ਜਾਵਾਂ। ਪਰ ਉਹ ਕਹਿ ਲਓ ਝਿਜਕਦੇ ਸਨ ਕਿ ਪਤਾ ਨਹੀਂ ਇਹ ਰਾਮਗੜੀਏ ਮੈਨੂੰ ਅਲਾਓ ਕਰਨਗੇ ਕਿ ਨਹੀਂ। ਤਾਂ ਉਹ ਕਹਿੰਦੇ ਵੀ ਮੇਰੀ ਬੇਨਤੀ ਆ ਭਾਈ, ਵੀ ਜੇ ਤੁਸੀਂ ਮਹਿਸੂਸ ਨਾ ਕਰੋ, ਮੈਂ ਮੋਨਾ ਆ, ਹੈ ਨਾ, ਮੈਂ ਮੋਨਾ ਆ, ਮੈਂ ਬੇਨਤੀ ਕਰਨੀ ਚਾਹੁੰਦਾ ਤੁਹਾਨੂੰ ਮੇਰੇ ਆਪਣੇ ਵੀਰਾਂ ਨੂੰ, ਭਈ ਜੇ ਇੱਥੋਂ ਲੈ ਕੇ ਗੁਰੂ ਮਹਾਰਾਜ ਦਾ ਸਰੂਪ ਜੋ ਹੈ ਉਹ ਓਟੇਗੋ ਸਟਰੀਟ ਤੱਕ ਮੈਂ ਲੈ ਕੇ ਜਾਵਾਂ, ਤੁਸੀਂ ਚੌਰ ਕਰੋ, ਆਪਾਂ ਸਾਂਝਾ ਪ੍ਰੋਗਰਾਮ ਇੱਦਾਂ ਕਰੀਏ, ਮਹਾਰਾਜ ਦੀ ਕਿਰਪਾ ਕਰੇ। ਤਾਂ ਮੈਂ ਝਿਜਕਦਾ ਆ ਵੀ ਤੁਹਾਡਾ ਕਿੱਦਾਂ ਹੈ। ਉਸ ਵੇਲੇ ਮੈਨੂੰ ਆਪਣੇ ਬਲਦੇਵ ਜੀ ਨੇ ਦੱਸਿਆ, ਉਹਨਾਂ ਦੇ ਲੜਕੇ ਨੇ, ਕਹਿੰਦੇ ਭਈ ਨਾਲ ਹੀ ਖੜੇ ਸੀਗੇ ਅੰਕਲ ਨਿਹਾਲ ਸਿੰਘ ਭੰਮਰਾ। ਉਹ ਕਹਿਣ ਲੱਗੇ ਬਾਊ ਤੂੰ ਕਿਉਂ ਡਰਦਾ ਯਾਰ, ਦੇਖ ਮੈਂ ਵੀ ਤਾਂ ਹਾਲੇ ਮੋਨਾ ਹੀ ਆ, ਮੇਰੀ ਘਰੇ ਪੱਗ ਹੈਗੀ ਆ ਜਾ ਤੂੰ। ਕਹਿੰਦੇ ਜੀ ਉਹਦੇ ਸਿਰ 'ਤੇ ਮਹਾਰਾਜ ਦਾ ਸਰੂਪ ਸਥਾਪਨ ਕੀਤਾ ਔਰ ਤਕਰੀਬਨ 1 ਮੀਲ ਉਹ ਸਫ਼ਰ ਕਰਕੇ ਆਇਆ ਨੰਗੇ ਪੈਰੀਂ। 40 ਸਾਲ ਪਹਿਲਾਂ ਸ਼੍ਰੀ ਬਾਲ ਕ੍ਰਿਸ਼ਨ ਜੀ ਸੂਦ 40 ਸਾਲ ਪਹਿਲਾਂ ਉਹਨਾਂ ਦੀ ਇਤਨੀ ਸੇਵਾ ਸੀ, ਉਹ ਨੰਗੇ ਪੈਰੀਂ ਇੱਥੇ ਤੱਕ ਮਹਾਰਾਜ ਦਾ ਸਰੂਪ ਲੈ ਕੇ ਆਏ। ਇਹ ਦੱਸਦੇ ਹਨ ਆਪਣੇ ਸ਼੍ਰੀ ਓਮ ਜੀ, ਸ਼ਿਵ ਜੀ ਅਤੇ ਬਲਦੇਵ ਜੀ, ਕਹਿੰਦੇ ਅਸੀਂ ਵੀ ਨਾਲ ਸਾਂ, ਛੋਟੇ ਛੋਟੇ ਸਾਡੇ ਬੂਟ ਪਾਏ ਸੀ, ਤਾਂ ਕਹਿੰਦੇ ਸਾਨੂੰ ਵੀ ਪਤਾ ਲੱਗਾ ਵੀ ਅਸੀਂ ਸੇਵਾ ਕਿੱਦਾਂ ਕਰਦੇ, ਗੁਰੂ ਘਰ ਦੀ ਬਾਊ ਜੀ ਸੇਵਾ ਕਿੱਦਾਂ ਕਰਦੇ, ਸਾਨੂੰ ਉਹ ਚਿਟਕ ਲੱਗੀ ਹੋਈ ਹੈ। ਔਰ ਅੱਜ ਵੀ ਇਹ ਪਰਿਵਾਰ ਜੋ ਹੈ ਸਾਡੇ ਵਿੱਚ ਹਾਜ਼ਰ ਹਨ। ਇਹ ਸ਼੍ਰੀ ਬਾਲ ਕ੍ਰਿਸ਼ਨ ਜੀ ਸੂਦ, ਉਹਨਾਂ ਦੀ ਧਰਮ ਸਪਤਨੀ ਬੀਬੀ ਰਾਜ ਕੁਮਾਰੀ ਜੀ ਇਸ ਦੀਵਾਨ ਵਿੱਚ ਹਾਜ਼ਰ ਹਨ। ਅਸੀਂ ਸੇਵਾਦਾਰ ਕਮੇਟੀ ਵੱਲੋਂ, ਰਾਮਗੜੀਆ ਕੌਂਸਲ UK ਵੱਲੋਂ ਔਰ ਰਾਮਗੜੀਆ ਐਸੋਸੀਏਸ਼ਨ ਵੱਲੋਂ ਇਸ ਪਰਿਵਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜੋ ਇਹਨਾਂ ਨੇ ਇਤਨੀ ਸੇਵਾ ਕਰਦਿਆਂ ਹੋਇਆਂ ਅੱਜ ਵੀ ਹਾਜ਼ਰੀ ਭਰੀ ਹੈ। ਔਰ ਹਮੇਸ਼ਾ ਅਸੀਂ ਅਰਦਾਸ ਕਰਾਂਗੇ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਪਰਿਵਾਰ 'ਤੇ ਆਪਣਾ ਮਿਹਰ ਭਰਿਆ ਹੱਥ ਰੱਖਦਿਆਂ ਹੋਇਆਂ ਇਹਨਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰਨ ਔਰ ਤੰਦਰੁਸਤੀਆਂ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਇਹ ਪਰਿਵਾਰ ਗੁਰੂ ਘਰ ਨਾਲ ਜੁੜੇ ਰਹਿਣ। ਗੁਰੂ ਘਰ ਜਦੋਂ ਇਹ ਸ਼ੁਰੂ ਹੋਇਆ 40 ਸਾਲ ਪਹਿਲਾਂ, ਬਹੁਤ ਅਰਸਾ ਹੁੰਦਾ ਹੈ, ਆਪਾਂ ਨੂੰ ਪਤਾ ਹੈ। ਦਾਸ ਵੀ ਤਕਰੀਬਨ ਉਦੋਂ 10 ਸਾਲ ਬਾਅਦ ਆ ਕੇ 12 ਸਾਲ ਬਾਅਦ ਮੈਂਬਰ ਬਣਿਆ ਇਸ ਰਾਮਗੜੀਆ ਐਸੋਸੀਏਸ਼ਨ ਦਾ। ਔਰ ਜਿਸ ਤਰ੍ਹਾਂ ਦਾਸ ਨੇ ਬੇਨਤੀ ਕੀਤੀ ਹੈ ਕਿ ਉਸ ਸਮੇਂ ਸਾਡੇ ਪਾਸ ਕੋਈ ਸੰਗ ਵਾਲੀ ਗੱਲ ਨਹੀਂ ਹੈ ਮੈਨੂੰ ਕਹਿਣ 'ਚ। ਤਕਰੀਬਨ ਰਾਮਗੜੀਆ ਭਰਾਵਾਂ ਵਿੱਚ, ਇਸ ਬਰਾਦਰੀ ਵਿੱਚ 15-17 ਕੁ ਲੋਕ ਵੀਰ ਸਨ ਜਿਹੜੇ ਪੱਗਾਂ ਵਾਲੇ ਸਨ। ਅੱਜ ਸਤਿਗੁਰੂ ਦੀ ਕਿਰਪਾ ਹੈ, ਸਾਡੇ ਕੋਲ 150 ਤੋਂ ਉੱਤੇ ਹੈ। ਪਾਠ ਕਰਨ ਵਾਲੇ, ਕੀਰਤਨ ਕਰਨ ਵਾਲੇ, ਅਰਦਾਸ ਕਰਨ ਵਾਲੇ, ਪ੍ਰੋਗਰਾਮ ਨਿਭਾਉਣ ਵਾਲੇ ਗੁਰੂ ਘਰ ਦੇ ਬੀਬੀਆਂ ਅਤੇ ਵੀਰ ਉਦੋਂ ਉਹ ਵੀ ਤਕਰੀਬਨ 13-14 ਸਨ। ਅੱਜ ਸਾਡੇ ਕੋਲ ਉਹ ਗਿਣਤੀ 60-65 ਦੇ ਵਿੱਚ ਹੈ। ਸਾਡੇ ਪਾਸ 20 ਸਾਲ ਦੇ ਬੱਚੇ ਤੋਂ ਲੈ ਕੇ 80 ਸਾਲ ਦੇ ਬਜ਼ੁਰਗ ਤੱਕ ਪਾਠ ਕਰਨ ਵਾਲੇ, ਕੀਰਤਨ ਕਰਨ ਵਾਲੇ, ਅਰਦਾਸ ਕਰਨ ਵਾਲੇ, ਸਾਰੀਆਂ ਧਾਰਮਿਕ ਸੇਵਾਵਾਂ ਨਿਭਾਉਣ ਵਾਲੇ ਗੁਰੂ ਘਰ ਵਿੱਚ ਇਤਨੇ ਸਾਡੇ ਪਾਸ ਇਸ ਗੁਰੂ ਘਰ ਵਿੱਚ ਸੇਵਾਦਾਰ ਹਨ। ਔਰ ਉਸ ਸਮੇਂ ਅੰਮ੍ਰਿਤਧਾਰੀ ਗਿਣਤੀ ਦੇ 3 ਜਾਂ 4 ਵੀਰ ਭੈਣਾਂ ਸਨ। ਔਰ ਇਸ ਵੇਲੇ ਸਾਡੇ ਕੋਲ ਉਹ ਵੀ ਗਿਣਤੀ ਗੁਰੂ ਦੀ ਕਿਰਪਾ ਦੇ ਨਾਲ 70 ਤੋਂ ਉੱਤੇ ਤਿਆਰ ਸਿੰਘ ਹਨ, ਜੋ ਗੁਰੂ ਨਾਨਕ ਦੀ ਕਿਰਪਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਹੈ। ਔਰ ਮੈਨੂੰ ਪਲੀਜ਼ ਡੋਂਟ ਮਾਈਂਡ, ਮੈਨੂੰ ਝਿਜਕ ਨਹੀਂ ਹੋਵੇਗੀ। ਗਲਾਸਗੋ ਗੁਰਦੁਆਰਾ ਕੌਂਸਲ, ਇੱਥੇ ਆਪਾਂ ਹਰ ਸਾਲ ਨਗਰ ਕੀਰਤਨ ਕਰਦੇ ਹਾਂ। 2 ਸਾਲ ਤੋਂ ਨਹੀਂ ਹੋਇਆ, ਪਿਛਲੇ ਸਾਲ ਤੇ ਇਸ ਸਾਲ। ਔਰ ਇੱਕ ਸਮਾਂ ਐਸਾ ਆਇਆ, ਤਕਰੀਬਨ 20-22 ਸਾਲ ਦੀ ਪਹਿਲਾਂ ਦੀ ਗੱਲ ਹੈ, ਤੋ ਜੋ ਗੁਰੂ ਮਹਾਰਾਜ ਦੀ ਰਹਿਨੁਮਾਈ ਵਿੱਚ ਛਤਰ ਛਾਇਆ ਹੇਠ ਨਗਰ ਕੀਰਤਨ ਹੁੰਦਾ ਹੈ। ਔਰ ਨਗਰ ਕੀਰਤਨ ਦੀ ਰਹਿਨੁਮਾਈ ਜੋ ਕਰਦੇ ਹਨ ਉਹ 5 ਪਿਆਰੇ ਆਪਾਂ ਨੂੰ ਕਹਿੰਦੇ ਹਾਂ। ਇੱਕ ਸਮਾਂ ਐਸਾ ਆਇਆ ਕਿ 5 ਦੇ 5 ਸਿੰਘ ਰਾਮਗੜੀਆ ਬਰਾਦਰੀ ਦੇ ਵਿੱਚੋਂ ਸਨ। ਇਹ ਦੇਣ ਹੈ ਸਾਡੇ ਗੁਰੂ ਦੀ, ਸਾਡੇ ਗੁਰੂ ਨਾਨਕ ਸਿੱਖ ਟੈਂਪਲ ਦੀ, ਇਸ ਜਗ੍ਹਾ ਨੂੰ, ਇਸ ਗਲਾਸਗੋ ਨੂੰ ਔਰ ਇਸ ਕਮਿਊਨਿਟੀ ਨੂੰ। ਮਾਣ ਨਾਲ ਇਹ ਦਾਸ ਆਪ ਜੀ ਨੂੰ ਦਰਸਾ ਰਿਹਾ ਹੈ। ਤੋ
अपने पास इस वेले कौंसल जनरल ऑफ इंडिया मिस्टर विजय सेल्वराज जी ਅਤੇ हाई कमीशन ऑफिस ऑफ एडनबरा श्री सत्यावीर सिंह जी, ये दो वीर अपने पास हाज़र हैं। ये भी कह लो सबब की गल है, साडे इस बिल्डिंग दे विच एक मेल मिलाप सेंटर चलता है और आपां नूं पता है कि जो सेंटर हुंदा है वो आपां कम्यूनिटी की सेवा वास्ते करते रखते हाँ और उस विच इन्हां दी अज दे दिन वीज़ा सर्जरीज़ वगैरह ने रखी इन्हां ने रखी सी और ਆਪਾਂ ਨੂੰ ਸਾਨੂੰ ਵੀ ਪਤਾ ਲੱਗਾ ਕਿ ਇਹ ਪ੍ਰੋਗਰਾਮ ਬਣਦਾ। ਅਸੀਂ ਫਿਰ ਮਤਲਬ ਇਹਨਾਂ ਨੂੰ ਇੱਦਾਂ ਨਹੀਂ ਕਿਹਾ ਵੀ ਹਾਂਜੀ ਤੁਸੀਂ ਵੱਖਰਾ ਕਰੋ ਜਾਂ ਵੱਖਰਾ ਕਰੋ, ਅਸੀਂ ਇਹਨਾਂ ਨਾਲ ਫਿਰ ਮਤਲਬ ਸਹਿਜ ਨਾਲ ਗੱਲ ਕੀਤੀ ਵੀ ਆਪਾਂ ਇਕੱਠੇ ਹੋ ਕੇ ਜੇ ਕਰੀਏ ਤਾਂ ਤੁਸੀਂ ਉੱਪਰ ਵੀ ਨਮਸਕਾਰ ਕਰ ਸਕਦੇ ਹੋ, ਗੁਰੂ ਘਰ ਵਿਖੇ ਦਰਵਾਜ਼ੇ ਖੁੱਲ੍ਹੇ ਹਨ। ਤਾਂ ਇਹਨਾਂ ਨੇ ਵੀ ਸਾਡੀ ਬੇਨਤੀ ਸਵੀਕਾਰ ਕੀਤੀ ਔਰ ਇੱਥੇ ਆਏ ਔਰ ਇਹਨਾਂ ਨੂੰ ਕਹਿ ਲਓ ਲਿਆਉਣ ਵਿੱਚ ਅਸੀਂ ਤਾਂ ਆਪਣੇ ਵੱਲੋਂ ਬੇਨਤੀ ਕੀਤੀ, ਇਹਨਾਂ ਨੂੰ ਲਿਆਉਣ ਵਿੱਚ ਸਾਡੀ ਮਦਦ ਕਰਨ ਵਾਸਤੇ ਗੁਰੂ ਘਰ ਵਾਸਤੇ ਉਹ ਵੀ ਗੁਰੂ ਜੀ ਦੇ ਸੇਵਾਦਾਰ ਹਨ। ਪਰਿਵਾਰ ਇੰਡੀਅਨ ਕਾਉਂਸਲ ਆਫ ਸਕਾਟਲੈਂਡ ਉਹਦੇ ਪ੍ਰੈਜ਼ੀਡੈਂਟ ਹਨ ਸ਼੍ਰੀ ਅਨਿਲ ਲਾਲ ਜੀ। ਉਹਨਾਂ ਨੇ ਸਾਨੂੰ ਉਤਸ਼ਾਹ ਦਿੱਤਾ कि क्यों ना आप रल मिल के असीं भी सेवा करनी है गुरु घर दी, तो रल मिल के आप इहनूं निभाईए अते कर सकीए। वो भी साडे पास हाज़र हैं। आपां मैं बाद विच करदा, माता जी राजकुमारी जी प्लीज़ जे नीचे भी जा रहे हों तुहानूं तकलीफ ना होवे, तुहाडे वास्ते सिरों पाओ है वो लेंदे जाओ। आपां कोशिश करते हाँ आप तुसी 2 मिनट 1 मिनट सिर्फ खड़े होना। चुनिया वाला इन्हां दी जो सेहत है अजकल बहुत कमज़ोर हैं। कमिंग बैक ऑलराइट, चलो ठीक है कोई नहीं, तो शायद नीचे जा रहे हैं। तो इन्हां दी सेहत ना ठीक होने करके कहते सन भी पता नहीं मैं आ सकती हाँ कि नहीं, तो फिर भी इन्हां नूं सतगुरु जी ने बल बख्शिश किया है, ये आए हैं। इस तरह ही साढ़े पास नुमाइंदे हैं जो रामगढ़िया काउंसल दे प्रेजिडेंट साहिब, वाइस प्रेजिडेंट जी तो मेरा ख्याल नहीं आ सके, सैकटरी साहब, खजानची साहिब, सारिया ही वीरां दा बहुत बहुत धन्यवाद करते हाँ, इन्हां नूं जीओ आया आखदे हाँ। तो हुण दास बेनती करेगा कि आपां समय के अनुसार जिस तरह भी कार्रवाई चल सकी उसनूं चलाउण दी कोशिश करनी है। जिस तरह दास ने बेनती की है कि जो इंडियन काउंसलेट अपने पास हैं वो क्योंकि वीज़ा सर्जरी में बिज़ी हैं, उनको Namaskar, a very good morning to all of you. You'll have to forgive me, my Hindi and definitely my Punjabi is not anywhere near the level where I can talk to a group of people, so I'll be speaking in English. I'm very happy to be here on the occasion of the 40th anniversary of the Guru Nanak temple, and I'm also happy to note that as I mentioned earlier, there are facilities here which we can use.
that we can use for the visa camp. So firstly, let me thank the committee for being magnanimous in giving the facilities at the center below for the visa camp. You would be aware that about 200 people are attending the visa camp today. So it's unfortunate that the consulate is in Edinburgh, but a larger Indian origin community lives here in Glasgow. I'm aware that many of you would know that earlier, till 1999, the consulate was here in Glasgow, but we had moved to Edinburgh because of the establishment of the parliament there in Edinburgh. So I don't want this distance, because we have moved to Edinburgh, that the distance with the Indian origin community should develop. So I would like to visit Glasgow, meet with Indian origin people as often as possible, and I think this is one great occasion when I can join you in these celebrations as you commemorate 40 years of the founding of this Gurudwara. I think the Sikh community here in the UK is well established. They are hardworking. Many of you are second generation, probably some of you third generation living here as well. And you have made a mark for yourselves here. And I wish to convey my appreciation of the government on the mark that you have made for yourself here, the success that you have earned for yourselves, and the great seva that you're involved in. I remember even before I moved here to the UK, during the first wave of the corona crisis, the Sikh community was known throughout the world, especially for the seva that they did here in the UK. So I wish that this great tradition of the community continues with greater enthusiasm, and to also say that we are here to support you in whatever way that we can. So once again, I take this opportunity to wish you all the best on this 40th anniversary celebration, and very good morning to all of you. Namaskar. नमस्कार, थैंक यू। यहाँ पर रुकना एक मिनट। श्रीमान सत्यवीर सिंह जी, आप भी इधर आइए। आपके लिए गुरुद्वारा की तरफ से वो आशीर्वाद है, दोनों, एक आपके लिए और आपके लिए। Another minute, please. रामगढ़िया काउंसल यूके ਵੱਲੋਂ भी ਇਹਨਾਂ ਸੱਜਣਾ ਵਾਸਤੇ ਗਿਫਟ ਕਹਿ ਲਓ ਸਨਮਾਨ ਹੈ, ਉਹ ਆ ਰਹੇ ਨੇ ਪ੍ਰਧਾਨ ਸਾਹਿਬ ਸੀਰਾ ਸਾਹਿਬ ਜੀ, ਰਜਿੰਦਰ ਸਿੰਘ ਬਿਰਦੀ ਜੀ, 350 ਸਾਲਾਂ ਤੇ ਕੋਇਨ ਜਾਣਦੇ ਕੋਈ, ਅਤੇ ਸਰਦਾਰ ਲక్ష్మణ ਸਿੰਘ ਜੀ ਪਮਰਾ। ਛੁੱਟੀ ਹੈ ਕੋਈ ਜਾ ਸਕਦੀ ਹੈ। मेरा नाम रणवीर सिंह है। रणजीत सिंह रणवीर सिंह, ठीक है, थैंक यू जी। थैंक यू सर। जैसे कि मैंने सूचित किया है, वो आप बिज़ी हो, थैंक यू वेरी मच फॉर कमिंग हियर, तो यू कैन डू द पब्लिक सर्विस नाउ, थैंक्स। जो दास ने पहला बेनती की सी
एक जना थल्ले करो, एक जना थल्ले लाओ, एक जना थल्ले लाओ। साढ़े पास इंडियन काउंसिल ऑफ स्कॉटलैंड दे प्रेजिडेंट हैं, बहुत प्यारे मिठे सज्जन हैं, बोलबाणी बहुत वधिया है। जिस तरह आपां पता है कि आपां इत्थे आउण तो बाद अंग्रेज़ी नूं प्रैफर ज़्यादा करते हाँ, पर उन्हों की पंजाबी भी बहुत वधिया है। तो दास चाहेगा कि मिस्टर नील लाल जी 2 मिनट के लिए आप इधर आएँ, तुसीं इत्थे आओ अते अपने विचार साझे करो इन संगतां दे नाल। Tikal ji, ਜਿਹੜੇ ਮੇਰੇ ਪੰਜਾਬੀ is not too good too, ਪਰ ਮੈਂ English ਵਿੱਚ ਗੱਲ ਵੀ ਕਰਾਂਗਾ। ਪਰ first of all, I'd like to congratulate wholeheartedly to the Gurdwara for the 40th anniversary. Very, it's a wonderful occasion for the Ramgarhia Association. And if I can just say something, I have visited many Gurdwaras up and down the country. I am by birth a Hindu, but I have felt so much love and affection in this Gurdwara. I am honoured. Thank you. I'd like to thank the committee and the people who do the seva of the Gurdwara, because it's all fantastic, inviting politicians and other people, but the people who do the work day in and day out, the sevadars, the committee, the people who do the kitchen, the cleaning, the cooking, these are the key people for me, and I'd like to thank them and the committee and congratulate them. I'd just like to say a couple of quick points before Uncle G throws me out. No, he doesn't do that. The Indian community is united here, of all faiths, whether it's Sikh, Hindu, all faiths is here, and it's wonderful. We are Indian first, and we must stay united. But we must move on now to the next generation and think forward. We've got to ask ourselves, how do we get the children more involved in the Gurdwaras? How do we take our community forward? It's all saying, it's fantastic, we work in our own businesses or our own professions, but we must spend more time for the community and work hard for the community. We want our community to be more educated, in all fields, and and in business also. We must move forward together, united. So I'd just like to say once again, thank you very much, and hopefully in COP26, I understand from the Consul General's talks today that there might be some VIP dignitaries, maybe the Prime Minister, possible come to this Gurdwara and pay his respects, as so it should be. So thank you very much. माता जी का की नाम है? कुसुमलता। ठीक है, आ जाओ इत्थे खड़े हो 2 मिनट। ਇਹ ਹਾਂ ਜੀ ਸ਼੍ਰੀ ਅਨਿਲ ਜੀ ਲਾਲ ਜੀ, ਤੋਂ ਇਹਨਾਂ ਵਾਸਤੇ ਵੀ ਗੁਰੂ ਘਰ ਵੱਲੋਂ ਸਿਰੋਪਾਓ ਹੈ, ਔਰ ਇਹਨਾਂ ਦੇ ਮਾਤਾ ਜੀ ਮਾਤਾ ਕੁਸਮਲਤਾ ਜੀ ਹਨ, ਉਹਨਾਂ ਵਾਸਤੇ ਵੀ ਸਿਰੋਪਾਓ ਹੋਏਗਾ। ਤੇ ਉਹ ਪਲੀਜ਼ ਜੇ ਪੁਆਇੰਟ ਆਊਟ ਕਰ ਦੇਣ ਕਿ ਮੈਂ ਇਹਨਾਂ ਦੀ ਮਾਤਾ ਹਾਂ, ਤਾਂ ਉਹਨਾਂ ਵਾਸਤੇ ਵੀ ਉੱਥੇ ਲੈ ਕੇ दो चुनिया यूके रामगढ़िया काउंसिल यूके के नुमाइंदे भी साढ़े सत्कारयोग हैं, वो भी मिस्टर अनिल लाल जी वास्ते तोहफा लैके आए हैं। सत श्री अकाल। अपने पास डॉक्टर संदेश गिलानी जी
ਹਾਜ਼ਰ ਹਨ, MSP ਹਨ। ਦਾਸ ਚਾਹੇਗਾ, I would like to request Mr. Gilani to come forward here on the stage for 2 minutes, please. Thank you. Sikh, Hindu, doesn't matter. We are all one community. And it brings into focus the importance of unity in our community. I'm Dr. Sandesh Kulhani. I'm a GP here in Glasgow, but I'm also a member of the Scottish Parliament for the Conservatives. And I want to bring the unity, the one voice. When we have a position where we as a community speak with one voice, we are united together, we stand up for things that matter to us, and we speak with that one voice, we can achieve so much. And I will want to be that link for you. I go to Edinburgh, I can help when it comes to visas. I'm able to bring the problems that we have, because actually as a community we do so much. We work hard, we're never in trouble with the law, we pay our taxes, we deserve to have our voice heard. And that's something that I think that we can do. And as an Indian member of the Parliament, that's what I want to bring to the Parliament, so people know that we are here and we're a very proud and important part of the community. So, not taking up any more of your time, congratulations on 40 years, and thank you very much. Stay there, gift for you. Dr. Gilani, GP and the member of Scottish Parliament, thank you very much. ਤੁਸੀਂ ਵੀ ਦੇਣਾ। ਅੱਜ ਦੇ ਇਸ ਸਮਾਗਮ ਵਾਸਤੇ ਕੁਝ ਇੱਕ ਸ਼ੁਭ ਇਸ਼ਾਵਾਂ ਦੀਆਂ ਚਿੱਠੀਆਂ ਸਾਨੂੰ ਆਈਆਂ ਹਨ। ਤਕਰੀਬਨ 3 ਜਾਂ 4 ਨੰਬਰਸ ਹਨ, ਜਿਨ੍ਹਾਂ ਦੇ ਵਿੱਚ ਸਕਾਟਲੈਂਡ ਦੀ ਫਸਟ ਮਿਨਿਸਟਰ ਨਿਕੋਲਾ ਸਟਰਜਨ ਅਤੇ ਪ੍ਰੈਜ਼ੀਡੈਂਟ ਆਫ ਇੰਡੀਆ ਉਹ ਚਿੱਠੀਆਂ ਹਨ। ਪੜ੍ਹ ਤੇ ਦੱਸ ਵੀ ਸਕਦਾ ਹੈ, ਕੋਈ ਪ੍ਰੋਬਲਮ ਨਹੀਂ ਹੈ, ਪਰ ਕਈ ਵਾਰੀ ਹੁੰਦਾ ਕਹਿਣਾ ਜੀ ਇੱਕੋ ਹੀ ਬੰਦਾ ਸਟੇਜ 'ਤੇ ਪਰੇ ਨਹੀਂ ਹੁੰਦਾ ਇਹ, ਹੈ ਨਾ। ਅਤੇ ਮੈਂ ਜਸਵੀਰ ਸਿੰਘ ਨੂੰ, ਜੇ ਸਾਡੇ ਨਾਲ ਕਮੇਟੀ ਮੈਂਬਰ ਹਨ, ਕਾਫੀ ਸੀਨੀਅਰ ਹਨ ਹੁਣ, ਵੈਸੇ ਮੈਨੂੰ ਤਾਂ ਅੰਕਲ ਕਹਿੰਦੇ ਹਨ, ਮੈਂ ਭਤੀਜਾ ਇਹਨਾਂ ਦਾ ਇਹ ਮੇਰਾ, ਤਾਂ ਉਹਨੂੰ ਮੈਂ ਸਟੇਜ 'ਤੇ ਬੁਲਾਵਾਂਗਾ। 2-3 ਚਿੱਠੀਆਂ ਹਨ, ਉਹ ਤੁਹਾਨੂੰ ਆਪ ਜੀ ਨੂੰ ਪੜ੍ਹ ਕੇ ਸੁਣਾਏਗਾ। ਉਸ ਤੋਂ ਬਾਅਦ ਫਿਰ ਆਪਾਂ ਦਾਸ ਫਿਰ ਆਉਣ ਦੀ ਕੋਸ਼ਿਸ਼ ਕਰੇਗਾ। ਤਾਂ ਆਪਾਂ ਇਸੇ ਤਰ੍ਹਾਂ ਹੌਲੀ ਹੌਲੀ ਗੁਰੂ ਦੀ ਹਾਜ਼ਰੀ ਵਿੱਚ ਹਾਂ, ਇਸੇ ਤਰ੍ਹਾਂ ਹੀ ਮਿੱਠਾ ਜਿਹਾ ਪ੍ਰੋਗਰਾਮ ਆਪਾਂ ਸਾਰਾ ਕਰ ਲੈਣਾ ਹੈ। ਤਾਂ ਗੁਰੂ ਦੇ ਆਸਰੇ ਆਪਣੀ ਬੱਲੇ ਬੱਲੇ ਹੀ ਆ, ਕਿਉਂ ਜੀ। ਤਾਂ ਹੁਣ ਮੈਂ ਜਸਵੀਰ ਸਿੰਘ ਨੂੰ ਬੇਨਤੀ ਕਰਾਂਗਾ। ਜਸਵੀਰ ਸਿੰਘ ਭਾਮਰਾ, ਸੇਵਾਦਾਰ ਕਮੇਟੀ ਦਾ ਜੋ ਮੈਂਬਰ ਹੈ। ਨਾਲ ਹੀ ਹਾਰਦਿਕ ਵਧਾਈ ਪੇਸ਼ ਕਰਦਾ ਹਾਂ। ਇੱਕ ਤਾਂ ਮਹਾਰਾਜਾ ਜੱਸਾ ਸਿੰਘ ਰਾਮਗੜੀਆ ਦੇ ਮਿਸਲ ਦਿਵਸ 'ਤੇ, ਅਤੇ ਨਾਲ ਹੀ ਆਪਣੇ 40ਵੇਂ ਵਰ੍ਹੇਗੰਢ ਦੀ ਖੁਸ਼ੀ ਦੇ ਵਿੱਚ, ਜੋ ਕਿ ਗੁਰੂ ਨਾਨਕ ਸਿੱਖ ਟੈਂਪਲ ਦੀ ਹੈ। ਜਿੱਦਾਂ ਅੰਕਲ ਜੀ ਨੇ ਮੈਂਸ਼ਨ ਕੀਤਾ ਹੈ ਕਿ ਦਾਸਾਂ ਨੂੰ ਧੰਨਵਾਦੀ ਬਣਾਉਣ ਵਾਸਤੇ ਸਾਨੂੰ ਕੁਝ ਕੁ ਲੈਟਰਸ ਆਈਆਂ ਹਨ, ਕੁਝ ਅਪੋਲੋਜੀਜ਼ ਆਈਆਂ ਹਨ, ਅਤੇ ਉਹ ਮੈਂ ਆਪ ਦੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਹਾਂ। ਅਤੇ ਜਿਹੜੀ ਪਹਿਲੀ ਹੈ ਉਹ ਤਾਂ ਹੈਗੀ ਆ ਆਪਣੇ ਦੁਰਗਾ ਪੂਜਾ ਕਮੇਟੀ, ਜਿਨ੍ਹਾਂ ਦੇ ਚੇਅਰਮੈਨ
ਔਰ ਚੇਅਰਵੂਮਨ ਆਪਾਂ ਕਹਿ ਸਕਦੇ ਹਨ ਸ਼ੀਲਾ ਮੁਖਰਜੀ ਉਹ ਇਹ ਲਿਖਦੇ ਹਨ on behalf of the Durga Puja Committee Glasgow I would like to pass on our heartfelt congratulations to the Guru Nanak Sikh Temple Glasgow on your 40th anniversary. Thanks also to the Indian Council of Scotland and others whom are working together to make the celebrations a big success. Our support and best wishes to you in all your endeavours in the years to come. Kind regards, Sheila Mukherjee. ਦੂਸਰੀ ਹੈ ਜੀ ਆਪਣੇ ਨਿਕੋਲਸ ਸਟਰਜਨ ਤੋਂ ਜਿਨ੍ਹਾਂ ਤੋਂ ਜਾਣੀ ਕਿ ਅਸੀਂ ਬੇਨਤੀ ਕੀਤੀ ਸੀਗੀ ਰਾਜ ਬਾਜਵੇ MB ਦੀ ਕਿ ਵੀ ਉਹਨਾਂ ਨਾਲ ਪਹੁੰਚ ਕਰੇ ਸੰਪਰਕ ਕਰਨ ਅਤੇ ਉਹਨਾਂ ਦੀ ਚਿੱਠੀ ਇਹ ਆਈ ਹੈਗੀ ਆ ਕਿ ਗੁੱਡ ਆਫਟਰਨੂਨ I hope this email finds you well. Thank you for your email of 18th August inviting the First Minister to the 40th anniversary of the Guru Nanak Sikh Temple in Glasgow. Unfortunately, due to existing commitments, the First Minister is unable to accept your kind invitation on this occasion. She has asked me on behalf of the Scottish Parliament to pass on her best wishes for a very successful event. Kind regards. ਤੇ ਬਾਕੀ ਆਪਾਂ ਨੂੰ ਚਿੱਠੀ ਆਈ ਸੀਗੀ 10 ਡਾਊਨਿੰਗ ਸਟਰੀਟ ਮਿਸਟਰ ਬੋਰਿਸ ਜੌਨਸਨ ਤੋਂ ਜੋ ਕਿ ਆਪ ਭਲੀ ਭਾਂਤ ਜਾਣਦੇ ਹੋ ਕਿ ਪ੍ਰਾਈਮ ਮਿਨਿਸਟਰ ਹਨ ਯੂਨਾਈਟਿਡ ਕਿੰਗਡਮ ਦੇ ਉਹਨਾਂ ਦੀ ਸੰਪਰਕ ਕਰਨ ਵਾਸਤੇ ਅਸੀਂ ਬੇਨਤੀ ਕੀਤੀ ਸੀਗੀ ਇੰਡੀਅਨ ਕਾਊਂਸਲ ਆਫ ਸਕਾਟਲੈਂਡ ਦੀ ਅਤੇ ਉਹ ਮਿਸਟਰ ਲਾਲ ਜੋ ਕਿ ਹਨ ਆਪਣੇ ਵਿੱਚ ਬਿਰਾਜਮਾਨ ਹਨ ਉਹਨਾਂ ਨੇ ਬੇਨਤੀ ਕੀਤੀ ਸੀ ਕਿ ਬਈ ਬੋਰਿਸ ਜੌਨਸਨ ਇੱਥੇ ਪੁੱਜਣ ਦੀ ਕੋਸ਼ਿਸ਼ ਕਰਨ ਪਰ ਅਨਫੋਰਚੂਨੇਟਲੀ ਉਹ ਨਹੀਂ ਆ ਸਕੇ ਪਰ ਲੇਕਿਨ ਉਹਨਾਂ ਨੇ ਕਿਹਾ ਸੀਗਾ ਕਿ ਵੀ ਸਾਡਾ ਜੋ ਰਿਸਪੌਂਸ ਹੈ ਤੁਸੀਂ ਜ਼ਰੂਰ ਸਾਰੀ ਕਾਂਗਰੀਗੇਸ਼ਨ ਨੂੰ ਪੜ੍ਹਨਾ ਆ Dear Mr. Lal, I am writing to thank you for the recent invitation asking the Prime Minister to send a commemorative message to mark the 40 years of the Guru Nanak Sikh Temple in Glasgow. Unfortunately, due to his many obligations, the Prime Minister is not able to personally respond, however, has asked me to reply in his stead. On behalf of the Prime Minister, I would like to send my warmest congratulations to you and the Gurdwara of the Guru Nanak Sikh Temple for sharing 4 decades of devout worship with one another. This is a wonderful spiritual milestone, and I am sure you will enjoy many more moments in the years to come. Thank you once again for writing. Yours sincerely, 10 Downing Street, House of Commons. ਤੇ ਅਖੀਰ ਵਿੱਚ ਪ੍ਰੈਜ਼ੀਡੈਂਟ ਆਫ ਇੰਡੀਆ ਜੋ ਕਿ ਰਾਸ਼ਟਰਪਤੀ ਆਪਣੇ ਭਾਰਤ ਦੇ ਹਨ ਉਹਨਾਂ ਨੂੰ ਵੀ ਅਪਰੋਚ ਕੀਤਾ ਗਿਆ ਸੀਗਾ ਥਰੂ ਇੰਡੀਅਨ ਕਾਊਂਸਲ ਆਫ ਸਕਾਟਲੈਂਡ ਦੇ ਅਤੇ ਉਹਨਾਂ ਨੇ ਆਪਾਂ ਨੂੰ ਚਿੱਠੀ ਰਾਹੀਂ ਜਵਾਬ ਦਿੱਤਾ ਆ ਟੂ ਦ ਗੁਰੂ ਨਾਨਕ ਸਿੱਖ ਟੈਂਪਲ ਅਟੇਗੋ ਸਟਰੀਟ ਗਲਾਸਗੋ ਦ ਰਿਸਪੈਕਟਡ ਪ੍ਰੈਜ਼ੀਡੈਂਟ ਆਫ ਇੰਡੀਆ and I send our warm wishes as I delight our heart to hear of the unity of Indians living outside our great motherland. We wholeheartedly congratulate the Guru Nanak Sikh Temple on their 40th anniversary and wish them many, many more years of success and pleases us on the unity of all faiths, and we congratulate the Gurdwara Committee and the Langar sponsored by the Bal Krishan Sood family. Seva is at the heart of our community. The Gurdwara Committee and volunteers should be proud of themselves. The committee, Gurdwara and all of the Indian community should be proud of themselves and continue to work hand in hand with the Indian Council of Scotland and all the community in being one as we are Indian first. A special thanks must go to the Indian Council of Scotland who have taken the India diaspora and Indian nation to new heights in Scotland with all their hard work on the economic tiles, political fronts and in building bridges with all faiths and communities, unifying the community as Indian first and much more. This has happened under the leadership of Shri Neil Lalji, who has been the major driving force and for the first time
time since independence, the India diaspora have structure and leadership to drive forward the interest of the community nation. He is a true patriot. I wish everyone a wonderful 40th anniversary day of celebration at Guru Nanak Sikh Temple, Glasgow. Yours sincerely, the respected President of India, Shri Ram Nath Kovind. ਹਾਂਜੀ, ਇਹ ਸੀ ਚਿੱਠੀਆਂ ਜੋ ਆਈਆਂ ਸਨ, ਜੋ ਅਸੀਂ ਸਾਂਝੀਆਂ ਕਰਨੀਆਂ ਸੀ ਸਾਰਿਆਂ ਦੇ ਨਾਲ, ਤੇ ਇਹਦੇ ਨਾਲ ਹੀ ਮੇਰੀ ਡਿਊਟੀ ਖਤਮ ਹੁੰਦੀ ਆ। ਅੰਕਲ ਜੀ ਪਲੀਜ਼। ਕੋਈ ਨਹੀਂ, ਥੈਂਕ ਯੂ, ਵੈਲਕਮ। ਥੈਂਕ ਯੂ ਜਸਵੀਰ ਸਿੰਘ। ਇਹ ਜੋ ਆਪ ਜੀ ਨੂੰ ਚਿੱਠੀਆਂ ਦਾ ਵੇਰਵਾ, ਕੁਝ ਅਪੋਲੋਜੀਜ਼ ਹਨ, ਕੁਝ ਮੁਬਾਰਕਾਂ ਹਨ, ਆਪਣੇ ਨਾਲ ਸਾਂਝੀਆਂ ਹੋਈਆਂ ਹਨ। ਇਹ ਆਪਾਂ ਨੂੰ ਸਾਡਾ ਆਪਣਾ ਟੀਚਾ ਹੈ, ਆਪਣਾ ਵਿਚਾਰ ਹੈ, ਆਪਾਂ ਨੂੰ ਪਤਾ ਹੈ ਕਿ ਇਹ ਜੋ ਪ੍ਰੋਗਰਾਮ ਹੈ ਇਹ ਨੌਨ ਪੋਲੀਟੀਕਲ ਗੁਰੂ ਘਰ ਵਿਖੇ ਹੋ ਰਿਹਾ ਹੈ, ਔਰ ਜੋ ਪਬਲਿਕ ਫਿਗਰਸ ਹਨ, ਉਹ ਪਬਲਿਕ ਸਰਵੈਂਟਸ ਹਨ, ਉਹ ਵਾਰੀ ਵਾਰੀ ਆ ਰਹੇ ਹਨ। ਤਾਂ ਹੁਣ ਸਭ ਤੋਂ ਪਹਿਲਾਂ ਤਾਂ ਦਾਸ ਇੱਕ ਸਾਡਾ ਜੋ ਗੁੱਡ ਵਰਕਰ ਹੈ, ਗੁੱਡ ਵਰਕਰ ਮੁੰਡਾ ਯੰਗ ਹੈ, ਰਾਜ ਬਾਜਵੇ, ਔਰ ਇਹ MBE ਹੈ, ਰਾਣੀ ਵੱਲੋਂ ਇਸ ਨੂੰ MBE ਦਾ ਖਿਤਾਬ ਮਿਲਿਆ ਹੋਇਆ ਹੈ। ਜਿਸ ਤਰ੍ਹਾਂ ਪਹਿਲਾਂ ਇੱਕ ਚਿੱਠੀ ਵਿੱਚ ਸ਼ਾਇਦ ਜਸਵੀਰ ਨੇ ਜ਼ਿਕਰ ਕੀਤਾ ਹੈ ਕਿ ਫਸਟ ਮਿਨਿਸਟਰ ਤੱਕ ਅਪਰੋਚ ਕਰਨ ਵਾਸਤੇ ਇਸ ਸਾਡੇ ਬਰਖੁਰਦਾਰ ਦਾ ਬਹੁਤ ਹਿੱਸਾ ਹੈ। ਔਰ ਹੋਰ ਵੀ ਜਦੋਂ ਕੋਈ ਇਸ ਤਰ੍ਹਾਂ ਦੀ ਪਬਲਿਕ ਫਿਗਰਸ ਆਉਂਦੇ ਹਨ, ਉਹਨਾਂ ਨੂੰ ਰਾਜ ਬਾਜਵੇ ਇੱਥੇ ਲੈ ਕੇ ਆਉਂਦੇ ਹਨ। ਪੋਲੀਟੀਕਲ ਪਾਰਟੀਆਂ ਦੇ ਲੀਡਰਸ ਵੀ 2-4 ਵਾਰੀ ਸਾਡੇ ਪਾਸ ਆਏ ਹਨ। ਅੱਜ ਹੁਣ ਰਾਜ ਬਾਜਵਾ ਹਿਮਸੈਲਫ ਇਜ਼ ਹੇਅਰ, ਉਹ ਆਪਣੀ ਸੰਗਤ ਵਿੱਚ ਹਾਜ਼ਰ ਹੈ, ਸੰਗਤ ਦੇ ਦਰਸ਼ਨ ਕਰ ਰਿਹਾ ਹੈ, ਔਰ ਉਸ ਦੇ ਨਾਲ ਹੀ ਆਪਣੇ ਪਾਸ ਉਸ ਦੀ ਹਿੰਮਤ ਦਾ ਸਦਕਾ ਰਾਈਟ ਆਨਰੇਬਲ Lord Provost Mr. Philip Bratt, this is the second time I think we are here, तो ਉਹ ਆਪਣੇ ਵਿੱਚ ਹਾਜ਼ਰ ਹਨ। ਬਹੁਤ ਖੁਸ਼ੀ ਹੈ, ਆਪਾਂ ਸਾਰੇ ਹੀ ਰਲ ਮਿਲ ਕਰਕੇ ਇਹ ਪ੍ਰੋਗਰਾਮ ਨੂੰ ਸਾਂਝਾ ਕਰ ਰਹੇ ਹਾਂ। तो I would like to request for 2-3 minutes, please come here and share your feelings with the community in the Guru Nanak Sikh Temple. Please, Mr. Right Honorable Mr. Philip Bratt. Sat Shri Akal, good morning. And as you've heard, this is my second visit to the Guru Nanak Sikh Temple here on this occasion. And it is a great pleasure to be here again amongst friends. And especially today, on the 40th anniversary of this Gurudwara, a very special occasion. A very special occasion for all of us. The reason why I'm here again is because I wanted to personally come and meet with you again, and particularly to say thank you to everything that you do as a Sikh community for the communities of Glasgow. And particularly as we now slowly but surely are coming to the other end of this terrible pandemic that we have all had to endure over the last 18 months. I know the tremendous sacrifices everyone in Glasgow and in the country and across the world has had to make. Some of us have lost loved ones, others have had job insecurities, and all of us in one way or another will have been affected through our mental health well-being. But I know that each and every one of you
in this amazing Sikh community here in Glasgow and beyond has stepped up to the plate to help those less fortunate in our society. And that is one of the main reasons why I'm here. It is to personally say on my own behalf, but also on behalf of the City of Glasgow, to say a massive thank you and to share my deep, eternal gratitude to all of you for what you have done. You have delivered food parcels to those who were hungry. You provided financial support. You provided advice and kindness and compassion, all according to the teachings of Guru Nanak. Without you, this city and this country would be in a far poorer state than it is today. And we are now coming to the end of this pandemic, I hope. But we would not have been able to do that without your support and dedication. So, on my part, here is simply to show my deep gratitude. And I hope that this will not be my last visit, if of course I'm invited back. Yes. Why not? Because I feel a close affinity to all of you. And as I said, this is my second visit, but even on the first visit, I was shown the most kindness, friendship towards myself, which I've never forgotten. So when I received the kind invite to come and celebrate with you this very auspicious occasion on the 40th anniversary of your Gurdwara, I did not hesitate to say, yes, please, thank you. And I will end by saying a massive thank you once again to all of you for everything that you have done for our most vulnerable in our society. Please continue your amazing, amazing work, and please stay safe, and I look forward to seeing you again very soon afterwards. Thank you. Thank you. Right Honourable Lord Provost, Mr. Philip Brad. Bole so nihal. From the Ramgarhia Council of UK as well, President and Treasurer Sahab. I would like to request Raj Baj, will you come here please? What a good laddie. Stay there. ਨੈਕਸਟ ਆਪਣੇ ਰਾਜਕੁਮਾਰੀ ਉਹਨਾਂ ਨੂੰ ਜਾਣਾ ਹੈ ਉਹ ਮੈਂ ਤਾਂ ਗੱਲ ਕਹਿਣਾ ਉਸ ਤੋਂ ਬਾਅਦ ਫਿਰ ਪ੍ਰਿਆ 1 ਮਿੰਟ ਜਾਂ 2 ਮਿੰਟ ਓਕੇ ਉਹ ਵੀ ਆਈ ਹੋਈ ਹੈ ਕਾਫੀ ਐਕਟਿਵ ਬॉय ਹੈ ਰਾਜ ਬਾਜਵੇ MBE ਹਮੇਸ਼ਾ ਇੱਥੇ ਗੁਰੂ ਘਰ ਵਿੱਚ ਸੇਵਾ ਕਰਦੇ ਰਹਿੰਦੇ ਹਨ ਬੇਨਤੀ ਕਰੇਗਾ ਆਪਾਂ ਫਿਰ ਉਸ ਐਟਮੋਸਫੇਅਰ ਵਿੱਚ ਆਉਣਾ ਹੈ ਜੋ ਸਾਡੇ ਪਾਸ ਸਾਡੇ ਬਹੁਤ ਹੀ ਸਨਮਾਨਯੋਗ ਸੂਦ ਫੈਮਿਲੀ ਦੇ ਮੈਂਬਰਸ ਹਨ ਜਿਨ੍ਹਾਂ ਬਾਰੇ ਦਾਸ ਨੇ ਪਹਿਲਾਂ ਆਪ ਜੀ ਨਾਲ ਕੁਝ ਵਿਚਾਰ ਸਾਂਝੇ ਕੀਤੇ ਸਨ ਸ਼੍ਰੀ ਬਾਲ ਕ੍ਰਿਸ਼ਨ ਜੀ ਸੂਦ ਜੋ ਸਵਰਗਵਾਸ ਕਰ ਗਏ ਸਨ ਉਹਨਾਂ ਦੀ ਧਰਮ ਪਤਨੀ ਜੀ ਬੀਬੀ ਰਾਜਕੁਮਾਰੀ ਜੀ ਸੂਦ ਉਹ ਸੰਗਤ ਵਿੱਚ ਵਾਪਸ ਹਨ ਜਿਸ ਤਰ੍ਹਾਂ ਬੇਨਤੀ ਪਹਿਲਾਂ ਕੀਤੀ ਗਈ ਕਿ ਉਹਨਾਂ ਦੀ ਸਿਹਤ ਇਤਨੀ ਠੀਕ ਨਹੀਂ ਹੈ ਗੁਰੂ ਘਰ ਵੱਲੋਂ ਗੁਰੂ ਘਰ ਦੀ ਸੰਗਤ ਵੱਲੋਂ ਉਹਨਾਂ ਵਾਸਤੇ ਸਿਰੋਂ ਪਾਓ ਹੈ ਜੋ ਉਹਨਾਂ ਨੂੰ ਉੱਥੇ ਹੀ ਕੁਰਸੀ 'ਤੇ ਬੈਠਿਆਂ ਨੂੰ ਭੇਂਟ ਕੀਤਾ ਜਾਵੇਗਾ ਪਲੀਜ਼ ਤੋ ਸੂਦ ਬ੍ਰਦਰਸ ਮਿਸਟਰ ਓਮ ਸ਼ਿਵ ਸੂਦ ਐਂਡ ਬਲਦੇਵ ਸੂਦ ਤੁਸੀਂ ਵੀ ਕਮ ਫਾਰਵਰਡ ਪਲੀਜ਼ ਯੂ ਟੇਕ ਯੂਅਰਸ and the family, whole family, please
ਮਾਤਾ ਨੂੰ ਇਹ ਦੇ ਦਿਓ। ਰਾਮਗੜੀਆ ਕੌਂਸਲ ਯੂਕੇ ਵੱਲੋਂ ਵੀ ਮਾਤਾ ਜੀ ਨੂੰ ਸਨਮਾਨ ਕੀਤਾ ਜਾਵੇਗਾ। ਬੀਬੀ ਰਾਜਕੁਮਾਰੀ ਜੀ, ਭੈਣ ਜੀ ਹੋਰੀ ਸਾਥ ਹਨ। ਭੈਣ ਜੀ ਕਮ ਫੋਰਵਰਡ ਪਲੀਜ਼, ਤੁਹਾਨੂੰ ਕਿਸੇ ਨੇ ਇੱਦਾਂ ਟਾਈਮ ਨਹੀਂ ਦੇਣਾ, ਪਿੱਛੇ ਨਾ ਰਹੋ। ਸਾਰੇ ਹੀ ਸੂਦ ਪਰਿਵਾਰ ਦਾ ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਹੀ ਇਸ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਣ ਅਤੇ ਗੁਰੂ ਘਰ ਦੀ ਇਹ ਪਰਿਵਾਰ ਸੇਵਾ ਕਰਦੇ ਰਹਿਣ। ਜਿਸ ਤਰ੍ਹਾਂ ਦਾਸ ਨੇ ਆਪ ਜੀ ਨੂੰ ਪਹਿਲਾਂ ਦਰਸਾਇਆ ਹੈ ਕਿ ਇਹਨਾਂ ਵੀਰਾਂ ਨੇ ਮਾਣ ਰੱਖਿਆ ਸਾਡਾ ਸੇਵਾਦਾਰਾਂ ਦਾ। ਕਹਿੰਦੇ ਵੀ ਅੱਜ ਦਾ ਚਾਹ ਪਾਣੀ ਖਰਚ ਦੇਗ ਲੰਗਰ ਜੋ ਵੀ ਹੈ ਉਹ ਸਾਰਾ ਅਸੀਂ ਕਰਾਂਗੇ। ਤਾਂ ਤੁਸੀਂ ਬੇਫਿਕਰ ਰਹੋ। ਬੇਅੰਤ ਮਾਇਆ ਇਹਨਾਂ ਨੇ ਗੁਰੂ ਘਰ ਵਾਸਤੇ ਅਰਦਾਸ ਕਰਵਾਈ ਹੈ। ਬਹੁਤ ਬਹੁਤ ਇੱਕ ਵਾਰੀ ਫਿਰ ਧੰਨਵਾਦ। ਤਾਂ ਪਰਿਵਾਰ ਭਾਵੇਂ ਇੱਥੇ ਰਹਿੰਦਾ ਕੋਈ, ਜਿਸ ਤਰ੍ਹਾਂ ਕਿ ਆਪ ਜੀ ਨੂੰ ਪਹਿਲਾਂ ਦਰਸਾਇਆ ਹੈ ਕਿ ਮਾਤਾ ਜੀ ਬੀਬੀ ਰਾਜਕੁਮਾਰੀ ਜੀ ਦਾ ਅੱਜ ਕੁਝ ਸਿਹਤ ਇਤਨੀ ਠੀਕ ਨਹੀਂ ਹੈ, ਇਸ ਕਰਕੇ ਉਹ ਪਰਿਵਾਰ ਖੁਸ਼ੀਆਂ ਲੈ ਰਿਹਾ ਹੈ ਗੁਰੂ ਜੀ ਦੀਆਂ। ਹੁਣ ਦਾਸ ਇੱਕ ਹੋਰ ਆਪਣੇ ਪਾਸ ਸਟੇਜ 'ਤੇ ਆਉਣ ਵਾਸਤੇ ਬੀਬੀ ਕਾਫੀ ਉਤਾਵਲੇ ਹਨ, ਆਥਰ ਹਨ, ਰਾਈਟਰ ਹਨ ਅਤੇ ਸਟ੍ਰੈਸ ਥੈਰੇਪਿਸਟ ਹਨ। ਪ੍ਰਿਆ ਕੌਰ ਜੀ, ਉਹ ਪੰਜਾਬੀ ਸਮਝਦੇ ਹਨ ਤਾਂ ਵੀ ਠੀਕ ਹੈ, ਨਹੀਂ ਤਾਂ ਕਮ ਫਾਰਵਰਡ ਫॉर 2 minutes only please and share your words. This is the program today only. Okay. Time da. Okay, 2 minutes. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਵੈਰੀ ਮਚ, ਤੁਸੀਂ ਮੈਨੂੰ ਓਪਰਚੁਨਿਟੀ ਦਿੱਤੀ ਕਿ ਮੈਂ ਤੁਹਾਡੇ ਸਾਹਮਣੇ ਗੱਲ ਕਰ ਸਕਾਂ। ਸੌਰੀ, ਓਕੇ, ਹਾਂ ਓਕੇ, ਸੌਰੀ, ਓਕੇ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਆਪਾਂ ਕੰਗਰੈਚੁਲੇਸ਼ਨ ਕਹਿੰਦੀ ਹਾਂ ਕਿ ਆਪਣੀ 40th ਐਨੀਵਰਸਰੀ ਆ। ਥੈਂਕ ਯੂ ਵੈਰੀ ਮਚ, ਤੁਸੀਂ ਸਾਰੇ ਇੱਥੇ ਆਏ ਅਤੇ ਤੁਸੀਂ ਇਸ ਪਾਰਟੀਸਪੇਟ ਕੀਤਾ। ਥੈਂਕ ਯੂ। ਅਤੇ ਅੱਜ ਆਪਾਂ ਟੌਪਿਕ ਕਰ ਰਹੇ ਹਾਂ ਕਿ ਸਾਰੇ ਕਹਿੰਦੇ ਸਟ੍ਰੈਸ ਆ, ਕਿ ਸਾਰੇ ਜਦੋਂ ਵੀ ਤੁਸੀਂ ਕਿਸੇ ਨਾਲ ਗੱਲ ਕਰਦੇ ਆ ਕੋਈ ਨਾ ਕੋਈ ਕਹਿੰਦਾ ਮੈਨੂੰ ਸਟ੍ਰੈਸ ਆ, ਮੈਨੂੰ ਨੀਂਦ ਨਹੀਂ ਆਉਂਦੀ, ਮੇਰੀ ਬੋਡੀ ਦੇ ਵਿੱਚ ਪੇਨ ਰਹਿੰਦੀ ਆ, ਮੈਂ ਹਮੇਸ਼ਾ ਟਾਇਰਡ ਫੀਲ ਕਰਦਾ, ਮੇਰਾ ਮਨ ਹਮੇਸ਼ਾ ਉਦਾਸ ਰਹਿੰਦਾ। ਅੱਜ ਕੱਲ੍ਹ ਜਦੋਂ ਵੀ ਤੁਸੀਂ ਕਿਸੇ ਨਾਲ ਇਹ ਗੱਲ ਕਰਦੇ ਆ, ਇਸ ਕਰਕੇ ਜਦੋਂ ਹੁਣ ਮੈਂ ਗੁਰਦੁਆਰੇ ਦੇ ਵਿੱਚ ਕਲਾਸਿਸ ਸਟਾਰਟ ਕੀਤੀਆਂ, ਜੇ ਤੁਹਾਨੂੰ ਕੋਈ ਵੀ ਸਟ੍ਰੈਸ ਆ, ਕੋਈ ਇਸ ਤਰ੍ਹਾਂ ਦੀ ਕੋਈ ਰਿਲੇਸ਼ਨਸ਼ਿਪ ਦੀ ਪ੍ਰੋਬਲਮ ਹੈ, ਤੁਸੀਂ ਸਾਡੇ ਗੁਰਦੁਆਰੇ ਆ ਕੇ ਆਪਣੇ ਕਲਾਸਿਸ ਅਟੈਂਡ ਕਰ ਸਕਦੇ ਹਾਂ ਅਤੇ ਉੱਥੇ ਮੈਂ ਤੁਹਾਨੂੰ ਬਹੁਤ ਪਾਵਰਫੁਲ ਟਿਪਸ ਐਂਡ ਸਟ੍ਰੈਟਜੀ ਦੇ ਸਕਦੀ ਹਾਂ। ਅਤੇ ਸਭ ਤੋਂ ਅੱਜ ਮੈਂ ਤੁਹਾਨੂੰ 3 ਪਾਵਰਫੁਲ ਟਿਪਸ ਦੇ ਸਕਦੀ ਕਿ ਤੁਸੀਂ ਆਪਣੀ ਸਟ੍ਰੈਸ ਨੂੰ ਕਿੱਦਾਂ ਰਿਡਿਊਸ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਸਾਨੂੰ ਸਟ੍ਰੈਸ ਕਿਉਂ ਹੁੰਦੀ ਆ? ਕਿਉਂਕਿ ਜਦੋਂ ਸਾਨੂੰ ਜਿਹੜੀ ਸਾਡੀ ਐਕਸਪੈਕਟੇਸ਼ਨ ਸਾਡੀ ਫੁੱਲਫਿਲ ਨਹੀਂ ਹੁੰਦੀ, ਇਸ ਕਰਕੇ ਅਸੀਂ ਸਟ੍ਰੈਸ ਹੁੰਦੇ। ਜਦੋਂ ਵੀ ਤੁਸੀਂ ਸਟ੍ਰੈਸ ਹੁੰਦੇ ਆ, ਆਪਣੇ ਆਪ ਨੂੰ ਇੱਕ ਕੁਐਸਚਨ ਪੁੱਛੋ ਕਿ ਮੈਂ ਸਟ੍ਰੈਸ ਕਿਉਂ? ਕਿਉਂਕਿ ਮੇਰੀ ਐਕਸਪੈਕਟੇਸ਼ਨ ਨਹੀਂ ਫੁੱਲਫਿਲ ਹੋਈ, ਤਾਂ ਕਿ ਮੇਰੀ ਈਗੋ ਹੱਟ ਹੋਈ ਆ। ਅਤੇ ਦੂਸਰਾ ਤੁਸੀਂ ਇਹ ਕਰ ਸਕਦੇ ਕਿ ਜਦੋਂ ਵੀ ਤੁਸੀਂ ਕੋਈ ਪ੍ਰੇਅਰ ਕਰਦੇ ਆ, ਤੁਸੀਂ ਮੱਥਾ ਟੇਕਦੇ ਆ, ਸਰੈਂਡਰ ਯੋਰ ਸੈਲਫ, ਕਿ ਜਿਹੜੀ ਤੁਸੀਂ ਪ੍ਰੇਅਰ ਆ ਉਹ 'ਤੇ ਬਿਲੀਵ ਕਰੋ। ਮੋਸਟ ਆਫ ਟਾਈਮ ਜਦੋਂ ਵੀ ਮੈਂ ਕਿਸੇ ਨਾਲ ਗੱਲ ਕਰਦੀ ਹਾਂ ਕਿ ਜਦੋਂ ਤੁਸੀਂ ਪ੍ਰੇਅਰ ਕਰ ਦਿੱਤੀ ਆ, ਤੁਸੀਂ ਅਰਦਾਸ ਕਰ ਦਿੱਤੀ ਆ, ਤਾਂ ਫਿਰ ਤੁਸੀਂ ਵਰੀ ਕਿਉਂ ਕਰਦੇ ਆ? ਦਿਸ ਇਜ਼ ਅ 2 ਥਿੰਗਸ। ਜੀ ਤੁਸੀਂ ਆਪਣੇ ਮੱਥਾ ਟੇਕਦੇ ਆ, ਬਾਬਾ ਜੀ ਨੂੰ ਆਉਂਦੇ ਗੁਰਦੁਆਰੇ ਆਉਂਦੇ ਆ, ਸਰੈਂਡਰ ਯੋਰ ਸੈਲਫ ਕੰਪਲੀਟਲੀ। ਅਤੇ ਇੱਦਾਂ ਨਾ ਸੋਚੋ ਕਿ ਹੁਣ ਮੇਰੀ ਮਨੋਕਾਮਨਾ ਪੂਰੀ ਹੋਣੀ ਆ ਕਿ ਨਹੀਂ ਹੋਣੀ, ਜਸਟ ਬਿਲੀਵ ਇਨ ਯੋਰ ਪ੍ਰੇਅਰ। ਅਤੇ ਤੁਸੀਂ ਦੇਖੋ ਕਿ ਤੁਹਾਡੀ ਲਾਈਫ ਦੇ ਵਿੱਚ ਕਿੰਨੀ ਅਬੰਡੈਂਟ ਪਰਮਾਤਮਾ ਦੀ ਬਲੈਸਿੰਗ ਹੁੰਦੀ ਆ। ਯੂ ਸੋ ਹੈਪੀ। ਅਤੇ ਹੋਰ ਬਸ 2 ਮਿੰਟਸ ਹੋ ਗਏ ਸੌਰੀ। ਓਕੇ, ਆਈ ਹੈਵ ਦਿਸ ਵੈਰੀ ਬਿਕਾਜ਼ ਮੈਂ ਤਾਂ ਕਾਫੀ ਟਿਪਸ ਲੈ ਕੇ ਆਈ ਸੀ, ਪਰ ਮੈਨੂੰ ਪਹਿਲਾਂ ਕਹਿੰਦੀ ਸੀ 10 ਮਿੰਟ ਦੇਣੇ, ਪਰ ਮੈਨੂੰ 2 ਮਿੰਟਸ ਦਿੱਤੇ। ਸੌਰੀ।
ਓਕੇ ਤੇ ਓਕੇ ਇਸ ਕਰਕੇ ਮੈਂ ਤੁਹਾਨੂੰ ਸਿਰਫ ਆਈ ਦੋ ਹੀ ਟਿਪਸ ਦੇ ਸਕਦੀ ਹਾਂ ਤੇ ਹੋਰ ਮੈਂ 5 ਸਤੰਬਰ ਨੂੰ ਮੈਂ ਕਮਿਊਨਿਟੀ ਹਾਲ ਦੇ ਵਿੱਚ ਇੱਕ ਆਪਣਾ ਪ੍ਰੋਗਰਾਮ ਕਰ ਰਹੀ ਹਾਂ ਤੇ ਗੈਟ ਟੂਗੇਦਰ ਮੈਂ ਚਾਹੁੰਦੀ ਕਿ ਤੁਸੀਂ ਸਾਰੇ ਉੱਥੇ ਆਓ ਤੇ ਉੱਥੇ ਆਈ ਗਿਵ ਯੂ ਸ਼ੇਅਰ ਮੋਰ ਟਿਪਸ ਤੁਸੀਂ ਆਪਣੀ ਲਾਈਫ ਦੇ ਵਿੱਚ ਕਿੱਦਾਂ ਅਬੰਡੈਂਸ ਕ੍ਰੀਏਟ ਕਰ ਸਕਦੇ ਆ ਕਿੱਦਾਂ ਹੈਪੀ ਰਹਿ ਸਕਦੇ ਆ ਕਿਉਂਕਿ ਕੀ ਆ ਕਿ ਸਾਡੇ ਕੋਲ ਬਹੁਤ ਘੱਟ ਟਾਈਮ ਆ ਕਿ ਸਾਡੇ ਕੋਲ ਟਾਈਮ ਹੀ ਹੁੰਦਾ ਸੀ ਸਟੱਡੀ ਕਰੀਏ ਪਰ ਜੇ ਤੁਹਾਨੂੰ ਇੱਕ ਕੋਈ ਪਰਸਨ ਸਿਖਾ ਰਿਹਾ 10 ਘੰਟੇ ਸਟੱਡੀ ਕਰਕੇ ਤੁਹਾਨੂੰ 1 ਘੰਟੇ 'ਚ ਸਾਰੀ ਸਟ੍ਰੈਟਜੀ ਸਿਖਾ ਰਿਹਾ ਆਈ ਥਿੰਕ ਯੂ ਕੈਨ ਸੇਵ ਅ ਲੋਟ ਟਾਈਮ ਤੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਉੱਥੇ 5 ਸਤੰਬਰ ਨੂੰ ਆਓ ਤੇ ਆਈ ਕੈਨ ਸ਼ੇਅਰ ਮੋਰ ਗਿਵ ਯੂ ਮੋਰ ਟਿਪਸ ਤੇ ਤੁਸੀਂ ਆਪਣੀ ਲਾਈਫ ਦੇ ਵਿੱਚ ਕਿੱਦਾਂ ਹੈਪੀ ਰਹਿ ਸਕਦੇ ਆ ਆਪਣੀ ਰਿਲੇਸ਼ਨਸ਼ਿਪ ਨੂੰ ਕਿੱਦਾਂ ਬੈਟਰ ਕਰ ਸਕਦੇ ਆ ਤੇ ਆਪਣੀ ਹੈਲਥ ਨੂੰ ਕਿੱਦਾਂ ਬੈਟਰ ਕਰ ਸਕਦੇ ਆ ਕਿ ਹੈਲਥ ਕੀ ਆ ਸਾਡਾ ਥਾਟ ਆ ਜਿਸ ਤਰ੍ਹਾਂ ਦੇ ਅਸੀਂ ਥਾਟ ਕ੍ਰੀਏਟ ਕਰਦੇ ਹਾਂ ਉਸੇ ਤਰ੍ਹਾਂ ਹੀ ਅਸੀਂ ਰਿਐਕਟ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਯੂ ਹੈਵ ਟੂ ਵਰਕ ਔਨ ਯੂਰ ਥਾਟਸ ਕਿ ਮੇਰੇ ਥਾਟਸ ਕਿੱਥੇ ਆ ਮੈਂ ਪਾਸਟ ਵਿੱਚ ਰਹਿੰਦਾ ਮੈਂ ਪ੍ਰੈਜ਼ੈਂਟ 'ਚ ਰਹਿੰਦਾ ਮੈਂ ਫਿਊਚਰ 'ਚ ਰਹਿੰਦਾ ਜਸਟ ਵਰਕ ਔਨ ਯੂਰਸੈਲਫ ਕਿਉਂਕਿ ਮੋਸਟ ਦਾ ਟਾਈਮ ਜਦੋਂ ਸਾਡੀ ਲਾਈਫ ਵਿੱਚ ਪ੍ਰੋਬਲਮਸ ਹੁੰਦੇ ਅਸੀਂ ਕਹਿੰਦੇ ਉਹ ਨਹੀਂ ਚੇਂਜ ਹੋ ਰਿਹਾ ਉਹ ਨਹੀਂ ਚੇਂਜ ਹੋਇਆ ਇਸ ਕਰਕੇ ਮੇਰੀ ਲਾਈਫ ਦੇ ਵਿੱਚ ਪ੍ਰੋਬਲਮ ਆ ਪਰ ਸਭ ਤੋਂ ਪਹਿਲਾਂ ਵੈਨ ਯੂ ਸਟਾਰਟਿੰਗ ਵਰਕ ਔਨ ਯੂਰਸੈਲਫ ਤੁਸੀਂ ਦੇਖਦੇ ਕਿ ਸਾਰੇ ਆਪਣੇ ਆਪ ਹੀ ਚੇਂਜ ਹੋਣ ਲੱਗ ਪੈਂਦੇ ਆ ਥੈਂਕ ਯੂ ਵੈਰੀ ਮਚ ਐਂਡ ਆਈ ਰੀਅਲੀ ਅਪਰੀਸ਼ੀਏਟ ਯੂ ਗਿਵ ਮੀ ਦਿਸ ਟਾਈਮ ਥੈਂਕ ਯੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਦੇ ਦਿਓ ਦੀ ਗਿਆਤ ਵਾਸਤੇ ਦਾਸ ਬੇਨਤੀ ਕਰੇਗਾ ਕਿ ਜੋ ਇਹ ਅੱਜ ਦਾ ਪ੍ਰੋਗਰਾਮ ਹੈ ਸਿੱਖ ਚੈਨਲ ਦੇ ਨੁਮਾਇੰਦੇ ਸਰਦਾਰ ਹਰਵਿੰਦਰ ਸਿੰਘ ਜੀ ਸੈਮੀ ਅਤੇ ਸਰਦਾਰ ਜਗਜੀਤ ਸਿੰਘ ਜੀ ਨਿੱਜਰ ਆਪਣੇ ਪਾਸ ਹਨ ਇਹ ਲਾਈਵ ਰਿਕਾਰਡਿੰਗ ਹੋ ਰਹੀ ਹੈ ਇਹ ਸਾਰਾ ਪ੍ਰੋਗਰਾਮ ਸਿੱਖ ਚੈਨਲ 'ਤੇ ਬਾਅਦ ਵਿੱਚ ਦਿਖਾਇਆ ਜਾਣਾ ਹੈ ਔਰ ਇਸ ਦੇ ਨਾਲ ਹੀ 5 ਦਰਿਆ ਸਾਡਾ ਲੋਕਲ ਇੱਕ ਇੰਸਟੀਚਿਊਟ ਹੈ 5 ਦਰਿਆ ਰੇਡੀਓ 5 ਦਰਿਆ ਵੈਬਸਾਈਟ ਉਹ ਔਨਲਾਈਨ ਇਸ ਵੇਲੇ ਵੀ ਲਾਈਵ ਚੱਲ ਰਿਹਾ ਹੈ ਵੈਬਸਾਈਟ 'ਤੇ ਇਹਨਾਂ ਦੋ ਸੰਸਥਾਵਾਂ ਦੇ ਪ੍ਰਬੰਧਕ ਜੋ ਹਨ ਉਹਨਾਂ ਦਾ ਬਹੁਤ ਧੰਨਵਾਦ ਹੈ 5 ਦਰਿਆ ਦੇ ਮੈਂਬਰਸ ਹਨ ਸਾਡੇ ਛੋਟੇ ਵੀਰ ਸਰਦਾਰ ਮਨਦੀਪ ਸਿੰਘ ਜੀ ਖੁਰਮੀ ਅਤੇ ਭੱਲਾ ਸਾਹਿਬ ਜੀ ਇੱਕ ਬਰਖੁਰਦਾਰ ਹੈ ਉਹ ਥੋੜ੍ਹੇ ਦਿਨ ਹੋਏ ਜਦੋਂ ਪਤਾ ਲੱਗਾ ਕਿ ਇਹ ਪ੍ਰੋਗਰਾਮ ਹੈ ਉਹਨੂੰ ਖੰਭ ਲੱਗ ਗਏ ਹਨ ਉੱਡਦਾ ਹੈ ਨਾ ਪਤਾ ਕੀ ਉਹਦਾ ਹਿੰਮਤ ਅਤੇ ਪਿੰਡ ਕਿਹੜਾ ਹਿੰਮਤਪੁਰਾ ਛੋਟਾ ਬੱਚਾ ਸਤਿ ਸ਼੍ਰੀ ਅਕਾਲ ਬਾਬਾ ਜੀ ਛੋਟਾ ਬੱਚਾ ਹੈ ਬਹੁਤ ਪਿਆਰਾ ਬੱਚਾ ਹੈ ਇਹ ਸਾਰੀ ਟੀਮ ਵੀ ਬੜੀ ਖੁਸ਼ੀ ਨਾਲ ਮਤਲਬ ਇਹ ਆਪਣੇ ਇੱਥੇ ਕਰ ਰਹੇ ਹਨ ਸੇਵਾ ਇਹ ਵੀ ਸਾਰਾ ਪ੍ਰੋਗਰਾਮ ਚੱਲੇਗਾ ਹੁਣ ਥੋੜ੍ਹਾ ਜਿਹਾ ਦੂਸਰੇ ਪਾਸੇ ਨੂੰ ਆਉਣ ਦੀ ਕੋਸ਼ਿਸ਼ ਕਰਦੇ ਹਾਂ ਜੋ ਆਪਣਾ ਹਿੰਦੁਸਤਾਨ ਦਾ ਸਮਾਜ ਹੈ ਉਸ ਵਿੱਚ ਇੱਕ ਤੇ ਵਰਨ ਵੰਡ ਹੈ ਔਰ ਇੱਕ ਜਾਤੀ ਵੰਡ ਹੈ ਵਰਨ ਵੰਡ ਨੂੰ ਜੋ ਸਨਾਤਨੀਏ ਹਨ ਉਹ ਜ਼ਿਆਦਾ ਮੰਨਦੇ ਹਨ ਜਿਹਨੂੰ ਆਪਾਂ ਕਾਸਟਿਜ਼ਮ ਕਹਿੰਦੇ ਹਾਂ ਤਾਂ ਜੋ ਜਾਤੀ ਵੰਡ ਹੈ ਉਹ ਆਪਣੇ ਆਪਣੇ ਕਿੱਤੇ ਦੇ ਆਧਾਰ 'ਤੇ ਆਪਣੇ ਆਪਣੇ ਕੰਮ ਦੇ ਆਧਾਰ 'ਤੇ ਹੁੰਦੀ ਹੈ ਸਾਹਮਣੇ ਬੰਦਾ ਖੜਾ ਹੋਵੇ ਤਾਂ ਫਿਰ ਐਵੇਂ ਕਈ ਵਾਰੀ ਚੇਤਾ ਵੀ ਆ ਜਾਂਦਾ ਹੈ ਕੋਈ ਸੋਨੇ ਦਾ ਕੰਮ ਕਰਦਾ ਹੈ ਉਸ ਨੂੰ ਆਪਾਂ ਸੁਨਿਆਰਾ ਕਹਿ ਦਿੰਦੇ ਹਾਂ ਮਿੱਟੀ ਦੇ ਭਾਂਡੇ ਬਣਾਉਂਦਾ ਹੈ ਉਸ ਨੂੰ ਘੁਮਿਆਰ ਕਹਿੰਦੇ ਹਾਂ ਬਰਾਦਰੀ ਹੈ ਸਾਰੀਆਂ ਬਰਾਦਰੀਆਂ ਕਿਸਾਨੀ ਜ਼ਿਮੀਂਦਾਰਾਂ ਕਰਨ ਵਾਲੇ ਆਪਾਂ ਉਹਨਾਂ ਨੂੰ ਕਿਸਾਨ ਵੀਰ ਕਹਿੰਦੇ ਹਾਂ ਇਸੇ ਤਰ੍ਹਾਂ ਹੀ ਜੋ ਬਹੁ ਗਿਣਤੀ ਵਿੱਚ ਇਸ ਵੇਲੇ ਜਿਹਨੂੰ ਆਪਾਂ ਰਾਮਗੜੀਆ ਬਰਾਦਰੀ ਕਹਿੰਦੇ ਹਾਂ ਇਹ ਕਾਰੀਗਰ ਬਰਾਦਰੀ ਹੈ ਪਹਿਲਾਂ ਤੋਂ ਹੀ ਜੰਮਦੇ ਇੰਜੀਨੀਅਰ ਹੁੰਦੇ ਹਨ
ਇਹਨਾਂ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ। ਜੇ ਦੱਸਣ ਵਾਸਤੇ ਕਿਸੇ ਕੋਲ ਭੇਜੀਏ ਵੀ ਤੇ ਦੱਸਦੇ ਵੀ ਨਹੀਂ ਗੇ। ਕਿਸੇ ਨੂੰ ਨਾ ਸਿੱਖਣ ਨੂੰ ਭੇਜ ਦਈਏ ਵੀ ਭਾ ਤੂੰ ਰਾਜਗੀਰੀ ਕਰਦਾ ਵੀ ਸੱਜਣਾ ਬਜ਼ੁਰਗਾ ਤੂੰ ਸਾਡੇ ਨਿਆਣੇ ਨੂੰ ਰਾਜਗੀਰੀ ਸਿਖਾਲ ਦੇ। ਉਹਨੇ 8-7 ਸਾਲ ਪਹਿਲਾਂ ਸਮਾਂ ਇੱਦਾਂ ਹੁੰਦਾ ਸੀ, 8-7 ਸਾਲ ਉੱਦਾਂ ਹੀ ਉਹਦੇ ਗਿੱਟੇ ਕੁੱਟੀ ਜਾਣੇ ਤਾਂ ਦੱਸਣਾ ਕੁਛ ਨਹੀਂ, ਆਪੇ ਸਿੱਖ ਜਾਊਗਾ। ਖੈਰ, ਕਾਰੀਗਰ ਬਰਾਦਰੀ ਹੈ ਔਰ ਗੁਰੂ ਦੀ ਕਿਰਪਾ ਹੋਈ। ਕਾਰੀਗਰ ਤਾਂ ਸਦੀਆਂ ਤੋਂ ਆਪਾਂ ਚੱਲਦੇ ਆ ਰਹੇ ਹਾਂ। ਗੁਰੂ ਦੀ ਕਿਰਪਾ ਹੋਈ ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਆਪਣੀਆਂ ਉਦਾਸੀਆਂ ਸ਼ੁਰੂ ਕੀਤੀਆਂ ਨਾ ਸੁਲਤਾਨਪੁਰ ਤੋਂ ਚੱਲ ਕੇ, ਤੇ ਪਹਿਲਾ ਪੜਾਅ ਏਮਨਾਬਾਦ ਵਿਖੇ ਜਿਹੜਾ ਰੱਖਿਆ ਗੁਰੂ ਸਾਹਿਬ ਜੀ ਨੇ, ਉੱਥੇ ਰੱਖਿਆ ਭਾਈ ਲਾਲੋ ਜੀ ਪਾਸ। ਔਰ ਭਾਈ ਲਾਲੋ ਜੀ ਆਪਾਂ ਨਹੀਂ ਕਹਿੰਦੇ, ਦੇਖੋ ਮਾਲਕ ਜਾਣਦਾ ਹੈ। ਗੁਰੂ ਸਾਹਿਬ ਨੇ ਤਾਂ ਇੰਨੀ ਕਿਰਪਾ ਕੀਤੀ, ਭਾਈ ਲਾਲੋ ਦਾ ਨਾਂ ਗੁਰੂ ਗ੍ਰੰਥ ਸਾਹਿਬ ਵਿੱਚ 7 ਵਾਰੀ ਲਿਖ ਦਿੱਤਾ। ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ, 7 ਵਾਰੀ। ਔਰ ਬਹੁਤ ਸਾਰੇ ਜੋ ਸਿਆਣੇ ਲੇਖਕ ਹਨ, ਵਿਦਵਾਨ ਹਨ, ਉਹਨਾਂ ਨੇ ਭਾਈ ਲਾਲੋ ਜੀ ਨੂੰ ਬ੍ਰਹਮ ਗਿਆਨੀ ਦੀ ਅਵਸਥਾ ਵਿੱਚ ਵਿਚਰਨ ਵਾਲੇ ਗੁਰਸਿੱਖ ਵਰਣਨ ਕੀਤਾ ਹੈ। ਔਰ ਗੁਰੂ ਨਾਨਕ ਦੇ ਕਹਿ ਲਓ ਪਹਿਲੇ ਖਾਸ ਸਿੱਖਾਂ ਵਿੱਚੋਂ ਭਾਈ ਲਾਲੋ ਜੀ ਹੋਏ। ਔਰ ਉਹ ਕਾਰੀਗਰ ਬਰਾਦਰੀ ਨਾਲ ਸੰਬੰਧ ਰੱਖਦੇ ਸਨ, ਕਾਰੀਗਰ ਸਨ, ਆਪਣੇ ਦਸਾਂ ਨੌਆਂ ਦੀ ਕਿਰਤ ਕਰਦੇ ਸਨ ਔਰ ਆਪਣਾ ਜੀਵਨ ਬਿਤਾ ਰਹੇ ਸਨ। ਕਈ ਵਾਰੀ ਕੋਈ ਲਿਖਾਰੀ ਵੀ ਲਿਖ ਜਾਂਦਾ ਹੈ, ਕਈ ਵਾਰੀ ਕੋਈ ਬੁਲਾਰਾ ਵੀ ਕਹਿ ਜਾਂਦਾ ਹੈ। ਲਓ ਜੀ, ਭਾਈ ਲਾਲੋ, ਗਰੀਬ ਭਾਈ ਲਾਲੋ ਜਿਹੜਾ ਤਰਖਾਣ ਸੀ, ਉਹਦੇ ਘਰ ਗੁਰੂ ਨਾਨਕ ਨੇ ਕੋਧਰੇ ਦੀ ਰੋਟੀ ਖਾਧੀ। ਔਰ ਉਸ ਟਾਈਮ ਉਸ ਭਾਈ ਲਾਲੋ ਦੇ ਘਰ ਪਾਣੀ ਵਾਸਤੇ ਖੂਹੀ ਲੱਗੀ ਹੋਈ ਸੀ। ਮਿਹਨਤ ਮੁਸ਼ੱਕਤ ਦੀ ਕਮਾਈ ਦੇ ਨਾਲ ਉਸ ਦੇ ਘਰ ਵਿੱਚ ਪਾਣੀ ਵਰਤਣ ਵਾਸਤੇ ਖੂਹੀ ਸੀ। ਉਹਦੇ ਘਰ ਆਪਣਾ ਕਹਿ ਲਓ ਖੂਹੀ ਲੱਗੀ ਹੋਈ ਸੀ, ਉਹਦੇ ਵਿੱਚੋਂ ਪਾਣੀ ਵਰਤਦਾ ਸੀ। ਜਿਸ ਘਰ 'ਚ ਉਸ ਸਮੇਂ ਖੂਹੀ ਲੱਗੀ ਹੋਵੇਗੀ 550 ਸਾਲ ਪਹਿਲਾਂ, ਉਹ ਕਿੰਨਾ ਗਰੀਬ ਹੋਊਗਾ ਇਹ ਆਪਾਂ ਸਭ ਜਾਣ ਸਕਦੇ ਹਾਂ। ਖੈਰ ਐਨੀਵੇ, ਉਸ ਤੋਂ ਬਾਅਦ ਗੁਰੂ ਦੀ ਕਿਰਪਾ ਹੋਈ, ਬਹੁਤ ਬਰਾਦਰੀ ਆਪਣੇ ਗੁਰੂ ਘਰ ਨਾਲ ਜੁੜੀ ਰਹੀ। 10ਵੇਂ ਪਾਤਸ਼ਾਹ ਦੇ ਵੇਲੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਹੋਈ। ਬਹੁਤ ਇਸ ਬਰਾਦਰੀ ਵਿੱਚੋਂ ਸੰਬੰਧਿਤ ਸੱਜਣਾ ਨੇ ਅੰਮ੍ਰਿਤ ਛਕਿਆ, ਗੁਰੂ ਦੇ ਲੜ ਲੱਗੇ, ਜਿਨ੍ਹਾਂ ਵਿੱਚ ਇਸ ਬਰਾਦਰੀ ਨਾਲ ਸੰਬੰਧਿਤ ਮਹਾਰਾਜਾ ਜੱਸਾ ਸਿੰਘ ਜੀ ਦੇ ਬਾਬਾ ਜੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਆਪ ਅੰਮ੍ਰਿਤ ਛਕਿਆ। ਬਾਬਾ ਹਰਦਾਸ ਸਿੰਘ ਜੀ, ਉਹ ਵੀ ਇਸ ਨਾਲ ਸੰਬੰਧਿਤ ਸਨ। ਬਹੁਤ ਮਾੜਾ ਸਮਾਂ ਆਇਆ, ਆਪਾਂ ਨੂੰ ਪਤਾ ਹੈ। ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਜੰਗਾਂ ਯੁੱਧਾਂ ਵਿੱਚ ਆਪਣੀਆਂ ਹਾਜ਼ਰੀਆਂ ਭਰੀਆਂ, ਸ਼ਹੀਦੀ ਪ੍ਰਾਪਤ ਕੀਤੀ। ਅੱਗੋਂ ਉਹਨਾਂ ਦੇ ਸਪੁੱਤਰ ਗਿਆਨੀ ਭਗਵਾਨ ਸਿੰਘ ਜੀ ਸਨ, ਉਹਨਾਂ ਵੀ ਜੰਗਾਂ ਯੁੱਧਾਂ ਵਿੱਚ ਆਪਣੀ ਹਾਜ਼ਰੀ ਭਰੀ। ਉਹ ਵੀ ਜੱਸਾ ਸਿੰਘ ਵਾਲੇ ਛੋਟੇ ਸਨ ਜਦੋਂ ਉਹ ਵੀ ਚੜ੍ਹਾਈ ਕਰ ਗਏ। ਇਸ ਪਰਿਵਾਰ ਨੇ ਬਹੁਤ ਗੁਰੂ ਘਰ ਦੀ ਸੇਵਾ ਵਿੱਚ ਆਪਣਾ ਅਹਿਮ ਯੋਗਦਾਨ ਪਾਇਆ ਹਮੇਸ਼ਾ। ਔਰ ਇਹ ਬਰਾਦਰੀ ਜੋ ਹੈ, ਬਰਾਦਰੀ ਤੌਰ 'ਤੇ ਕਦੀ ਪਿੱਛੇ ਨਹੀਂ ਹਟੀ। ਮੱਸੇ ਰੰਗੜ ਦਾ ਸਿਰ ਲਾਉਣ ਵਾਲੇ 2 ਸਿੰਘ ਸਨ, ਆਪਾਂ ਨੂੰ ਪਤਾ ਹੈ। ਭਾਈ ਮਹਿਤਾਬ ਸਿੰਘ ਜੀ ਮੀਰਾਂਕੋਟ, ਉਹ ਕਿਸਾਨੀ ਪਰਿਵਾਰਾਂ ਨਾਲ ਸੰਬੰਧ ਰੱਖਦੇ ਸਨ, ਅਤੇ ਭਾਈ ਸੁੱਖਾ ਸਿੰਘ ਜੀ ਮਾੜੀ ਕਮੋਕੀ ਵਾਲੇ, ਉਹ ਰਾਮਗੜੀਆ ਸਿੰਘ ਸਨ। ਕਦੇ ਵੀ ਗੁਰੂ ਘਰ ਦੀ ਸੇਵਾ ਵਿੱਚ ਆਪਣਾ ਯੋਗਦਾਨ ਪਾਉਣ ਤੋਂ ਇਹ ਬਰਾਦਰੀ ਪਿੱਛੇ ਨਹੀਂ ਹਟੀ ਔਰ ਇਹ ਗੁਰੂ ਘਰ ਦੇ ਨਾਲ ਜੁੜੀ ਰਹੀ। 13 ਮਿਸਲਾਂ ਜਦੋਂ ਬਣੀਆਂ, ਦਾਸ ਨੇ ਬੇਨਤੀ ਕੀਤੀ ਪਹਿਲਾਂ, ਇੱਕ ਮਿਸਲ ਜੋ ਹੈ ਉਹ ਬਾਬਾ ਜੱਸਾ ਸਿੰਘ ਜੀ ਵਾਲੀ ਬਣੀ ਔਰ ਗੁਰੂ ਨੇ ਕਿਰਪਾ ਕੀਤੀ, ਬਹੁਤ ਤਰੱਕੀ ਹੋਈ। ਬਟਾਲੇ, ਅੰਮ੍ਰਿਤਸਰ ਦੇ ਲਾਗੇ ਬਟਾਲਾ ਜੋ ਸ਼ਹਿਰ ਹੈ, ਉੱਥੋਂ ਲੈ ਕੇ ਕੰਡੀ ਦਾ ਜੋ ਸਾਰਾ ਏਰੀਆ ਹੈ, ਉੱਪਰ ਦੀ ਦਿੱਲੀ ਦੇ ਸਹਾਰਨਪੁਰ, ਮਥੁਰਾ ਤੱਕ, ਇੱਧਰ ਹਾਂਸੀ ਹਿਸਾਰ, ਦਿੱਲੀ ਤੱਕ ਮਾਰਾਂ ਮਾਰੀਆਂ ਮਹਾਰਾਜਾ ਜੱਸਾ ਸਿੰਘ ਰਾਮਗੜੀਏ ਨੇ। ਔਰ ਸਾਰਾ ਇਲਾਕਾ ਜੋ ਆਪਣੇ ਅਧੀਨ ਕੀਤਾ ਔਰ ਆਪਣੇ ਪ੍ਰਬੰਧ ਥੱਲੇ ਲਿਆਂਦਾ। ਔਰ ਸਭ ਤੋਂ ਵੱਡਾ ਇੱਕ ਹੋਰ ਕੰਮ ਜੋ ਕੀਤਾ, ਉਹ ਜਦੋਂ ਦਿੱਲੀ ਫਤਿਹ ਹੋਈ, ਉੱਥੋਂ ਦਿੱਲੀ ਦੇ ਵਿੱਚੋਂ ਤਖਤੇ ਤੌਸ ਦਾ ਹਿੱਸਾ ਜੋ ਹੈ, ਲਾਲ ਪੱਥਰ, ਔਰ ਜੋ ਕਿਲੇ ਦੀ ਉਸਾਰੀ ਵਾਸਤੇ ਉੱਥੇ ਪੱਥਰ ਲੱਗੇ ਹੋਏ ਸਨ, ਉਹਨਾਂ ਦੇ
मेरे ख्याल 70 के 72 ਪੀਸਸ ਸੀ ਹਨ ਜੋ ਉਹ ਉੱਥੋਂ ਲੈ ਕੇ ਆਏ ਔਰ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਉਹਨਾਂ ਨੇ ਭੇਂਟ ਕੀਤੇ। ਕੁਝ ਸਮਾਂ ਪਹਿਲਾਂ ਇਸ ਦਿਨ 'ਤੇ ਵਧਾਈ ਦਿੰਦਿਆਂ ਹੋਇਆਂ ਦਾਸ ਨੇ ਇੱਕ ਪੇਪਰ ਵਿੱਚ ਛੋੜੀ ਆਪਣੇ ਸਾਹਿਬ ਵਿੱਚ ਐਡ ਪਾਈ ਸੀ। 2 ਲਾਈਨਾਂ ਹਨ ਉਹ ਜਿਹੜੀਆਂ, ਜੱਸਾ ਸਿੰਘ ਸਰਦਾਰ ਜੱਸ ਖੱਟ ਗਿਆ, ਜੱਸਾ ਸਿੰਘ ਸਰਦਾਰ ਜੱਸ ਖੱਟ ਗਿਆ, ਰਾਮ ਰੌਣੀ ਦੀ ਸੇਵਾ ਸੰਭਾਲ ਕਰਕੇ, ਸੇਵਾ ਪੰਥ ਦੀ ਕਰਨੀ ਦੱਸ ਗਿਆ, ਖੜ ਗਿਆ ਵੀਰਾਂ ਦੇ ਵਿੱਚ ਢਾਲ ਬਣ ਕੇ, ਰਹਿਮ ਦਿਲ ਦੀਨਾਂ ਤੇ ਆਜਜ਼ਾਂ ਲਈ, ਰਹਿਮ ਦਿਲ ਦੀਨਾਂ ਤੇ ਆਜਜ਼ਾਂ ਲਈ, ਵੈਰੀ ਦਲਾਂ ਦੇ ਆਹੂ ਲਾ ਗਿਆ ਉਹ, ਕੁੱਲੂ ਕਾਂਗੜਾ ਹਾਂਸੀ ਹਿਸਾਰ ਮਥਰਾ, ਤਾਂਕ ਪੰਥ ਦੇ ਨਾਮ ਦੀ ਬਣਾ ਗਿਆ ਉਹ, ਆਪਣੇ ਨਾਂ ਦੀ ਨਹੀਂ, ਪੰਥ ਦੇ ਨਾਂ ਦੀ। ਮਹਾਨ ਸੂਰਮਾ ਸਦਾ ਜੰਗ ਜੇਤੂ ਜੱਸਾ ਸਿੰਘ ਸਰਦਾਰ ਸੀ ਰਾਮਗੜੀਆ, ਦੁਸ਼ਮਣ ਵਾਸਤੇ ਸੀ ਉਹ ਸ਼ੇਰ ਬੱਬਰ, ਪੰਥ ਦਾ ਨਿਮਾਣਾ ਸੇਵਾਦਾਰ ਰਾਮਗੜੀਆ, ਮਨ ਵਿੱਚ ਚਾਅ ਸਦਾ ਹੀ ਪੰਥ ਸੇਵਾ, ਭੀੜ ਪਈ ਤਾਂ ਚੋਬਦਾਰ ਰਾਮਗੜੀਆ, ਸੇਵਾ ਰਾਮ ਰੌਣੀ ਦੀ ਸਤਿਗੁਰੂ ਆਪ ਬਖਸ਼ੀ, ਸੇਵਾ ਰਾਮ ਰੌਣੀ ਦੀ ਸਤਿਗੁਰੂ ਆਪ ਬਖਸ਼ੀ, ਸਿਰਜਿਆ ਸੋਢੀ ਸਰਕਾਰ ਸੀ ਰਾਮਗੜੀਆ। ਜਦੋਂ ਰਾਮ ਰੌਣੀ ਕਿਲ੍ਹਾ ਬਣਾਇਆ ਗਿਆ ਔਰ ਉਸ ਦੀ ਜਥੇਦਾਰੀ ਜੋ ਹੈ ਉਹ ਬਾਬਾ ਜੱਸਾ ਸਿੰਘ ਜੀ ਨੂੰ ਦਿੱਤੀ ਗਈ, ਉਸ ਤੋਂ ਪਹਿਲਾਂ ਇਹਨਾਂ ਦੇ ਨਾਲ ਰਾਮਗੜੀਆ ਜੋ ਹੈ ਉਹ ਨਹੀਂ ਸੀ, ਜੋ ਇਹ ਖਾਸ ਨਾਮ ਹੈ ਉਹ ਨਹੀਂ ਸੀ। ਉਸ ਵੇਲੇ ਕਿਤਾਬਾਂ ਆਪਾਂ ਪੜ੍ਹਦੇ ਹਾਂ, ਇਤਿਹਾਸ ਪੜ੍ਹਦੇ ਹਾਂ, ਇਹਨਾਂ ਦੇ ਪਰਿਵਾਰ ਨੂੰ ਕਿਉਂਕਿ ਲੁਹਾਰਾ ਕੰਮ ਕਰਦੇ ਸਨ, ਠੋਕੇ ਕਿਹਾ ਜਾਂਦਾ ਸੀ, ਲੱਕੜੀ ਦੇ ਕੰਮ ਕਰਨ ਵਾਲੇ ਨੂੰ ਤਰਖਾਣ ਕਿਹਾ ਜਾਂਦਾ ਸੀ। ਇਹ ਜਾਤ ਹੈ ਸਾਡੀ, ਜਿਸ ਤਰ੍ਹਾਂ ਆਪਾਂ ਦੱਸਿਆ ਹੈ ਪਹਿਲਾਂ, ਪਰ ਜੋ ਰਾਮਗੜੀਆ ਹੈ ਉਹ ਜਾਤ ਨਹੀਂ ਹੈ। ਇਹ ਸਾਨੂੰ ਇੱਕ ਖਿਤਾਬ ਮਿਲਿਆ ਹੈ ਪੰਥ ਵੱਲੋਂ, ਕਿਹਨਾਂ ਨੂੰ? ਜਿਨ੍ਹਾਂ ਨੇ ਰਾਮਗੜ੍ਹ ਦੇ ਕਿਲ੍ਹੇ ਵਿੱਚ ਸੇਵਾ ਕੀਤੀ, ਆਪਣੀ ਸੇਵਾ ਨਿਭਾਈ ਔਰ ਗੁਰੂ ਰਾਮਦਾਸ ਜੀ ਦੀ ਨਗਰੀ, ਰਾਮਦਾਸ ਨਗਰੀ ਦੀ ਸੇਵਾ ਸੰਭਾਲ ਵਾਸਤੇ ਆਪਣਾ ਝੰਡਾ ਗੱਡਿਆ। ਉਦਣ ਤੋਂ ਬਾਅਦ ਸਾਡੀ ਇਸ ਬਰਾਦਰੀ ਦੇ ਨਾਲ ਰਾਮਗੜ੍ਹੀਆ ਲੱਗ ਗਿਆ। ਪਰ ਇੱਕ ਚੀਜ਼ ਹੋਰ ਵੀ ਹੈ, ਉਸ ਵੇਲੇ ਜੱਸਾ ਸਿੰਘ ਦੀਆਂ ਫੌਜਾਂ ਵਿੱਚ ਜਿਹੜੇ ਵੀ ਹੋਰ ਲੋਕ ਸਨ ਉਹਨਾਂ ਨੂੰ ਵੀ ਰਾਮਗੜ੍ਹੀਏ ਕਹਿਣ ਲੱਗ ਪਏ ਅਤੇ ਉਹ ਵੀ ਰਾਮਗੜ੍ਹੀਆ ਦੇ ਨਾਲ ਬਹੁਤ ਮਸ਼ਹੂਰ ਹੋਏ। ਹੁਣ ਜੇ ਲੰਬੀ ਚੌੜੀ ਵਿਚਾਰ ਹੋਵੇ ਤਾਂ ਪਤਾ ਕਈ ਵਾਰੀ ਲੱਗਦਾ ਹੈ, ਗੋਤਾਂ ਵਿੱਚ ਐਸੇ ਕਈ ਗੋਤ ਹਨ ਜਿਹੜੇ ਬਹੁਤ ਸਾਰੀਆਂ ਹੋਰਾਂ ਵੀ ਬਰਾਦਰੀਆਂ ਨਾਲ ਆਪਣੇ ਸਾਂਝੇ ਹਨ। ਇਸ ਕਰਕੇ ਇਹ ਇਕੱਲੇ ਕਹਿ ਲਓ ਵੀ ਸਾਡੇ ਕੰਮ ਕਰਨ ਵਾਲਿਆਂ ਦਾ ਖਿਤਾਬ ਨਹੀਂ ਹੈ, ਇਹ ਰਾਮਗੜ੍ਹੀਆ ਦਾ ਖਿਤਾਬ ਹੈ। ਰਾਮਗੜ੍ਹ ਕਿਲ੍ਹੇ ਦੇ ਵਾਸੀ, ਰਾਮਗੜ੍ਹ ਕਿਲ੍ਹੇ ਦੇ ਕਿਲ੍ਹੇਦਾਰ। ਔਰ ਉਸ ਤੋਂ ਬਾਅਦ ਬਹੁਤ ਸਤਿਗੁਰੂ ਦੀ ਕਿਰਪਾ ਹੋਈ, ਇਸ ਬਰਾਦਰੀ ਵਿੱਚ ਮਹਾਨ ਸੰਤ ਹੋਏ। ਬਾਬਾ ਰਾਮ ਸਿੰਘ ਜੀ ਨਾਮਧਾਰੀ, ਬਾਬਾ ਆਨੰਦ ਸਿੰਘ ਜੀ ਕਲੇਰਾਂ ਵਾਲੇ, ਬਾਬਾ ਖੜਕ ਸਿੰਘ ਜੀ ਆਪਣੇ ਬੀੜ ਬਾਬਾ ਬੁੱਢਾ ਵਾਲੇ, ਔਰ ਬਾਬਾ ਪੂਰਨ ਸਿੰਘ ਜੀ ਕਰੀਚੋ ਵਾਲੇ, ਬ੍ਰਹਮ ਗਿਆਨੀ। ਸ਼ਹੀਦਾਂ ਸੂਰਮਿਆਂ ਵਿੱਚ ਇੱਕ ਜਗ੍ਹਾ ਹੈ ਸ਼ਹੀਦਾਂ ਦੀ ਬੜੀ ਹੋਈ, 2 ਜਗ੍ਹਾ 3 ਬਣ ਗਈਆਂ ਹੁਣ ਤੇ। ਬਾਬਾ ਦੀਪ ਸਿੰਘ ਦੀ ਜਗ੍ਹਾ ਹੈ ਦਰਬਾਰ ਸਾਹਿਬ ਦੇ ਵਿੱਚ, ਇੱਕ ਬਾਬਾ ਗੁਰਬਖਸ਼ ਸਿੰਘ ਦੀ ਜਗ੍ਹਾ ਹੈ ਅਕਾਲ ਤਖਤ ਦੇ ਪਿਛਲੇ ਪਾਸੇ, ਇੱਕ ਹੁਣ ਬਣੀ ਹੈ 84 ਦੇ ਸਿੰਘਾਂ ਦੀ। ਜੋ ਬਾਬਾ ਗੁਰਬਖਸ਼ ਸਿੰਘ ਜੀ ਸਨ ਉਹ ਰਾਮਗੜ੍ਹੀਆ ਬਰਾਦਰੀ ਨਾਲ ਸੰਬੰਧ ਰੱਖਦੇ ਸਨ। ਸ਼ਹੀਦਾਂ ਵਿੱਚ ਵੀ ਪਿੱਛੇ ਨਹੀਂ ਹਟੇ। ਮੱਸੇ ਰੰਗੜ ਦਾ ਸਿਰ ਵੱਢਣ ਵਾਸਤੇ ਸੁੱਖਾ ਸਿੰਘ ਹੋਰੀ ਗਏ ਮਹਿਤਾਬ ਸਿੰਘ ਦੇ ਨਾਲ। 20ਵੀਂ ਸਦੀ ਵਿੱਚ ਕਿਲ੍ਹੇ ਵਿੱਚ ਰਹਿੰਦਿਆਂ ਹੋਇਆਂ ਜੋ ਨਾਮਧਾਰੀ ਦਾ ਕਹਿ ਲਓ ਸੋਧਾ ਲਾਉਣ ਵਾਲਾ ਭਾਈ ਰਣਜੀਤ ਸਿੰਘ ਵੀ ਰਾਮਗੜ੍ਹੀਆ ਸਿੰਘ। ਕੀਰਤਨੀਏ, ਮਹਾਨ ਕੀਰਤਨੀਏ ਰਾਮਗੜ੍ਹੀਆਂ ਵਿੱਚੋਂ ਇੱਕ ਸੰਪਰਦਾ ਹੈ ਠੱਠੇ ਟਿੱਬੇ ਵਾਲੇ ਭਾਈ ਅਵਤਾਰ ਸਿੰਘ ਦੀ। ਉਹ ਆਪਣੇ ਜੋ ਬੱਬੂ ਜੀ ਹਨ ਕੁਲਤਾਰ ਸਿੰਘ ਜੀ, ਸਾਨੂੰ ਕਹਿਣ 'ਚ ਬੜੀ ਖੁਸ਼ੀ ਹੈ, ਉਹਨਾਂ ਦੇ ਇਨ-ਲਾਜ਼ ਇੱਥੇ ਗਲਾਸਗੋ ਹਨ। ਖਿਡਾਰੀ ਨਾਮੀ, ਵਿਦਵਾਨ, ਸਕੂਲ ਕਾਲਜ ਚਲਾਉਣ ਵਾਲੇ, ਲਿਖਾਰੀ
ਟੌਪ ਦੇ, ਕਾਰਖਾਨੇਦਾਰ ਟੌਪ ਦੇ, ਬਾਬਾ ਗੁਰਮੁਖ ਸਿੰਘ ਐਂਡ ਸੰਸ ਲੁਧਿਆਣੇ, ਅਮਰ ਸਿੰਘ ਜੀ ਗੁਰਾਇਆ, ਮੱਘਰ ਸਿੰਘ ਜੀ ਕਲਸੀ ਜਲੰਧਰ, ਜੀ ਕਿਹਦਾ ਨਾਂ ਲਈਏ। ਔਰ ਇਹ ਮਹਾਨ ਸੇਵਾ ਜੋ ਹੈ ਇਹ ਰਾਮਗੜੀਆ ਬਰਾਦਰੀ ਦੇ ਮੈਂਬਰਾਂ ਦੀ ਹੈ, ਆਪਣੇ ਸਮਾਜ ਵਾਸਤੇ, ਆਪਣੀ ਸੁਸਾਇਟੀ ਵਾਸਤੇ, ਦੁਨੀਆ ਵਾਸਤੇ, ਗੁਰੂ ਘਰ ਵਾਸਤੇ। ਦਾਸ ਇੱਕ ਚੀਜ਼ ਚਾਹੇਗਾ ਕਹਿਣਾ ਜ਼ਰੂਰ ਕਿ ਜੋ ਆਪਾਂ ਪਬਲਿਕ ਲਾਈਫ ਦੇ ਵਿੱਚ ਆਉਂਦੇ ਹਾਂ, ਭਾਵੇਂ ਕੋਈ ਛੋਟਾ ਵਰਕਰ ਹੈ, ਭਾਵੇਂ ਕੋਈ ਵੱਡਾ ਵਰਕਰ ਹੈ, ਪੋਲੀਟੀਸ਼ੀਅਨ ਬਹੁਤ ਹੋਏ ਹਨ। ਸਰਦਾਰ ਪ੍ਰੀਤਮ ਸਿੰਘ ਸੌਨ ਦੀ ਫੋਟੋ ਲੱਗੀ ਹੋਈ ਹੈ ਆਪਣੇ ਵਾਈਟ ਹਾਊਸ ਦੇ ਵਿੱਚ। ਉਹ ਅਮਰੀਕਨ ਕਾਂਗਰਸ ਦੇ ਮੈਂਬਰ ਸਨ 60 ਤੋਂ ਪਹਿਲਾਂ, ਅੱਜ ਤੋਂ 60 ਸਾਲ ਪਹਿਲਾਂ। ਬਰਦੀਸ਼ ਕੌਰ ਬੀਬੀ ਇੱਕ ਆਪਣੀ ਬੱਚੀ ਹੈ ਚੱਗਰ, ਉਹ ਅੱਜ ਉੱਥੇ ਕੈਨੇਡਾ ਦੀ ਮਿਨਿਸਟਰ ਹੈ। ਬਹੁਤ ਹੀ ਦੇਣਾ ਹਨ। ਤਾਂ ਆਪਾਂ ਜਿਹੜੀ ਮੈਂ ਦਾਸ ਕਹਿਣ ਲੱਗਾ ਸੀ ਉਹ ਗੱਲ ਹੈ ਸਿਰਫ ਇੰਨੀ ਹੈ ਕਿ ਜੋ ਸਾਡੇ ਬਜ਼ੁਰਗ ਹੋਏ ਹਨ ਉਹਨਾਂ ਦਾ ਕਿਰਦਾਰ, ਉਹਨਾਂ ਦਾ ਆਚਰਨ ਕਿੱਦਾਂ ਦਾ ਸੀ, ਔਰ ਪਬਲਿਕ ਲਾਈਫ ਦੇ ਵਿੱਚ ਰਹਿੰਦਿਆਂ ਹੋਇਆਂ ਲੋਕ ਤੁਹਾਨੂੰ ਦੇਖ ਕੇ ਤੁਹਾਨੂੰ ਆਪਣੇ ਰੋਲ ਮਾਡਲ ਬਣਾਉਂਦੇ ਹਨ। ਉੱਦਾਂ ਵੀ ਆਪਣੇ ਇੱਕ ਸਿੱਖ ਦਾ ਜੋ ਜੀਵਨ ਹੈ ਉਹ ਸਿੰਪਲ, ਸਧਾਰਨ ਅਤੇ ਸੋਹਣੇ ਆਚਰਨ ਵਾਲਾ ਹੈ। ਜੋ ਵੀ ਆਪਾਂ ਪਬਲਿਕ ਲਾਈਫ ਵਿੱਚ ਰਹਿੰਦੇ ਹਾਂ, ਆਪਾਂ ਨੂੰ ਆਪਣਾ ਜੀਵਨ ਉਹਨਾਂ ਵਰਗਾ ਬਣਾਵਾਂਗੇ ਤੇ ਅਸੀਂ ਉਹਨਾਂ ਵਰਗੇ ਬਣ ਸਕਾਂਗੇ, ਤਾਂ ਹੀ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ। 2 ਮਿੰਟ ਵਾਸਤੇ ਬੀਬੀ ਮੀਨਾਕਸ਼ੀ ਜੀ ਸੂਦ, ਦੋ ਮਿੰਟ ਵਾਸਤੇ ਬੀਬੀ ਮੀਨਾਕਸ਼ੀ ਜੀ ਸੂਦ ਸੰਗਤ ਦੇ ਦਰਸ਼ਨ ਕਰਨੇ ਚਾਹੁੰਦੇ ਹਨ। ਤੋ ਇਹਨਾਂ ਤੋਂ ਬਾਅਦ ਆਪਾਂ ਜੋ ਪ੍ਰੋਗਰਾਮ ਹੈ ਉਹ ਰਾਮਗੜੀਆ ਕੌਂਸਲ ਯੂਕੇ ਦੇ ਨਾਲ ਸਾਂਝਾ ਕਰਾਂਗੇ। ਸਾਂਝੇ ਤੌਰ 'ਤੇ ਫਿਰ ਮੈਂ ਇਨਵਾਈਟ ਕਰਾਂਗਾ ਮਾਨਯੋਗ ਭਾਜੀ ਵੀ ਸਰਦਾਰ ਲਛਮਣ ਸਿੰਘ ਜੀ ਭਮਰਾ ਹੋਰਾਂ ਨੂੰ। ਤੋ 2 ਮਿੰਟ ਵਾਸਤੇ ਆਪਾਂ ਮੀਨਾਕਸ਼ੀ ਜੀ ਪਾਸੋਂ ਉਹ ਕੀ ਕਹਿਣਾ ਚਾਹੁੰਦੇ ਹਨ ਲਿਖਿਆ ਹੋਇਆ ਆ ਜਾਓ ਫਿਰ। वाहिगुरु जी का खालसा, वाहिगुरु जी की फ़तेह। सबको मेरी नमस्ते। हम सब यहाँ पे पूरा परिवार, सूद परिवार आज आए हैं और आज हम गुरुद्वारा कमेटी के और ख़ास करके पूरे परिवार के जो सिख परिवार हमारे भाई बहन दोस्त हैं उनके हम बहुत बहुत धन्यवाद करते हैं, क्योंकि उन्होंने आज हमें ये अवसर दिया कि हम अपने डैडी जी के द्वारा जो शुरू किया था उन्होंने एक ऐसा ख़ास और बहुत ही नेक काम जो उन्होंने किया था उसको आज हम अपने अगली जनरेशन जो अपने हमारे बच्चे हैं और उनके आगे बच्चे हैं उनके साथ हम शेयर कर सकते हैं। उनको हमारी इस श्रद्धा का और इस संस्कार का पता चला है आज, तो उसके लिए हम आप सब के बहुत बहुत शुक्रगुज़ार हैं। आज आप सबको गुरुद्वारे की 40वीं वर्षगांठ के लिए बहुत बहुत मुबारक हो और गुरु जी महाराज से यही प्रार्थना है कि हम सब जो हैं इसी तरह उनके साथ जुड़े रहें और इस कम्युनिटी के साथ जुड़े रहें। धन्यवाद। थैंक यू वेरी मच मीनाक्षी जी सूद ऑन बिहाफ ऑफ द सूद फैमिली। बहुत बहुत आपका सारे परिवार का धन्यवाद। आप यहाँ आए और अपना सारे परिवार ने समय दिया हमको, और भगवान ऐसी ही कृपा आप पर बनाई रखे। ये हमारी अरदास है भगवान के चरणों में। सतगुरु कृपा करे सारिਆਂ ਨੂੰ ਤੁਹਾਨੂੰ ਖੁਸ਼ੀਆਂ ਦੀ ਬਖਸ਼ਿਸ਼ ਕਰੇ। ਹੁਣ ਜਿਸ ਤਰ੍ਹਾਂ ਦਾਸ ਨੇ ਪਹਿਲਾਂ ਬੇਨਤੀ ਕੀਤੀ ਸੀ ਕਿ ਆਪਾਂ ਹੁਣ ਪ੍ਰੋਗਰਾਮ ਜੋ ਹੈ ਉਹ ਸਾਂਝਾ ਕਰਨਾ ਹੈ ਰਾਮਗੜੀਆ ਕੌਂਸਲ ਯੂਕੇ ਦੇ ਨਾਲ। ਉਸ ਦੀ ਜੋ ਸ਼ੁਰੂਆਤ ਹੈ ਉਹ ਸਾਡੇ ਮਾਨਯੋਗ ਸਰਦਾਰ ਲਛਮਣ ਸਿੰਘ ਜੀ ਭਮਰਾ ਜੋ PRO ਹਨ ਯੂਕੇ ਕੌਂਸਲ ਦੇ, ਰਾਮਗੜੀਆ ਕੌਂਸਲ ਯੂਕੇ ਦੇ ਪਬਲਿਕ ਰਿਲੇਸ਼ਨਸ ਆਫਿਸਰ। ਬਹੁਤ ਹੀ ਇਹਨਾਂ ਨੂੰ ਲਗਨ ਹੈ ਕੰਮ ਕਰਨ ਦੀ ਕਮਿਊਨਿਟੀ ਵਾਸਤੇ, ਦੁਨੀਆ ਆਪਣੇ ਆਮ ਲੋਕਾਂ ਵਾਸਤੇ, ਔਰ ਇਹ ਕਾਫੀ ਐਕਟਿਵ ਹਨ ਆਪਣੇ ਏਰੀਏ ਵਿੱਚ ਵੀ।
ਟੋਰੀ ਪਾਰਟੀ ਨਾਲ ਮੇਰਾ ਖਿਆਲ ਸੰਬੰਧ ਰੱਖਦੇ ਹਨ, ਤਾਂ ਉੱਥੇ ਕਾਫੀ ਪਬਲਿਕ ਸਰਵਿਸ ਵਿੱਚ ਡਟੇ ਰਹਿੰਦੇ ਹਨ। ਤਾਂ ਪਹਿਲਾਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਸਟੇਜ ਉੱਪਰ ਆਉਣ, ਆਪਣੇ ਕੁਝ ਵਿਚਾਰ ਸਾਂਝੇ ਕਰਨ, ਔਰ ਉਸ ਤੋਂ ਬਾਅਦ ਜਿਸ ਤਰ੍ਹਾਂ ਵੀ ਉਹਨਾਂ ਨਾਲ ਆਪਾਂ ਸਾਂਝਾ ਕਰਕੇ ਪ੍ਰੋਗਰਾਮ ਕਰਾਂਗੇ। ਤਾਂ ਜੋ ਨੁਮਾਇੰਦੇ ਹਨ ਸਾਡੇ ਮਾਣਯੋਗ ਵੀਰ, ਸਾਰੇ ਹੀ ਪ੍ਰਧਾਨ ਸਾਹਿਬ, ਵੱਖਰੀ ਵੱਖਰੀ ਗੁਰਦੁਆਰਾ ਕਮੇਟੀਆਂ ਦੇ ਪ੍ਰਧਾਨ ਸਾਹਿਬ, ਸੈਕਟਰੀ ਸਾਹਿਬ, ਉਹਨਾਂ ਨੂੰ ਫਿਰ ਅਸੀਂ ਇਨਵਾਈਟ ਕਰਾਂਗੇ। ਤਾਂ ਜਿਵੇਂ ਵੀ ਜਿਹੜਾ ਜੈਂਟਲਮੈਨ ਨੂੰ ਆਪਾਂ ਇੱਥੇ ਸਟੇਜ 'ਤੇ ਬੁਲਾਵਾਂਗੇ, ਉਹਦੇ ਨਾਲ ਹੀ ਉਹਨਾਂ ਦੇ ਨਾਲ ਜੋ ਭੈਣ ਜੀ ਆਏ ਹਨ, ਉਹਨਾਂ ਦੇ ਵਾਈਫ, ਉਹਨਾਂ ਦਾ ਸਨਮਾਨ ਵੀ ਉੱਧਰ ਪਾਸੇ ਉਸੇ ਵੇਲੇ ਹੋ ਜਾਏਗਾ। ਆਪਾਂ ਥੋੜ੍ਹਾ ਜਿਹਾ ਫਿਰ ਇਸ ਤਰ੍ਹਾਂ ਸਮਾਂ ਬਚਾਵਾਂਗੇ ਸਾਰਿਆਂ ਵਾਸਤੇ, ਸਾਰੇ ਡੈਲੀਗੇਟਸ ਜੋ ਹਨ, ਆਪ ਜੀ ਵਾਸਤੇ ਇਹ ਤੁਛ ਜਿਹਾ ਸੇਵਾ ਹੈ, ਇੱਕ ਗਿਫਟ ਹੈ ਆਪ ਜੀ ਵਾਸਤੇ, ਵੀਰਾਂ ਵਾਸਤੇ ਵੀ, ਭੈਣਾਂ ਵਾਸਤੇ ਵੀ। ਤਾਂ ਇੱਕ ਜੋ ਆਪਾਂ ਮੋਮੈਂਟੋ ਜਿਹਾ ਬਣਾਇਆ ਹੈ, ਉਹ ਬਕਸ ਦੇ ਵਿੱਚ ਹੈ, ਉਹ ਵੀਰਾਂ ਨੂੰ ਮਿਲੇਗਾ, ਉਹ ਭੈਣਾਂ ਨੂੰ ਨਾ ਦਿਆਂਗੇ। ਇਹ ਘਰ ਵਿੱਚ ਇੱਕ ਹੋ ਜਾਏਗਾ। ਜਿਹੜੇ ਵੀਰ ਜਾਂ ਭੈਣਾਂ ਇਕੱਲੇ ਹਨ, ਉਹਨਾਂ ਨੂੰ ਵੱਖਰੇ ਤੌਰ 'ਤੇ ਦਿੱਤਾ ਜਾਏਗਾ। ਤਾਂ ਮੈਂ ਹੁਣ ਆਪ ਜੀ ਨਾਲ ਵਿਚਾਰ ਸਾਂਝੇ ਕਰਨ ਵਾਸਤੇ ਸਰਦਾਰ ਲਛਮਣ ਸਿੰਘ ਜੀ ਨੂੰ ਬੁਲਾਵਾਂਗਾ। ਸਰਦਾਰ ਲਛਮਣ ਸਿੰਘ ਜੀ ਭਮਰਾ, ਆਓ ਅਤੇ ਆਪਣੇ ਪ੍ਰੋਗਰਾਮ ਦਾ ਆਗਾਜ਼ ਆਪਾਂ ਕਰ ਸਕੀਏ। ਸਾਹਿਬਾਂ ਦੀ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪ ਸਾਧ ਸੰਗਤ, ਆਓ ਸਭ ਤੋਂ ਪਹਿਲਾਂ ਸਾਹਿਬਾਂ ਦੀ ਬਖਸ਼ੀ ਹੋਈ ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਦੋ ਸ਼ਬਦ ਰਿਸਪੈਕਟਡ ਆਨਰੇਬਲ Lord Provost Philibert, they are here to witness 40th anniversary and 298th anniversary of Maharaja Jassa Singh Ramgarhia. We're going to talk about Maharaja Jassa Singh Ramgarhia and his legacy. So ਅੱਜ ਦਾ ਜੋ ਮੇਨ ਮੁੱਦਾ ਹੈ, ਸਾਡੀ ਕੌਮ ਦੇ ਮਹਾਨ ਸ਼ਹੀਦ ਕੌਮ ਦੇ ਸਾਂਝੇ ਹੁੰਦੇ ਨੇ, ਜਾਤੀ ਤੋਂ ਉੱਪਰ ਉੱਠ ਕੇ ਸ਼ਹੀਦ ਸਭ ਦੇ ਸਾਂਝੇ ਹੁੰਦੇ ਨੇ। ਸ਼ਹੀਦ ਕੌਮ ਦੇ ਮੋਤੀ ਨੇ, ਜਿਹੜੇ ਮੋਤੀ ਉਸ ਤਾਗੇ ਵਿੱਚ ਪਰੋਏ ਜਾਂਦੇ ਨੇ। ਤਾਗਾ ਉਹ ਹੈ ਪੰਥ। ਅਸੀਂ ਸਾਰੇ ਪੰਥ ਦੇ ਹਿੱਸੇ ਔਰ ਪੰਥ ਦੇ ਪਾਰਟ ਹਾਂ, ਅਤੇ ਸਾਰੇ ਹੀ ਅਕਾਲ ਤਖਤ ਨੂੰ ਸਮਰਪਿਤ ਹਾਂ। ਇੱਥੇ ਜਾਤੀ ਦਾ ਅਤੇ ਪਰਸਨਲ ਕਿਸੇ ਦਾ ਕੋਈ ਵਿਤਕਰਾ ਨਹੀਂ। ਗੁਰੂ ਘਰ ਸਭ ਦਾ ਸਾਂਝਾ ਹੈ ਐਂਡ ਪੰਥ ਸਭ ਦਾ ਸਾਂਝਾ ਹੈ। ਜਦੋਂ ਅਸੀਂ ਸ਼ਹੀਦਾਂ ਦੀ ਗੱਲ ਕਰਦੇ ਹਾਂ, ਬਹਾਦਰਾਂ ਦੀ ਗੱਲ ਕਰਦੇ ਹਾਂ, ਬਹਾਦਰ ਸਾਰੇ ਇਸ ਮਾਲਾ ਦੇ ਮੋਤੀ ਨੇ, ਪਰ ਅਸੀਂ ਆਪਣਾ ਆਪਣਾ ਮੋਤੀ ਚਮਕਾਉਣ ਦੇ ਸਾਰੇ ਹੀ ਹੱਕਦਾਰ ਹਾਂ। ਉਹਨਾਂ ਮੋਤੀਆਂ ਵਿੱਚੋਂ ਅੱਜ ਉਸ ਮੋਤੀ, ਉਸ ਮਹਾਨ ਸੂਰਵੀਰ, ਸਿਆਣੇ ਨਿਧੜਕ ਯੋਧੇ ਮਹਾਰਾਜਾ ਜੱਸਾ ਸਿੰਘ ਰਾਮਗੜੀਏ ਦੇ ਜੀਵਨ 'ਤੇ ਆਪਾਂ ਥੋੜ੍ਹੀ ਜਿਹੀ ਝਾਤ ਪਾਵਾਂਗੇ। ਉਸ ਝਾਤ ਪਾਉਣ ਤੋਂ ਪਹਿਲਾਂ, ਕਿਉਂਕਿ ਅੱਜ ਪਹਿਲਾ ਮੌਕਾ ਹੈ ਜੋ ਗਲਾਸਗੋ ਵਿਖੇ ਅਸੀਂ ਇਕੱਤਰ ਹੋਏ ਹਾਂ। Ramgarhia Council UK formed in 1972. It's the oldest organization in United Kingdom. Ramgarhia Council UK ਬਣੀ ਕਿਉਂ ਸੀ? ਪਰਸਪਰ ਤਾਲਮੇਲ, ਗੁਰਦੁਆਰਿਆਂ ਦਾ ਤਾਲਮੇਲ, ਸਮਾਜਿਕ ਕੰਮ, ਹੈਰੀਟੇਜ ਨੂੰ ਸਾਂਭਣਾ, ਆਪਣੇ ਭਵਿੱਖ, ਆਉਣ ਵਾਲੇ ਭਵਿੱਖ, ਉਸ ਬਾਰੇ ਸੋਚਣਾ, ਇਹ ਸਾਰੇ ਮੰਤਵ ਸਨ। ਉਹਨਾਂ ਵਿੱਚੋਂ ਇੱਕ ਜੋ ਹੈਰੀਟੇਜ ਦਾ ਸੀ, ਇਤਿਹਾਸ ਦਾ ਸੀ, ਜੋ ਆਪਾਂ ਅੱਜ ਕਰ ਰਹੇ ਹਾਂ। ਰਾਮਗੜੀਆ ਕੌਂਸਲ ਯੂਕੇ ਨੇ ਪਿਛਲੇ ਸਾਲਾਂ ਵਿੱਚ ਜੋ ਕੰਮ ਕੀਤੇ ਨੇ, ਉਹਨਾਂ ਕੰਮਾਂ ਦਾ ਸੰਖੇਪ ਜਿਹਾ ਹੀ ਵਰਣਨ ਮੈਂ ਕਰਾਂਗਾ, ਕਿਉਂਕਿ ਸਮਾਂ ਕਾਫੀ ਲਿਆ ਗਿਆ ਹੈ। ਰਾਮਗੜੀਆ ਕੌਂਸਲ ਵੱਲੋਂ
बड़े प्यार ते श्रद्धा नाल महाराजा जस्सा सिंह रामगढ़िया दिवस मिसल डे के तौर पर देशां विदेशों विच मनाया गया। इतिहास बारे जो टेपां CDs DVDs बाबा हरदास सिंह जी के जीवन ते पुस्तकां रामगढ़िया इतिहास 500 साल गुरु दे नाल इंग्लिश विच पंजाबी विच वो भी बनवाया गया। डॉक्यूमेंट्री जो बुंगियां ते सी वो तुसी YouTube ते भी देख सकते हो। रामगढ़िया बुंगा बाई संगत TV वो अजे भी YouTube ते है। डॉक्यूमेंट्री महाराजा जस्सा सिंह दे महल मत्तेवाल ते पिंड सुर सिंह रामगढ़िया गेट अते मैनू ये दसदियां बड़ी खुशी है कि जो रामगढ़िया महल है उसनू खरीद के एक ट्रस्ट बना दिता गया है। रामगढ़िया गेट पिछली मई विच संगतां दे सपुर्द कर दिता गया है। वो कंप्लीट अमृतसर चाटीविंड एरिए दे विच बनिया है। उस विच जितना भी सहयोग उत्थे दियां संगतां ने साडे तो लिया दास पिछे नहीं हटे। वो जो भी उन्होंने साडे जुम्मे सेवा लाई वो दासां ने की। रामगढ़िया मिस डे असीं अफ्रीका विच 2019 विच मनाया और बड़े ही सुचज्जे ढंग नाल 3 दिन उत्थे रिलीजियस कॉन्फ्रेंस चली। संगतां ने इन्ना उत्साह दिता कि हर साल जरूर तुसी देश विदेशों विच अजिहे दिन मनाओ। उसे ली नूं रखते हुए असीं महाराजा जस्सा सिंह डे कनेडा विच भी बुक किया, पर कोविड के दौरान ये प्रोग्राम नहीं हो सकिया, कैंसल करने पाए। अज ये पहला प्रोग्राम कोविड तो बाद ग्लासगो विखे हो रहा है। इहो जिहे उपराले असीं हाउस ऑफ लॉर्ड एंड पार्लीमेंट लंडन विच ये प्रोग्राम किए। सो रामगढ़िया कौंसल UK जो भी सानू सुझाव आए, जो भी काम साडे जुम्मे लगे, असीं उन्हां नूं करन दी पूरी कोशिश की। शहीद कौमां दे सांझे हुंदे हन ते इन्हां दियां कुर्बानियां ते ही कौमां खड़ियां ने। साडा इश्क तलवारां ते रिहा चलदा, सूली उत्ते जवानियां रोलियां ने। असीं जिंदगी मौत दी लाबाजी, पाप जुल्म दियां गंढां खोलियां ने। असीं खेडे तां सिरां दे नाल खेडे, लहू भरियां पिचकारियां डोलियां ने। लोकी रंग नाल होलियां खेडदे ने, बहादरां खून दियां होलियां खेडियां ने। अजिहा ये बहादर महाराजा जस्सा सिंह सी, जिन्हां दा जन्म 5 मई 1723 नूं पिता ज्ञानी भगवान सिंह अते माता गंगो दे घर होया। 18वीं सदी दे वो महान रोब, चौड़ा चेहरा, लम्मा कद, चौड़ा मत्था अते छाती ते निर्मल बुद्धि ते पूरन गुरसिख ते नितनेमी, परोपकारी ते नीतिवान अते बड़े ही सूझवान ते नतड़क योधे सन। इन्हां दा खानदान श्री गुरु नानक देव जी तो लैके है। भाई झाड़ू, भाई मुकंद, भाई रामू बिधि चंद ते बाबा हरदास सिंह अते ज्ञानी भगवान सिंह, जो गुरु नानक देव जी तो ला के ये पीढ़ी चली आ रही है, पिंड सुर सिंह दे नाल संबंधित सी। मैं थोड़ा जिहा शॉर्टकट ही हुण जाना है। बाबा हरदास सिंह जी ने श्री गुरु गोबिंद सिंह जी तो अमृत छकिया अते उन्हां दे नाल जंगां विच हिस्सा लिया। फिर बंदा सिंह बहादुर नाल जंगां लड़ियां ते पंजाब वल आउंदियां बजवाड़े दी लड़ाई विच बाबा हरदास सिंह जी शहीदी पा गए। नादर शाह ते जकड़िया खान दियां फौजां दा टाकरा 1738 विच वजीरावाला पिंड जिला गुजरांवाले दे लागे होया, जिस विच जस्सा सिंह ने बड़ी बहादरी नाल लड़ाई की अते पूर्ण तौर पर फौजी जीवन अपना लिया। इस लड़ाई विच ज्ञानी भगवान सिंह जी शहीदी पा गए। पिता भी शहीद, बाबा भी शहीद। इहो जिहे सूरवीर जिहड़े कौम तो पिछे नहीं हटे, आप बागडोर संभाल लई। उस मिसल दी जिस दे मुखी नंद सिंह सन, संगानिया मिशन मिसल, उन्हां दी शहीदी तो बाद जस्सा सिंह
ਹੋਰਾਂ ਨੇ ਇਸ ਦੀ ਬਾਗਡੋਰ ਸੰਭਾਲੀ। ਇਸ ਸਮੇਂ ਦੌਰਾਨ ਜਦੋਂ ਜ਼ਕਰੀਆ ਖਾਨ ਲਾਹੌਰ ਦਾ ਲਾਹੌਰ ਦਾ ਗਵਰਨਰ ਬਣਿਆ, ਉਹਨਾਂ ਨੇ ਤੇ ਹੱਥ ਚੱਕ ਲਈ ਸਿੱਖਾਂ ਦਾ ਨਾਮ ਨਿਸ਼ਾਨ ਮਿਟਾਉਣ ਲਈ। ਜੋ ਇਸ ਲੜਾਈ ਵਿੱਚ ਜ਼ਕਰੀਆ ਖਾਨ ਦੀ ਜਦੋਂ ਇਹਨਾਂ ਦੀ ਨਾਦਰ ਸ਼ਾਹ ਦੇ ਹਮਲੇ ਦੀ ਟਾਕਰਾ ਕਰਦਿਆਂ ਇਹਨਾਂ ਨੇ ਜ਼ਕਰੀਆ ਖਾਨ ਦੀ ਜਾਨ ਬਚਾਈ ਸੀ, ਜਿਸ ਕਰਕੇ ਉਸਨੇ ਇਨਾਮ ਵਿੱਚ 5 ਪਿੰਡ ਇਹਨਾਂ ਨੂੰ ਇਨਾਮ ਵਿੱਚ ਦਿੱਤੇ ਅਤੇ ਵੱਲਾ ਪਿੰਡ ਮਹਾਰਾਜਾ ਜੱਸਾ ਸਿੰਘ ਦੇ ਹਿੱਸੇ ਆਇਆ। ਉਸ ਵਿੱਚ ਇਹਨਾਂ ਨੇ ਕਿਲ੍ਹਾ ਬਣਾਇਆ। ਉੱਥੇ ਲੜਾਈ ਵੀ ਹੋਈ, ਜਿਸ ਨੂੰ ਵੱਲੇ ਦੀ ਲੜਾਈ ਆਖਦੇ ਨੇ। ਉਹ ਵੀ ਲੜਾਈ ਇਹਨਾਂ ਨੇ ਜਿੱਤੀ। ਇਸ ਤੋਂ ਬਾਅਦ ਇਹਨਾਂ ਨੇ ਬਟਾਲਾ, ਕਲਾਨੌਰ, ਦੀਨਾ ਨਗਰ ਅਤੇ ਸ਼੍ਰੀ ਹਰਗੋਬਿੰਦਪੁਰ, ਕਾਦੀਆਂ, ਘੁੰਮਣ, ਇਹ ਸਾਰੇ ਪਿੰਡਾਂ ਨੂੰ ਆਪਣੇ ਕਬਜ਼ੇ ਵਿੱਚ ਕਰ ਲਿਆ। ਇਹ ਇਤਨੇ ਬਹਾਦਰ ਸਨ ਕਿ ਕਈ ਇਹਨਾਂ ਦਾ ਮੁਕਾਬਲਾ ਹੀ ਨਹੀਂ ਕਰਨਾ ਚਾਹੁੰਦੇ ਸਨ। ਜਦੋਂ ਅਜਿਹੀ ਪ੍ਰਾਪਤੀਆਂ ਹੋਈਆਂ, ਉਸ ਸਮਾਂ ਇੱਕ ਐਸਾ ਸੀ ਕਿ ਜਿਹੜੇ ਪਹਾੜੀ ਰਾਜੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਟੱਕਰਾਂ ਲੈਂਦੇ ਸਨ, ਉਚੇਚਾ ਤੌਰ 'ਤੇ ਕਾਂਗੜੇ ਦਾ ਜੋ ਰਾਜਾ ਸੀ, ਉਹਨਾਂ ਨਾਲ ਇਹਨਾਂ ਦੀ ਕਾਫੀ ਲੜਾਈ ਹੋਈ, ਜਿਸ ਵਿੱਚ ਜਿੱਤ ਪ੍ਰਾਪਤ ਕੀਤੀ। ਉਸ ਲੜਾਈ ਨੂੰ ਦੇਖ ਕੇ ਜੋ ਬਾਕੀ ਦੇ ਪਹਾੜੀ ਰਾਜੇ ਸਨ, ਉਹ ਆਪਣੇ ਆਪ ਨੂੰ ਆਪੇ ਇਹਨਾਂ ਦੇ ਅਧੀਨ ਹੋ ਗਏ ਅਤੇ ਇਹ ਸਾਰਿਆਂ ਤੋਂ ਕਰ ਲੈਣ ਲੱਗੇ, ਟੈਕਸ ਲੈਣ ਲੱਗੇ ਅਤੇ ਰਾਜ ਆਪ ਕਰਨ ਲੱਗੇ। ਇਹਨਾਂ ਦਿਨਾਂ ਵਿੱਚ ਜਲੰਧਰ ਦਾ ਜੋ ਸੂਬੇਦਾਰ ਅਦੀਨਾ ਬੇਗ ਲਾਹੌਰ ਦਾ ਸੀ, ਅਤੇ ਜੋ ਜਲੰਧਰ ਦਾ ਫੌਜਦਾਰ ਸੀ ਉਹ ਲਾਹੌਰ ਦੇ ਫੌਜਦਾਰ ਤੋਂ ਤਕੜਾ ਹੋਣਾ ਚਾਹੁੰਦਾ ਸੀ, ਪਰ ਆਰਡਰ ਲਾਹੌਰ ਦਾ ਚੱਲਦਾ ਸੀ। ਜਦੋਂ ਇਹ ਫੈਸਲਾ ਲਾਹੌਰ ਦੇ ਗਵਰਨਰ ਨੇ ਕੀਤਾ ਵੀ ਸਿੱਖਾਂ 'ਤੇ ਅਟੈਕ ਕਰਨਾ ਹੈ, ਉਸ ਵੇਲੇ ਰਾਮਰੌਣੀ ਕਿਲ੍ਹਾ ਕੱਚਾ ਕਿਲ੍ਹਾ ਸੀ, ਜਿਸ ਵਿੱਚ ਦਲ ਖਾਲਸਾ ਦੀਆਂ ਫੌਜਾਂ ਅਤੇ ਅਟੈਕ ਜਲੰਧਰ ਦੇ ਸੂਬੇਦਾਰ ਅਤੇ ਗਵਰਨਰ ਲਾਹੌਰ ਦੇ, ਅਤੇ ਜਲੰਧਰ ਦੇ ਗਵਰਨਰ ਦੇ ਨਾਲ ਮਹਾਰਾਜਾ ਜੱਸਾ ਸਿੰਘ ਦੀਆਂ ਫੌਜਾਂ ਸਨ। ਮੈਂ ਬਿਲਕੁਲ ਸ਼ਾਰਟਕੱਟ ਹੀ ਕਰਨਾ ਹੈ। ਜਦੋਂ 3 ਮਹੀਨੇ ਲੜਾਈ ਚੱਲੀ ਅਤੇ ਲਗਭਗ ਦਲ ਖਾਲਸਾ ਦੀਆਂ ਫੌਜਾਂ ਰਾਮਰੌਣੀ ਕਿਲ੍ਹੇ ਵਿੱਚ 400 ਸਨ, ਜਿਨ੍ਹਾਂ ਵਿੱਚੋਂ 3 ਮਹੀਨੇ ਉਹਨਾਂ ਨੇ ਬਾਹਰੋਂ ਨਾਕਾ ਲਾਇਆ ਹੋਇਆ ਸੀ, ਕੋਈ ਰਾਸ਼ਨ ਅੰਦਰ ਨਹੀਂ ਸੀ ਜਾਂਦਾ। ਲਗਭਗ 200 ਸਿੰਘ ਸ਼ਹੀਦ ਹੋ ਗਏ। ਲੜਾਈ ਹਾਰਨ ਦੇ ਕਿਨਾਰੇ ਸਨ ਜਦੋਂ ਮਹਾਰਾਜਾ ਜੱਸਾ ਸਿੰਘ ਜੀ ਨੂੰ ਅੰਦਰੋਂ ਚਿੱਠੀ ਭੇਜੀ ਗਈ ਕਿ ਇਸ ਵਕਤ ਪੰਥ ਨੂੰ ਤੇਰੀ ਲੋੜ ਹੈ। ਇਹਨਾਂ ਨੇ ਉਸੇ ਵਕਤ ਉਹ ਸੁਨੇਹਾ ਭੇਜਿਆ ਅਤੇ ਰਾਤ ਨੂੰ ਇਹ ਕਿਲ੍ਹੇ ਵਿੱਚ ਦਾਖਲ ਹੋ ਕੇ ਸਿੰਘਾਂ ਵੱਲੋਂ ਇਹਨਾਂ ਫੌਜਾਂ ਦਾ ਮੁਕਾਬਲਾ ਕੀਤਾ ਅਤੇ ਜਿੱਤ ਪ੍ਰਾਪਤ ਕੀਤੀ। ਉਸ ਦਿਨ ਤੋਂ ਇਹ ਰਾਮਗੜੀਆ ਨਾਮ ਅਤੇ ਕਿਲ੍ਹੇ ਦੇ ਰਸਾਲਦਾਰ ਅਤੇ ਇਹਨਾਂ ਨੂੰ ਕਿਲ੍ਹੇ ਦੇ ਜਥੇਦਾਰ ਨਿਯੁਕਤ ਕਰ ਦਿੱਤਾ ਗਿਆ। ਉਸ ਦਿਨ ਤੋਂ ਇਹ ਫੌਜਾਂ ਜਿਤਨੇ ਇਹਨਾਂ ਦੇ ਫੌਜੀ ਸਨ, ਇਹਨਾਂ ਨੂੰ ਰਾਮਗੜੀਆ ਸ਼ਬਦ ਨਾਲ ਨਵਾਜਿਆ ਗਿਆ। ਦੈਟਸ ਵੇਅਰ ਇਟ ਸਟਾਰਟਿਡ। ਜਿਵੇਂ ਸਾਡੇ ਸੈਕਟਰੀ ਸਾਹਿਬ ਨੇ ਦੱਸਿਆ ਹੈ ਕਿ ਰਾਮਗੜੀਆ ਸ਼ਬਦ ਉਸ ਦਿਨ ਤੋਂ ਸ਼ੁਰੂ ਹੋਇਆ ਹੈ। ਇਹ ਨਾ ਜਾਤ ਨਾਲ ਸੰਬੰਧਿਤ ਹੈ, ਨਾ ਕਿੱਤੇ ਨਾਲ ਸੰਬੰਧਿਤ ਹੈ। ਇਹ ਇੱਕ ਔਨਰ, ਵਿਕਟੋਰੀਅਸ ਔਨਰ ਹੈ। ਇਟ ਵਾਜ਼ ਗਿਵਨ ਬਾਈ ਦ ਦਲ ਖਾਲਸਾ। ਸਾਰੀਆਂ ਇੱਕ ਹੋਰ ਖਾਸ ਗੱਲ ਹੈ ਕਿ ਸਾਰੀਆਂ ਮਿਸਲਾਂ ਜਾਂ ਪਿੰਡਾਂ ਦੇ ਨਾਮ 'ਤੇ ਸੀ ਜਾਂ ਜਾਤਾਂ ਦੇ ਨਾਮ 'ਤੇ ਸੀ। ਇਹ ਗੱਲ ਖਾਸ ਨੋਟ ਕਰਨ ਵਾਲੀ ਹੈ ਕਿ ਸਾਰੀਆਂ ਮਿਸਲਾਂ ਨਾ ਉਹ
ਸਾਰੀਆਂ ਮਿਸਲਾਂ ਉਹ ਜਾਤਾਂ ਦੇ ਨਾਮ ਤੇ ਸੀ ਜਾਂ ਪਿੰਡਾਂ ਦੇ ਨਾਮ ਤੇ ਸੀ। ਇੱਕੋ ਇੱਕ ਰਾਮਗੜੀਆ ਮਿਸਲ ਸੀ, ਉਹ ਨਾ ਜਾਤ ਦੇ ਬੇਸ ਤੇ ਸੀ ਨਾ ਕਿਸੇ ਕਿੱਤੇ ਦੇ ਬੇਸ ਤੇ ਸੀ। ਉਹ ਇੱਕੋ ਹੀ ਇੱਕ ਮਿਸਲ ਹੈ, ਰਾਮਗੜੀਆ ਮਿਸਲ। ਜੱਸਾ ਸਿੰਘ ਰਾਮਗੜੀਏ ਨੇ ਪਹਾੜੀ ਰਾਜਿਆਂ ਵਿੱਚ ਜਦੋਂ ਜਿੱਤਾਂ ਪ੍ਰਾਪਤ ਕੀਤੀਆਂ, ਪਹਾੜੀ ਰਾਜੇ ਵਿੱਚ ਜਦੋਂ ਸਾਰੇ ਹੀ ਪਹਾੜੀ ਰਾਜੇ ਇਹਨਾਂ ਦੇ ਅੰਡਰ ਹੋ ਗਏ ਤੇ ਉਸ ਵਕਤ ਕਿਉਂਕਿ ਰਾਜਿਆਂ ਦਾ ਰਾਜਾ ਸੀ, ਇਸ ਕਰਕੇ ਇਹਨਾਂ ਨੂੰ ਉਸ ਵੇਲੇ ਇਹ ਤਖੱਲਸ ਮਿਲਿਆ ਮਹਾਰਾਜਾ ਜੱਸਾ ਸਿੰਘ ਰਾਮਗੜੀਆ, ਕਿਉਂਕਿ ਇਹਨਾਂ ਨੇ ਸਾਰੇ ਹੀ ਪਹਾੜੀ ਰਾਜਿਆਂ ਨੂੰ ਆਪਣੇ ਅਧੀਨ ਕਰ ਲਿਆ ਸੀ। ਇਸ ਕਰਕੇ ਇਹਨਾਂ ਨੂੰ ਮਹਾਰਾਜਾ ਦਾ ਖਿਤਾਬ ਦਿੱਤਾ ਗਿਆ। ਅੱਜ ਅਸੀਂ ਇਹ ਗੱਲ ਆਖ ਜਾਂਦੇ ਹਾਂ ਕਿ ਸਾਡੀ ਬਰਾਦਰੀ ਬਹੁਤ ਪੜ੍ਹੀ ਲਿਖੀ ਹੈ। ਅੱਜ ਅਸੀਂ ਕਹਿੰਦੇ ਕਿ ਸਾਡੀ ਬਹਾਦਰੀ ਹੈ, ਸਾਡੀ ਕੌਮ ਬਹੁਤ ਜ਼ਿਆਦਾ ਇੰਜੀਨੀਅਰਿੰਗ ਅਤੇ ਹਰ ਖੇਤਰ ਵਿੱਚ ਮੱਲਾਂ ਮਾਰ ਰਹੀ ਹੈ। ਪਰ ਅਸੀਂ ਦੁੱਖ ਦੀ ਗੱਲ ਹੈ ਕਿ ਅੱਜ ਦੇ ਗੱਭਰੂਆਂ ਲਈ, ਅੱਜ ਦੇ ਅਗਾਂਹ ਦੇ ਭਵਿੱਖ ਲਈ ਸਾਨੂੰ ਮਹਾਰਾਜਾ ਜੱਸਾ ਸਿੰਘ ਰਾਮਗੜੀਏ ਤੋਂ ਹਮੇਸ਼ਾ ਇੱਕ ਸਬਕ ਲੈਣ ਦੀ ਲੋੜ ਹੈ ਕਿ ਇਹਨਾਂ ਦਾ ਜੀਵਨ ਆਉਣ ਵਾਲੇ ਭਵਿੱਖ ਲਈ ਇੱਕ ਚਾਨਣ ਮੁਨਾਰਾ ਹੈ। ਮੈਂ ਉਚੇਚਾ ਇੱਕ ਗੱਲ ਆਖਣੀ ਚਾਹੁੰਦਾ ਹਾਂ ਕਿ ਇਫ ਯੂ ਡੋਂਟ ਬਿਲਡ ਯੂਅਰ ਓਨ ਡਰੀਮਸ, ਸਮਵਨ ਐਲਸ ਵਿਲ ਹਾਇਰ ਯੂ ਟੂ ਹੈਲਪ ਦੈਮ ਟੂ ਬਿਲਡ ਦੇਅਰ ਓਨ। ਸੋ ਅਸੀਂ ਆਪਣੀ ਕੋਈ ਨਾ ਕੋਈ ਆਉਣ ਵਾਲੇ ਭਵਿੱਖ ਲਈ ਅਜਿਹੀਆਂ ਉਦਾਹਰਨਾਂ ਭਰੀ ਜੀਵਨ ਦੇ ਪ੍ਰੋਗਰਾਮ ਕਰਦੇ ਰਹੀਏ, ਕਿਉਂਕਿ ਉਸ ਵੇਲੇ ਦਾ ਜੇ ਸਮਾਂ ਦੇਖਿਆ ਜਾਵੇ, ਉਸ ਵੇਲੇ ਦੀਆਂ ਮਾਵਾਂ, ਉਸ ਵੇਲੇ ਦੇ ਪਰਿਵਾਰ ਜੇ ਘਰ ਬੱਚੇ ਨੂੰ ਕੋਈ ਗੱਲ ਆਖਦੇ ਸਨ, ਹਰੀ ਸਿੰਘ ਨਲੂਆ ਆ ਗਿਆ ਦੁੱਧ ਪੀ ਲਾ, ਨਹੀਂ ਤਾਂ ਮੈਂ ਸ਼ੇਰ ਆ ਗਿਆ, ਨਹੀਂ ਤਾਂ ਮੈਂ, ਇਹੋ ਜਿਹੀਆਂ ਗੱਲਾਂ ਹੁੰਦੀਆਂ ਸਨ। ਅੱਜ ਇੱਕ ਮੱਖੀ ਵੀ ਅੰਦਰ ਆ ਜਾਏ ਤੇ ਬੀ ਕਰਦੇ ਆਪ ਘਰੋਂ ਨਿਕਲ ਜਾਣਗੇ, ਮੱਖੀ ਉੱਥੇ ਦੀ ਉੱਥੇ ਰਹਿ ਗਈ। ਇਹੋ ਜਿਹਾ ਡਰ ਦੀਆਂ ਗੱਲਾਂ ਅਸੀਂ ਘਰਾਂ ਵਿੱਚ ਕਰਦੇ ਹਾਂ। ਸਾਨੂੰ ਸੂਰਬੀਰਤਾ ਦੀਆਂ ਗੱਲਾਂ ਉਚੇਚਾ ਤੌਰ 'ਤੇ ਸਾਡੇ ਸਾਰਿਆਂ ਦਾ ਹੀ ਫਰਜ਼ ਨੇ, ਉਚੇਚਾ ਤੌਰ 'ਤੇ ਮੈਂ ਜ਼ਰੂਰ ਯੰਗ ਜਨਰੇਸ਼ਨ ਨੂੰ, ਮਾਵਾਂ ਨੂੰ, ਭੈਣਾਂ ਨੂੰ ਇਹ ਗੱਲ ਆਖਣੀ ਚਾਹਾਂਗਾ ਕਿ ਅੱਜ ਸਾਨੂੰ ਲੋੜ ਹੈ, ਅਸੀਂ ਉਹਨਾਂ ਦੇ ਜੀਵਨ ਤੋਂ ਸਿੱਖਣਾ ਹੈ। ਆਹ ਜੀਵਨ ਬੁੱਕਾਂ ਵਿੱਚ ਵੀ ਪੜ੍ਹਨਾ ਹੈ, ਪਰ ਜੋ ਕੰਪੈਰੀਜ਼ਨ ਆ ਉਹ ਮੈਂ ਗੱਲ ਕਰਨੀ ਹੈ ਕਿ ਅੱਜ ਸਾਨੂੰ ਲੋੜ ਹੈ ਆਪਣੇ ਬੱਚਿਆਂ ਨੂੰ ਅਸੀਂ ਉਹਨਾਂ ਦਾ ਜੀਵਨ, ਉਹਨਾਂ ਦੀਆਂ ਸਿੱਖਿਆਵਾਂ, ਉਹਨਾਂ ਦੀਆਂ ਬਹਾਦਰੀ ਦੀਆਂ ਗਥਾਵਾਂ ਅਸੀਂ ਸੁਣਾ ਸਕੀਏ, ਕਿਉਂਕਿ ਉਹ ਜਿਹੜੀਆਂ ਬਹਾਦਰੀ ਦੀਆਂ ਵੀਰਤਾ ਦੀਆਂ ਕਹਾਣੀਆਂ ਅਸੀਂ ਸੁਣਾਵਾਂਗੇ, ਉਸ ਤੋਂ ਉਹਨਾਂ ਦਾ ਜੀਵਨ ਜ਼ਰੂਰ ਢਲੇਗਾ, ਉਸ ਦਾ ਜ਼ਰੂਰ ਜੀਵਨ ਵਿੱਚ ਮੋੜ ਆਵੇਗਾ। ਅਸੀਂ ਮੱਖੀਆਂ ਮੱਛਰਾਂ ਦੀ ਉਦਾਹਰਨਾਂ ਨਾ ਦਈਏ, ਅਸੀਂ ਉਹਨਾਂ ਸੂਰਬੀਰਾਂ ਦੀਆਂ ਦਈਏ ਜਿਨ੍ਹਾਂ ਨੇ ਘੋੜਿਆਂ ਦੀਆਂ ਕਾਠੀਆਂ 'ਤੇ ਆਪਣਾ ਜੀਵਨ ਕੱਟਿਆ ਹੈ। ਰਾਮਗੜੀਏ ਮਿਸਲ ਦੇ ਸ਼ੇਰ ਬਣ ਕੇ ਧਾਂਕ ਪਈ ਸੀ ਵਿੱਚ ਜਹਾਨ ਤੇਰੀ, ਜੱਸਾ ਸਿੰਘ ਦਾ ਜਸ ਗਾਮ ਦਾ ਜੱਗ ਸਾਰਾ ਫਤਿਹ ਹੁੰਦੀ ਸੀ ਹਰ ਮੈਦਾਨ ਤੇਰੀ, ਇੱਜ਼ਤ ਆਨ ਤੇ ਧਰਮ ਦੀ ਖਾਤਰ ਚੱਲਦੀ ਰਹੀ ਸੀ ਦੁੱਖੜੇ ਸ਼ਾਨ ਤੇਰੀ, ਹੈਂਕੜਬਾਜ਼ ਸਨ ਈਨ ਮੰਦੇ ਜਦੋਂ ਚਮਕਦੀ ਹੈਸੀ ਕਿਰਪਾਨ ਤੇਰੀ, ਆਇਆ ਜਿਹੜਾ ਮੁਕਾਬਲੇ ਵਿੱਚ ਤੇਰੇ ਉਹਦੀ ਪਲ ਵਿੱਚ ਅਲਖ ਮੁਕਾ ਦਿੱਤੀ, ਅਮਰ ਰਹੇਗਾ ਨਾਮ ਨਿਰਮਾਣ ਜਗ ਤੇ ਤੂੰ ਹੀ ਪੰਥ ਦੀ ਸ਼ਾਨ ਵਧਾ ਦਿੱਤੀ। ਇਹ ਉਦਾਹਰਨਾਂ ਦੇਣ ਦੀ ਲੋੜ ਹੈ ਬੱਚਿਆਂ ਨੂੰ, ਕਿਉਂਕਿ ਉਹਨਾਂ ਦੇ ਜੀਵਨ ਤੋਂ ਹੀ ਅਸੀਂ ਸੇਧ ਦੇ ਸਕਦੇ ਹਾਂ। ਉਹਨਾਂ ਦਾ ਉਹ ਸਮਾਂ ਸੀ ਸਿਰਾਂ ਦੇ ਮੁੱਲ ਪਾਏ ਜਾਂਦੇ ਸਨ। ਉਸ ਵਕਤ ਇਹੋ ਜਿਹਾ ਭਿਆਨਕ ਸਮਾਂ ਸੀ ਕਿ ਨੀਲੀ ਪੀਲੀ ਰਹਿਣ ਨਹੀਂ ਦੇਣੀ, ਸਤਿ ਸ੍ਰੀ ਅਕਾਲ ਕਹਿਣ ਨਹੀਂ ਦੇਣੀ। ਇੰਨਾ ਭਿਆਨਕ ਸਮਾਂ ਸੀ। ਨੀਲੀ ਪੀਲੀ ਰਹਿਣ ਨਹੀਂ ਦੇਣੀ, ਨੀਲੀ ਪੱਗ ਪੀਲੀ ਅੱਗ ਇਹ ਰਹਿਣ ਨਹੀਂ ਦੇਣੀ, ਸਤਿ ਸ੍ਰੀ ਅਕਾਲ ਕਹਿਣ ਨਹੀਂ ਦੇਣੇ। ਇੰਨਾ ਡਰ ਪੈਦਾ ਕੀਤਾ ਹੋਇਆ ਸੀ। ਅਤੇ ਜਦੋਂ ਮੀਰ ਮਨੂੰ ਦਾ ਸਮਾਂ ਆਇਆ ਅਤੇ ਮੀਰ ਮਨੂੰ ਸਾਡੀ ਦਾਤਰੀ, ਅਸੀਂ ਮੀਰ ਮਨੂੰ ਦੇ ਸੋਏ, ਜਿਉਂ-ਜਿਉਂ ਉਹ ਵੱਢਦਾ ਅਸੀਂ ਦੂਣ ਸਵਾਏ ਹੋਏ। ਕਦੇ ਇਸ ਗੱਲ ਨੂੰ ਸੋਚ ਕੇ ਦੇਖੋ
ਕਿ ਮੀਰ ਮੈਨੂੰ ਜਿੱਦਾਂ ਘਾਹ ਸੋਏ ਹੁੰਦਾ ਘਾਹ, ਵੀ ਜਦੋਂ ਮੀਰ ਮੈਨੂੰ ਦਾਤੀ ਨਾਲ ਘਾਹ ਵੱਢੀ ਜਾਂਦਾ ਅਸੀਂ ਉਨਾ ਹੀ ਵਧੀ ਗਏ ਹਾਂ। ਸਿੱਖਾਂ ਦੀ ਇਹ ਬਹਾਦਰੀ ਸੀ। ਉਸ ਵਕਤ ਜ਼ੁਲਮ ਇੰਨਾ ਸੀ ਤੇ ਬਹਾਦਰੀ ਇੰਨੀ ਸੀ ਕਿ ਮੀਰ ਮੈਨੂੰ ਸਾਡੀ ਦਾਤਰੀ, ਉਹ ਦਾਤਰੀ ਬਣ ਕੇ ਉਹ ਘਾਹ ਵਾਂਗੂ ਸਾਨੂੰ ਕੱਟੀ ਜਾਂਦਾ ਸੀ ਐਂਡ ਅਸੀਂ ਫਿਰ ਵੀ ਵੱਧਦੇ ਗਏ। ਇਹ ਸਮਾਂ ਕਈ ਵਾਰੀ ਮੈਂ ਗੱਲ ਸੋਚਦਾ ਵੀ ਹਾਂ ਕਿ ਸਾਡੇ ਕੁਝ ਪ੍ਰਬੰਧਕਾਂ ਦੇ ਤੇ ਤੁਹਾਡਾ ਆਪਣੇ ਵੀ ਸਾਡੇ ਕਸੂਰ ਨੇ। ਉਸ ਵੇਲੇ ਦੇ ਜੋ ਬਹਾਦਰ ਸੂਰਵੀਰ ਸਨ ਉਹ ਆਪਣੇ ਘਰ ਬਣਾਉਣ ਲਈ ਨਹੀਂ ਸੀ ਲੜਦੇ, ਉਹ ਆਪਣੀ ਜਾਇਦਾਦ ਬਣਾਉਣ ਲਈ ਨਹੀਂ ਸੀ ਲੜਦੇ। ਉਹ ਜੋ ਉਸ ਵਕਤ ਰੂਲਰਸ ਐਂਡ ਦੇ ਵਰ ਕਰੂਲਟੀ ਟੂ ਦਾ ਪਬਲਿਕ, ਉਹ ਉਹਨਾਂ ਨੂੰ ਸੇਫ ਕਰਨ ਲਈ, ਉਹਨਾਂ ਦੀ ਸੇਫਟੀ ਲਈ ਲੜਦੇ ਸਨ। ਉਹਨਾਂ ਦੀਆਂ ਜਾਨਾਂ ਲਈ ਆਪ ਕੁਰਬਾਨ ਹੋਣ ਲਈ ਤਿਆਰ ਰਹਿੰਦੇ ਸਨ। ਪਰ ਅੱਜ ਕੀ ਹੋ ਰਿਹਾ? ਕੰਨ ਮਸੱਲਾ ਸੂਫ ਗਾਏ ਦਿਲ ਕਾਂਤ ਗੁੜਬਾਤ, ਬਾਹਰੋਂ ਦਿਸੇ ਚਾਨਣਾ ਦਿਲ ਘੋਰ ਅੰਧਾਰ। ਅੱਜ ਇਹ ਗੱਲ ਹੋ ਰਹੀ ਆ ਕਿ ਅਸੀਂ ਗਲਾਂ 'ਚ ਪਰਨੇ ਪਾਏ ਹੋਏ ਨੇ, ਸੂਫ ਗਾਏ ਪਾਠ ਵੀ ਕਰਦੇ ਹਾਂ, ਦਿਲ ਕਾਂਤ ਸਾਡਾ ਦਿਲ ਸਾਫ਼ ਨਹੀਂ, ਤੇ ਗੁੜ ਬਾਤ ਮਿੱਠੀਆਂ ਬਾਤਾਂ ਕਰਦੇ ਹਾਂ। ਪਰ ਸਾਨੂੰ ਅੱਜ ਸਮੇਂ ਦੀ ਲੋੜ ਹੈ ਕਿ ਅਸੀਂ ਉਹਨਾਂ ਬਹਾਦਰਾਂ ਵਾਂਗੂ ਆਪਣੇ ਜੀਵਨ ਨੂੰ ਢਾਲੀਏ, ਤਾਂ ਹੀ ਅਜਿਹੇ ਦਿਨ ਮਨਾਉਣੇ ਠੀਕ ਨੇ। ਮਨ ਵਿੱਚ ਸਤਿਗੁਰ ਕੇ ਪਾਸ ਤਿੰਨ ਸੇਵਕ ਕੇ ਕਾਰਜ ਰਾਸ। ਉਹਨਾਂ ਨੇ ਆਪਣਾ ਜੀਵਨ ਗੁਰੂ ਦੇ ਪਾਸ ਬਿਲਕੁਲ ਆਪਣਾ ਆਪਾ ਛੱਡ ਕੇ ਗੁਰੂ ਦੇ ਪਾਸ ਲੜਦੇ ਸਨ। ਅੱਜ ਅਸੀਂ ਗੁਰੂ ਨੂੰ ਉਹ ਦਿਲੋਂ ਦਿਖਾਵੇ ਲਈ ਸਾਨੂੰ ਲੋੜ ਹੈ ਉਹਨਾਂ ਬੱਚਿਆਂ ਨੂੰ ਗੁਰੂ ਘਰ ਲਿਆਉਣ ਲਈ, ਅਜਿਹੀਆਂ ਜਿਹੜੀਆਂ ਕਹਾਣੀਆਂ ਸੁਣਾਉਣ ਲਈ ਸਾਨੂੰ ਇਹ ਲੋੜ ਹੈ। ਉਹਨਾਂ ਦਾ ਜੀਵਨ ਇੰਨਾ ਸੁੱਚਾ ਸੀ, ਪੰਥ ਪ੍ਰਕਾਸ਼ ਵਿੱਚ ਲਿਖਿਆ ਹੈ, ਇਨਕਾ ਵੱਡੋ ਸਿੰਘ ਹਰਦਾਸ, ਇਨਕਾ ਵੱਡੋ ਸਿੰਘ ਹਰਦਾਸ ਰਹਿਓ ਗੁਰੂ ਗੋਬਿੰਦ ਸਿੰਘ ਪਾਸ, ਤਨ ਮਨ ਕਰ ਸੇਵ ਕਮਾਈ, ਗੁਰ ਬਰ ਦੀਨੋ ਰਾਜ ਭਲਾਈ। ਇਹ ਪੰਥ ਪ੍ਰਕਾਸ਼ ਵਿੱਚ ਲਿਖਿਆ ਹੈ ਕਿ ਇਹਨਾਂ ਦੇ ਘਰ ਰਾਜ ਆਵੇਗਾ। ਉਹਨਾਂ ਨੇ ਇਸੇ ਤਰ੍ਹਾਂ ਹੀ ਸਿਖਲਾਈ ਆਪਣੇ ਪੁੱਤਰ ਗਿਆਨੀ ਭਗਵਾਨ ਸਿੰਘ ਨੂੰ, ਉਹਨਾਂ ਨੇ ਉਹੀ ਸਿਖਲਾਈ ਆਪਣੇ ਪੁੱਤਰ ਮਹਾਰਾਜਾ ਜੱਸਾ ਸਿੰਘ ਰਾਮਗੜੀਏ ਨੂੰ ਦਿੱਤੀ। ਸੋ ਇਹ ਇੱਕ ਜੀਵਨ ਸਿੱਖਣ ਵਾਲਾ ਜੀਵਨ ਹੈ ਕਿ ਬਾਬੇ ਨੇ ਪੋਤੇ ਨੂੰ, ਪਿਤਾ ਨੇ ਪੁੱਤਰ ਨੂੰ ਕਿਵੇਂ ਪੈਦਾਸ਼ ਕੀਤੀ ਔਰ ਕਿਵੇਂ ਉਹਨਾਂ ਨੂੰ ਇਸ ਜ਼ੁਲਮ ਦੇ ਟੱਕਰੇ ਲਈ ਤਿਆਰ ਕੀਤਾ। ਉਹਨਾਂ ਨੂੰ ਬੜੇ ਕੰਮਾਂ 'ਤੇ ਲਾਉਣਾ ਚਾਹੁੰਦੇ ਸਨ, ਜਿਵੇਂ ਅਸੀਂ ਵੀ ਚਾਹੁੰਦੇ ਹਾਂ ਕਿ ਸਾਡਾ ਬੱਚਾ ਡਾਕਟਰ ਬਣੇ, ਅੱਛੀ ਕਮਾਈ ਕਰੇ, ਉਹ ਵੀ ਚਾਹੁੰਦੇ ਸਨ। ਪਰ ਤੁਸੀਂ ਕਿਤੇ ਸਾਰਾ ਹੀ ਜੀਵਨ ਮਹਾਰਾਜਾ ਜੱਸਾ ਸਿੰਘ ਜੀ ਦਾ ਜੀਵਨ ਦੇਖੋ। ਉਹਨਾਂ ਨੂੰ ਬੜੀ ਕੋਸ਼ਿਸ਼ ਕੀਤੀ ਕਿ ਇਹ ਕਿਸੇ ਕਾਰੋਬਾਰ 'ਚ ਲੱਗੇ, ਇਹ ਕੋਈ ਕਾਰਖਾਨਾ ਖੋਲ੍ਹੇ, ਪਰ ਨਹੀਂ, ਉਹਨਾਂ ਦਾ ਜੀਵਨ ਹੀ ਇੰਨਾ ਉੱਚਾ ਸੁੱਚਾ ਸੀ ਤੇ ਪੰਥ ਲਈ ਕੁਰਬਾਨ ਸੀ ਕਿ ਉਹਨਾਂ ਨੇ ਇਸ ਰਾਹ ਨੂੰ ਚੁਣਿਆ। ਆਪਣੀ ਬਹਾਦਰੀ ਨਾਲ ਵੱਡੀ ਸਾਰੀਆਂ ਮਿਸਲਾਂ ਤੋਂ ਵੱਡੀ ਫੌਜ ਜਿਸ ਨੂੰ ਇਹਨਾਂ ਨੇ ਤਿਆਰ ਕੀਤਾ। ਦਿੱਲੀ ਦੇ ਤਖਤ ਨੂੰ ਇੱਕ ਗੱਲ ਹੋਰ ਦੱਸ ਜਾਵਾਂ ਜਾਂਦਾ ਜਾਂਦਾ ਕਿ ਜਿਹੜਾ ਫਤਿਹ ਦਿਵਸ ਅਸੀਂ ਦਿੱਲੀ ਮਨਾਉਂਦੇ ਹਾਂ, ਉਸ ਵਿੱਚ ਫਤਿਹ ਕਰਨ ਵਿੱਚ ਮਹਾਰਾਜਾ ਜੱਸਾ ਸਿੰਘ ਰਾਮਗੜੀਆ, ਜੱਸਾ ਸਿੰਘ ਆਹਲੂਵਾਲੀਆ ਤੇ ਬਾਬਾ ਬਘੇਲ ਸਿੰਘ ਜੀ, ਤਿੰਨੇ ਸਰਦਾਰਾਂ ਦੀਆਂ ਫੌਜਾਂ ਸਨ। ਜੱਸਾ ਸਿੰਘ ਆਹਲੂਵਾਲੀਆ ਦਾ ਜਨਮ 3 ਮਈ 1728 ਦਾ ਆ ਤੇ ਜੱਸਾ ਸਿੰਘ ਰਾਮਗੜੀਆ ਜੀ ਦਾ ਜਨਮ 5 ਮਈ 1723 ਦਾ ਹੈ। ਇਹ ਸਾਰੇ ਹੀ ਬਹਾਦਰਾਂ ਨੇ ਉਹ ਦਿੱਲੀ ਦਾ ਤਖਤ ਪੱਟਿਆ ਜਿੱਥੋਂ ਜ਼ੁਲਮ ਹੁੰਦਾ ਸੀ, ਔਰ ਉਹ ਪੱਟ ਕੇ ਹਰਿਮੰਦਰ ਸਾਹਿਬ, ਉੱਥੇ ਦੀ ਸੈੱਲ ਪੱਟ ਕੇ ਹਰਿਮੰਦਰ ਸਾਹਿਬ ਵਿੱਚ ਤੁਸੀਂ ਉਸ ਦੇ ਦਰਸ਼ਨ ਕਰ ਸਕਦੇ ਹੋ। ਰਾਮਗੜੀਆ ਬੁੰਗਾ ਅੰਮ੍ਰਿਤਸਰ ਸਥਾਪਿਤ ਹੈ, ਆਪ ਉਸ ਦੇ ਦਰਸ਼ਨ ਕਰੋ। ਕੁਝ ਮਹੀਨੇ ਹੋਏ, ਉੱਥੇ ਮਿਊਜ਼ੀਅਮ ਬਣਾਉਣ ਦਾ ਜੋ ਪਲਾਨ ਹੈ ਉਹ ਬਣ ਚੁੱਕਾ ਹੈ ਅਤੇ
ਉਸ ਪਰਿਕਰਮਾ 'ਚੋਂ ਰਾਹ ਦੇਣ ਲਈ ਬੀਬੀ ਜਗੀਰ ਕੌਰ ਜੀ ਨੇ ਉਹ ਰਸਤਾ ਉਦਘਾਟਨ ਕਰ ਦਿੱਤਾ ਹੈ। ਆਉਂਦੇ ਸਮੇਂ ਵਿੱਚ ਉਹ ਰਾਮਗੜੀਆ ਮਿਸਲ ਦਾ ਮਿਊਜ਼ੀਅਮ ਬਣੇਗਾ। ਸੋ ਸੰਗਤਾਂ ਦੇ ਸਹਿਯੋਗ ਨਾਲ ਇਹ ਰਾਮਗੜੀਆ ਕੌਂਸਲ ਚੱਲ ਰਹੀ ਹੈ। ਆਪ ਜ਼ਰੂਰ ਇਸ ਕੰਮਾਂ ਵਿੱਚ ਹਿੱਸਾ ਪਾਇਆ ਕਰੋ। ਮਹਾਰਾਜਾ ਜੱਸਾ ਸਿੰਘ ਰਾਮਗੜੀਏ ਦਾ ਮਹਿਲ ਉਹ ਬਣਾਉਣਾ ਹੈ, ਉਸ ਦਾ ਕੰਮ ਕੁਝ ਸ਼ੁਰੂ ਕੀਤਾ ਹੈ, ਉਸ ਨੂੰ ਖਰੀਦ ਲਿਆ ਗਿਆ ਹੈ। ਸੋ ਆਪ ਸਾਰੀਆਂ ਸੰਗਤਾਂ ਦਾ ਸਹਿਯੋਗ ਚਾਹੀਦਾ ਹੈ। ਔਰ ਇਹ ਪਹਿਲੀ ਵਾਰ ਹੈ ਕਿ ਮੈਂ ਇਸ ਗੱਲ ਨੂੰ ਸਕਾਟਲੈਂਡ ਵਿੱਚ ਦੱਸ ਰਿਹਾ ਹਾਂ ਕਿ ਆਪ ਜ਼ਰੂਰ ਇਸ ਗੱਲ ਵੱਲ ਵੀ ਧਿਆਨ ਦੇਣਾ ਕਿ ਆਪਾਂ ਜਿਹੜੇ ਆਪਣੀ ਹਿਸਟਰੀ ਦੇ ਕੰਮ ਆ ਉਹਨਾਂ ਨੂੰ ਸੰਭਾਲ ਸਕੀਏ। ਅੱਜ ਮੈਂ ਉਚੇਚਾ ਤੌਰ 'ਤੇ ਇੱਥੇ ਦੀਆਂ ਸੰਗਤਾਂ ਦਾ ਧੰਨਵਾਦ ਕਰਨਾ ਚਾਹਾਂਗਾ। ਉਚੇਚਾ ਤੌਰ 'ਤੇ ਪ੍ਰਧਾਨ ਜੀ ਭੁਪਿੰਦਰ ਸਿੰਘ ਜੀ ਬਰਮੀ, ਵਾਈਸ ਪ੍ਰਧਾਨ ਜਸਵੀਰ ਸਿੰਘ ਜੀ ਪਮਰਾ, ਜਨਰਲ ਸੈਕਟਰੀ ਸੋਹਣ ਸਿੰਘ ਜੀ ਸੌਂਦ, ਅਸਿਸਟੈਂਟ ਸੈਕਟਰੀ ਹਰਜੀਤ ਸਿੰਘ ਮੋਗਾ, ਖਜ਼ਾਨਚੀ ਹਰਦੀਪ ਸਿੰਘ ਕੁੰਦੀ ਅਤੇ ਅਸਿਸਟੈਂਟ ਟ੍ਰੇਜਰਰ ਇੰਦਰਜੀਤ ਸਿੰਘ ਗਾਬਰੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਨੂੰ ਇੱਥੇ ਜੀ ਆਇਆਂ ਆਖਿਆ, ਅਤੇ ਉਚੇਚਾ ਤੌਰ 'ਤੇ ਆਪ ਸੰਗਤਾਂ ਦਾ ਜਿਨ੍ਹਾਂ ਨੇ ਆਪ ਆ ਕੇ ਹਾਜ਼ਰੀ ਭਰੀ ਹੈ। ਰਾਮਗੜੀਆ ਕੌਂਸਲ UK ਦੇ ਸਾਡੇ ਮੁੱਖ ਸੇਵਕ ਰਜਿੰਦਰ ਸਿੰਘ ਜੀ ਸੀਰਾ, ਰਣਵੀਰ ਸਿੰਘ ਜੀ ਬਿਰਦੀ, ਸਤਨਾਮ ਸਿੰਘ ਜੀ ਪੰਬਰ, ਸੁਰਿੰਦਰ ਸਿੰਘ ਜੀ ਜੰਡੂ, ਨਰਿੰਦਰਜੀਤ ਸਿੰਘ ਜੀ ਉਭੀ, ਜੋਗਾ ਸਿੰਘ ਜੀ ਜੂਤਲੇ, ਲక్ష్మణ ਸਿੰਘ ਪੰਬਰਾ, ਮੋਹਨ ਸਿੰਘ ਮਾਣਕੂ, ਬਲਵਿੰਦਰ ਸਿੰਘ ਸੋਖੀ, ਕਿਰਪਾਲ ਸਿੰਘ ਜੀ ਸੱਗੂ, ਸਵਰਨ ਸਿੰਘ ਜੀ ਪਨੇਸਰ, ਇਹਨਾਂ ਸਾਰਿਆਂ ਵੱਲੋਂ ਇੱਥੇ ਦੀ ਸੰਗਤ ਦਾ ਧੰਨਵਾਦ ਹੈ। ਰਾਮਗੜੀਆ ਕੌਂਸਲ UK ਵੱਲੋਂ ਕੁਝ ਜੋ ਪੁਸਤਕਾਂ CDs ਅਤੇ 550 ਸਾਲਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਮਨਾਉਂਦਿਆਂ ਅਸੀਂ ਗੋਲਡ ਕੌਇਨ ਬਣਾਏ ਸੀ, ਅਤੇ ਉਹ ਵੀ ਸੰਗਤ ਵਿੱਚ ਅਸੀਂ ਇੱਥੇ ਦੀ ਕਮੇਟੀ ਨੂੰ ਪ੍ਰੈਜ਼ੈਂਟ ਕਰਨਾ ਚਾਹੁੰਦੇ ਹਾਂ। ਅਤੇ ਮੈਂ ਬੇਨਤੀ ਕਰਦਾ ਕਿ ਇੱਥੇ ਦੇ ਪ੍ਰਬੰਧਕ ਵੀਰ ਅੱਗੇ ਆ ਜਾਣ, ਅਤੇ ਰਾਮਗੜੀਆ ਕੌਂਸਲ UK ਦੇ ਅਫੀਸ਼ੀਅਲ ਰਾਮਗੜੀਆ ਕੌਂਸਲ ਦੇ ਅਫੀਸ਼ੀਅਲ ਪਲੀਜ਼ ਉਹ ਵੀ ਸਾਰੇ ਅੱਗੇ ਆ ਜਾਓ, ਅਤੇ ਇਹਨਾਂ ਨੂੰ ਸਾਡੇ ਪ੍ਰਧਾਨ ਜੀ ਉਹ ਪੁਸਤਕ ਭੇਟ ਕਰਨਗੇ। ਜਿੰਨੇ ਸ਼ਹੀਦ ਹੋਏ ਨੇ, ਗੁਰੂ ਹੋਏ ਨੇ, ਉਹਨਾਂ ਨੇ ਜੋ ਕੰਮ ਕੀਤੇ ਨੇ ਉਹ ਜ਼ੁਲਮ ਦੇ ਟਾਕਰੇ ਲਈ ਕੀਤੇ ਨੇ। ਉਹਨਾਂ ਦਾ ਇੱਕ ਮੁੱਖ ਉਦੇਸ਼ ਸੀ ਜੋ ਅੱਜ ਸੰਗਤ ਨਾਲ ਮੈਂ ਸਾਂਝਾ ਕਰਦਾ ਹਾਂ ਕਿ ਜੀਵਨ ਵਿੱਚ ਇਹੋ ਜਿਹੀ ਗੱਲ ਆਉਂਦੀ ਹੈ ਵੀ ਮਠਿਆਈ ਖਾਣ ਨੂੰ ਜੀ ਕਰਦਾ ਹੈ, ਤੁਹਾਨੂੰ ਮਿਲਦੀ ਨਹੀਂ। ਲੜਾਈ 'ਚ ਤੁਹਾਨੂੰ ਭੁੱਖ ਲੱਗੀ ਹੈ, ਈਵਨ ਦਾਣੇ ਖਾਣ ਨੂੰ ਨਹੀਂ, ਪਰ ਲੜਾਈ ਦਾ ਏਮ ਹੈ। ਉਸ 'ਤੇ ਜੋ ਮੁੱਖ ਵਾਕ ਮਹਾਰਾਜਾ ਜੱਸਾ ਸਿੰਘ ਜੀ ਦਾ ਹੈ ਕਿ ਕਬੂ ਕਬੂ ਬਾਜ ਹਾਥ, ਬਾਜ ਤੇ ਨਗਾਰੇ ਸਾਥ, ਕਬੂ ਤੋਂ ਪਾਏ ਪਿਆਜੇ ਬੋਝ ਸੀਸ ਸਹੀਏ, कबू कबू मेवे और मिठाई की ना रुचि होत, कभी तो एक मुट्ठी नाज की ना लइए, कभी निज द्वार पे पखारन की पीत हो, कबू तो पर द्वार आप जाए बइए, कबू ना हिम्मत विसारिए ना हरि राम, कबू बिद राम राखे तहूँ बिद रहिए। बई जिथे गुरु रखे उत्थे रहना है। सो इसे नाल दास खिमा जाचना करदा होया आप नूं 40th एनिवर्सरी ते महाराजा जस्सा सिंह रामगढ़िए दे 298वें जन्मदिन ते समूह पंथ नूं लख लख वधाई पेश करता है। कृपाल जी सिंह जी सगू अगे आ जाओ। प्रबंधक कमेटी प्रधान जी भुपिंदर सिंह जी बरमी, वाइस प्रधान जसवीर सिंह पमरा, जनरल सैकटरी सोहन सिंह सौंद, असिस्टेंट सैकटरी हरजीत सिंह जी ज्योत मोगा, खजानची हरदीप सिंह कुंदी, असिस्टेंट ट्रेजरर इंद्रजीत सिंह गाबरी।
ਸਾਡੇ ਸਤਿਕਾਰਯੋਗ ਵੀਰ ਅਜੀਤ ਸਿੰਘ ਜੀ ਜੌਲ ਜਿਨ੍ਹਾਂ ਨੇ ਦਸਤਾਰ ਤੇ ਹੋਰ ਧਾਰਮਿਕ ਪੁਸਤਕਾਂ ਗੁਰਦੁਆਰਾ ਸਾਹਿਬ ਨੂੰ ਲਈ ਲਿਆਂਦੀਆਂ ਹਨ। ਉਹ ਉਚੇਚਾ ਤੌਰ 'ਤੇ ਸਾਊਥਹੈਂਪਟਨ ਤੋਂ ਉੱਥੇ ਦੇ ਸੇਵਕ ਨੇ, ਉਹ ਵੀ ਆਏ ਨੇ, ਉਹ ਵੀ ਪੁਸਤਕ ਇਹਨਾਂ ਨੂੰ ਦਿੱਤੀਆਂ ਜਾਣਗੀਆਂ। ਅਤੇ ਇਸ ਤੋਂ ਅੱਗੇ ਚੱਲਦਿਆਂ ਮੈਂ ਹੁਣ ਬੇਨਤੀ ਕਰਦਾ ਹਾਂ ਰਾਮਗੜੀਆ ਕੌਂਸਲ ਯੂਕੇ ਦੇ ਜਨਰਲ ਸਕੱਤਰ ਰਣਵੀਰ ਸਿੰਘ ਜੀ ਵਿਰਦੀ ਉਹ ਆ ਕੇ ਆਪਣੇ ਵਿਚਾਰ ਸਾਂਝੇ ਕਰਨ। ਦਾਸ ਵੱਲੋਂ ਕੋਈ ਵੀ ਸ਼ਬਦ ਅਪਸ਼ਬਦ ਕਹਿ ਗਿਆ ਹੋਵਾਂ ਤੇ ਖਿਮਾ ਜਾਚਨਾ ਕਰਦਾ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I think everybody's been speaking in Punjabi so far mainly, and I will try to speak in English, and I'll highlight some of the history and the legacy of Maharaja Jassa Singh Ramgarhia. So I would like first of all to congratulate the managing committee for organising this event to celebrate 40th anniversary of Guru Nanak Sikh Temple, Ramgarhia Association Glasgow, and 298th birth anniversary of Maharaja Jassa Singh Ramgarhia Misl Day with members of Ramgarhia Council UK and others. Thank you for allowing me to speak on this very special occasion. First of all, let me talk about the political conditions in which Maharaja Jassa Singh Ramgarhia made his huge contribution in the 18th century in northern part of India. It was a period of political and social unrest, confusion and complete chaos. There were quick changes of authority in the region, and Punjab became battleground of a triangular struggle for power amongst the Mughal rulers of Punjab, the Afghan invaders and the emerging power of the Sikhs. The rulers considered Sikhs as a threat to their privileged position. The early part of the 18th century was a very critical time in Sikh history. Persecution had become so great that Sikhs had no chance but to leave the cities and live in the jungles to survive. It was also a time of great suffering for all people in Punjab, not only at the hands of the Mughals, but also the repeated invasions of the Afghan armies, who, taking advantage of the weakening of Mughal rule, robbed the country of food and revenue, massacred the inhabitants of whole villages, and took young girls and women into captivity. Sikh, with their spiritual chardi kala, became jungle hardened and would attack Afghan armies, release prisoners,
and retrieve these stolen goods. They slowly won the support of grateful towns and villages. Mughal administration was now only effective in cities, and the Sikhs at that time were in control of most of the villages. During this time, the Afghans and the Mughals united to exterminate the Sikhs without any success. Different groups of Sikhs, which later became known as Misls, gradually grew to a forbidden fighting force, skilled in both guerrilla warfare and in open combat. Strong, intelligent leaders emerged, and Singh Bahadur, Sardar Jassa Singh Ramgarhia became one of the most important of these. His background is linked to Sri Guru Gobind Singh Ji. His grandfather, Baba Hardas Singh Ji, had been baptized by the 10th Guru himself. He stayed with Guru Gobind Singh Ji from the beginning, and his duty was to make weapons. At that time, making weapons was a very big seva, because you can't fight without weapons, and the situation was such that the Sikhs could simply not go and purchase the weapons. The Nagri Barsha, which is shown at Anandpur Sahib, the one used by Bhai Bachittar Singh Ji to kill the elephant, was made by Bhai Hardas Singh Ji. After Guru Gobind Singh Ji demised in 1708, Bhai Hardas Singh Ji stayed with Banda Bahadur Singh and fought alongside him. In the Battle of Bajwa, he sadly died in 1716. He had a son called Gyani Bhagwan Singh Ji, who was also in the army and used to teach Gurbani, Path and Gurbani to others. He had 5 sons, and one of them was Jassa Singh. He was born on the 5th of May 1723 in a village called Ichugel. Thus, Jassa Singh inherited a glorious legacy of bravery, courage, spirit of adventure, and love for the Sikh faith. He led the Sikhs through the most difficult phase of their history, when there was a price on their heads, when becoming a Sikh was taken as courting death. He was one of the great leaders who figured out how to survive and slowly prosper against all odds and protect their newly founded religion. The Sikhs survived 2 Holocausts and emerged as leaders of Punjab, thanks to the brilliant leadership provided by Sardar Jassa Singh Ramgarhia and other Misldars. In 1746, all the Jassas were living in the jungles when the first Holocaust took place. This is known as, in Punjabi, Shota Kallukara. Nearly 10,000 Sikhs were killed by the enemy by setting the area in fire. They lit the bushes and let the Sikhs come out, and they got killed. In spite of this, the Sikhs in 1747 celebrated the Hola Mahalla at Anandpur Sahib and Vaisakhi at Amritsar. During the Hola Mahalla celebrations, Sarbat Khalsa passed 3 resolutions. One of them being that we should build a small or a large fort to protect ourselves. On the Vaisakhi day in 1747, the decision was declared that the fort should be made at Amritsar to protect the holy shrine Shri Harmandir Sahib. The fort, known as Ram Roni, named after the 4th Guru Ramdas Ji, was built using basic mud as a result of this resolution. Jassa Singh played a major part in the construction of this fort by financing and supervising it. The fort could accommodate up to 500 people. Towards the end of 1748, Mir Manu, he was the governor of Lahore, decided to attack Ramroni and ordered Adina Beg, who was the governor of Jalandhar, to send his troops to Amritsar to join the royal army in order to wipe out the Sikhs from the fort. Adina Beg did not want to confront the Sikhs, but had to follow the orders. At that time, Jassa Singh was a prominent officer in Adina Beg's army. The royal army surrounded the fort from all sides, and the battle took nearly 3 months. And the Sikhs really were suffering at that time.
Sikhs from the inside the fort sent a message to Jassa Singh that he should fight on behalf of the Sikh brothers against the Pathans. This letter changed the whole course of the battlefield. Jassa Singh joined the army, Sikh army, inside the fort and managed to save around 300 Sikhs. Jassa Singh was immediately recognized as their commander and appointed as the Kiledar, or the protector of Ramgarhia fort, which was the highest rank at the time amongst the Sikh Sardars. The fort became the residence of Jassa Singh. It was later rebuilt with bricks and renamed as Ramgarh. Jassa Singh was called Jassa Singh Ramgarhia because he was the landlord and resided in the Ramgarhia fort. This fort was attacked several times by the enemy, but rebuilt stronger and robust each time. To him, the fort was a symbol of Sikh courage, and it was a pride for them. The followers came to be known as Ramgarhias. Most of them were technical, that is, they could erect buildings, make weapons, and fight the enemy. These were assets to a group of people living for their survival. They all felt pride in being called Ramgarhias because they earned it by maintaining the existence and honor of one and only symbol Sikh power at the most critical period in history. Ramgarhia Sikhs must clearly understand that the word Ramgarhia is not their caste. It is their proud heritage acquired by their forefathers by sacrificing their valuable lives during the times of the Mughals. In those times, Sikhs fought, lived together, cooked together, and treated one another as members of one family. They constantly attacked the Mughals and Afghan armies, and they succeeded in keeping the Khalsa flame alive with their resistance. There are many examples of Jassa Singh's courage in the battlefield. Even the Afghans acknowledged that he fought like a lion. He was always kind and generous to those who sought his help, like rescuing a Brahmin daughter after she had been abducted by Muslim soldiers, helping others who had their property seized. He also, along with Jassa Singh Ahluwalia, freed more than 20,000 young Hindu women from Afghans who were being taken to harams and bazaars of Kabul, Baghdad, and Basra. When Abdali's second invasion took place, Jassa Singh's forces, along with other Sikhs, were deployed in and around Jammu and Pathankot to fight Abdali's army to recover robbed goods. His 5,000 cavalrymen fought Afghanis through guerrilla tactics to such an extent that Abdali lost more soldiers to Sikhs in this type of warfare than in the battle with the Marathas. The following year, Abdali returned to Punjab, vowing to punish the Sikhs. Mughals at this time were under his protection, and small Nawabs all over the Punjab helped Abdali to surround the Sikhs. In a single day of the battle, the heavily outnumbered Sikhs lost 30 to 40,000 lives. That's in a single day, in what became known as the Great Holocaust of Badda Kalukara. Amazingly, despite this huge setback, resilient Sikhs came back even stronger. Jassa Singh Ramgarhia Misl had played a major part in this struggle. So great was their power, the Sikhs captured major part of Punjab and proclaimed Lahore as their capital. At the suggestion of Maharaja Jassa Singh Ramgarhia, they minted their own coins in Lahore for the first time in Punjab. He also conquered Noor and brought the bricks from its famous Sarai, which was a rest house, to Tarn Taran to be used in the construction of the Gurdwara and Sarovar, thereby fulfilling the prophecy of Guru Arjan Dev Ji. A Sikh of mine would bring these bricks back for the construction of the Sarovar. Maharaja Jassa Singh also made Shri Hargobindpur as his capital because that was central towards the area he was ruling. An area with an income of 20 to 25 lakh rupees was under his control, and now he had between 10,000 to 10,000 to 1,200 cavalrymen. In 1768, all Sikh Sardars like Sardar Baghel Singh
Maharaja Jassa Singh Ramgarhia, Maharaja Jassa Singh Ahluwalia, all invaded Delhi and defeated Shah Alam. And both Maharaja Jassa Singh Ramgarhia and Jassa Singh Ahluwalia went inside the Red Fort. Maharaja Jassa Singh Ramgarhia pulled out the crowning seat called the Taj Poshi. It's also known as Takht-e-Push, on which Mughal coronation ceremonies were held, and brought it to the Amritsar with chains. It is now placed in the Ramgarhia Bunga and is still there for everyone to see. This is in the Amritsar. When you actually go in there, it's on the eastern side when you do a Prakarma, and you can actually see it, it's there. The crowning seat actually is a piece of marble block measuring 6 foot 3 inches long, 4 foot in width, and 9 inches in height. 4 foot 6 inches actually, it's wide. Maharaja Jassa Singh again invaded Delhi, hoisted the Kesari Sikh flag on the Red Fort and brought 4 cannons out. He also renovated Gurdwaras like Seesganj, Rakabganj in Delhi. Another important event which took place in Delhi was that Maharaja was informed of the remains of the 9th Guru Tegh Bahadur Ji. They were in the custody of Nagina Shah, the grandson of Lakhi Shah Labana, who cremated the Guru by placing the body in his house and setting it on fire, in spite of the Mughal government's challenge not to even touch the beheaded body. The Maharaja possessed cremation remains from Nagina Shah and disposed of them according to Sikh rites in the river Ganga at Hardapur while returning from Punjab. Maharaja Jassa Singh Ramgarhia was the leader of Ramgarhia Misl. He became the supreme head of 360 fortresses with 18,000 soldiers and 10,000 cavalry men during his life, and the remains of some of the forts can still be witnessed in Punjab at Batala, Singhpura, Miani, and Hargobindpur. From an ordinary soldier, he became the first Sikh Maharaja of Punjab, with annual revenue in his most prime was in excess of 37 lakh rupees. He extended his kingdom beyond Punjab, and several hilly Rajas paid him annual tribute. At one time, the area covered by Ramgarhia Misl stood at about 300 miles long and 175 miles wide. Maharaja Jassa Singh passed away in April 1803 at a ripe age of 80. During his long life, he saw much action and led Sikhs through this most difficult century to become master of Punjab and provider, and proved a forerunner of Ranjit Singh as a military leader, a statesman, and as a ruler. He was an intelligent, morally upright, and deeply religious person who laid emphasis on spiritual, physical, and moral development of individuals. He had great faith in God and frequently used to sing the following poem, which is translated in English as such: "Let us not lose courage or remembrance of God. As God keeps us, so shall we live." Maharaja Jassa Singh Ramgarhia biography encourages the belief and doctrine of determination, devotion, achievements, and hard workmanship. We and our future generation need to reflect on these as a guidance to improve our character and lives. Looking back at the history, we should be proud of how our brave ancestor, led by brilliant journal and tacticians like Sardar Jassa Singh Ramgarhia, helped a small community take combined might of Afghans and Mughals. We should be inspired by this history and the exploits of brave Sikhs, that we should also look to chronic weaknesses to even greater success, particularly traditional suspicion and lack of unity. We should follow one concept, Guru Manyo Granth. Today, we are here to honor the memory of Sardar Jassa Singh Ramgarhia and his contribution, and that of others who did so much for our community. Let his universal outlook be a torch for all of us to lead better and more worthwhile lives and take pride in being Ramgarhia. For it is a title earned by our ancestors with hard struggle and self-sacrifice. Let us at least try to act on the principles for which Jassa Singh devoted his whole life. Waheguru Ji Ka Khalsa, Waheguru Ji Ki Fateh. I'm sorry if I've taken a bit longer to
express my thoughts. Thank you. ਸਕੱਤਰ ਰਣਵੀਰ ਸਿੰਘ ਜੀ ਵਿਰਦੀ, ਮੈਂ ਬੇਨਤੀ ਕਰਾਂ ਜਸਵਿੰਦਰ ਕੌਰ ਜੀ ਵਿਰਦੀ ਇੱਥੇ ਨਾਲ ਆ ਜਾਣ। ਜਸਵਿੰਦਰ ਕੌਰ ਜੀ ਵਿਰਦੀ। ਇਸ ਤੋਂ ਅੱਗੇ ਮੈਂ ਬੇਨਤੀ ਕਰਦਾ ਹਾਂ ਨਰਿੰਦਰਜੀਤ ਸਿੰਘ ਜੀ ਊਪੀ, ਉਹ ਅੱਗੇ ਆ ਜਾਣ ਅਤੇ ਆਪਣੇ ਵਿਚਾਰ ਸੰਗਤਾਂ ਨਾਲ ਸਾਂਝੇ ਕਰਨ। ਜਸਵਿੰਦਰ ਕੌਰ ਜੀ ਬਿਰਦੀ। ਜਸਵਿੰਦਰ ਕੌਰ ਜੀ ਬਿਰਦੀ ਅੱਗੇ ਆ ਜਾਣ। ਬੋਲੇ ਸੋ ਨਿਹਾਲ। ਆਓ ਕੈਨੇਡਾ ਟੂਰ ਜਾਣਾ ਸੀ, ਉਸ ਮੌਕੇ ਲਈ ਲਿਖੀ ਗਈ ਹੈ। ਜੈਤੇਜ ਸਿੰਘ ਜੀ ਅਨੰਤ ਇੱਕ ਬੜੇ ਹੀ ਮਸ਼ਹੂਰ ਰਾਈਟਰ ਨੇ ਜਿਨ੍ਹਾਂ ਨੇ ਪੰਥ ਨੂੰ ਬੜੀਆਂ ਪੁਸਤਕਾਂ ਦਿੱਤੀਆਂ ਨੇ। ਔਨ ਬਿਹਾਫ ਆਫ ਰਾਮਗੜੀਆ ਕੌਂਸਲ UK ਮੈਂ ਕੰਗ੍ਰੈਚੂਲੇਟ ਟੂ ਜੈਤੇਜ ਸਿੰਘ ਜੀ ਅਨੰਤ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੈ। ਆਓ ਸੁਣੀਏ ਨਰਿੰਦਰਜੀਤ ਸਿੰਘ ਜੀ ਊਬੀ। ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਫਤਿਹ ਸਾਂਝੇ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। It gives me a great pleasure, not just a pleasure, it's a privilege to be here part of the Misl Day and the 40th anniversary of this Guru Kar. I'd like to congratulate the committee for doing such a wonderful job. But at the same time, my colleague Ranbir Singh already given you quite an outset on the history of Maharaja Jassa Singh Ramgarhia. It's said, history must be repeated, so I'll probably repeat a lot of the things that he already said. I apologize that in the beginning for that. But there is a saying, एक वो होते हैं जो ज़माने के साथ साथ बदलते हैं, एक वो होते हैं जो ज़माने को बदल देते हैं. There's a saying that there are those who change with the world, but there are those who change the world itself, and that is Maharaja Jassa Singh Ramgarhia, who made a tremendous change within the Sikh Panth. And I like to say Ramgarhia, as has been said, is not a caste. It is Ramgarhia is a honor that's been bestowed on the Sikhs, and it's been the part of everybody's been part of that Ramgarhia Qawm itself. So Satsang ji, what I'll do is I'll leave a part of the history which Ranbir Singh has already shared with us. I'm just going to go to some of the main events that Maharaja Jassa Singh Ramgarhia has given to us and how he's been gone forward within the Panth itself. So in 1938, when Nadir Shah attacked Punjab, the ruler of Punjab, Zakriya Khan, decided to make up with the Sikhs to fight against Nadir Shah, and with their help he went forward. In return, he offered some areas from his ruler to the owner, the Sikhs, to give them the areas from which he accepted with the Khalsa Panth itself. So most of the Sikh warriors got enrolled into the Zakriya Khan side, along with the Gyani Bhagwan Singh Ji and Jassa Singh Ramgarhia. At the time, he wasn't known as Ramgarhia, but Jassa Singh only. So Nadir Shah and Zakriya Khan forces fought with both Gyani Bhagwan Singh Ji and Jassa Singh with great bravery and won battles, but at the cost of loss of his father, Gyani Bhagwan Singh Ji. Jassa Singh Ji was about 15 years old then, and Zakriya Khan was very much impressed with his bravery and the fighting skills of this young man. Zakriya Khan gave 5 villages to Jassa Singh and made him a Risaldar, who was quite an important presence at the time. So this started Jassa Singh's political career by administrating the villages and other land area which was efficiently under his control at that time. Zakriya Khan died in 1745. Both his sons started fighting with each other for the seat of power. This feud gave Sikhs an opportunity to increase their strength and power. The Sikhs started celebrating functions at the Anandpur Sahib and Amritsar in huge numbers, with discussions of security arrangements and other well-being of the Sikhs for the future.
During Vaisakhi celebration in Amritsar in 1747, it was suggested to make fort at Amritsar for the protection of our spiritual and most revered place at Golden Temple. This proposal was unanimously accepted, and it was decided to build the fort and name it Ramroni after the name of Shri Guru Ram Das Ji, founder of the Amritsar city and Harmandir Sahib. Jassa Singh Ji was in the forefront in making this Ramroni fort. After Zakariya Khan, Mir Mannu was the Mughal general of the Punjab, and Mir Mannu felt threatened by the Sikhs of the increasing power and the presence of the presence in the Punjab, and took it as a sign of danger to his authority and ordered the killings of the Sikhs wherever they may be. So the Sikhs had no option but to take shelter in the jungles, in the hilly areas as before, and Amritsar Sikh went to the Jalandhar where Adina Beg was ruling. So he took over the Jalandhar district at the time. Mir Mannu sent orders to the Adina Beg also to finish the Sikhs. Adina Beg was a very wise ruler and safeguarded the Sikhs for his own benefits. Adina had a kind of a secret pact with them at the time. However, this didn't really last too long. But during the time of the Mughal forces surrounding the Ramroni fort, which remained under the siege for many months, the forces were now in a very critical condition. But Jassa Singh decided to help the brethren at the Ramroni and save the Sikhs from the Mughals at the time. So he went inside the Ramroni with all the forces and started fighting against the Mughal forces. This created a great discouragement in the Mughal forces, and they withdrew. Now, once again, Jassa Singh Ramgarhia was in the forefront of what was given the great respect and the honor by all Sikhs and also the Mughals after this event. He was given the charge and control of Ramroni. Jassa Singh then decided to fortify and solidify Ramroni fort to keep a large number of forces in it, and renamed it Ramgarh Fort. Now, nobody started calling him as Ramgarhia from there on. As I said before, the word Ramgarhia is not a caste. It's a honor that's been bestowed on the Sikhs and to the Sikh Panth itself. So all the Sikhs inside the Ramgarhia fort felt very proud calling themselves Ramgarhia. So as I explained, it wasn't simply just, as we talked about earlier, the doers, but it was everybody else who was involved with the within the Ramgarhia, in the Ramgarh fort. They were all called Ramgarhia, and they were very proud of that honor that was bestowed on them. In 1762 to 1764, Ahmad Shah Abdali made many attacks on the Sikhs. The Sikh forces then started guerrilla wars under the command of Jassa Singh Ramgarhia. And I think, as Ranbir Singh has explained, from there on, the Ramgarhia Misl excelled, and they took over the Delhi fort and a lot of other fights thereafter. So it is, as have been explained already, we are proud to be Ramgarhias, and we are one of the Misls who then, at the time of Ranjit Singh, went forward to have a big empire. And I think that's all goes back to the teachings of our gurus and how we've been taken and learned that aspect of life through the Sikhi itself. And that is what we are trying to promote here today, that Sikhi is not simply a kind of a religion, but it is a way of life, and excelling your life to be a better person going forward. And that's the examples that you see, not in just Scotland, but in all of this UK and all over the world. And then you can see the work that's been done by the Sikhs.
And as part of Sikhs, the Ramgarhias have been the forefront of all of that. So I'd like to thank, as I said, the committee here today, and I'd like to thank everybody for attending on behalf of the Ramgarhia Council UK, and hopefully we can go forward and do a lot more functions and other events that we tend to do in the as we've done in the past and the future as well. So I won't take any more of your time. I know a lot of people have a lot more to say from here on. So Waheguru Ji Ka Khalsa, Waheguru Ji Ki Fateh. ਇਹ ਸਨ ਰਾਮਗੜੀਆ ਕੌਂਸਲ ਯੂਕੇ ਦੇ ਅਸਿਸਟੈਂਟ ਜਨਰਲ ਸੈਕਟਰੀ। ਧੰਨਵਾਦ ਹੈ ਇਹਨਾਂ ਦਾ। ਨਰਿੰਦਰਜੀਤ ਸਿੰਘ ਜੀ ਉਬੇ ਪਲੀਜ਼ ਇੱਥੇ ਸਟੇਜ ਦੇ ਲਾਗੇ ਰਹੋ। ਮੈਂ ਭੈਣ ਜੀ ਲਖਵਿੰਦਰ ਕੌਰ ਉਬੀ ਹੋਰਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਇੱਧਰ ਆ ਜਾਣ। ਨਿੱਜਰ ਸਾਹਿਬ, ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ 2 ਮਿੰਟ ਦੇਵਾਂ, ਪਲੀਜ਼ ਕਿਰਪਾਲ ਸਿੰਘ ਜੀ ਸਗੂ 2 ਮਿੰਟ, ਉਹਨਾਂ ਤੋਂ ਬਾਅਦ ਆਪਣੇ ਜਗਤਾਰ ਸਿੰਘ ਜੀ ਨਿੱਜਰ ਹੋਣੇ ਆਉਣਗੇ। ਪਹਿਲੇ ਕਿਰਪਾਲ ਸਿੰਘ ਜੀ ਸਗੂ 2 ਮਿੰਟ ਲਈ ਆਪ ਸੰਗਤਾਂ ਦੇ ਦਰਸ਼ਨ ਕਰਨਗੇ। ਬਹੁਤਾ ਲੰਮਾ ਸਮਾਂ ਨਹੀਂ ਹੈ ਹੁਣ। ਕਿਰਪਾਲ ਸਿੰਘ ਜੀ ਸਗੂ ਸਾਡੇ ਰਾਮਗੜੀਆ ਕੌਂਸਲ ਯੂਕੇ ਦੇ ਪ੍ਰਧਾਨ ਪਿਛਲੀ ਵਾਰੀ ਸੀ ਅਤੇ ਰਾਮਗੜੀਆ ਗੁਰਦੁਆਰਾ ਲਿਸਟ ਦੇ ਜਨਰਲ ਸਕੱਤਰ ਨੇ, ਕੌਮ ਦੇ ਮਹਾਨ ਸੇਵਾਦਾਰ ਨੇ। ਆਓ ਇਹਨਾਂ ਦੇ 2 ਮਿੰਟ ਹੀ ਆਪਾਂ ਵਿਚਾਰ ਸੁਣੀਏ ਅਤੇ ਹਾਜ਼ਰੀ ਜ਼ਰੂਰ ਲਾਉਣ। ਥੈਂਕ ਯੂ। ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਗੁਰੂਆਂ ਦੀ ਬਖਸ਼ੀ ਹੋਈ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਪਤਾ ਹੈ ਕਿ ਸਮਾਂ ਕਾਫੀ ਹੋ ਚੁੱਕਾ ਹੈ ਅਤੇ ਸਾਡੇ ਵੀਰਾਂ ਨੇ ਆਪਣੇ ਵਿਚਾਰ ਆਪ ਜੀ ਨੂੰ ਸਰਵਣ ਕਰਵਾਏ ਹਨ। I would like to take this opportunity, first of all, to congratulate Guru Nanak Gurdwara Glasgow on their 40th anniversary, and at the same time the celebration of Maharaja Jassa Singh Ramgarhia Misl Day in Glasgow. We've done this in Kenya. We were going to do it in Canada last year, but we didn't have because of the COVID, we couldn't do it. But it is sometimes the things that go on the background are unnoticed. For example, to set up this trip, even though we come from the Midland or England, but it has taken a lot of organization to do this. I thank Rajinder Singh ji, the current president of Ramgarhia Council UK, Virdi Saab, Pamra Saab, Narinder Singh, and other people, Jutla Saab, and the whole of the team that have worked tirelessly to put the whole thing together. I would like to thank them from the bottom of my heart and from the organization itself. And I would like to congratulate the Gurdwara Sahib on their 40th anniversary personally from myself and Ramgarhia Board Leicester, from where we come, and my Assistant General Secretary Hindpal Singh Kundra, who is here as well. I hope he will get an opportunity to thank you all in person. And it's very, very difficult to put everything together, and I really congratulate the whole thing that they've done a fantastic job, and I wish them all the best in future so that they can carry on this good work. And I like to congratulate the people of Scotland. I've been there before, but we were pleasantly surprised when we went through Edinburgh, how clean the city is. You know, maybe we only went to those parts, but I don't know. But Scotland is beautiful, honestly. People are fantastic. And at the same time, I would like to thank SIKH Channel, who have made an effort to come and present this, record the whole program, and they will be transmitting on SIKH Channel at a near future. So all I would like to say is thank you very much. ਮੈਂ ਭਮਰਾ ਸਾਹਿਬ ਜੀ ਦਾ ਅਤੇ ਜੋ ਇੱਥੇ ਦੀ ਮੈਨੇਜਮੈਂਟ ਕਮੇਟੀ ਆ ਉਹਨਾਂ ਦਾ ਹਾਰਦਿਕ ਧੰਨਵਾਦੀ ਹਾਂ, ਜਿਨ੍ਹਾਂ ਨੇ ਦਾਸ ਨੂੰ ਕੁਝ ਮਿੰਟਾਂ ਵਾਸਤੇ ਆਪ ਜੀ ਨੂੰ ਸੰਬੋਧਨ ਹੋਣ ਦਾ ਮੌਕਾ ਦਿੱਤਾ ਗਿਆ ਹੈ।
ਸੋ ਆਓ ਅਖੀਰ ਵਿੱਚ ਆਪਾਂ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੇ ਕਿਸੇ ਦਾ ਨਾਂ ਭੁੱਲ ਗਿਆ ਹੋਵੇ ਤਾਂ ਦਾਸ ਖਿਮਾ ਦਾ ਜਾਚਕ ਹੈ। ਪਿੱਛੇ ਸਰਦਾਰ ਜੂਤਲਾ ਸਾਹਿਬ, ਹਰਜਿੰਦਰ ਸਿੰਘ ਜੀ ਹੁਣ ਬੈਠੇ ਹਨ, ਅਤੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਕਿਰਪਾਲ ਸਿੰਘ ਜੀ ਸੱਗੂ। ਮੈਂ ਬੇਨਤੀ ਕਰਦਾ ਦਵਿੰਦਰ ਕੌਰ ਸੱਗੂ ਇੱਥੇ ਆ ਜਾਣ ਅਤੇ ਉਹਨਾਂ ਨੂੰ ਸਰੋਪਾ ਉਹ ਦਿੱਤਾ ਜਾਏਗਾ। ਹੁਣ ਨਿੱਜਰ ਸਾਹਿਬ ਆਪਣੇ ਸਿੱਖ ਚੈਨਲ ਵਾਲੇ, ਉਹਨਾਂ ਨੇ ਕਿਸੇ ਜ਼ਰੂਰੀ ਕੰਮ ਜਾਣਾ ਹੈ, ਸਿਰਫ 1 ਮਿੰਟ ਲਈ ਉਹ ਸੰਗਤਾਂ ਦੀ ਹਾਜ਼ਰੀ ਲਵਾਉਣਗੇ। ਆਓ ਜਗਤਾਰ ਸਿੰਘ ਜੀ ਨਿੱਜਰ ਪਲੀਜ਼। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਗੁਰਦੁਆਰਾ ਸਿੱਖ ਟੈਂਪਲ ਰਾਮਗੜੀਆ ਐਸੋਸੀਏਸ਼ਨ ਦੀ 40ਵੀਂ ਵਰ੍ਹੇਗੰਢ ਅਤੇ ਪੰਥ ਦੇ ਮਹਾਨ ਸਪੂਤ ਮਹਾਨ ਜਰਨੈਲ ਤੜਕ ਜਰਨੈਲ ਸਰਦਾਰ ਜੱਸਾ ਸਿੰਘ ਜੀ ਰਾਮਗੜੀਆ ਦਾ 298 ਜਨਮ ਦਿਨ ਮਨਾ ਰਹੀ ਗੁਰੂ ਸਾਧ ਸੰਗਤ ਜੀ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਬੜਾ ਵਧੀਆ ਢੰਗ ਦੇ ਨਾਲ ਡਿਟੇਲ ਦੇ ਵਿੱਚ ਸਰਦਾਰ ਜੱਸਾ ਸਿੰਘ ਜੀ ਰਾਮਗੜੀਆ ਦੇ ਬਾਰੇ ਦੱਸਿਆ। ਜੇ ਆਪਾਂ ਗੱਲ ਕਰੀਏ ਕਿ ਆਪਾਂ ਸਿੱਖ ਕੌਮ ਨੇ ਜੋ ਕੰਮ ਕੀਤੇ ਦੱਸ ਨਹੀਂ ਸਕਦੇ। ਗੁਰਬਾਣੀ ਕਹਿੰਦੀ ਆ, ਇੱਕ ਦੂਜੀ ਪੋ ਲੱਖ ਹੋਵੇ, ਲੱਖ ਹੋਵੇ ਲੱਖ 20, ਲੱਖ ਲੱਖ ਗੇੜਾ ਆਖੀਏ ਇੱਕ ਨਾਮ ਜਗਦੀਸ਼। ਲੱਖਾਂ ਕਰੋੜਾਂ ਜ਼ਬਾਨਾਂ ਗੁਰੂ ਨਾਨਕ ਬਾਜਾਂ ਵਾਲੇ ਦੀ ਮਹਿਮਾ ਨਹੀਂ ਗਾ ਸਕਦੀਆਂ। ਗੁਰੂ ਪਿਆਰੋ, ਕਿੱਡੇ ਤਕੜੇ ਕੰਮ ਕੀਤੇ ਆ। ਚਮਕੌਰ ਦੀ ਕੱਚੀ ਗੜੀ, ਇੱਕ ਬੰਨੇ 20 ਲੱਖ, ਇੱਕ ਬੰਨੇ 40 ਸਿੰਘ। ਉਸੇ ਇਤਿਹਾਸ ਨੂੰ ਦੜਾਇਆ 84 ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਨਾਲ, ਉਹ ਵੀ 100 ਸਿੱਖ। ਇੱਕ ਬੰਨੇ ਇੰਡੀਆ ਦੀ ਉਹ ਫੌਜ ਜਿਹੜੀ ਆਪਣੇ ਆਪ ਨੂੰ ਕਹਿੰਦੀ ਘਮਾਉਂਦੀ ਆ। ਗੁਰੂ ਪਿਆਰਿਓ, ਇੱਥੇ ਹੀ ਬਸ ਨਹੀਂ, ਆਪਾਂ ਕੀ ਵੇਖ ਰਹੇ ਅਫਗਾਨਿਸਤਾਨ ਦੇ ਵਿੱਚ ਕੀ ਹੋ ਰਿਹਾ ਹੁਣ ਤੱਕ, ਉਹਨੂੰ ਜਿੱਤਿਆ ਨਹੀਂ ਜਾ ਸਕਿਆ। ਅਮਰੀਕਾ ਨੇ ਅੱਡੀ ਚੋਟੀ ਦਾ ਜ਼ੋਰ ਲਾ ਲਿਆ, ਪੈਰ ਦੇ ਗੂਠੇ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ। ਰਸ਼ੀਆ ਨੇ ਜ਼ੋਰ ਲਾ ਲਿਆ, ਰਸ਼ੀਆ ਨੇ 50% ਫੌਜਾਂ ਆਪਣੀਆਂ ਮਰਵਾ ਲਈਆਂ ਉੱਥੇ। ਨਾਟੋ ਨੇ ਸਾਰੇ ਅਮਰੀਕਾ ਨਾਲ ਰਲ ਕੇ ਗੁਰੂ ਪਿਆਰੋ 12-13 ਹਜ਼ਾਰ ਆਪਣੀਆਂ ਫੌਜਾਂ ਉੱਥੇ ਮਰਵਾ ਲਈਆਂ। ਹਾਰ ਕੇ ਉੱਥੋਂ ਨਿਕਲਣਾ ਪਿਆ, ਅਤੇ ਉੱਥੇ ਦੀ ਜੋ ਸਥਿਤੀ ਤੁਹਾਡੇ ਸਾਹਮਣੇ ਆ। ਉੱਥੇ ਕਿੰਨੇ ਜਿੱਤਿਆ? ਸਰਦਾਰ ਹਰੀ ਸਿੰਘ, ਮਹਾਰਾਜਾ ਰਣਜੀਤ ਸਿੰਘ, ਜੱਸਾ ਸਿੰਘ ਰਾਮਗੜੀਆ ਹੋਣਾ ਉੱਥੇ ਝੰਡੇ ਚੜਾਤੇ ਗੁਰੂ ਪਿਆਰਿਓ, ਜਿਹਨੂੰ ਅੱਜ ਤੱਕ ਕੋਈ ਨਹੀਂ ਜਿੱਤ ਸਕਿਆ। ਉਹਨੂੰ ਇਹ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੇ ਸਿੱਖ ਜਿੱਤਿਆ। ਇੱਥੇ ਹੀ ਬਸ ਨਹੀਂ, ਆਪਾਂ ਪ੍ਰਚਾਰ ਸੁਣੀ ਜਾਂਦੇ, ਇਹਨੂੰ ਮਨ 'ਚ ਵਿਚਾਰਿਆ ਕਰੋ। ਛੋਟੀ ਜਿਹੀ ਗੱਲ ਨਹੀਂ, ਜਿਹਨੂੰ ਆਪਾਂ ਤਖਤ ਕਹਿੰਦੇ ਹਾਂ ਦਿੱਲੀ ਦਾ, ਜਿਹੜਾ ਅੱਜ ਤੱਕ ਕਿਸਾਨਾਂ ਨੂੰ ਆਪਣਾ ਬਣਦਾ ਹੱਕ ਨਹੀਂ ਦੇ ਰਿਹਾ, ਜਿਹੜਾ ਆਪ ਭੁੱਖਾਰੀ ਦਾ ਢਿੱਡ ਭਰਦਾ ਸਾਰੀ ਦੁਨੀਆ ਦਾ। ਉਹ ਤਖਤ ਜਿੱਥੇ ਫੈਸਲੇ ਹੁੰਦੇ ਸੀ, ਜੱਸਾ ਸਿੰਘ ਰਾਮਗੜੀਆ, ਜੱਸਾ ਸਿੰਘ ਆਲੂ ਵਾਲੀਆਂ ਹੋਰ ਯੋਧਿਆਂ ਨੇ ਉਹਨੂੰ ਪੁੱਟ ਕੇ ਅੰਮ੍ਰਿਤਸਰ ਲਿਆਂਦਾ। ਅੱਜ ਵੀ ਉੱਥੇ ਤੁਸੀਂ ਵੇਖ ਸਕਦੇ ਜੇ। ਗੁਰੂ ਪਿਆਰਿਓ, ਇੱਦਾਂ ਦੇਸ਼ਾਂ ਦੇ ਵਿੱਚ ਵੀ ਜੋ ਕੰਮ ਕੀਤਾ ਵਾ ਸਿੱਖਾਂ ਨੇ, ਇੱਥੇ ਗੁਰੂ ਪਿਆਰਿਓ ਨਿਸ਼ਾਨ ਸਾਹਿਬ ਝੂਲ ਰਹੇ ਆ। ਵੇਖੋ ਕਵਿੰਟਰੀ ਦੇ ਵਿੱਚ ਆਪਣੀ ਕਮਿਊਨਿਟੀ ਨੇ 1999 ਦੇ ਵਿੱਚ ਚੌਂਕ ਦੇ ਵਿੱਚ ਜਿਹੜਾ ਵਾ ਉੱਥੇ ਖੰਡੇ ਵਾਲੇ ਚੌਂਕ ਬਣਾ ਦਿੱਤੇ ਆ। ਮੈਨੂੰ ਜਾਣ ਦਾ ਮੌਕਾ ਮਿਲਦਾ, ਤਕਰੀਬਨ 10-11 ਸਾਲ ਹੋ ਗਏ। ਹਰ ਹਫ਼ਤੇ ਦੁਨੀਆ ਭਰ ਦੇ ਵਿੱਚ, ਉੱਥੇ ਕੈਨੇਡਾ ਦੇ ਵਿੱਚ ਵੀ ਗੁਰੂ ਪਿਆਰਿਓ ਰਾਮਗੜੀਆ ਬੜੀ ਤਗੜੀ ਕਮਿਊਨਿਟੀ ਆ, ਉਹਨਾਂ ਨਾਲ ਵੀ ਮੌਕਾ ਮਿਲਦਾ। ਮੇਰੇ ਨਾਲ ਸਾਂਭੀ ਸਾਹਿਬ ਜੀ ਆਏ ਆ, ਜਿਹੜੇ ਕਿ ਕੌਂਸਲਰ ਰਹੇ ਆ, 2 ਵਾਰੀ MP ਦੀ ਸੀਟ 'ਤੇ ਲੜੇ ਵੀ ਆ। ਇਸ ਵੇਲੇ ਜਨਰਲ ਸਕੱਤਰ ਆ ਰਾਮਗੜੀਆ ਗੁਰਦੁਆਰੇ ਦੇ। ਗੁਰੂ ਪਿਆਰਿਓ, ਬਲ ਸਾਹਿਬ ਨੇ ਵੀ ਆਉਣਾ ਸੀ, ਕਿਉਂਕਿ ਬੜੇ ਰੁਝੇਵੇਂ ਅੱਜ ਜਿਸ ਤਰ੍ਹਾਂ 40ਵੀਂ ਵਰ੍ਹੇਗੰਢ ਆਪਾਂ ਮਨਾ ਰਹੇ ਹਾਂ ਗੁਰਦੁਆਰਾ ਇੱਥੇ ਗਲਾਸਗੋ ਵਿਖੇ। ਅੱਜ 60ਵੀਂ ਵਰ੍ਹੇਗੰਢ ਗੁਰਦੁਆਰਾ ਗੁਰੂ ਨਾਨਕ ਸਮੈਦਕ ਦੀ 60ਵੀਂ ਵਰ੍ਹੇਗੰਢ ਆ। ਗੁਰੂ ਪਿਆਰਿਓ, ਉੱਥੇ ਬਲ ਸਾਹਿਬ ਸਾਰੀ ਟੀਮ ਨੂੰ ਲੈ ਕੇ ਆ। ਸਿੱਖ ਚੈਨਲ ਬੜੀਆਂ ਸੇਵਾਵਾਂ ਨਿਭਾ ਰਿਹਾ। ਅੱਜ ਹੀ ਇੱਕ ਗੁਰਦੁਆਰਾ ਆਸਟ੍ਰੇਲੀਆ ਦੇ ਵਿੱਚ ਗਰਾਸ ਖੁੱਲ੍ਹ ਰਿਹਾ, ਉੱਥੇ ਵੀ ਸਾਡੀਆਂ ਸਿੱਖ ਚੈਨਲ ਦੀਆਂ ਟੀਮਾਂ, ਕੈਨੇਡਾ 'ਚ ਵੀ ਸਿੱਖ ਚੈਨਲ ਦੀਆਂ ਟੀਮਾਂ। ਗੁਰੂ ਪਿਆਰਿਓ, ਇਹ ਇੱਕ ਤੁਹਾਡੀ ਦੇਣ ਆ। ਸਿੱਖ ਚੈਨਲ ਪਹਿਲਾ ਚੈਨਲ ਆ। ਸਾਰੇ ਚੈਨਲ ਧੰਨਤਾ ਦੇ ਯੁੱਗ। ਜੇ ਮੈਂ ਆਖਾਂ ਮੈਂ ਬੜਾ ਤਗੜਾ ਬੁਲਾਰਾਂ ਤੇ ਇਹਦਾ ਮਤਲਬ ਦੂਜੇ ਮਾੜੇ ਸੀ, ਸਾਰੇ ਚੰਗੇ ਆ। ਸਿੱਖ ਚੈਨਲ ਪਹਿਲਾ ਚੈਨਲ ਆ ਦੁਨੀਆ ਦੇ ਵਿੱਚ ਸਿੱਖਾਂ ਦਾ। ਗੁਰੂ ਪਿਆਰਿਓ, ਔਰ ਜਿੰਨੇ ਹਰ ਇੱਕ ਨੇ ਵੇਖੋ ਹੁਣ ਗੁਰਦੁਆਰਾ ਰਾਮਗੜੀਆ ਸਿੱਖ ਐਸੋਸੀਏਸ਼ਨ ਨੇ ਕਿੰਨਾ ਵੱਡਾ ਉਪਰਾਲਾ ਕੀਤਾ। ਮੈਂ ਤੁਹਾਡੇ ਕੋਲ ਪੁੱਛਦਾ ਕਿ ਜੇ ਸਿੱਖ ਚੈਨਲ ਨਾ ਇੱਥੇ ਹੋਵੇ ਤਾਂ ਇਹਦੀ ਆਵਾਜ਼ ਕਿੱਦਾਂ ਬਾਹਰ ਜਾਵੇ। ਅੱਜ ਇੱਥੇ ਕਿੰਨੇ ਬੁਲਾਰੇ ਬੋਲੇ ਆ, ਦੁਨੀਆ 'ਚ ਵੇਖਣ ਡੇ ਆ ਕਿ ਗੁਰਦੁਆਰਾ ਸਿੱਖ ਟੈਂਪਲ ਰਾਮਗੜੀਆ ਐਸੋਸੀਏਸ਼ਨ ਨੇ 40ਵੀਂ ਵਰ੍ਹੇਗੰਢ ਮਨਾਈ ਆ। ਸਿੱਖ ਚੈਨਲ ਦੀ ਬੜੀ ਵੱਡੀ ਦੇਣ ਆ। ਦਾਸ ਵੀ 4 ਮਹੀਨੇ ਦਿੱਲੀ ਲਾ ਕੇ ਆ ਕਿਸਾਨਾਂ ਦੇ ਮੋਰਚੇ 'ਤੇ। ਗੁਰੂ ਪਿਆਰਿਓ, ਤੁਸੀਂ ਬੜਾ ਸਪੋਰਟ ਕੀਤੀ ਉੱਥੇ। ਅਖੀਰ ਦੇ ਵਿੱਚ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਵਾਂ ਗੁਰੂ ਪਿਆਰਿਓ, ਕਿ ਪਰਸੋਂ ਫੋਨ ਆਇਆ ਸੀ ਇੱਕ ਹਰਿਆਣੇ ਤੋਂ
ਹਿਸਾਰ ਤੋਂ ਮੈਂ ਸਟੂਡੀਓ ਵਿੱਚ ਸਾਡੀ ਟੀਮ ਸੀ। ਉਹ ਕਹਿੰਦੇ ਸੀ ਕਿ ਅਸੀਂ ਕੁੜੀ ਦਾ ਵਿਆਹ ਕੀਤਾ ਵਾ 2018 ਦੇ ਵਿੱਚ 2.5 ਲੱਖ ਰੁਪਈਆ ਲੱਗਾ, ਉਹਨੂੰ ਵਿਆਜ ਪੈ ਕੇ ਅੱਜ 8 ਲੱਖ ਰੁਪਈਆ ਹੋ ਗਿਆ ਔਰ ਅਸੀਂ ਤੁਹਾਨੂੰ ਉਹਦੀ ਫਿਲਮ ਵਿਖਾ ਰਹੇ ਹਾਂ। ਮੈਂ ਮਨੇਰੇ ਹੀ ਪਰਸੋਂ ਬੰਦਾ ਭੇਜਿਆ 2:30 ਵਜੇ ਅੰਮ੍ਰਿਤਸਰ ਤੋਂ ਚੱਲਿਆ, ਜਿਹਨੇ ਆਣ ਕੇ ਸਾਰੀ ਡਾਕੂਮੈਂਟਰੀ ਬਣਾਈ। ਕੌਂਸਲ ਨੂੰ ਨਾਲ ਲੈ ਕੇ, ਹਰਿਆਣੇ ਦੇ ਕੌਂਸਲ ਨੂੰ ਨਾਲ ਲੈ ਕੇ ਸਾਰਾ ਵਿਟਨੈਸ ਜਿਹਨੇ ਉਹਦੀ ਜਗ੍ਹਾ ਖਰੀਦਣੀ ਆ ਸਾਰਾ ਰਜਿਸਟਰੀ ਹੋ ਚੁੱਕੀ ਆ। ਉਹਨੂੰ ਕੌਂਸਲਰ ਨੂੰ ਕਿਹਾ, ਉੱਥੇ ਪਤਵੰਤੇ ਇਕੱਠੇ ਕੀਤੇ ਹੁੰਦੇ, ਅਸੀਂ 8 ਵਾਰੀ ਜਿਹੜਾ ਇਹਦਾ ਟਾਈਮ ਗਾਂਹ ਵਧਾਇਆ, ਹੁਣ ਕਚਹਿਰੀ ਦੇ ਵਿੱਚ ਰਜਿਸਟਰੀ ਹੋ ਚੁੱਕੀ ਆ। 8 ਲੱਖ ਜੇ ਇਹਨੇ ਨਾਂ ਦਿੱਤਾ ਤੇ 1 ਸਤੰਬਰ ਨੂੰ ਅੱਜ 29 ਆ 30 31 ਇਹਦੇ ਵਿੱਚ ਉਹਦਾ ਜਿਹੜੀ ਆ ਕੁਰਕੀ ਹੋ ਜਾਣੀ ਆ। ਸੋ ਮੈਂ ਬੇਨਤੀ ਕਰਦਾ ਕਿ ਜਿੰਨੇ ਵੀ ਆਪਣਾ ਤਿਲ ਫੁੱਲ ਦੇਣਾ ਵਾ ਥੱਲੇ ਜਿਹੜਾ ਵਾ ਸਟਾਲ ਲੱਗਾ ਸਿੱਖ ਚੈਨਲ ਦਾ, ਜ਼ਰੂਰ ਆਪਣਾ ਤਿਲ ਫੁੱਲ ਦੇ ਕੇ ਤੇ ਆਪਾਂ ਉਹਨੂੰ ਜਿਹੜਾ ਬਚਾਈਏ ਗੁਰੂ ਪਿਆਰਿਓ। ਔਰ ਮੁਗਲਾਂ ਦੀ ਗੱਲ ਕੀਤੀ ਆ, ਮੈਂ 1 ਸੈਕਿੰਡ ਲੈਣਾ ਵਾ ਗੁਰੂ ਪਿਆਰਿਓ ਸਾਰਿਆਂ ਨੇ। ਔਰ ਮੁਗਲਾਂ ਦੇ ਸਮੇਂ ਦੇ ਵਿੱਚ ਕਿੰਨਾ ਜੱਸਾ ਸਿੰਘ ਰਾਮਗੜੀਆ ਨੇ ਮੋਰਚੇ ਮਾਰੇ ਔਰ ਪੰਜਾਬ ਦੀ ਧਰਤੀ ਚਾਹੇ ਉਹ ਪਾਕਿਸਤਾਨ ਚ ਰਹਿ ਗਿਆ, ਪੈਰ ਨਹੀਂ ਧਰਨ ਦਿੱਤਾ ਵੈਰੀ ਨੂੰ। ਜਿਹੜੇ ਪੰਜਾਬ ਦਰਦੀ ਆ ਉਹਨਾਂ ਦੀ ਅੱਖਾਂ 'ਚ ਅਥਰੂ ਆ। ਉਹ ਕਿਹੜੀ ਗੱਲ ਹੋ ਗਈ ਸੀ 1947 ਦੇ ਵਿੱਚ? ਉਹ ਕਿਹੜੇ ਸਾਡੇ ਲੀਡਰ ਸੀਗੇ ਪੁਰਾਣੇ ਯੋਧਿਆਂ ਨੇ ਤੇ ਪੈਰ ਨਹੀਂ ਧਰ ਦਿੱਤਾ, ਜਿਨ੍ਹਾਂ ਨੇ ਗੁਰਦੁਆਰੇ ਸਾਰੇ ਸਪੁਰਦ ਕਰਤੇ ਗੁਰਦ ਪਿਆਰਿਓ, ਗੁਰਦੁਆਰੇ ਹੀ ਸਪੁਰਦ ਕਰਤੇ। ਇਹ ਸੋਚਣ ਵਾਲੀ ਗੱਲ ਆ ਗੁਰੂ ਪਿਆਰਿਓ। ਕੌਮ ਨੂੰ ਹਲੂਣਾ ਜਿਹੜਾ ਵਾ ਦੇਣਾ ਚਾਹੀਦਾ। ਪੰਜਾਬੀ ਬੋਲਿਆ ਕਰੋ ਘਰਾਂ ਦੇ ਵਿੱਚ ਅਤੇ ਪੰਜਾਬੀ ਬੱਚਿਆਂ ਨੂੰ ਸਿਖਾਇਆ ਕਰੋ। ਜੇ ਪੰਜਾਬੀ ਨਾ ਆਪਾਂ ਸਿੱਖੇ ਤੇ ਗੁਰੂ ਪਿਆਰਿਓ ਗੁਰੂ ਗ੍ਰੰਥ ਸਾਹਿਬ ਦੇ ਪਾਠ ਕੌਣ ਕਰੂਗਾ? ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ ਸਾਰੀ ਹੀ ਇੱਥੇ ਦੇ ਪ੍ਰਬੰਧਕਾਂ ਦਾ, ਟਰਸਟੀਆਂ ਦਾ, ਜਿਹੜੀ ਆਪਣੇ ਬਾਹਰੋਂ ਹੀ ਆਈਆਂ ਮੇਰੇ ਵੀਰ ਸਾਰੇ ਵਰਲਡ ਦੇ ਵਿੱਚ ਰਾਮਗੜੀਆ ਜਿਹੜੇ ਸਾਡੇ ਵੀਰ ਭਰਾ ਰਹਿੰਦੇ ਆ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਆ। ਸਿੱਖ ਚੈਨਲ ਦੀ ਟੀਮ ਵੱਲੋਂ ਬਹੁਤ ਬਹੁਤ ਮੁਬਾਰਕਾਂ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਸਰਦਾਰ ਤਲਵਿੰਦਰ ਸਿੰਘ ਲਾਲੀ ਮੇਰੇ ਨਾਲ ਜਾਂਦੇ ਸਾਰੇ ਦੇਸ਼ਾਂ 'ਚ ਕੈਮਰੇ 'ਤੇ ਖੜਿਆ, ਇਹਨਾਂ ਦੇ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਿੱਖ ਚੈਨਲ ਤੋਂ ਨਿੱਜਰ ਸਾਹਿਬ, ਬੜੇ ਤਕੜੇ ਬੁਲਾਰੇ ਨੇ ਪਰ ਸਮੇਂ ਦੀ ਘਾਟ ਹੋਣ ਕਰਕੇ ਇਹਨਾਂ ਨੂੰ ਥੋੜ੍ਹਾ ਜਿਹਾ ਘੱਟ ਸਮਾਂ ਦਿੱਤਾ ਗਿਆ ਹੈ, ਕਿਉਂਕਿ ਸਮੇਂ ਨਾਲ ਹੀ ਪਾਬੰਦ ਰਹੀਏ ਅਤੇ ਪ੍ਰੋਗਰਾਮ ਸਮੇਂ 'ਤੇ ਹੋ ਸਕਦੇ ਨੇ। ਹੁਣ ਮੈਂ ਬੇਨਤੀ ਕਰਾਂ ਸਾਡੇ ਪ੍ਰਧਾਨ ਰਜਿੰਦਰ ਸਿੰਘ ਜੀ ਸੀਰਾ, ਉਹ ਨਿੱਜਰ ਸਾਹਿਬ ਨੂੰ ਹੁਣ ਸਰੋਪਾਓ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਦਿੱਤਾ ਜਾਏਗਾ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਅੱਜ ਨਰਿੰਦਰਜੀਤ ਸਿੰਘ ਜੀ ਸਾਡੇ ਅਸਿਸਟੈਂਟ ਜਨਰਲ ਸੈਕਟਰੀ ਬੋਲ ਕੇ ਗਏ ਨੇ। ਉਹਨਾਂ ਦੇ ਪਿਤਾ ਜੀ ਬਲਵੀਰ ਸਿੰਘ ਜੀ ਪਰਵਾਨਾ ਬੜੇ ਮਹਾਨ ਕਵੀ ਨੇ, ਬੜੀਆਂ ਪੁਸਤਕਾਂ ਉਹਨਾਂ ਨੇ ਕੌਮ ਨੂੰ ਦਿੱਤੀਆਂ ਨੇ। ਰਾਮਗੜੀਆ ਕੌਂਸਲ UK ਅਤੇ ਸਮੂਹ ਸਾਧ ਸੰਗਤ ਵੱਲੋਂ ਉਹਨਾਂ ਨੂੰ ਵਧਾਈ ਦਿੰਦਾ ਹਾਂ ਅਤੇ ਉਹਨਾਂ ਨੇ ਕੁਝ ਪੁਸਤਕਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਦਿੱਤੀਆਂ ਨੇ। ਨਰਿੰਦਰਜੀਤ ਸਿੰਘ ਜੀ ਉਬੀ, ਉਹਨਾਂ ਦੇ ਪਿਤਾ ਬਲਵੀਰ ਸਿੰਘ ਜੀ ਪਰਵਾਨਾ ਜਿਹੜੇ ਬੜੇ ਮਹਾਨ ਕਵੀ ਆਪ ਵੀ ਨੇ ਅਤੇ ਲਿਖਾਰੀ ਨੇ, ਉਹਨਾਂ ਨੇ ਜੋ ਪੁਸਤਕਾਂ ਦਿੱਤੀਆਂ ਨੇ ਕੌਮ ਲਈ। ਮੈਂ ਅਰਦਾਸ ਕਰਦਾ ਹਾਂ ਕਿ ਪਰਵਾਨਾ ਸਾਹਿਬ ਨੂੰ ਲੰਮੀ ਆਰਜੂ ਅਤੇ ਕੌਮ ਦੀ ਸੇਵਾ ਕਰਦੇ ਰਹਿਣ। ਆਓ ਸਰਵਣ ਕਰੀਏ ਪ੍ਰਧਾਨ ਰਜਿੰਦਰ ਸਿੰਘ ਜੀ ਸੀਰਾ। ਬਾਕੀ ਗੁਰਦੁਆਰਿਆਂ ਦੇ ਬੋਤਲ ਦਾ ਫੋਟੋ ਖਿਚਾ ਦਿਓ। ਸਾਹਿਬਾਂ ਦੇ ਚਰਨਾਂ ਵਿੱਚ ਸ਼ੋਭਤ ਗੁਰੂ ਪ੍ਰਸਾਦ ਸਿੰਘ ਜੀ, ਆਓ ਗੁਰੂ ਦੀ ਬਖਸ਼ਿਸ਼ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਤਾ ਦੇ ਯੋਗ ਹੋ ਜੋ ਸਵੇਰ ਤੋਂ ਲੈ ਕੇ ਹੁਣ ਤੱਕ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਗੁਰੂ ਮਹਾਰਾਜ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹੋ। ਕੁਝ ਸਮਾਂ ਪਹਿਲਾਂ ਇੰਨਾ ਖਤਰਨਾਕ ਸੀ ਕਿ ਆਪਾਂ ਇਕੱਠੇ ਨਹੀਂ ਸੀ ਹੋ ਸਕਦੇ, ਜੋ ਆਪ ਸਭ ਨੂੰ ਪਤਾ ਹੀ ਹੈ ਕਿ ਕੋਵਿਡ ਦਾ ਸਮਾਂ ਸੀ। ਗੁਰੂ ਮਹਾਰਾਜ ਨੇ ਪਾਰ ਕਿਰਪਾ ਕੀਤੀ, ਸਾਨੂੰ ਇਹ ਮੁੜ ਕੇ ਸੁਭਾਗਾ ਸਮਾਂ ਬਖਸ਼ਿਆ ਹੈ ਗੁਰੂ ਮਹਾਰਾਜ ਦੀ ਗੋਦ ਦਾ ਆਨੰਦ ਮਾਣਨ ਵਾਸਤੇ, ਪਲੱਸ ਆਪਾਂ ਜੋ ਆਪਣੇ ਗੁਰੂ ਘਰਾਂ ਦੇ ਕੰਮ ਹਨ ਉਹ ਵੀ ਕਰ ਸਕੀਏ। ਦਾਸ ਆਪਣੇ ਵੱਲੋਂ ਰਾਮਗੜੀਆ ਕੌਂਸਲ UK ਵੱਲੋਂ ਗੁਰੂ ਨਾਨਕ ਗੁਰਦੁਆਰਾ ਗਲਾਸਗੋ ਜੋ ਕਿ ਆਪਣੀ 40ਵੀਂ ਵਰ੍ਹੇਗੰਢ ਮਨਾ ਰਹੇ ਹਨ, ਉਹਨਾਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਹੈ। ਸਾਰੀਆਂ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਇਸ ਤਰ੍ਹਾਂ ਦੀ ਸੰਸਥਾ ਨੂੰ ਚੱਲ ਰਹੀ ਨੂੰ ਸਹਿਯੋਗ ਦੇ ਕੇ ਪ੍ਰਬੰਧਕ ਵੀਰਾਂ ਦੇ ਨਾਲ ਖੜ੍ਹਦੇ ਹਨ ਹਰ ਵੇਲੇ। ਆਉਣ ਵਾਲੇ ਸਮੇਂ ਵਿੱਚ ਵੀ ਦਾਸ ਉਹਨਾਂ ਬਸ ਇਹੀ ਬੇਨਤੀ ਕਰੇਗਾ ਕਿ ਪ੍ਰਬੰਧਕ ਵੀਰਾਂ ਦਾ ਸਾਥ ਦਿਓ ਤਾਂ ਕਿ ਜੋ ਵੀ ਸੰਸਥਾ ਆਪਾਂ ਚਲਾਈ ਹੋਈ ਹੈ ਉਸ ਦੇ ਵਾਸਤੇ ਆਪਾਂ ਸਾਰਿਆਂ ਨੂੰ ਸਹਿਯੋਗ ਦੇ ਨਾਲ ਚਲਾਉਣਾ ਹੈ। ਸਾਡੇ ਬਜ਼ੁਰਗਾਂ ਨੇ ਜੋ ਮਿਹਨਤਾਂ ਮਾਰ ਕੇ ਇਹ ਸ਼ੁਰੂ ਕੀਤਾ ਹੈ, ਅੱਗੇ ਸਾਡਾ ਫਰਜ਼ ਬਣਦਾ ਉਸ ਨੂੰ ਅਸੀਂ ਕੰਟੀਨਿਊ ਕੈਰੀ ਔਨ ਰੱਖੀਏ ਤਾਂ ਕਿ ਜੋ ਸੰਸਥਾਵਾਂ ਬਣਾਈਆਂ ਹਨ ਉਹਨਾਂ ਦਾ
ਸਾਰੀਆਂ ਦਾ ਬਣਾਈਆਂ ਦਾ ਫਾਇਦਾ ਵੀ ਤਾਂ ਹੈ ਕਿ ਅਸੀਂ ਆਉਣ ਵਾਲੀ ਕੌਮ ਨੂੰ ਇਸ ਵਰਗੇ ਬੱਚਿਆਂ ਨੂੰ ਆਪਣੇ ਲਾ ਸਕੀਏ। ਨਾਲ ਹੀ ਨਾਲ ਅੱਜ ਮੇਨ ਜੋ ਡੇ ਉਸ ਮਹਾਨ ਜਰਨੈਲ ਜੱਸਾ ਸਿੰਘ ਜੀ ਦਾ ਡੇ 298ਵਾਂ ਜਨਮ ਦਿਨ ਮਿਸਲ ਡੇ ਮਨਾਉਣ ਵਾਸਤੇ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਅਤੇ ਰਾਮਗੜੀਆ ਕੌਂਸਲ ਯੂਕੇ ਦੇ ਸਾਰੇ ਪਤਵੰਤੇ ਸੱਜਣ ਪਹੁੰਚ ਕੇ ਉਸ ਮਹਾਨ ਯੋਧੇ ਨੂੰ ਸ਼ਰਧਾਂਜਲੀ ਪੇਸ਼ ਕਰਨ ਲਈ ਆਪਾਂ ਪਹੁੰਚੇ ਹਾਂ, ਉਹਨਾਂ ਨੂੰ ਯਾਦ ਕਰਨ ਲਈ ਪਹੁੰਚੇ ਹਾਂ। ਉਹਨਾਂ ਦੀਆਂ ਕੁਰਬਾਨੀਆਂ ਦੇ ਬਾਰੇ ਮੇਰੇ ਤੋਂ ਪਹਿਲਾਂ ਬੁਲਾਰੇ ਸਾਰੇ ਦੱਸ ਗਏ ਹਨ। ਦਾਸ ਇਸ ਪਾਸੇ ਨਹੀਂ ਜਾਏਗਾ, ਸਿਰਫ ਸਾਰਿਆਂ ਨੂੰ ਕੰਗਰੈਚੁਲੇਸ਼ਨ ਕਰਦਾ ਹੋਇਆ ਬਾਕੀ ਜੋ ਹੈ ਸਾਰੇ ਪ੍ਰੋਗਰਾਮਾਂ ਦੇ ਵਿੱਚ ਸਹਿਯੋਗ ਜ਼ਰੂਰ ਦਿਓ ਤਾਂ ਕਿ ਦੇਖੋ ਸਾਰੀਆਂ ਇਹ ਸੰਗਤਾਂ ਜੋ ਇਸ ਪ੍ਰੋਗਰਾਮ ਨੂੰ ਮਨਾਉਣ ਵਾਸਤੇ ਲੰਡਨ, ਲੈਸਟਰ, ਬਰਮਿੰਘਮ, ਯੂਕੇ ਤੋਂ ਸਾਰੇ ਪਹੁੰਚੇ ਹਨ। ਇਹ ਪ੍ਰੋਗਰਾਮ ਪਹਿਲਾਂ ਬਰਮਿੰਘਮ, ਲੈਸਟਰ ਮਨਾਏ ਗਏ ਹਨ। ਜਿਸ ਤਰ੍ਹਾਂ ਆਪ ਜੀ ਨੇ ਦੱਸਿਆ ਅਫਰੀਕਾ ਵਿੱਚ ਤਕਰੀਬਨ 110 ਡੈਲੀਗੇਟ ਲੈ ਕੇ ਅਸੀਂ ਪਹੁੰਚੇ ਸਾਂ। ਉਹਨਾਂ ਸਾਰਿਆਂ ਨੇ ਬਹੁਤ ਮਾਣ ਸਤਿਕਾਰ ਕੀਤਾ ਔਰ ਉਹਨਾਂ ਨੂੰ ਫਿਰ ਵੀ ਉਮੀਦ ਕੀਤੀ ਕਿ ਇਸੇ ਤਰ੍ਹਾਂ ਹੀ ਸਾਡੇ ਨਾਲ ਮਿਲ ਕੇ ਇਸ ਤਰ੍ਹਾਂ ਪ੍ਰੋਗਰਾਮ ਮਨਾਉਂਦੇ ਰਹੋ। ਕੈਨੇਡਾ ਜਾਣ ਦਾ ਜੋ ਪ੍ਰੋਗਰਾਮ ਬਣਿਆ ਸੀ ਕੋਵਿਡ ਦੇ ਕਰਕੇ ਨਹੀਂ ਜਾ ਸਕੇ, ਜੋ ਕਿ ਗਵਰਨਮੈਂਟ ਦੇ ਅਸੂਲ ਹਨ। ਅਸੀਂ ਉਹਨਾਂ ਨੂੰ ਵੀ ਫੋਲੋ ਕਰਨਾ ਸੀ ਤਾਂ ਕਿ ਅਸੀਂ ਉਹਨਾਂ ਨੂੰ ਵੀ ਰਿਕੁਐਸਟ ਕੀਤੀ ਵੀ ਨਹੀਂ ਆ ਸਕਦੇ, ਇਸ ਕਰਕੇ ਉਹ ਪ੍ਰੋਗਰਾਮ ਸਾਨੂੰ ਕੈਂਸਲ ਕਰਨਾ ਪਿਆ। ਡੈਲੀਗੇਟ ਸਾਰੇ ਦੇ ਵਾਜ਼ ਲੁਕਿੰਗ ਫੋਰਵਰਡ ਕਿ ਅਸੀਂ ਕੈਨੇਡਾ ਜਾਣਾ ਹੈ ਪ੍ਰੋਗਰਾਮ ਕਰਨ ਵਾਸਤੇ ਅਤੇ ਉਹ ਸਾਰੇ ਉੱਥੇ ਪਹੁੰਚਣ ਲਈ ਤਿਆਰ ਸੀ। ਗੁਰੂ ਮਹਾਰਾਜ ਕਿਰਪਾ ਕਰਨ ਆਉਣ ਵਾਲੇ ਸਮੇਂ ਵਿੱਚ ਫਿਰ ਪ੍ਰੋਗਰਾਮ ਲੈ ਕੇ ਜਾਣਗੇ, ਉਹਨਾਂ ਸਾਰਿਆਂ ਨੂੰ ਲਿਜਾਇਆ ਜਾਵੇਗਾ ਉੱਥੇ। ਸਿੱਖ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੋ ਇਹ ਲਾਈਵ ਪ੍ਰੋਗਰਾਮ ਰਿਕਾਰਡ ਕਰ ਰਹੇ ਹਨ, ਯੂਕੇ ਅਤੇ ਯੂਰਪ ਦੇ ਵਿੱਚ ਸਾਰਿਆਂ ਨੂੰ ਦਿਖਾ ਰਹੇ ਹਨ। ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਕਿ ਪਹਿਲਾ ਚੈਨਲ ਹੈ, ਆਪਣਾ ਸਾਰਿਆਂ ਦਾ ਫਰਜ਼ ਚੈਨਲ ਕੋਈ ਵੀ ਸਾਰੇ ਹੀ ਬਹੁਤ ਚੰਗਾ ਕੰਮ ਕਰ ਰਹੇ ਹਨ, ਪਰ ਇਹ ਪਹਿਲਾ ਚੈਨਲ ਹੈ। ਸਾਰੇ ਹੀ ਵੱਧ ਚੜ੍ਹ ਕੇ ਇੱਕ ਦੂਜੇ ਚੈਨਲਾਂ ਨੂੰ ਸਹਿਯੋਗ ਦਿਓ ਤਾਂ ਕਿ ਅਸੀਂ ਆਪਣੀ ਕੌਮ ਦੇ ਜੋ ਪ੍ਰੋਗਰਾਮ ਹਾਂ ਸਾਰੀਆਂ ਹੀ ਸੰਗਤਾਂ ਤੱਕ ਪਹੁੰਚਾ ਸਕਦੇ ਹਾਂ। ਦੂਸਰਾ ਜੋ ਆਪ ਜੀ ਨੇ ਉਹਨਾਂ ਨੇ ਇਹ ਵੀ ਦੱਸਿਆ ਸੀ ਕਿ ਇੰਡੀਆ ਵਿੱਚ ਫਾਰਮਰਸ ਦਾ ਜੋ ਚੱਲ ਰਿਹਾ, ਕਿਸਾਨ ਮਜ਼ਦੂਰ ਏਕਤਾ ਦਾ ਜੋ ਚੱਲ ਰਿਹਾ ਹੈ ਅੰਦੋਲਨ ਚੱਲ ਰਿਹਾ ਹੈ, ਬਹੁਤ ਹੀ ਹਾਰਡ ਕੰਮ ਹੈ। ਉਹਨਾਂ ਨੂੰ ਗਰਮੀ ਵੀ ਹੰਢਾਈ, ਮੀਂਹ ਵੀ ਹੰਢਾਏ, ਹੁਣ ਧੁੱਪ ਇੰਨੀ ਪੈ ਰਹੀ ਹੈ, ਬਹੁਤ ਬੁਰਾ ਹਾਲ ਹੈ। ਪਰ ਆਪ ਸਾਰੀਆਂ ਸੰਗਤਾਂ ਦਾ ਬਹੁਤ ਸਹਿਯੋਗ ਹੈ। ਇੱਥੋਂ ਜੋ ਵੀ ਮਾਇਆ ਤਨ ਮਨ ਧਨ ਦੇ ਨਾਲ ਉਹਨਾਂ ਨਾਲ ਸਹਿਯੋਗ ਦੇ ਕੇ ਤੁਸੀਂ ਨਾਲ ਖੜ੍ਹੇ ਹੋ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਉਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਜਲਦੀ ਹੀ ਉਹਨਾਂ ਦੇ ਜੋ ਬਣਦੇ ਹੋਏ ਹੱਕ ਹਨ ਦੇ ਕੇ ਗੁਰੂ ਮਹਾਰਾਜ ਉਹਨਾਂ ਨੂੰ ਆਪਣੇ ਘਰਾਂ ਵਿੱਚ ਜਾਣ ਅਤੇ ਤਾਂ ਕਿ ਉਹ ਆਪਣੇ ਜੋ ਕਾਰੋਬਾਰ ਕਰ ਸਕਣ। ਇਹਨਾਂ ਕੁਝ ਕਹਿੰਦਾ ਹੋਇਆ ਦਾਸ ਖੇਮਾ ਦਾ ਜਾਚਕ ਹੈ ਕਿਉਂਕਿ ਟਾਈਮ ਕਾਫੀ ਹੋ ਚੁੱਕਾ ਹੈ। ਜਿਸ ਤਰ੍ਹਾਂ ਆਪ ਨੂੰ ਪਤਾ ਹੀ ਹੈ ਕਿ ਅਸੀਂ 2 ਵਜੇ ਕੋਚ ਲੀਵ ਕਰਨਾ ਚਾਹੁੰਦੇ ਹਾਂ। ਤੋ ਜੋ ਅਗਲਾ ਪ੍ਰੋਗਰਾਮ ਹੈ ਸਰਦਾਰ ਲਛਮਣ ਸਿੰਘ ਜੀ ਭਮਰਾ ਉਹ ਆਪ ਜੀ ਨੂੰ ਦਰਸਾਉਣਗੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀ ਹਾਂ। ਇਹ ਸਨ ਰਾਮਗੜੀਆ ਕੌਂਸਲ ਯੂਕੇ ਦੇ ਪ੍ਰਧਾਨ। ਮੈਂ ਬੇਨਤੀ ਕਰਾਂ ਸੁਖਵਿੰਦਰ ਕੌਰ ਸੀਰਾ ਅੱਗੇ ਆ ਜਾਣ ਅਤੇ ਇਹਨਾਂ ਨੂੰ ਗੁਰਦੁਆਰਾ ਸਾਹਿਬ ਵੱਲੋਂ ਸਨਮਾਨਿਤ ਕੀਤਾ ਜਾਏਗਾ। ਹੁਣ ਮੈਂ ਬੇਨਤੀ ਕਰਾਂ ਕੋਵੈਂਟਰੀ ਤੋਂ ਰਣਧੀਰ ਸਿੰਘ ਜੀ ਭਮਰਾ ਜੋ ਕੋਵੈਂਟਰੀ ਗੁਰਦੁਆਰੇ ਦੇ ਮੁੱਖ ਸੇਵਕ ਨੇ। ਸਿਰਫ ਹੁਣ ਸਾਰਿਆਂ ਨੇ 1-1 ਮਿੰਟ ਦੀ ਹਾਜ਼ਰੀ ਲਾਉਣੀ ਹੈ। ਰਣਧੀਰ ਸਿੰਘ ਜੀ ਭਮਰਾ। ਭਮਰਾ ਕੋਵੈਂਟਰੀ ਰਾਮਗੜੀਆ ਗੁਰਦੁਆਰੇ ਦੇ ਮੁੱਖ ਸੇਵਕ। ਸਤਿਕਾਰਯੋਗ ਸਾਧ ਸੰਗਤ ਜੀਓ, ਆਓ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਦਾਸ ਕੋਵੈਂਟਰੀ ਰਾਮਗੜੀਆ ਸੰਗਤ, ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਦਾਸ ਆਪਣੇ ਵੱਲੋਂ ਸਰਦਾਰ ਜੱਸਾ ਸਿੰਘ ਰਾਮਗੜੀਆ ਉਹਨਾਂ ਦੇ ਜਨਮ ਦਿਹਾੜੇ 'ਤੇ, ਉਹਨਾਂ ਦੇ ਮਿਸਲ ਡੇ 'ਤੇ ਆਪ ਸਭ ਨੂੰ ਵਧਾਈ ਦਿੰਦਾ ਹੈ। ਉਸ ਦੇ ਉਪਰੰਤ ਦਾਸ ਗਲਾਸਗੋ ਦੀਆਂ ਸੰਗਤਾਂ ਨੂੰ, ਇਹਨਾਂ ਦੀ ਪ੍ਰਬੰਧਕ ਕਮੇਟੀ ਨੂੰ, ਇਹਨਾਂ ਦੇ ਪ੍ਰਧਾਨ ਸਾਹਿਬ ਉਹਨਾਂ ਨੂੰ, ਇਹਨਾਂ ਦੇ 40ਵੇਂ ਗੁਰੂ ਨਾਨਕ ਗੁਰਦੁਆਰਾ ਸਥਾਪਿਤ ਦਿਵਸ 'ਤੇ ਲੱਖ ਲੱਖ ਵਧਾਈ ਦਿੰਦਾ ਹੈ। ਵਾਹਿਗੁਰੂ ਕਰੇ ਇਹ ਗੁਰਦੁਆਰਾ ਤਰੱਕੀ ਕਰਦਾ ਰਹੇ ਅਤੇ ਚੜ੍ਹਦੀ ਕਲਾ ਵਿੱਚ ਜਾਂਦਾ ਰਹੇ। ਸਰਦਾਰ ਜੱਸਾ ਸਿੰਘ ਰਾਮਗੜੀਆ ਜਾਂ ਉਹਨਾਂ ਦੀ ਸ਼ਖਸੀਅਤ ਦੇ ਬਾਰੇ ਜਦ ਸੋਚਦਾ ਹੈ, ਜਦ ਦਾਸ ਉਹਨਾਂ ਬਾਰੇ ਸੋਚਦਾ ਹੈ ਅਤੇ ਉਹਨਾਂ ਦੇ ਜੋ ਲੰਗਰ ਸੀ ਉਹਦਾ ਨਾਮ ਸੀਗਾ ਰਾਮ ਰੋਟੀ। ਜਦ ਕਿਲੇ ਦੀ ਗੱਲ ਚੱਲਦੀ ਹੈ ਤਾਂ ਰਾਮ ਰੌਣੀ,
ਤੇ ਜਦ ਉਹਨਾਂ ਦੀ ਮਿਸਲ ਦੀ ਗੱਲ ਚੱਲਦੀ ਹੈ ਤੇ ਰਾਮਗੜ੍ਹ, ਤੇ ਜਦ ਉਹਨਾਂ ਦੇ ਬੁੰਗਿਆਂ ਦੀ ਗੱਲ ਚੱਲਦੀ ਹੈ ਤਾਂ ਰਾਮਗੜੀਆ ਬੁੰਗਾ। ਉਹਨਾਂ ਦੇ ਜੀਵਨ ਵਿੱਚ ਹਮੇਸ਼ਾ ਹੀ ਪ੍ਰਭੂ ਦੀ ਭਗਤੀ ਪ੍ਰਧਾਨ ਰਹੀ ਹੈ। ਉਹ ਯੋਧੇ ਸਨ, ਹਰ ਇੱਕ ਸ਼ਾਸਤਰ ਵੇਦ ਵਿੱਚ ਮਾਹਰ ਸਨ, ਸਭ ਤੋਂ ਜ਼ਿਆਦਾ ਉਹ ਤੀਰ ਅੰਦਾਜ਼ੀ ਵਿੱਚ ਮਾਹਰ ਸਨ। ਉਹਨਾਂ ਨੇ ਦਿੱਲੀ ਤੋਂ ਉਹ ਸਿਲ ਪੱਟ ਕੇ ਹਰਿਮੰਦਰ ਸਾਹਿਬ ਲੈ ਕੇ ਆਏ ਤੇ ਉਹ ਹਜੇ ਵੀ ਮੌਜੂਦ ਹੈ ਤੇ ਉੱਥੇ ਆਪਾਂ ਦਰਸ਼ਨ ਕਰ ਸਕਦੇ ਹਨ। ਤੇ ਉਹਨਾਂ ਦੇ ਜੋ ਬੁੰਗਾ ਹੈ ਉਹ ਹਜ਼ੂਰ ਸਾਹਿਬ ਵਿਖੇ ਵੀ ਸੀ, ਹੁਣ ਨਹੀਂ ਹੈ। ਇਸ ਦੇ ਉਪਰੰਤ ਦਾਸ ਥੈਂਕਸ ਕਰਦਾ ਹੈ ਰਾਮਗੜੀਆ ਕੌਂਸਲ UK ਦਾ, ਜਿਨ੍ਹਾਂ ਨੇ ਕਿ ਇਹ ਦਿਵਸ ਮਨਾਉਣ ਦਾ ਉਪਰਾਲਾ ਕੀਤਾ ਤੇ ਬਹੁਤ ਸੋਹਣੇ ਤਰੀਕੇ ਨਾਲ, ਬਹੁਤ ਸੋਹਣੇ ਸੱਜੇ ਤਰੀਕੇ ਨਾਲ ਪ੍ਰਬੰਧ ਕੀਤਾ। ਤੇ ਨਾਲ ਨਾਲ ਧੰਨਵਾਦ ਕਰਦਾ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਗਲਾਸਗੋ ਦਾ, ਜਿਨ੍ਹਾਂ ਨੇ ਕਿ ਸਾਨੂੰ ਇੱਥੇ ਨਵਾਜਿਆ, ਚਾਹ ਪਾਣੀ ਕੀਤਾ, ਬਹੁਤ ਸਾਡਾ ਸਵਾਗਤ ਕੀਤਾ, ਸਾਨੂੰ ਜੀ ਆਇਆਂ ਆਖਿਆ। ਤੇ ਦਾਸ ਚਾਹੁੰਦਾ ਹੈ ਕਿ ਇਹ ਗੁਰੂ ਘਰ ਇਸ ਤਰ੍ਹਾਂ ਤਰੱਕੀ ਕਰਦਾ ਰਹੇ ਤੇ ਚੜ੍ਹਦੀ ਕਲਾ ਵਿੱਚ ਰਹੇ। ਦਾਸ ਇਹਨਾਂ ਹੀ ਕਹਿੰਦਾ ਹੋ ਖਿਮਾ ਦਾ ਜਾਚਕ ਹੈ। ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਰਣਧੀਰ ਸਿੰਘ ਜੀ ਭੰਮਰਾ। ਹੁਣ ਮੈਂ ਬੇਨਤੀ ਕਰਦਾ ਹਾਂ ਜਸਪਾਲ ਕੌਰ ਜੀ ਭੰਮਰਾ ਇੱਥੇ ਆ ਜਾਣ ਤੇ ਹੁਣ ਸਰਵਣ ਕਰੋ ਜੋਗਾ ਸਿੰਘ ਜੀ ਜੂਤਲੇ। ਪਲੀਜ਼ ਸਿਰਫ ਹਾਜ਼ਰੀ ਲਾਉਣੀ ਹੈ, ਸਮੇਂ ਦੀ ਬਹੁਤ ਕਮੀ ਹੈ ਤੇ ਬੇਨਤੀ ਪ੍ਰਵਾਨ ਕਰਨੀ ਤਾਂ ਕਿ ਸਮੇਂ ਸਿਰ ਪ੍ਰੋਗਰਾਮ ਨਿਭਾ ਸਕੀਏ। ਸਿਰਫ ਸਕਾਟਲੈਂਡ ਦੀਆਂ ਸੰਗਤਾਂ ਦਾ ਧੰਨਵਾਦ ਕਰਨਾ ਹੈ ਅਤੇ ਜੱਸਾ ਸਿੰਘ ਡੇ 'ਤੇ ਵਧਾਈ ਦੇਣੀ ਹੈ। ਆਓ ਜੋਗਾ ਸਿੰਘ ਜੀ ਜੂਤਲੇ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Honourable Lord Provost, nice to see you here today. ਗੁਰੂ ਪਿਆਰੀ ਸਾਧ ਸੰਗਤ ਜੀ, ਮੇਰਾ ਨਾਮ ਹੈਗਾ ਜੋਗਾ ਸਿੰਘ ਜੂਤਲਾ। ਦਾਸ ਸੇਵਾ ਦੇ ਵਿੱਚ ਜੁੜਿਆ ਹੈ with Ramgarhia Council UK as Assistant Treasurer and Ramgarhia Sabha Southall as Assistant President. ਪਹਿਲੋਂ ਤੇ ਦਾਸ ਲੱਖ ਵਧਾਈਆਂ ਦਿੰਦਾ ਹੈ to the Ramgarhia Association of Glasgow, Guru Nanak Gurdwara on their 40th anniversary. Congratulations to the Managing Committee. They've done a great job, and Sabat Glasgow Saad Sangat. And ਇਸ ਦੇ ਨਾਲ ਧੰਨਵਾਦ ਕਰਦਾ ਹੈਗਾ Managing Committee ਦਾ for hosting and celebrating the 298th birth anniversary of Maharaja Jassa Singh Ramgarhia. You've heard a lot about Maharaja Jassa Singh. Maharaja Jassa Singh was a prominent Sikh leader during the Sikh period of the Sikh Confederacy. He was a commander of the Ramgarhia Misl, and since that time we've taken the Ramgarhia title bestowed upon us by him. We at Ramgarhia Council UK continuously promote the awareness of our Ramgarhia heritage in the fields of culture, religion, politics and industry. At Ramgarhia Sabha Southall, for many years we've held an annual sports tournament in honour of Maharaja Jassa Singh Ramgarhia, comprising of football, hockey, karate, squash, archery, badminton and many of the children's other activities. The sports tournament promotes teamwork, collaboration and achievement, as did Maharaja Jassa Singh Ramgarhia, Maharaja Jassa Singh Ahluwalia and Sardar Baghel Singh when they formed a joint Sikh army known as the Dal Khalsa to conquer and occupy the Red Fort in 1783 from the Mughal rulers in Delhi. They achieved this through teamwork and collaboration. So once again, thank you to the Ramgarhia Association of Glasgow and Sarbat Glasgow's Saad Sangat for the warm welcome you've given us all today. Bulnaju Kandi Kema, Waiguru Ji Ka Khalsa, Waiguru Ji Ki Fateh. ਆਓ ਪ੍ਰਾਪਤ ਕਰਨ। ਹੁਣ ਮੈਂ ਅੱਗੇ ਬੇਨਤੀ ਕਰਦਾ ਹਾਂ ਲੈਸਟਰ ਤੋਂ ਅਸਿਸਟੈਂਟ ਸੈਕਟਰੀ ਹਿੰਦਪਾਲ ਸਿੰਘ ਜੀ ਕੁੰਦਰਾ, ਪਲੀਜ਼ ਉਹ ਸਟੇਜ 'ਤੇ ਆ ਜਾਣ ਤੇ ਸਿਰਫ 2 ਮਿੰਟ ਲਈ ਸੰਗਤਾਂ ਨੂੰ ਸੰਬੋਧਨ ਹੋਣਗੇ। ਬਹੁਤਾ ਸਮਾਂ ਨਹੀਂ ਲੈਣਾ, ਹਿਸਟਰੀ ਵੱਲ ਨਾ ਜਾਇਓ, ਸਿਰਫ congratulations and well wishes on 40th anniversary of Guru Nanak Sikh Temple. जी बख्शी फतेह सांझ पानी फतेह प्रवान करनी
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ, ਇੱਕ ਇਤਿਹਾਸਿਕ ਦਿਨ ਹੈ। ਸਭ ਤੋਂ ਪਹਿਲਾਂ ਤਾਂ ਵਧਾਈਆਂ ਹੈ ਇਸ ਗੁਰੂ ਘਰ ਦੇ ਸੰਗਤਾਂ ਨੂੰ, ਇੱਥੇ ਦੀ ਸੰਗਤਾਂ ਨੂੰ ਜਿਨ੍ਹਾਂ ਨੇ ਇਸ ਗੁਰੂ ਘਰ ਦੇ ਸਥਾਪਨਾ ਦਿਵਸ ਮਨਾਇਆ। ਆਪ ਸਭ ਨੂੰ ਬਹੁਤ ਬਹੁਤ ਵਧਾਈਆਂ ਦੱਸ ਆਪਣੇ ਵੱਲੋਂ, ਲੈਸਟਰ ਦੀ ਸਮੂਹ ਸੰਗਤ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਆਪ ਸਭ ਜੀ ਨੂੰ ਬਹੁਤ ਬਹੁਤ ਵਧਾਈ ਹੋਵੇ। ਪਰਮਾਤਮਾ ਕਰੇ ਇਹ ਗੁਰੂ ਘਰ ਚੜ੍ਹਦੀ ਕਲਾ 'ਚ ਰਹੇ। ਜੋ ਸੇਵਾ ਕਰਦੇ ਨੇ ਉਹਨਾਂ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਇੱਕ ਸਿਰਫ ਇੱਕ ਛੋਟੀ ਜਿਹੀ ਗੱਲ ਮੇਰੇ ਦਿਲ 'ਚ ਹੈ ਕਿ ਆਪਾਂ ਜਿਹੜਾ ਮਿਸਲ ਡੇ ਮਨਾਉਂਦੇ ਹਾਂ, ਇਸ ਵਿੱਚ ਮੈਂ ਨੋਟਿਸ ਕੀਤਾ ਕਿ ਸਾਡੀ ਜੋ ਨੈਕਸਟ ਜਨਰੇਸ਼ਨ ਹੈ ਉਹ ਬਹੁਤ ਘੱਟ ਹਿੱਸਾ ਲੈ ਰਹੀ ਹੈ। ਦਾਸ ਨੇ ਆਪਣੀ ਡਿਊਟੀ ਨਿਭਾਈ ਹੈ। ਅਗਰ ਕਿਸੇ ਵਜ੍ਹਾ ਨਾਲ ਨਹੀਂ ਆ ਸਕਦੇ, ਠੀਕ ਹੈ, ਕੋਈ ਵਜ੍ਹਾ ਹੁੰਦੀ ਉਹਨਾਂ ਦੇ ਨਿਆਣਿਆਂ ਦੀ ਨਹੀਂ ਆ ਸਕਦੇ, ਲੇਕਿਨ ਸਾਨੂੰ ਐਜ਼ ਏ ਪੇਰੈਂਟਸ ਇਹ ਸਾਡਾ ਫਰਜ਼ ਬਣਦਾ ਕਿ ਜਿਹੜਾ ਸਾਡਾ ਇਹ ਇਤਿਹਾਸ ਹੈ ਉਹਨਾਂ ਤੱਕ ਪਹੁੰਚਾਈਏ। ਦਾਸ ਨੇ ਜਦ ਆਉਣਾ ਸੀਗਾ ਇੱਥੇ ਤਾਂ ਮੈਂ ਆਪਣੇ ਬੱਚਿਆਂ ਨੂੰ ਦੱਸ ਕੇ ਆਇਆ ਕਿ ਮੈਂ ਕਿੱਥੇ ਜਾ ਰਿਹਾ, ਕਿਉਂ ਜਾ ਰਿਹਾ, ਕਿਸ ਵਜ੍ਹਾ ਨਾਲ ਜਾ ਰਿਹਾ, ਉਹਨਾਂ ਦਾ ਕੀ ਇਤਿਹਾਸ ਹੈ, ਮਹਾਰਾਜਾ ਜੱਸਾ ਸਿੰਘ ਰਾਮਗੜੀਆ ਕੌਣ ਸਨ, ਸਾਡਾ ਉਹਨਾਂ ਨਾਲ ਕੀ ਸੰਬੰਧ ਸੀਗਾ। ਮੈਂ ਆਪਣਾ ਫਰਜ਼ ਪੂਰਾ ਕੀਤਾ, ਆਪਣੇ ਬੱਚਿਆਂ ਨੂੰ ਦੱਸਿਆ। ਔਰ ਮੈਂ ਉਮੀਦ ਕਰਦਾ ਕਿ ਜਿੰਨੇ ਵੀ ਸਾਡੇ ਭਰਾ ਭੈਣਾਂ ਹੈ, ਘੱਟ ਤੋਂ ਘੱਟ ਆਪਣੀ ਨੈਕਸਟ ਜਨਰੇਸ਼ਨ ਨੂੰ ਇਹ ਸੁਨੇਹਾ ਜ਼ਰੂਰ ਦਿਓ ਤਾਂ ਕਿ ਅਸੀਂ ਆਪਣੇ ਇਤਿਹਾਸ ਨਾਲ ਜੁੜੇ ਰਹੀਏ। ਸਾਡਾ ਇਤਿਹਾਸ ਹੌਲੀ ਹੌਲੀ ਖਤਮ ਨਾ ਹੋ ਜਾਵੇ। ਕਹਿੰਦੇ ਜਿਸ ਕੌਮ ਦਾ ਇਤਿਹਾਸ ਖਤਮ ਹੋ ਜਾਵੇ ਉਹ ਕੌਮਾਂ ਖਤਮ ਹੋ ਜਾਂਦੀਆਂ ਨੇ, ਲੇਕਿਨ ਅਸੀਂ ਕਾਇਮ ਰਹਿਣਾ, ਆਪਣੇ ਇਤਿਹਾਸ ਨੂੰ ਕਾਇਮ ਰੱਖਣਾ। ਐਂਡ ਵਨ ਥਿੰਗ ਆਈ ਵਾਂਟ ਟੂ ਸੇ ਸਰ, ਫਸਟ ਟਾਈਮ ਆਈ ਕੇਮ ਟੂ ਸਕਾਟਲੈਂਡ, ਇਟਸ ਬਿਊਟੀਫੁਲ। ਬਸ ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹੈ। ਜਿਵੇਂ ਕਿ ਸਾਰਿਆਂ ਨੂੰ ਪਤਾ ਕਿ ਵਕਤ ਬਹੁਤ ਹੋ ਗਿਆ। ਦਾਸ ਆਪਣੇ ਵੱਲੋਂ ਇੱਕ ਵਾਰ ਫਿਰ ਲੈਸਟਰ ਦੀ ਸਮੂਹ ਸੰਗਤਾਂ ਵੱਲੋਂ ਆਪ ਸਭ ਨੂੰ ਬਹੁਤ ਬਹੁਤ ਵਧਾਈ। ਆਓ ਇੱਕ ਵਾਰ ਫਿਰ ਗੁਰੂ ਸਾਹਿਬਾਨ ਦੀ ਬਖਸ਼ੀ ਫਤਿਹ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਹਿੰਦਪਾਲ ਸਿੰਘ ਜੀ ਕੁੰਦਰਾ। ਮੈਂ ਹੁਣ ਬੇਨਤੀ ਕਰਦਾ ਪਿੰਦਰ ਕੌਰ ਕੁੰਦਰਾ ਜੀ ਅੱਗੇ ਆ ਜਾਣ, ਅਤੇ ਹੁਣ ਅੱਗੇ ਅਜੀਤ ਸਿੰਘ ਜੀ ਜੌਲ ਤਿਆਰ ਰਹਿਣ। ਪਰਸ਼ੋਤਮ ਸਿੰਘ ਜੀ ਕੁੰਦੇ ਅਤੇ ਜਸਵੰਤ ਕੌਰ ਕੁੰਦੇ ਇੱਥੇ ਅੱਗੇ ਆ ਜਾਣ। ਪਰਸ਼ੋਤਮ ਸਿੰਘ ਕੁੰਦੇ, ਜਸਵੰਤ ਕੌਰ ਕੁੰਦੇ ਪ੍ਰਬੰਧਕ ਕਮੇਟੀ ਵੱਲੋਂ ਸਨਮਾਨਿਤ ਕੀਤਾ ਜਾਏਗਾ। ਇਸ ਤੋਂ ਅਗਲੇ ਬੁਲਾਰੇ ਨੇ ਅਜੀਤ ਸਿੰਘ ਜੀ ਜੌਲ। ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਦਾ ਆਨੰਦ ਮਾਣ ਰਹੀ ਗੁਰੂ ਪਿਆਰੀ ਗੁਰੂ ਸੰਵਾਰੀ ਸਾਧ ਸੰਗਤ ਜੀਓ, ਆਓ 10ਵੇਂ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਵਿੱਚ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਇਸ ਤਰ੍ਹਾਂ ਦੇ ਸਮਾਗਮ ਰਚੇ ਜਾਂਦੇ ਹਨ, ਮੇਲੇ ਰਚੇ ਜਾਂਦੇ ਹਨ, ਜੀ ਕਰਦਾ ਹੈ, ਦਿਲ ਦੇ ਬਲਬਲੇ ਹੁੰਦੇ ਹਨ ਕਿ ਲੰਬੀ ਚੌੜੀ ਸਪੀਚ ਕੀਤੀ ਜਾਵੇ, ਪਰ ਬੁਲਾਰੇ ਸਭ ਕੁਝ ਤਕਰੀਬਨ ਕਵਰ ਕਰ ਗਏ ਹਨ। ਸੋ ਆਪਾਂ ਸੰਖੇਪ ਰੱਖੀਏ, ਹੋਰ ਵੀ ਬੁਲਾਰੇ ਕਾਫੀ ਹਨ। ਆਮ ਗੱਲ ਪੰਜਾਬੀ ਵਿੱਚ ਮਸ਼ਹੂਰ ਹੈ, ਆਪਾਂ ਸਮਝਦੇ ਹਾਂ, ਗੁਰੂ ਸਾਹਿਬਾਨਾਂ ਦੇ ਸਿੱਖ ਅਤੇ ਆਲੂ ਜਿੱਥੇ ਵੀ ਚਲ ਜਾਓ ਸਾਰੇ ਸੰਸਾਰ ਵਿੱਚ ਮਿਲ ਜਾਂਦੇ ਹਨ। ਸੋ ਆਪ ਸਮੁੱਚੀ ਸਾਧ ਸੰਗਤ UK ਦੇ ਬਹੁਤ ਹੀ ਰਮਣੀਕ ਹਿੱਸਾ ਸਕਾਟਲੈਂਡ ਦੇ ਬਹੁਤ ਹੀ ਸੁੰਦਰ ਸ਼ਹਿਰ ਗਲਾਸਗੋ ਦੇ ਧੌਰ ਦਿਲ ਵਿੱਚ ਆਪ ਨੇ ਇਹ ਗੁਰੂ ਦੇ ਮਹਿਲ 40 ਸਾਲ ਪਹਿਲਾਂ ਸਥਾਪਿਤ ਕੀਤੇ। ਆਪ ਉਸ ਦਾ 40ਵਾਂ ਜੋ ਦਿਨ ਸਥਾਪਨਾ ਦਿਵਸ ਮਨਾ ਰਹੇ ਹੋ, ਆਪ ਨੂੰ ਲੱਖ ਲੱਖ ਵਧਾਈ ਹੋਵੇ। ਆਪ ਦੀ ਕੋਸ਼ਿਸ਼ ਦੀ ਇਹਨੂੰ ਉੱਪਰ ਲਿਜਾਣ ਦੀ। ਇਸ ਦੇ ਨਾਲ ਹੀ ਜੋ ਅੱਜ ਦਾ ਸਮਾਗਮ ਹੈ ਉਹ ਮਹਾਨ ਗੁਰਸਿੱਖ ਸੂਰਬੀਰ ਯੋਧੇ ਜੱਸਾ ਸਿੰਘ ਜੀ ਰਾਮਗੜੀਆ ਦਾ 298ਵਾਂ ਆਪਾਂ ਪੁਰਬ ਮਨਾ ਰਹੇ ਹਾਂ।
ਜੋ ਸਾਡਾ ਫਰਜ਼ ਵੀ ਬਣਦਾ ਹੈ, ਜੋ ਉਹਨਾਂ ਨੇ ਕਾਰਨਾਮੇ ਕੀਤੇ ਹਨ ਉਹਨਾਂ ਨੂੰ ਦਰਸਾਉਣ ਦਾ, ਲੋਕਾਂ ਤੱਕ ਦੱਸਣ ਦਾ, ਕਿਤਾਬਾਂ ਛਾਪ ਕੇ ਵੰਡਵਾਉਣ ਦਾ, ਜੋ ਆਪ ਸਮੁੱਚੀ ਜੋ ਰਾਮਗੜੀਆ ਕੌਂਸਲ ਹੈ ਮਨਾ ਰਹੇ ਹੋ, ਔਰ ਈਵਨ ਬਾਹਰਲੇ ਮੁਲਕਾਂ ਵਿੱਚ ਵੀ ਜਾ ਕੇ ਆਪ ਇਹ ਪ੍ਰਚਾਰ ਕਰ ਰਹੇ ਹੋ, ਇਸ ਦੀ ਆਪ ਸਮੁੱਚੀ ਰਾਮਗੜੀਆ ਕੌਂਸਲ ਨੂੰ ਦਾਸ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਹੈ। ਔਰ ਕਾਮਨਾ ਕਰਦੇ ਹਾਂ ਕਿ ਆਪ ਜੀ ਇਸੇ ਤਰ੍ਹਾਂ ਹੋਰ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਹੋਏ ਬਹਾਦਰ ਸੂਰਬੀਰਾਂ ਦੀਆਂ ਜੋ ਕਹਾਣੀਆਂ, ਜੋ ਉਹਨਾਂ ਦੀਆਂ ਵਾਰਤਾਵਾਂ ਹਨ, ਇਹ ਸਾਰਿਆਂ ਤੱਕ ਪਹੁੰਚਾਵੋ। ਇਹ ਸਾਡਾ ਫਰਜ਼ ਬਣਦਾ ਹੈ। ਇੱਦਾਂ ਲਫ਼ਜ਼ਾਂ ਨਾਲ ਹੀ ਦਾਸ ਫਤਿਹ ਵਜਾਉਂਦਾ ਹੈ। ਕੋਈ ਵੀ ਲਫ਼ਜ਼ ਉੱਪਰ ਥੱਲੇ ਹੋ ਗਿਆ ਹੋਵੇ ਆਪ ਬਖਸ਼ਿੰਦ ਹੋ, ਮੁਆਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ। ਇਹ ਸਨ ਅਜੀਤ ਸਿੰਘ ਜੀ ਜੌਲ। ਮੈਂ ਬੇਨਤੀ ਕਰਦਾ ਕੁਲਵਿੰਦਰ ਕੌਰ ਜੌਲ ਇੱਥੇ ਆ ਜਾਣ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਨੂੰ ਸਨਮਾਨਿਤ ਕਰੇਗੀ। ਇਸ ਦੇ ਨਾਲ ਹੀ ਜਰਨੈਲ ਸਿੰਘ ਜੀ ਸੰਦਲ ਅਤੇ ਭੈਣ ਹਰਸਿਮਰ ਕੌਰ ਸੰਦਲ, ਉਹ ਅਣਥੱਕ ਸੇਵਾਦਾਰ ਵੀ ਨੇ, ਰਾਮਗੜੀਆ ਸਮੋਲ ਈਸਟ ਦੇ ਟਰਸਟੀ ਚੇਅਰਮੈਨ ਵੀ ਨੇ, ਅਤੇ ਨਰਿੰਦਰ ਕੌਰ ਚਾਨਾ। ਬੋਲੇ ਸੋ ਨਿਹਾਲ। ਇਸ ਤੋਂ ਅੱਗੇ ਜਸਵੰਤ ਸਿੰਘ ਜੀ ਮਠਾੜੂ ਅਤੇ ਪਰਮਜੀਤ ਕੌਰ ਮਠਾੜੂ। ਬੋਲੇ ਸੋ ਨਿਹਾਲ। परम सत्कार गुरु की निवाजी साध संगत जीओ, फतेह के जाओ। वाहिगुरू जी का खालसा, वाहिगुरू जी की फतेह। दास सब तो पहला गुरु नानक सिख टैंपल ग्लासगो ਨੂੰ ਦੀ 40ਵੀਂ ਐਨੀਵਰਸਰੀ 'ਤੇ ਲੱਖ ਲੱਖ ਵਧਾਈ ਪੇਸ਼ ਕਰਦਾ ਹੈ। ਨਾਲ ਹੀ ਰਾਮਗੜ੍ਹੀਆ ਕੌਂਸਲ ਜੋ ਕਿ ਅੱਜ 298 ਜਸ ਸਿੰਘ ਡੇ ਮਨਾ ਰਹੀ ਹੈ, ਉਹਨਾਂ ਦਾ ਵੀ ਲੱਖ ਲੱਖ ਵਧਾਈ। ਦਾਸ ਇਹਨਾਂ ਦੋਹਾਂ ਸੰਸਥਾ ਨੂੰ ਮੁਬਾਰਕਬਾਦ ਪੇਸ਼ ਕਰਦਾ ਹੈ। ਕਿਉਂਕਿ ਟਾਈਮ ਬਹੁਤ ਫਾਸਟ ਜਾ ਰਿਹਾ ਹੈ, ਤਾਂ ਇਹਨਾਂ ਕਹਿੰਦਾ ਦਾਸ ਖਿਮਾਉਂਦਾ ਜਾ ਚੁੱਕਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਚੇਚਾ ਧੰਨਵਾਦ ਕਰਦਾ ਹਾਂ, ਉਹਨਾਂ ਨੇ 1 ਮਿੰਟ ਵੀ ਨਹੀਂ ਅੱਧਾ ਲਾਇਆ। ਬਹੁਤ ਧੰਨਵਾਦੀ ਹਾਂ, ਸਮੇਂ ਦਾ ਖਿਆਲ ਰੱਖਿਆ। ਇਸ ਤੋਂ ਅੱਗੇ ਬੇਨਤੀ ਕਰਦਾ ਹਾਂ ਪਰਮਜੀਤ ਸਿੰਘ ਜੀ ਸਿਆਣ ਅਤੇ ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੇ ਵੱਡੇ ਭਾਗਾਂ ਵਾਲੇ ਹੋ। ਸਵੇਰ ਤੋਂ ਗੁਰੂ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੀ ਹਾਜ਼ਰੀ ਭਰਦਿਆਂ ਦਰਬਾਰ ਸਾਹਿਬ ਦੀਆਂ ਰੌਣਕਾਂ ਨੂੰ ਵਧਾਇਆ। ਅਕਾਲ ਪੁਰਖ ਗੁਰੂ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ। ਆਪ ਸਮੂਹ ਸੰਗਤ ਨੂੰ ਗੁਰੂ ਮਹਾਰਾਜ ਜੀ ਨੇ ਲੱਖ ਖੁਸ਼ੀਆਂ ਪਾਤਸ਼ਾਹੀਆਂ। ਜੇ ਸਤਿਗੁਰ ਨਦਰ ਕਰੇ ਨਿਮਕ ਏਕ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈਂਦੇ ਹੋਏ ਆਪ ਸੰਗਤਾਂ ਨੇ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਵਿੱਤਰ ਬਾਣੀ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਸਰਵਣ ਕੀਤੇ ਹਨ। ਆਪ ਸੰਗਤਾਂ ਨੂੰ, ਸਿੱਖ ਸੰਗਤਾਂ ਨੂੰ ਗੁਰੂ ਘਰ ਦੇ 40ਵੇਂ ਵਰ੍ਹੇਗੰਢ ਅਤੇ ਮਹਾਰਾਜ ਜੱਸਾ ਸਿੰਘ ਰਾਮਗੜ੍ਹੀਆ ਦੇ 298 ਮਿਸਲ ਡੇ ਦੇ ਸਮੂਹ ਸੰਗਤ ਨੂੰ ਦਾਸ ਵੱਲੋਂ, ਸਮੂਹ ਬੈਡਫੋਰਡ ਦੀ ਰਾਮਗੜ੍ਹੀਆ ਸਭਾ ਵੱਲੋਂ ਲੱਖ ਲੱਖ ਵਧਾਈ ਹੋਵੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ। ਬਲਵਿੰਦਰ ਸਿੰਘ ਜੀ ਗਹੀਰ। ਬੇਨਤੀ ਕਰਦਾ ਹਾਂ ਪਰਮਜੀਤ ਕੌਰ ਗਹੀਰ ਆ ਜਾਣ। ਅਮਰਜੀਤ ਸਿੰਘ ਭਮਰਾ, ਕਿਰਪਾਲ ਕੌਰ ਭਮਰਾ, ਪਲੀਜ਼ ਇਹਨਾਂ ਤੋਂ ਬਾਅਦ ਉਹ ਵੀ ਅੱਗੇ ਆ ਜਾਣ। ਇਸ ਤੋਂ ਅੱਗੇ ਪਲਵਿੰਦਰ ਸਿੰਘ ਵਿਰਦੀ, ਨਰਿੰਦਰ ਕੌਰ ਵਿਰਦੀ, ਪਲੀਜ਼ ਸਟੇਜ 'ਤੇ ਆ ਜਾਣ।
ਤੇ 1 ਮਿੰਟ ਲਈ ਸੰਗਤਾਂ ਦੇ ਦਰਸ਼ਨ, ਜੋ ਕਿ ਸਮੋਲ ਹੀਥ ਗੁਰਦੁਆਰੇ ਦੇ ਜਨਰਲ ਸਕੱਤਰ ਨੇ। ਸਿਰਫ 1 ਮਿੰਟ ਲਈ ਉਹਨਾਂ ਨੇ ਸੰਗਤਾਂ ਦੇ ਦਰਸ਼ਨ ਕਰਨੇ ਨੇ। ਹਰਬੰਸ ਸਿੰਘ ਜੀ ਸੀਰਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਦਾਸ ਆਪਣੇ ਵੱਲੋਂ ਸਮਾਲ ਦੀਆਂ ਸੰਗਤਾਂ ਵੱਲੋਂ, ਰਾਮਗੜ੍ਹੀਆ ਗੁਰਦੁਆਰਾ ਸਮਾਲ ਦੀਆਂ ਸੰਗਤਾਂ ਵੱਲੋਂ ਆਪ ਜੀ ਨੂੰ ਇਸ ਗੁਰਦੁਆਰੇ ਦੇ 40ਵੇਂ ਵਰ੍ਹੇਗੰਢ ਦੀ ਖੁਸ਼ੀ ਵਿੱਚ ਵਧਾਈ ਪੇਸ਼ ਕਰਦਾ ਹੈ। ਅਤੇ ਮਹਾਰਾਜਾ ਜੱਸਾ ਸਿੰਘ ਦੇ 298ਵੇਂ ਜਨਮ ਦਿਨ ਦੀ ਖੁਸ਼ੀ ਵਿੱਚ ਆਪ ਸਭ ਨੂੰ ਵਧਾਈਆਂ ਪੇਸ਼ ਕਰਦਾ। ਅਰਦਾਸ ਜੋ ਕਿ ਕੌਂਸਲ ਦਾ ਅਤੇ ਇੱਥੇ ਗੁਰਦੁਆਰੇ ਦੀ ਕਮੇਟੀ ਦਾ ਬਹੁਤ ਧੰਨਵਾਦੀ ਹੈ, ਜਿਨ੍ਹਾਂ ਨੇ ਦਰਸ਼ਨ ਨੂੰ ਸੰਗਤਾਂ ਦੇ ਦਰਸ਼ਨ ਕਰਨ ਦਾ ਸੁਭਾਗਾ ਸਮਾਂ ਵਰਤਿਆ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰਦਾ ਦਲਜੀਤ ਸਿੰਘ ਜੀ ਗਹੀਰ, ਉਹ ਵੀ ਅੱਗੇ ਆ ਜਾਣ ਤੇ ਗੁਰੂ ਘਰ ਦਾ ਪਿਆਰ ਸਤਿਕਾਰ ਸਰੋਪਾ ਸਵੀਕਾਰ ਕਰਨ। ਦਲਜੀਤ ਸਿੰਘ ਜੀ ਗਹੀਰ, ਉਸ ਤੋਂ ਅੱਗੇ ਲਵਨੀਕ ਸਿੰਘ ਮਨਹਾਸ, ਉਹ ਵੀ ਤਿਆਰ ਰਹਿਣ। ਇਕੱਲੇ ਹੀ ਆ। ਲਵਨੀਕ ਸਿੰਘ ਮਨਹਾਸ। ਲਵਨੀਕ ਸਿੰਘ ਮਨਹਾਸ, ਹਾਂਜੀ। ਇਸ ਤੋਂ ਅੱਗੇ ਦਾਸ ਬੇਨਤੀ ਕਰਦਾ ਤਰਲੋਕ ਸਿੰਘ ਜੀ ਚਾਨਾ, ਜਿਹੜੇ 20 ਸਾਲ ਤੋਂ ਰਾਮਗੜ੍ਹੀਆ ਕੌਂਸਲ UK ਦੇ ਅਣਥੱਕ ਸੇਵਾਦਾਰ ਨੇ, ਹਮੇਸ਼ਾ ਹੀ ਸਾਨੂੰ ਨਿਵਾਜਦੇ ਨੇ। ਪਿਛਲਾ ਪਲੀਜ਼ ਚੁੱਪ ਦਾ ਦਾਨ ਬਖਸ਼ਣਾ, ਥੋੜ੍ਹੇ ਮਿੰਟ ਦਾ ਪ੍ਰੋਗਰਾਮ ਹੈ। ਜਿਹੜੇ ਪਿਛਲੇ ਪ੍ਰੋਗਰਾਮ ਸਾਲ ਸੀਗੇ, ਪਿਛਲੇ ਸਾਲ ਉਹ ਇਹਨਾਂ ਦੇ ਹਾਲ ਵਿੱਚ ਇਹਨਾਂ ਨੇ ਕੋਈ ਚਾਰਜ ਨਹੀਂ ਲਿਆ, ਅਤੇ ਪਿਛਲੇ 20 ਸਾਲਾਂ ਤੋਂ ਇਹ ਕੇਟਰਿੰਗ ਦਾ ਜੋ ਕੰਮ ਕਰਦੇ ਨੇ ਇਹ ਉਸ ਫੈਸਿਲਿਟੀ ਰਾਮਗੜ੍ਹੀਆ ਕੌਂਸਲ ਨੂੰ ਦਿੰਦੇ ਨੇ। ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਿ ਵਾਹਿਗੁਰੂ ਇਹਨਾਂ ਨੂੰ ਇਹਨਾਂ ਦੇ ਕੰਮਾਂ ਵਿੱਚ ਉੱਨਤੀ ਬਖਸ਼ੇ, ਅਤੇ ਜਦੋਂ ਵੀ ਕੋਈ ਵਿਆਹ ਸ਼ਾਦੀ ਦਾ ਜਾਂ ਕੋਈ ਵੀ ਕਾਰਜ ਆ, ਇਹਨਾਂ ਨੂੰ ਜ਼ਰੂਰ ਯਾਦ ਕਰਿਆ ਕਰੋ। ਚਾਨਾ ਕੇਟਰਿੰਗ ਆਫ ਬਰਮਿੰਘਮ। ਤਰਲੋਕ ਸਿੰਘ ਜੀ ਚਾਨਾ ਅਤੇ ਜਸਵਿੰਦਰ ਕੌਰ ਚਾਨਾ। ਉਸ ਤੋਂ ਅੱਗੇ ਪਰਮਜੀਤ ਸਿੰਘ ਜੀ ਪਨੇਸਰ। ਮਿਸਟਰ ਐਂਡ ਮਿਸਿਸ ਪਰਮਜੀਤ ਸਿੰਘ ਪਨੇਸਰ। ਮਿਸਟਰ ਐਂਡ ਮਿਸਿਸ ਪਰਮਜੀਤ ਸਿੰਘ ਪਨੇਸਰ, ਓਕੇ। ਅਮਰੀਕ ਸਿੰਘ ਜੀ ਪਨੇਸਰ। ਪਰਮਜੀਤ ਸਿੰਘ ਸਿਆਣ। ਜਸਵਿੰਦਰ ਕੌਰ ਸਿਆਣ। ਅਮਰਜੀਤ ਸਿੰਘ ਬੰਸਲ, 1 ਮਿੰਟ ਲਈ ਉਹ ਸਟੇਜ ਤੇ ਆ ਜਾਣ। ਅਮਰਜੀਤ ਸਿੰਘ ਬੰਸਲ। ਮਿਲਟਨ ਕੀਨ ਰਾਮਗੜ੍ਹੀਆ ਸਭਾ। ਅਮਰਪ੍ਰੀਤ ਸਿੰਘ ਨਹੀਂ, ਓਕੇ ਓਕੇ ਠੀਕ ਆ। ਜਤਿੰਦਰ ਸਿੰਘ ਸੀਰਾ। ਥੱਲੇ ਚਲੇਗਾ। ਜਤਿੰਦਰ ਸਿੰਘ ਸੀਰਾ
ਅਮਰਪ੍ਰੀਤ ਸਿੰਘ ਬੰਸਲ, ਅਮਰੀਕ ਸਿੰਘ ਭਮਰਾ, ਪਲੀਜ਼ ਤਿੰਨੇ ਜਣੇ ਅੱਗੇ। ਇੱਕ ਮਿੰਟ ਹੁਣ ਕਰ ਲੈਂਦਾ ਹਾਂ। ਭਲੇ ਸੋ ਨਿਹਾਲ। ਅਮਰੀਕ ਸਿੰਘ ਪਨੇਸਰ, ਬਿੱਲਾ ਸਿੰਘ, ਪਲੀਜ਼ ਜੇ ਸੰਗਤ 'ਚ ਬੈਠੇ ਆ ਤਾਂ ਹਾਂਜੀ, ਬਿੱਲਾ ਸਿੰਘ। ਰਾਮਗੜੀਆ ਗੁਰਦੁਆਰਾ ਕੋਵੈਂਟਰੀ ਦੇ ਜਨਰਲ ਸਕੱਤਰ ਹਰਜਿੰਦਰ ਸਿੰਘ ਜੀ ਸੈਂਬੀ, ਜੋ ਅੱਜ ਸਿੱਖ ਚੈਨਲ ਨੂੰ ਨਾਲ ਲੈ ਕੇ ਆਏ ਨੇ, ਸਿੱਖ ਚੈਨਲ ਦੇ ਪ੍ਰੈਜ਼ੈਂਟਰ ਵੀ ਨੇ। ਮੈਂ ਖਿਮਾ ਜਾਚਨਾ ਕਰਦਾ ਕਿ ਉਹਨਾਂ ਨੂੰ ਅਖੀਰ ਵਿੱਚ ਟਾਈਮ ਦਿੱਤਾ, ਲੇਕਿਨ 1 ਮਿੰਟ ਲਈ ਸਿਰਫ ਵਧਾਈ ਦੇਣਗੇ ਅਤੇ ਹਾਜ਼ਰੀ ਲਵਾਉਣਗੇ। ਮਿਸਲ ਡੇ ਮਨਾ ਰਹੀ ਅਤੇ ਅੱਜ ਦਾ 40ਵਾਂ ਵਰ੍ਹਾ ਮਨਾ ਰਹੀ ਗੁਰਪ੍ਰਸਾਦ ਸਿੰਘ ਜੀ। ਆਓ ਗੁਰਮਾਈ ਦੀ ਬਖਸ਼ੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਮੈਂ ਸਟੇਜ 'ਤੇ ਆਉਣਾ ਨਹੀਂ ਸੀ, ਜੇ ਸਾਡੇ ਪ੍ਰਧਾਨ ਹੋਣੀ ਮੈਂਸ਼ਨ ਕਰ ਦਿੰਦੇ ਤਾਂ ਮੈਂ ਸਟੇਜ 'ਤੇ ਨਹੀਂ ਸੀ ਆਉਣਾ। ਚਲੋ ਕੋਈ ਨਹੀਂ। ਦਾਸ ਰਾਮਗੜੀਆ ਗੁਰਦੁਆਰਾ ਕਮੈਂਟਰੀ ਦਾ ਜਨਰਲ ਸੈਕਟਰੀ ਹੈ ਅਤੇ ਨਾਲ ਹੀ ਆਪ ਨੂੰ ਪਤਾ ਹੀ ਹੈ ਕਿ ਚੈਨਲ ਦੇ ਉੱਤੇ ਸਿੱਖ ਚੈਨਲ ਜਿਹੜਾ ਕਿ ਪਿਛਲੇ 10 ਸਾਲ ਤੋਂ ਚੱਲਿਆ ਆ ਰਿਹਾ ਹੈ, ਉਹਦੇ ਨਾਲ ਆਪਣਾ ਪੂਰਾ ਸਹਿਯੋਗ ਹੈ ਤਾਂ ਅਸੀਂ ਸਾਰੀ ਕਮਿਊਨਿਟੀ ਇਕੱਠੇ ਹੋ ਕੇ ਸਾਰੇ ਕੰਮ ਕਰਦੇ ਹਾਂ। ਬਾਕੀ ਜੋ ਕਮੈਂਟਰੀ ਵਿੱਚ ਸਿੱਖ ਯੂਨੀਅਨ ਹੈ ਸਾਡੀ, ਉਹਦੇ ਬਾਰੇ ਦੱਸਾ ਦਿਆਂ ਕਿ ਇੱਕ ਤਾਂ ਅਸੀਂ ਜੋ ਖੰਡੇ ਵਾਲਾ ਚੌਂਕ ਉੱਥੇ 99ਵੀਂ ਦੀ ਵਿਸਾਖੀ 'ਤੇ ਲਵਾਇਆ ਸੀ ਸਾਰੀ ਕੌਂਸਲ ਨੇ ਇਕੱਠੀ ਹੋ ਕੇ, ਅਤੇ ਦੂਸਰਾ ਹੁਣ ਇੱਕ ਹੋਰ ਅਸੀਂ ਚੌਂਕ ਆਕੂਪਾਈ ਕੀਤਾ ਹੈ ਜਿੱਥੇ ਕਿ ਸਿੱਖ ਯੂਨੀਅਨ ਆਪਣਾ ਮੋਨੂਮੈਂਟ ਹਾਕੀ ਦਾ ਅਤੇ ਸਾਰਾ ਸਿੱਖ ਕੌਮ ਦਾ ਜੋ ਮੋਨੂਮੈਂਟ ਲਗਾ ਰਹੀ ਹੈ, ਉਹ ਰਾਮਗੜੀਆ ਗੁਰਦੁਆਰੇ ਦੇ ਬਿਲਕੁਲ ਲਾਗੇ ਇੱਕ ਫਾਇਰ ਬ੍ਰਿਗੇਡ ਦੇ ਸਾਹਮਣੇ ਛੋਟਾ ਰਾਉਂਡ ਅਬਾਊਟ ਹੈ, ਉਹ ਅਸੀਂ ਬਾਈ ਕੀਤਾ ਹੈ ਅਤੇ ਉਹ ਅਸੀਂ ਜਲਦੀ ਹੀ ਉਹਦੀ ਪਰਫੋਰਮੈਂਸ ਕਰ ਰਹੇ ਹਾਂ। ਉਹ ਅਪਰੂਵ ਹੋ ਚੁੱਕਾ ਹੈ, ਕੌਂਸਲ ਤੋਂ ਸਭ ਕੁਝ ਹੋ ਚੁੱਕਾ ਹੈ ਅਤੇ ਅਸੀਂ ਜਲਦੀ ਹੀ ਉਹਨੂੰ ਜੋ ਭਾਈ ਉਹ ਕਰ ਰਹੇ ਹਾਂ। ਸੋ ਦਾਸ ਇੱਕ ਵਾਰੀ ਫਿਰ ਜੋ ਰਾਮਗੜੀਆ ਕੌਂਸਲ ਯੂਕੇ ਦੇ ਪ੍ਰਬੰਧਕ ਅਤੇ ਇੱਥੋਂ ਦੀ ਪ੍ਰਬੰਧਕ ਕਮੇਟੀ ਜਿਨ੍ਹਾਂ ਨੇ ਸਵੇਰ ਤੋਂ ਹੀ ਬਹੁਤ ਸੋਹਣਾ ਪ੍ਰੋਗਰਾਮ ਨਿਭਾਇਆ, ਸੋ ਵਧਾਈ ਦੇ ਪਾਤਰ ਹਨ। ਗੁਰੂ ਮਾਈ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ ਇਸ ਗੁਰੂ ਘਰ ਨੂੰ ਅਤੇ ਰਾਮਗੜੀਆ ਕੌਂਸਲ ਨੂੰ, ਦਿਨ ਦੁਗਣੀਆਂ ਰਾਤ ਚੌਗਣੀਆਂ ਤਰੱਕੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੈਂਬੀ ਸਾਹਿਬ ਦਾ ਉਚੇਚਾ ਧੰਨਵਾਦ, ਜਿਨ੍ਹਾਂ ਨੇ ਬੜੇ ਹੀ ਸੀਮਤ ਸਮੇਂ ਵਿੱਚ, ਇਹ ਬੜਾ ਲੰਮਾ ਸਮਾਂ ਬੋਲ ਲੈਂਦੇ ਨੇ ਪਰ ਸੀਮਤ ਸਮੇਂ 'ਚ ਮੈਂ ਅਤੀ ਧੰਨਵਾਦੀ ਹਾਂ। ਮੈਂ ਬੇਨਤੀ ਕਰ ਜੀ ਸਿੰਘ ਪਨੇਸਰ, ਮਿਸਟਰ ਐਂਡ ਮਿਸਿਜ਼ ਪਰਮਜੀਤ ਸਿੰਘ ਪਨੇਸਰ, ਪਨੇਸਰ ਬਿਲਡਰਸ, ਜਿਹੜੇ ਕਿ ਸਾਡੇ ਬੜੇ ਅੱਛੇ ਸਪੋਂਸਰਸ ਨੇ, ਉਹ ਮੇਰੇ ਖਿਆਲ 'ਚ ਲੰਗਰ ਹਾਲ ਵਿੱਚ ਚਲੇ ਗਏ ਨੇ। ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਉਹਨਾਂ ਦਾ ਸਿਰੋਪਾਓ ਸਵੀਕਾਰ ਕਰਨ। ਉਹ ਸਿਰੋਪਾਓ ਦੀ ਜਾਂ ਸਟੇਜ ਦੀ ਸੇਵਾ ਮੈਨੂੰ ਸੰਭਾਲੀ ਗਈ ਸੀ। ਇਸ ਤੋਂ ਪਹਿਲਾਂ ਕਿ ਮੈਂ ਫਤਿਹ ਅਰਜ ਕਰਾਂ, ਮੈਂ ਪ੍ਰਧਾਨ ਜੀ ਵੱਲੋਂ ਬੇਨਤੀ ਹੋਈ ਹੈ ਇੱਥੇ ਦੀ ਇਸਤਰੀ ਸਭਾ, ਜੇ ਇੱਥੇ ਇਸਤਰੀ ਸਭਾ ਹੋਵੇ ਉਹ ਅੱਗੇ ਆ ਜਾਣ ਅਤੇ ਪ੍ਰਧਾਨ ਜੀ ਰਾਮਗੜੀਆ ਕੌਂਸਲ ਯੂਕੇ ਵੱਲੋਂ ਸਨਮਾਨਿਤ ਕਰਨਾ ਚਾਹੁੰਦੇ ਨੇ। ਇਸਤਰੀ ਸਭਾ ਪੇਸ਼ ਕਰਨਗੇ, ਭੇਂਟ ਕਰਨਗੇ। ਰਾਮਗੜੀਆ ਕੌਂਸਲ ਯੂਕੇ ਵੱਲੋਂ ਤੁਛ ਜਿਹੀ ਭੇਟਾ ਹੈ। ਮਿੰਟ ਜੀ ਤਾਂ ਝਾਕੀ ਚੱਲੋ ਨਾਲ ਸੋਨੀਆਂ ਹੀ ਕੋਈ ਪਾਸੇ ਆਜੋ ਆਜੋ, ਇੱਕ ਮਿੰਟ ਇੱਧਰ ਦੇਖ ਲਓ। ਇੱਧਰ ਦੇਖੋ।
ਬੋਲੇ ਸੋ ਨਿਹਾਲ। ਹਾਂਜੀ, ਅੱਜ ਅਸੀਂ ਗੁਰੂ ਨਾਨਕ ਗੁਰਦੁਆਰਾ ਜੋ ਗਲਾਸਗੋ ਉੱਥੇ ਖੜੇ ਹਾਂ, ਜਿੱਥੇ ਕਿ ਅੱਜ ਪ੍ਰੋਗਰਾਮ ਚੱਲ ਰਿਹਾ ਸੀ 40ਵਾਂ ਸਾਲ ਗੁਰਦੁਆਰੇ ਦਾ, ਅਤੇ ਨਾਲ ਹੀ ਰਾਮਗੜੀਆ ਮਿਸਲ ਡੇ ਜੋ ਕਿ ਮਹਾਰਾਜ ਜੱਸਾ ਸਿੰਘ ਦੀ। ਮੇਰੇ ਨਾਲ ਖੜੇ ਨੇ ਪ੍ਰਧਾਨ ਜੀ ਸਾਡੇ ਭੁਪਿੰਦਰ ਸਿੰਘ ਜੀ ਬਰਮੀ। ਮੈਂ ਇਹਨਾਂ ਕੋਲ ਪੁੱਛਾਂਗਾ, ਪ੍ਰਧਾਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ। ਸੋ ਬੜੀ ਖੁਸ਼ੀ ਹੋਈ ਅੱਜ ਤੁਸੀਂ ਸੰਗਤਾਂ ਨੂੰ ਇਨਵਾਈਟ ਕੀਤਾ, ਮਿਡਲੈਂਡ ਦੇ ਵਿੱਚੋਂ ਸਾਰੀਆਂ ਸੰਗਤਾਂ ਆਈਆਂ, ਤੇ ਤੁਹਾਨੂੰ ਅੱਜ ਦੇ ਪ੍ਰੋਗਰਾਮ ਬਾਰੇ ਕਿੱਦਾਂ ਲੱਗਾ ਕਿ ਕਿੱਦਾਂ ਚੱਲ ਰਿਹਾ ਸੀ ਪ੍ਰੋਗਰਾਮ ਸਵੇਰ ਦਾ, ਤੇ ਕਿੱਦਾਂ ਮਤਲਬ ਕਿ ਸੰਗਤਾਂ ਨੇ ਇੰਜੋਏ ਕੀਤਾ? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਘਰ ਦੇ 40ਵੀਂ ਵਰ੍ਹੇਗੰਢ ਤੇ 40ਵੀਂ ਵਰ੍ਹੇਗੰਢ ਤੇ ਯੂਕੇ ਦੀਆਂ ਸਾਰੀਆਂ ਸੰਗਤਾਂ, ਰਾਮਗੜੀਆ ਕੌਂਸਲ ਦੀਆਂ ਸੰਗਤਾਂ ਆ ਕੇ ਸਾਨੂੰ ਨਵਾਜਿਆ ਹੈ। ਦਾਸ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ। ਅੱਗੇ ਤੋਂ ਵੀ ਜੋ ਪ੍ਰੋਗਰਾਮ ਹੋਏਗਾ ਆਪ ਨੂੰ ਦੱਸਿਆ ਜਾਏਗਾ। ਅੱਜ ਜੋ ਸੰਗਤ ਇੱਥੇ ਆਈ ਹੈ ਉਹਨਾਂ ਨੇ ਬਹੁਤ ਬਹੁਤ ਇੰਜੋਏ ਕੀਤਾ ਹੈ, ਆਪਣੀ ਹਿਸਟਰੀ ਤੋਂ ਹੁਣ ਜਾਣਕਾਰੀ ਹੋਏ ਹਨ, ਅਤੇ ਦਾਸ ਸਿੱਖ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹੈ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਰਿਕਾਰਡ ਕੀਤਾ ਹੈ, ਅਤੇ ਭਾਈ ਸਾਹਿਬ ਉਹਨਾਂ ਦਾ ਵੀ ਦਾਸ ਬਹੁਤ ਬਹੁਤ ਧੰਨਵਾਦ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ। ਪ੍ਰਧਾਨ ਜੀ ਮਤਲਬ ਕਿ ਅਸੀਂ ਮਿਡਲੈਂਡ ਚੋਂ ਤਕਰੀਬਨ 50-60 ਫੈਮਲੀਆਂ ਆਈਆਂ, ਇੱਥੋਂ ਦੀ ਜਿਹੜੀ ਸੰਗਤ ਆ ਉਹਨਾਂ ਦਾ ਕੀ ਅੱਜ ਵਤੀਰਾ ਸੀ, ਉਹ ਕਿਉਂ ਨਹੀਂ ਪਹੁੰਚੀ ਅੱਜ ਦੇ 40ਵੇਂ ਪ੍ਰੋਗਰਾਮ ਦੇ ਉੱਤੇ? ਪਹਿਲੇ ਤਾਂ ਜੋ ਸੰਗਤ ਨੂੰ ਅਸੀਂ ਸਾਰਿਆਂ ਨੂੰ ਸਦਾ ਪੱਤਰ ਦਿੱਤੇ ਸਨ, ਭੇਜੇ ਸਨ। ਇਹ ਜੋ ਕੋਵਿਡ-19 ਹੈ ਉਸ ਤੋਂ ਵੀ ਕਈ ਡਰਦੇ ਹਨ, ਹਾਲੇ ਉਸ ਦਾ ਪ੍ਰਭਾਵ ਪੈ ਰਿਹਾ ਹੈ ਸੰਗਤ ਤੇ, ਇਸ ਕਰਕੇ ਬਹੁਤ ਥੋੜੀ ਸੰਗਤ ਪਹੁੰਚੀ ਹੈ। ਪਰ ਜਿਹੜੀ ਵੀ ਸੰਗਤ ਪਹੁੰਚੀ ਹੈ ਉਹ ਖੁਸ਼ ਹੋ ਕੇ ਪਹੁੰਚੀ ਹੈ, ਉਹਨਾਂ ਨੇ ਖੁਸ਼ੀਆਂ ਵੰਡੀਆਂ ਹਨ। ਮਹਾਰਾਜ ਜੀ ਬਹੁਤ ਬਹੁਤ ਧੰਨਵਾਦ ਹੈ ਮਹਾਰਾਜ ਜੀ ਦਾ, ਜਿਨ੍ਹਾਂ ਨੇ ਇਹ ਮੌਕਾ ਸਾਨੂੰ ਬਖਸ਼ਿਆ ਹੈ। ਸੰਗਤ ਦੀ ਸੇਵਾ ਕਰਨ ਦਾ ਬਹੁਤ ਬਹੁਤ ਜੋ ਸਤਿਗੁਰੂ ਦਾ ਧੰਨਵਾਦ ਹੈ। ਤੇ ਮੈਂ ਵੈਸੇ ਆਪ ਨੂੰ ਅਤੇ ਤੁਹਾਡੀ ਸਾਰੀ ਕਮੇਟੀ ਨੂੰ ਵਧਾਈ ਦਾ ਪਾਤਰ ਸਮਝਦਾ ਹਾਂ, ਕਿਉਂਕਿ ਤੁਸੀਂ ਬਹੁਤ ਸੋਹਣਾ ਪ੍ਰੋਗਰਾਮ ਕੀਤਾ, ਇੰਜੋਏ ਕੀਤਾ। ਸਾਰਿਆਂ ਲੰਗਰ ਵੀ ਬਹੁਤ ਸਵਾਦ ਸੀ, ਉੱਪਰ ਵੀ ਪ੍ਰੋਗਰਾਮ ਠੀਕ ਚੱਲ ਰਿਹਾ ਸੀ। ਸੋ ਠੀਕ ਹੈ, ਜਿਹੜੀ ਬਿਮਾਰੀ ਫੈਲੀ ਹੋਈ ਹੈ ਉਹਦੇ ਕਰਕੇ ਸੰਗਤਾਂ ਕੋਲ ਡਰਦੀਆਂ ਵੀ ਨੇ, ਅਤੇ ਇਸ ਕਰਕੇ ਨਹੀਂ ਆ ਸਕੀਆਂ, ਅਤੇ ਇਹ ਆਪਣੇ ਸਾਡੇ ਹੱਥ ਵਸ ਨਹੀਂ ਆ। ਪਰ ਫਿਰ ਵੀ ਤੁਹਾਡੀ ਜਿਹੜੀ ਹੈ ਫਿਰਾਕ ਦਿਲੀ ਜਿਹੜੀ ਹੈ ਨਾ, ਉਹ ਸਾਨੂੰ ਪਾਉਂਦੀ ਹੈ। ਸੋ ਸਿੱਖ ਚੈਨਲ ਵੱਲੋਂ ਤੇ ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਸੰਗਤ ਬਰਮਿੰਗਮ ਤੋਂ ਹੋਰ ਸ਼ਹਿਰਾਂ ਤੋਂ ਆਈ ਹੈ, ਵੁਲਮਟਨ ਤੋਂ ਸਾਡੇ ਅਵਤਾਰ ਸਿੰਘ ਜੀ ਇੱਥੇ ਪਹੁੰਚੇ ਹੋਏ ਨੇ, ਜਿਹੜੇ ਕਿ ਉੱਥੋਂ ਦੇ ਪ੍ਰਬੰਧਕਾਂ ਜੋ ਇੱਕ ਹਨ, ਤੇ ਭਾਈ ਬਹੁਤ ਦੇਰ ਦੀ ਕਮਿਊਨਿਟੀ ਦੀ ਸੇਵਾ ਕਰ ਰਹੇ ਹਨ। ਅਵਤਾਰ ਸਿੰਘ ਜੀ, ਮੈਨੂੰ ਇਹ ਦੱਸੋ ਕਿ ਅੱਜ ਦਾ ਪ੍ਰੋਗਰਾਮ ਤੁਹਾਨੂੰ ਕਿੱਦਾਂ ਲੱਗਾ? ਕਿੱਦਾਂ ਮਤਲਬ ਕਿ ਅੱਜ ਅਸੀਂ ਜੋ ਮਹਾਰਾਜਾ ਜੱਸਾ ਸਿੰਘ ਦਾ ਡੇ ਮਨਾਇਆ, ਤੇ ਨਾਲ 40ਵਾਂ ਸਾਲ ਇਹਨਾਂ ਦਾ ਮਨਾਇਆ, ਤੁਹਾਨੂੰ ਕਿੱਦਾਂ ਲੱਗਾ? ਦੇਖੋ ਜੀ, ਅੱਜ ਇਹਨਾਂ ਨੇ ਜੋ ਪ੍ਰੋਗਰਾਮ ਕੀਤਾ ਨਾ ਬਹੁਤ ਸੋਹਣਾ ਕੀਤਾ ਇਹਨਾਂ ਨੇ, ਤੇ ਬਾਕੀ ਜੋ ਇਹਨਾਂ ਨੇ ਸਾਡੇ ਆਪਣੇ ਰਾਮਗੜੀਆ ਕੌਂਸਲ ਦੇ ਸਹਿਯੋਗ ਨਾਲ ਜੋ ਇਹਨਾਂ ਨੇ ਜੱਸਾ ਸਿੰਘ ਰਾਮਗੜੀਆ ਦਾ 998 ਵਰ੍ਹੇਗੰਢ ਮਨਾਈ ਹੈ, 298 ਵਰ੍ਹੇਗੰਢ ਮਨਾਈ ਹੈ, ਉਹਨਾਂ ਦਾ ਵੀ ਕਾਫੀ ਸ਼ਲਾਘਾਯੋਗ ਹੈ। ਬਾਕੀ ਜਿਹੜੀ ਤੁਹਾਡੀ ਚੈਨਲ ਕਵਰੇਜ ਕੀਤੀ ਹੈ ਉਹ ਤਾਂ ਬਹੁਤ ਹੀ ਵਧੀਆ, ਬਹੁਤ ਸੋਹਣਾ ਹੈ। ਤੁਹਾਡੇ ਰਿਪਰੈਜ਼ੈਂਟੇਸ਼ਨ ਵੀ ਚੰਗੀ ਆਉਂਦੀ ਹੈ। ਤੁਹਾਡੇ ਜਿਹੜੇ ਉੱਥੇ ਪ੍ਰੈਜੈਂਟੇਸ਼ਨ ਜੋ ਤੁਸੀਂ ਬ੍ਰੌਡਕਾਸਟ ਕਰਦੇ, ਤੁਸੀਂ ਕਰਦੇ ਹੈ ਆਪਣੇ ਪੇਸ਼ ਕਰਦੇ ਪ੍ਰੋਗਰਾਮ, ਤੁਹਾਡੇ ਪਤਵੰਤ ਸੱਜਣ ਤੁਹਾਡੇ ਗਏ, ਆਪਣੇ ਹੋਰ ਕਈ ਹੈਗੇ, ਆਪਣੇ ਸਰਦੂਲ ਸਿੰਘ ਮਰਵਾਹ ਹੁਣੀ ਹੋਏ, ਹੋਰ ਹੋਏ, ਉਹ ਬਹੁਤ ਸੋਹਣਾ ਪ੍ਰੋਗਰਾਮ ਪੇਸ਼ ਕਰਦੇ ਨੇ। ਇਹ ਤੁਹਾਡੀ ਚੈਨਲ ਅਸੀਂ ਚਾਹੁੰਦੇ ਕਿ ਇਸ ਤਰ੍ਹਾਂ ਹੀ ਚੜ੍ਹਦੀ ਰਹੇ, ਤੋ ਚੜ੍ਹਦੀ ਕਲਾਂ 'ਚ ਰਹੇ, ਅਤੇ ਇੱਦਾਂ ਪ੍ਰੋਗਰਾਮ ਪੇਸ਼ ਕਰਦੇ ਰਹੋ, ਕਿਉਂਕਿ ਤੁਹਾਡੀ ਜਿਹੜੀ ਪੇਸ਼ਕਸ਼ ਹੈ ਜਿਸ ਤੁਸੀਂ ਲੋਕਾਂ ਨੂੰ ਜਾਗਰੂਕ ਕਰਦੇ ਆ, ਉਹਨਾਂ ਨਾਲ ਫਿਰ ਜਿਹੜੀ ਹੈਗੀ ਆਮ ਸੰਗਤ ਨੂੰ ਪਤਾ ਲੱਗ ਜਾਂਦਾ ਕਿ ਕੀ ਚੀਜ਼ ਕੀ ਹੋ ਰਿਹਾ, ਰਾਈਟ। ਨਹੀਂ ਤਾਂ ਕਿਸੇ ਕੋਈ ਹੁਣ ਇਹ ਪਹਿਲੀ ਵਾਰ ਗਲਾਸਗੋ 'ਚ ਹੋਇਆ ਸਕਾਟਲੈਂਡ 'ਚ, ਨਹੀਂ ਤਾਂ ਆਮ ਤੌਰ 'ਤੇ ਲੈਸਟਰ, ਸਾਊਥ ਹਾਲ ਜਾਂ ਕਿਤੇ ਹੋਰ। ਆਮ ਤੌਰ ਤੁਸੀਂ ਦੇਖੋ ਜਦ ਤੁਸੀਂ ਜਨਰਲ ਸੈਕਟਰੀ ਸੀਗੇ, ਹੁਣ ਵੀ ਹੈਗੇ ਆ, ਤੇ ਪਹਿਲਾਂ ਤੁਸੀਂ ਦੇਖੋ ਲੈਸਟਰ ਕਿਨ ਵੀ ਆਉਂਦੇ ਰਹੇ, ਜੀ ਜੀ, ਹੈ ਨਾ। ਉਸ ਤੋਂ ਬਾਅਦ ਲੈਸਟਰ ਕਿੰਨੀ ਕਵਰੇਜ ਕੀਤੀ, ਫਿਰ ਉਸ ਕਈ ਸੁਣਦੇ ਸੀ। ਐਨੀਵੇ, ਦਾਸ ਇਹਨਾਂ ਕਹਿੰਦਾ ਖੇਮਾ ਜਾਸਕਾ, ਫਿਰ ਤੁਹਾਨੂੰ ਲੱਖ ਲੱਖ ਵਧਾਈ। ਤੁਸੀਂ ਪ੍ਰੋਗਰਾਮ ਬਹੁਤ ਸੋਹਣਾ ਪੇਸ਼ ਕਰਦੇ ਹੋ, ਅਤੇ ਪ੍ਰੋਗਰਾਮ ਸੋਹਣੇ ਪੇਸ਼ ਕਰਦੇ ਹੋ। ਬਾਕੀ ਜਗਤਾਰ ਸਿੰਘ ਹੁਣੀ ਆਪਣੇ ਕਿਸਾਨ ਜੋ ਮੂਵਮੈਂਟ ਚੱਲ ਰਹੀ ਆ, ਉਹਨਾਂ ਬਾਰੇ ਗੱਲ ਕੀਤੀ, ਉਹਨਾਂ ਦੇ ਚੰਗੇ ਵਿਚਾਰ ਸੁਣੇ। ਉਹ ਮੈਂ ਦਾ ਕਿ ਤੁਹਾਡੀ ਜਿਹੜੀ ਚੈਨਲ ਉਹਨਾਂ ਨੂੰ ਚੰਗੀ ਸਪੋਰਟ ਕਰ ਰਹੀ ਹੈ। ਇਹਨਾਂ ਕਹਿੰਦਾ ਦਾਸ ਖੇਮਾ ਦੇ ਜਾਸਕਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। Hello, I got Right Honourable Lord Provost, Lord Lieutenant
Philip Barrett. So welcome to you in this Sikh temple as well. So I seen you sitting down there from last 3 hours. You didn't tired? Well, no, well, thank you. It's been a pleasure to be here for a very special occasion. And yes, I've been here for the last 3 hours. And yes, my joints were slightly stiff towards the end. But to be honest, I didn't really care because it was a fantastic occasion to be part of the 40th anniversary of the Guru Nanak Sikh Temple here in Glasgow. An amazing occasion for the whole Sikh community here. Not only in Glasgow, but I think from the whole of the whole of the UK. We have representatives and members from various Sikh communities throughout the UK represented here today. And it's my pleasure to be able to welcome everyone to Glasgow. How long you been to the Lord Lieutenant? Well, I came into post as Lord Provost and Lord Lieutenant for the City of Glasgow just a few weeks before the pandemic hit. So I was first elected on the 23rd of January 2020. And then a few weeks after that, as we all know, COVID became a reality, the pandemic hit. But no matter what time, even during these very difficult times, it is still a tremendous honour to be the Lord Provost and Lord Lieutenant for the City of Glasgow and represent the people of Glasgow. I think most of speakers, they appreciate the Glasgow and surrounding areas, Scotland. What do you think about them? Well, one of the reasons why I'm here today is not only to celebrate the 40th anniversary of this amazing Gurdwara, but also is my opportunity to say thank you. ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗਲਾਸਗੋ ਸ਼ਹਿਰ ਦੇ ਵਿੱਚ ਗੁਰੂ ਨਾਨਕ ਗੁਰਦੁਆਰਾ ਉੱਥੇ ਖੜੇ ਹਾਂ, ਜਿੱਥੋਂ ਦੇ ਕਿ ਭਾਈ ਸਵਰਗੀ ਬਾਲ ਕ੍ਰਿਸ਼ਨ ਸੂਦ ਬੜੇ ਹੀ ਪਿਆਰੇ ਸੱਜਣ, ਜਿਨ੍ਹਾਂ ਦੀ ਹਿਸਟਰੀ ਮੈਂ ਉੱਪਰ ਸੁਣ ਕੇ ਆਇਆ ਹਾਂ ਕਿ ਗੁਰੂ ਮਹਾਰਾਜ ਦਾ ਸਰੂਪ ਸਿਰ ਤੇ ਲੈ ਕੇ ਰੱਖ ਕੇ 1 ਮੀਲ ਨੰਗੇ ਪੈਰੀ ਚੱਲ ਕੇ ਇਸ ਸਥਾਨ ਤੇ ਪਹੁੰਚੇ ਅਤੇ ਇਸ ਗੁਰੂ ਘਰ ਦੀ ਸਥਾਪਨਾ 1981 ਵਿੱਚ ਕੀਤੀ ਤੇ ਅੱਜ ਇਸ ਗੁਰੂ ਘਰ ਦਾ 40ਵਾਂ ਸਾਲ ਮਨਾਇਆ ਗਿਆ ਹੈ। ਬੀਬੀ ਰਾਜਕੁਮਾਰੀ ਸੂਦ ਉਹ ਵੀ ਉੱਪਰ ਆਏ ਸਨ, ਉਹਨਾਂ ਨੂੰ ਸਰੋਪਾ ਦਿੱਤਾ ਗਿਆ ਕਿਉਂਕਿ ਉਹ ਕੁਝ ਠੀਕ ਨਹੀਂ ਸਨ, ਇਸ ਕਰਕੇ ਉਹਨਾਂ ਨੂੰ ਘਰ ਜਾਣਾ ਪਿਆ। ਸੋ ਮੇਰੇ ਨਾਲ ਖੜੇ ਨੇ ਬਾਲ ਕ੍ਰਿਸ਼ਨ ਸੂਦ ਜੀ ਦੇ ਵੱਡੇ ਸਪੁੱਤਰ, ਆਪ ਦਾ ਨਾਂ ਜੀ? ਮੇਰਾ ਨਾਮ ਹੈ ਜੀ ਓਮ ਸੂਦ। ਮਿਸਟਰ ਓਮ ਸੂਦ ਜੀ, ਤੇ ਉਹਨਾਂ ਦੀਆਂ ਨੌਹਾਂ ਤਿੰਨ ਨੌਹਾਂ ਖੜੀਆਂ ਨੇ। ਮੈਂ ਪੁੱਤਰ ਸਾਰੇ ਘਰ ਚਲੇ ਗਏ ਨੇ ਕਿਉਂਕਿ ਜਿਹੜੇ ਮੁੰਡੇ ਹੁੰਦੇ ਆ ਨੱਸ ਜਾਂਦੇ ਘਰਾਂ ਨੂੰ। ਤੇ ਤੁਹਾਡਾ ਨਾਂ ਭੈਣ ਜੀ? ਸ਼ਕਤੀ ਸੂਦ। ਸ਼ਕਤੀ ਸਰੂਪ। ਸੀਮਾ ਸੂਦ। ਸੀਮਾ ਸਰੂਪ। ਤੇ ਤੁਹਾਡਾ? ਮੀਨਾਕਸ਼ੀ ਸੂਦ। ਹਾਂਜੀ, ਮੈਂ ਤੁਹਾਡੇ ਕੋਲ ਇਹ ਪੁੱਛਣਾ ਚਾਹੁੰਦਾ ਪਹਿਲਾਂ ਕਿ ਕਿਹੜੇ ਸਾਲ 'ਚ ਉਹ ਇੱਥੇ ਆਏ ਸੀ ਹੈਂ, ਤੇ ਉਹਨਾਂ ਨੇ ਸ਼ੁਰੂ ਆ ਕੇ ਪਹਿਲਾਂ ਕੀ ਕੰਮ ਕੀਤਾ? ਮੇਰੇ ਡੈਡੀ ਹੁਣੇ ਇੱਥੇ 1966 ਦੇ ਵਿੱਚ ਆਏ ਸੀਗੇ ਤੇ ਉਹਨਾਂ ਨੇ ਆ ਕੇ ਜਿਹੜਾ ਪਹਿਲਾ ਕੰਮ ਸ਼ੁਰੂ ਕੀਤਾ ਉਹ ਬੱਸ ਕੰਡਕਟਰ ਬਣੇ ਸੀਗੇ। ਬੱਸ ਕੰਡਕਟਰ? ਹਾਂਜੀ। ਮੇਰੀ ਉਮਰ ਤਾਂ ਸਿਰਫ ਉਸ ਵੇਲੇ 13 ਸਾਲ ਦੀ ਸੀਗੀ, ਪਰ ਉਹਨਾਂ ਨੇ ਬੱਸ ਕੰਡਕਟਰੀ ਸ਼ੁਰੂ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਡਰਾਈਵਿੰਗ ਸਿੱਖ ਲਿੱਤੀ ਤੇ ਫਿਰ ਬੱਸ ਡਰਾਈਵਰ ਬਣ ਗਏ ਤੇ ਬਸ ਉਹ ਬੱਸ ਡਰਾਈਵਰੀ ਤੋਂ ਹੀ ਇੱਥੇ ਰਿਟਾਇਰ ਹੋ ਗਏ ਤੇ ਉਹਨਾਂ ਨੇ ਆਪਣਾ ਟਾਈਮ ਸਾਨੂੰ ਪੜ੍ਹਾਉਣ ਲਿਖਾਉਣ ਦੇ ਵਿੱਚ ਲਗਾ ਦਿੱਤਾ ਬਾਕੀ ਦਾ, ਤੇ ਸਾਨੂੰ ਉਹਨਾਂ ਨੇ ਕਾਮਯਾਬ ਬਣਾਇਆ ਇੱਥੇ। ਸਾਨੂੰ ਸਾਰੀ ਮਤਲਬ ਕਿ ਐਜੂਕੇਸ਼ਨ ਦਿਵਾ ਕੇ ਇਸ ਕਾਬਲ ਕਰ ਦਿੱਤਾ ਕਿ ਸਾਡੀ ਜ਼ਿੰਦਗੀ ਬੜੀ ਆਸਾਨ ਹੋ ਗਈ। ਅੱਛਾ, ਹੁਣ ਤੁਸੀਂ ਕੀ ਕੰਮ ਕਰ ਰਹੇ ਹੋ ਇਸ ਟਾਈਮ? ਮੈਂ ਹੁਣ ਇਹ ਕਹਿਣਾ ਚਾਹੁੰਦਾ ਕਿ ਮੈਂ ਵੀ ਹੁਣੀ ਰਿਟਾਇਰ ਹੋਇਆ। ਮੈਂ ਕਈ ਕੰਮ ਕੀਤੇ ਨੇ ਗਲਾਸਗੋ ਸ਼ਹਿਰ ਦੇ ਵਿੱਚ। ਮੈਂ ਪਹਿਲਾਂ ਤਾਂ ਸ਼ਿਪਯਾਰਡ ਦੇ ਵਿੱਚ ਕੰਮ ਕੀਤਾ, ਮੈਂ ਹੈਗਾ ਮਰੀਨ ਇੰਜੀਨੀਅਰ। ਉਸ ਤੋਂ ਬਾਅਦ ਅਸੀਂ ਦੁਕਾਨਾਂ ਦੇ ਵਿੱਚ ਕੰਮ ਕੀਤਾ, ਦੁਕਾਨਾਂ ਲੈ ਲਿੱਤੀਆਂ। ਸਾਡੇ ਕੋਲ ਇੱਕ ਟਾਈਮ ਤੇ 3 ਦੁਕਾਨਾਂ ਸੀਗੀਆਂ। ਫਿਰ ਉਸ ਤੋਂ ਬਾਅਦ ਅਸੀਂ ਆਪਣਾ ਟੇਕਅਵੇ ਵੀ ਖੋਲ੍ਹਿਆ, ਜਿਹਨੂੰ ਆਪਾਂ ਇੱਥੇ ਅੱਜ ਕੱਲ੍ਹ ਕਹਿੰਦੇ ਨੇ 4 in 1। ਤੇ ਇਹਦੇ ਵਿੱਚ ਅਸੀਂ ਮਾਰਕੀਟਾਂ ਵੀ ਲਗਾਈਆਂ, ਕੱਪੜੇ ਦੀਆਂ ਵੀ ਲਗਾਈਆਂ ਤੇ ਖਾਣ ਪੀਣ ਦੀਆਂ ਵੀ ਮਾਰਕੀਟਾਂ ਲਗਾਈਆਂ। ਤੇ ਬਸ ਹੁਣ ਕੀ ਨਾਮ ਲਾਸਟ ਕੰਮ ਜਿਹੜਾ ਪੋਸਟ ਮਾਸਟਰ ਦਾ ਕੀਤਾ ਸੀਗਾ, ਉਸ ਤੋਂ ਬਾਅਦ ਅਸੀਂ ਰਿਟਾਇਰਮੈਂਟ ਲੈ ਲਈ ਹੈ। ਹਾਂਜੀ, ਮਤਲਬ ਕਿ ਇਹ ਸ਼ਹਿਰ ਵਿੱਚ ਰਹਿੰਦੇ ਹੋਏ ਮਤਲਬ ਚਲੋ ਇਸ ਪਰ ਤੁਹਾਡੇ ਕੋਲ ਬਾਅਦ ਜਾਣਾ, ਪਹਿਲਾਂ ਮੈਂ ਵੱਡੀ ਨੌਂ ਕਿਹੜੀ ਆ ਬਈ? ਤੁਸੀਂ ਲਓ ਜੀ, ਇਹ ਵੱਡੀ ਨੌਂ ਸਾਡੀ ਇਹਨਾਂ ਦੀ ਸੂਦ ਪਰਿਵਾਰ ਦੀ। ਤੇ ਤੁਸੀਂ ਤੁਹਾਡਾ ਵਿਆਹ ਕਿਹੜੇ ਸਾਲ 'ਚ ਹੋਇਆ? ਮੇਰਾ ਵਿਆਹ ਹੋਇਆ ਸੀ 1978 ਵਿੱਚ। 1978? ਹਾਂਜੀ ਹਾਂਜੀ। ਮੈਂ ਲਿਵਰਪੂਲ ਤੋਂ ਇੱਥੇ ਗਲਾਸਗੋ ਆਈ ਤੇ ਓਬਵੀਅਸਲੀ ਆਪਣੀ ਡੈਡੀ ਜੀ ਉਦੋਂ ਸੀਗੇ, ਅਸੀਂ ਸਾਰੇ ਇਕੱਠੇ ਰਹਿੰਦੇ ਸੀਗੇ। ਤੇ ਫਿਰ ਦੂਸਰੇ ਮੇਰੇ ਦੇਵਰਾਂ ਦਾ ਵਿਆਹ ਬਾਅਦ ਵਿੱਚ ਹੋਇਆ। ਤੁਸੀਂ ਇੱਥੋਂ ਦੇ ਬੋਰਨ ਹੋ? ਮੈਂ ਨਹੀਂ, ਇੰਡੀਆ ਦੀ ਬੋਰਨ। ਕਿਹੜਾ ਸ਼ਹਿਰ ਤੁਹਾਡਾ ਇੰਡੀਆ? ਲੁਧਿਆਣੇ। ਲੁਧਿਆਣੇ ਦੇ? ਹਾਂਜੀ। ਅੱਛਾ, ਤੇ ਕਿਹੜੇ ਸਾਲ 'ਚ ਇੱਥੇ ਆਏ ਲੁਧਿਆਣੇ? ਮੈਂ 67 ਵਿੱਚ ਆਈ। 67? ਹਾਂਜੀ ਹਾਂਜੀ। ਇੱਥੇ ਵਿਆਹ ਤੋਂ ਬਾਅਦ ਫਿਰ ਤੁਸੀਂ ਕੀ ਕੰਮ ਕੀਤਾ? ਮੈਂ ਟੀਚਰ ਹੈਗੀ, ਪ੍ਰਾਇਮਰੀ ਸਕੂਲ ਟੀਚਰ। ਹਾਂਜੀ। ਸੋ ਉੱਥੋਂ ਦੀ ਬਸ ਹੁਣ ਰਿਟਾਇਰਮੈਂਟ ਲਈ ਹੈ ਤੇ
ਉਥੋਂ ਰਿਟਾਇਰਮੈਂਟ ਹਾਂਜੀ ਹੁਣ ਸਾਰੀ ਉਮਰ ਹੀ ਟੀਚਰ ਦਾ ਕੰਮ ਹੀ ਟੀਚਰ ਦਾ ਕੰਮ ਕੀਤਾ ਹਾਂਜੀ ਨਹੀਂ ਮਾਰਕੀਟਾਂ ਮਿਲ ਗਈਆਂ ਵੱਦਾਂ ਵੀਕਐਂਡ ਤੇ ਜਿਹੜਾ ਆਪਣਾ ਨਹੀਂ ਆਪਣੇ ਇੰਡੀਅਨ ਹਾਰਡ ਹੁੰਦੇ ਆ ਸਾਰੇ ਕੰਮ ਕਰਦੇ ਆ ਤੇ ਮਤਲਬ ਠੀਕ ਆ ਹਾਂ ਮੇਰਾ ਬੇਟਾ ਵੀ ਐਕਚੁਅਲੀ ਉਹ ਜਦੋਂ ਗੁਰਦੁਆਰਾ 40 ਸਾਲ ਹੋਏ ਨਾ ਤੇ ਮੇਰੇ ਬੇਟਾ ਵੀ 40 ਸਾਲ ਦਾ ਹੋਇਆ ਤੇ ਉਹ ਜਨਵਰੀ 'ਚ ਪੈਦਾ ਹੋਇਆ ਸੀਗਾ ਤੇ ਸਾਡੇ ਡੈਡੀ ਜੀ ਨੇ ਜਦੋਂ ਗੁਰਦੁਆਰੇ ਦੀ ਸਥਾਪਨਾ ਹੋ ਰਹੀ ਸੀਗੀ ਤੇ ਉਹਨਾਂ ਨੇ ਬੜੀ ਖੁਸ਼ੀ ਸੀ ਕਿ ਕਹਿੰਦੇ ਮੈਂ ਇਹ ਵੀ ਕਰਨਾ ਚਾਹੁੰਦਾ ਮੈਂ ਦੇਖ ਰਿਹਾ ਸੀ ਜਦੋਂ ਉੱਪਰ ਬੈਠੇ ਸੀ ਤੇ ਤੁਹਾਡੀ ਮਦਰ ਇਨ ਲਾਅ ਰਾਜਕੁਮਾਰੀ ਸੂਦ ਜੀ ਤੁਸੀਂ ਉਹਦੀ ਬੜੇ ਹੈਲਪ ਕਰ ਰਹੇ ਸੀ ਤੁਸੀਂ ਇੱਕ ਸੱਚੀ ਤੇ ਸੁੱਚੀ ਨੋ ਨਹੀਂ ਉਹ ਤਾਂ ਉਹਨਾਂ ਨੇ ਥੋੜਾ ਜਿਹਾ ਕੌਨਫੀਡੈਂਸ ਨਹੀਂ ਹੈਗਾ ਥੋੜਾ ਨੀਚੇ ਸਾਰਾ ਕੁਝ ਆਪੇ ਕਰਦੇ ਨੇ ਨਹੀਂ ਜਿਹੜੀ ਸੱਸ ਹੁੰਦੀ ਹੈ ਮਾਂ ਬਰਾਬਰ ਹੁੰਦੀ ਹੈ ਤੇ ਤੁਸੀਂ ਸੇਵਾ ਕਰਦੇ ਹੋ ਰਹੀ ਤੇ ਬਹੁਤ ਹਾਂਜੀ ਨਹੀਂ ਉਹ ਤਾਂ ਅਸੀਂ ਰਹਿੰਦੇ ਇਕੱਠੇ ਰਹਿੰਦੇ ਆ ਤੇ ਫਿਰ ਉਹ ਤਾਂ ਕਦੇ ਸੋਚਿਆ ਵੀ ਨਹੀਂ ਸੇਵਾ ਵੀ ਆ ਤਾਂ ਘਰ 'ਚ ਉਹਨਾਂ ਨੇ ਬੜਾ ਕੁਝ ਕੀਤਾ ਸਾਡੇ ਵਾਸਤੇ ਬਾਕੀ ਤੁਸੀਂ ਹੋਰ ਇੱਥੋਂ ਦੀ ਕਮਿਊਨਿਟੀ ਬਾਰੇ ਕੁਝ ਥੋੜਾ ਕੋਈ ਐਕਸ਼ਨ ਕੀਤੇ ਕੀ ਕੁਝ ਕੀਤਾ ਇੱਥੇ ਕਮਿਊਨਿਟੀ ਬੜੀ ਕਲੋਜ਼ ਹੈ ਆਈ ਮੀਨ ਸਾਰੇ ਇੱਕ ਦੂਸਰੇ ਨੂੰ ਜਾਣਦੇ ਸੀਗੇ ਹੁਣ ਓਬਵੀਅਸਲੀ ਨੈਕਸਟ ਜਨਰੇਸ਼ਨ ਜਿਹੜੀ ਆ ਰਹੀ ਹੈ ਉਹ ਨਹੀਂ ਜਾਣਦੇ ਪਰ ਜਿਹੜੇ ਪਿੱਛੋਂ ਨੇ ਅਸੀਂ ਇੰਨੀ ਦੇਰ ਬਾਅਦ ਜੇ ਗੁਰਦੁਆਰੇ ਆਈਏ ਸਾਡੇ ਮੰਮੀ ਜੀ ਤਾਂ ਖਾਸ ਕਰਕੇ ਕਈ ਆਂਟੀ ਜੀ ਪਹਿਚਾਣ ਲੈਣਗੀਆਂ ਤੇ ਜਾਣਦੇ ਸੀਗੇ ਤੇ ਕਿਉਂਕਿ ਉਦੋਂ ਸਾਰੇ ਕਲੋਜ਼ ਰਹਿੰਦੇ ਸੀਗੇ ਜਿੱਥੇ ਗੁਰਦੁਆਰਾ ਸੀਗਾ ਵੈਸਟਰਨ ਪਾਰਕ ਸਟਰੀਟ ਉਦੋਂ ਕੋਲ ਹੀ ਰਹਿੰਦੇ ਸੀਗੇ ਉੱਥੇ ਤੇ ਇਸ ਕਰਕੇ ਸਾਰੇ ਇੱਕ ਦੂਜੇ ਨੂੰ ਵੀ ਜਾਣਦੇ ਸੀ ਤੇ ਕੰਮ ਵੀ ਕਈ ਫੈਕਟਰੀ 'ਚ ਕਰਦੇ ਸੀ ਮੇਰੇ ਮੰਮੀ ਵੀ ਤੇ ਉਹ ਵੀ ਫੈਕਟਰੀ 'ਚ ਜਿਹੜੇ ਤੇ ਜੋ ਅੱਛਾ ਤੁਸੀਂ ਨੰਬਰ 2 ਨੂੰ ਹਾਂਜੀ ਜੀ ਮੈਂ ਮਿਡਲ ਵਿੱਚ ਹੈਗੀ ਆ ਕੀ ਨਾਂ ਤੁਹਾਡਾ ਮੇਰਾ ਨਾਮ ਸੀਮਾ ਹੈਗਾ ਤੇ ਅਸੀਂ ਪਿੱਛੋਂ ਲੁਧਿਆਣੇ ਪੰਜਾਬ ਦੇ ਆ ਹਾਂਜੀ ਮੇਰੀ 1982 ਚ ਸ਼ਾਦੀ ਹੋਈ ਸੀ ਜੀ ਤੇ ਉਸ ਵੇਲੇ ਦੇ ਅਸੀਂ ਗੁਰਦੁਆਰੇ ਵੀ ਆਨੇ ਆ ਤੇ ਪਰਿਵਾਰ ਦਾ ਕੀ ਬਿਜ਼ਨਸ ਹੈ ਲੁਧਿਆਣੇ ਹਾਂਜੀ ਦੇਖੋ ਮੇਰੀ ਫੈਮਿਲੀ ਸਾਰੀ ਅਮਰੀਕਾ ਰਹਿੰਦੀ ਹੈ ਹਾਂਜੀ ਸਾਰੇ ਭੈਣ ਭਰਾ ਉੱਥੇ ਰਹਿੰਦੇ ਆ ਕਿ ਮਤਲਬ ਕੀ ਕੁਝ ਕੀਤਾ ਮੈਂ ਤਾਂ ਇੱਥੋਂ ਸ਼ੁਰੂ ਤੋਂ ਹੀ ਮੈਂ ਤਾਂ ਹਾਊਸ ਵਾਈਫ ਰਹੀ ਹਾਂ ਹਾਂਜੀ ਤੇ ਬਸ ਹੁਣ ਸੇਵਾ ਵਿੱਚ ਆਪਣਾ ਜ਼ਿਆਦਾ ਮਨ ਲੱਗਦਾ ਹੈ ਤੇ ਬਸ ਇੱਦਾਂ ਹੀ ਆਪਣੇ ਬਾਬਾ ਜੀ ਲਗਾਈ ਰੱਖਣ ਬੱਚਿਆਂ ਦੀ ਲੁੱਕ ਆਫਟਰ ਕਰਦੇ ਰਹੇ ਤੁਸੀਂ ਤੇ ਆਪਣੇ ਪਰਿਵਾਰ ਦੀ ਲੁੱਕ ਆਫਟਰ ਕਰਦੇ ਰਹੇ ਹਾਂਜੀ ਗੁਰੂ ਘਰ ਵੀ ਹੁੰਦੇ ਹਾਂਜੀ ਪਿਛਲੇ 8-9 ਸਾਲਾਂ ਤੋਂ ਗੁਰੂ ਘਰ ਨਾਲ ਜੁੜੀ ਹੋਈ ਹਾਂ ਹਾਂਜੀ ਤੇ ਇੱਦਾਂ ਹੀ ਬਾਬਾ ਜੀ ਬਸ ਆਪਣੀ ਸੇਵਾ 'ਚ ਲਗਾਈ ਰੱਖਣ ਤੇ ਇੱਦਾਂ ਓਕੇ ਜੀ ਹਾਂਜੀ ਭੈਣ ਜੀ ਤੁਸੀਂ ਦੱਸੋ ਤੁਸੀਂ ਨੰਬਰ 3 ਨਹੀਂ ਨੰਬਰ 3 ਤੁਹਾਡਾ ਨਾਮ ਮੇਰਾ ਨਾਮ ਮੀਨਾਕਸ਼ੀ ਸੂਦ ਹੈ ਤੇ ਮੇਰੇ ਹਸਬੰਡ ਦਾ ਨਾਮ ਸ਼ਿਵਜੀ ਸੂਦ ਤੇ ਉਹ ਆਬਵੀਅਸਲੀ ਓਮੀ ਭਾਈ ਸਾਹਿਬ ਸਾਡੇ ਸਭ ਤੋਂ ਵੱਡੇ ਭਰਾ ਜੀ ਹੈ ਔਰ ਉਹਨਾਂ ਦੇ ਮਿਡਲ ਵਾਲੇ ਬ੍ਰਦਰ ਇਨ ਲਾਅ ਦੀ ਵਾਈਫ ਹੈਗੀ ਸੀਮਾ ਔਰ ਮੈਂ ਮੇਰੇ ਹਸਬੰਡ ਦਾ ਨਾਮ ਸ਼ਿਵ ਜੀ ਤੁਹਾਡਾ ਵਿਆਹ ਕਿਹੜੇ ਸਾਲ 'ਚ ਹੋਇਆ ਮੇਰਾ ਵਿਆਹ 1985 'ਚ ਹੋਇਆ ਸੀ 85 'ਚ ਹੋਇਆ ਤੇ ਤੁਸੀਂ ਇੱਥੋਂ ਹੀ ਜੰਮੇ ਪਲੇ ਹੋ ਕਿ ਇੰਡੀਆ ਤੋਂ ਆਏ ਹੋ ਨਹੀਂ ਜੀ ਮੈਂ ਇੰਡੀਆ ਦੀ ਲੁਧਿਆਣੇ ਦੀ ਜ਼ਿਆਦਾ ਹੋਈ ਹੈ ਸਾਰੀ ਲੁਧਿਆਣੇ ਦੀ ਹੈ ਪੈਦਾਇਸ਼ ਮੇਰੀ ਸੋਨੀਪਤ ਦੀ ਹੈ ਲੇਕਿਨ ਲੁਧਿਆਣੇ ਹੀ ਅਸੀਂ ਮੈਂ ਔਰ ਸੀਮਾ ਜੀ ਇੱਕੋ ਸਕੂਲ ਦੇ ਪੜ੍ਹੇ ਹੋਏ ਹਾਂ ਹਾਂਜੀ ਇੱਕੋ ਕਾਲਜ ਦੇ ਵੀ ਪੜ੍ਹੇ ਹੋਏ ਹਾਂ ਕਿਤੇ ਫਿਕਸ ਤਾਂ ਨਹੀਂ ਕੀਤਾ ਤੁਸੀਂ ਪਹਿਲਾਂ ਹੀ ਕੋਸ਼ਿਸ਼ ਤਾਂ ਇਹੋ ਸੀ ਮੈਨੂੰ ਲੱਗਦਾ ਪਰ ਜਿਸ ਤਰ੍ਹਾਂ ਰੱਬ ਨੇ ਕੀਤਾ ਤੇ ਤਾਂ ਹੁੰਦਾ ਹੀ ਤਕਦੀਰ ਦਾ ਮੇਲੇ ਹੋ ਜਾਂਦੇ ਆ ਪਰ ਇਹ ਦੱਸੋ ਕਿ ਤੁਸੀਂ ਇੱਥੇ ਆ ਕੇ ਕੀ ਕੰਮ ਕੀਤੇ ਮੈਂ ਜੀ ਪਹਿਲੇ ਤਾਂ ਮੈਂ ਥੋੜਾ ਬਹੁਤ ਫੈਮਿਲੀ ਬਿਜ਼ਨਸ 'ਚ ਹੈਲਪ ਕੀਤੀ ਸੀ ਲੇਕਿਨ ਉਸ ਤੋਂ ਬਾਅਦ ਮੈਂ ਬੈਂਕ 'ਚ ਵੀ ਕੰਮ ਕੀਤਾ ਔਰ ਉਸ ਤੋਂ ਬਾਅਦ ਮੈਂ ਟੀਚਿੰਗ ਕੁਆਲੀਫਿਕੇਸ਼ਨ ਲੈ ਲਈ ਸੀ ਤੇ ਕੁਝ ਸਾਲਾਂ ਤੋਂ ਮੈਂ ਟੀਚਰ ਹੈਗੀ ਹਾਂਜੀ ਤੇ ਤੁਸੀਂ ਆਪਣੀ ਮੰਮੀ ਦੀ ਕਿਦਾਂ ਲੁੱਕ ਆਫਟਰ ਕਰਦੇ ਹੋ ਦੇਖੋ ਜੀ ਮੰਮੀ ਜੀ ਦੇ ਤਾਂ ਮੇਨ ਲੁੱਕ ਆਫਟਰ ਤੇ ਸਾਡੇ ਵੱਡੇ ਭਾਜੀ ਕਰਦੇ ਆ ਕਿਉਂਕਿ ਇਹ ਨਾਲ ਰਹਿੰਦੇ ਆ ਉਹਨਾਂ ਦੇ ਔਰ ਵੈਸੇ ਵੀ ਉਹ ਸਭ ਤੋਂ ਜ਼ਿਆਦਾ ਇਹਨਾਂ ਦੀ ਹੀ ਸੁਣਦੇ ਆ ਤੇ ਤੁਹਾਡੀ ਨਹੀਂ ਸੁਣਦੇ ਸਾਡੇ ਅਸੀਂ ਛੋਟੇ ਹੋ ਜਾਂਦੇ ਆ ਫਿਰ ਉਹ ਭਾਜੀ ਦੀ ਉਹਨਾਂ ਦੀ ਮੇਨ ਉਹਨਾਂ ਦਾ ਜਿਹੜਾ ਬਣਿਆ ਹੋਇਆ ਨਾ ਬਹੁਤ ਸਾਲਾਂ ਦਾ ਤੇ ਪਰ ਅਸੀਂ ਕੋਸ਼ਿਸ਼ ਕਰੀਦੀ ਹੈ ਥੋੜੀ ਬਹੁਤ ਹਾਂਜੀ ਕਿਉਂਕਿ ਇਹ ਟਾਈਮ ਹੈਗਾ ਮਾਵਾਂ ਦਾ ਮਾਂ ਨੂੰ ਨਾ ਭਰੋਸਾ ਦੇਣ ਦਾ ਉਹਨੂੰ ਪੂਰਾ ਸਹਿਯੋਗ ਦੇਣ ਦਾ ਤੇ ਤੁਸੀਂ ਤਿੰਨੇ ਭੈਣਾਂ ਹੀ ਆ ਤੁਸੀਂ ਮਤਲਬ ਕਿ ਤੁਸੀਂ ਸਹਿਯੋਗ ਪੂਰਾ ਦੇ ਰਹੇ ਹੋ ਨਾਲ ਭਰਾ ਵੀ ਸਹਿਯੋਗ ਦੇ ਰਹੇ ਆ ਹਾਂ ਤੇ ਹੁਣ ਤੁਹਾਡਾ ਗਾਂ ਕੀ ਹੈਗਾ ਟਾਰਗੇਟ ਕੀ ਹੈਗਾ ਟਾਰਗੇਟ ਇਹੀ ਹੋਇਆ ਦੇਖੋ ਜੀ ਅੱਜ ਬੜਾ ਅੱਛਾ ਦਿਨ ਹੈ ਸਾਡੇ ਬੱਚੇ ਵੀ ਗੁਰਦੁਆਰੇ ਆਏ ਹੈ ਤੇ ਅਸੀਂ ਕੋਸ਼ਿਸ਼ ਕਰਦੇ ਰਹਾਂਗੇ ਕਿ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦੀ ਸਦਬੁੱਧੀ ਦਈਏ ਕਿ ਔਰ ਗੁਰੂ ਜੀ ਦੇਣ ਉਹਨਾਂ ਨੂੰ ਸਦਬੁੱਧੀ ਕਿ ਉਹ ਸਾਰੇ ਅੱਛੇ ਕੰਮ ਕਰਨ ਆਪਣੇ ਕਲਚਰ ਨੂੰ ਆਪਣੇ ਕਮਿਊਨਿਟੀ ਨੂੰ ਇਸ ਤਰ੍ਹਾਂ ਹੀ ਸਾਥ ਦਿੰਦੇ ਰਹਿਣ ਤੁਸੀਂ ਸਿੱਖ ਚੈਨਲ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ ਮੈਂ ਬਹੁਤ ਇੰਪ੍ਰੈਸਡ ਹਾਂ ਸਿੱਖ ਚੈਨਲ ਤੋਂ ਕਿ ਉਹਨਾਂ ਨੇ ਇੰਨਾ ਅੱਛਾ ਕਵਰੇਜ ਕੀਤਾ ਅੱਜ ਇਸ ਬੜੇ ਵੱਡੇ ਫੰਕਸ਼ਨ ਦਾ ਤੇ ਅਸੀਂ ਉਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਾਡਾ ਵੀ ਇੰਟਰਵਿਊ ਲਿਆ ਤੁਸੀਂ ਵੀ ਲੈ ਰਹੇ ਹੋ ਔਰ ਉਹਨਾਂ ਨੇ ਇੱਥੇ ਜਿਸ ਤਰ੍ਹਾਂ ਕਵਰ ਕੀਤਾ ਇਟਸ ਰੀਅਲੀ ਬਹੁਤ ਅੱਛਾ ਕੀਤਾ ਉਹਨਾਂ ਨੇ ਅੱਜ
ਤੇ ਭਾਜੀ ਤੁਸੀਂ ਮਤਲਬ ਕਿ ਮਾਤਾ ਜੀ ਦੀ ਸੇਵਾ ਕਰ ਰਹੇ ਹੋ ਤੇ ਹੁਣ ਤੁਹਾਡਾ ਮਤਲਬ ਕਿ ਗਾਂ ਕੀ ਪ੍ਰੋਜੈਕਟ ਹੈ? ਸਾਡੀ ਗਾਂ ਮੈਂ ਪਹਿਲਾਂ ਤਾਂ ਇਹ ਕਹਾਂਗਾ, ਮੈਂ ਸਿੱਖ ਚੈਨਲ ਦਾ ਬਹੁਤ ਹੀ ਧੰਨਵਾਦ ਕਰਦਾ ਕਿ ਉਹ ਸਾਰੀ ਖਬਰ ਸਾਰੇ ਦੁਨੀਆ ਦੇ ਸਿੱਖਾਂ ਨੂੰ ਪਹੁੰਚਾ ਰਹੀ ਹੈ ਜੋ ਗਲਾਸਗੋ ਦੇ ਵਿੱਚ ਹੋ ਰਿਹਾ ਹੈ। ਇਹ ਤਾਂ ਬਹੁਤ ਹੀ ਚੰਗੀ ਗੱਲ ਹੈਗੀ ਹੈ। ਔਰ ਦੂਸਰੀ ਗੱਲ ਇਹ ਹੈਗੀ ਹੈ ਕਿ ਮੈਂ ਰਾਮਗੜੀਆ ਐਸੋਸੀਏਸ਼ਨ ਦਾ ਬਹੁਤ ਥੈਂਕ ਯੂ ਕਰਦਾ ਹੈਗਾ ਕਿ ਉਹਨਾਂ ਨੇ ਸਾਨੂੰ ਮੌਕਾ ਦਿੱਤਾ ਕਿ ਅਸੀਂ ਇੱਥੇ ਸ਼ਾਮਲ ਹੋ ਕੇ ਉਹਨਾਂ ਦੇ ਨਾਲ ਇਹ ਦਿਨ ਮਨਾ ਸਕੀਏ। ਔਰ ਉਸ ਤੋਂ ਬਾਅਦ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ, ਜੇਕਰ ਵਾਹਿਗੁਰੂ ਦੀ ਕਿਰਪਾ ਰਹੀ ਤੇ ਜਦੋਂ ਇਸ ਗੁਰਦੁਆਰੇ ਦੀ 50ਵੀਂ ਐਨੀਵਰਸਰੀ ਮਨਾਈ ਜਾਏਗੀ ਕਿ ਅਸੀਂ ਉਹਦੀ ਵੀ ਰਿਸਪੌਂਸਿਬਿਲਿਟੀ ਲਵਾਂਗੇ। ਬਹੁਤ ਧੰਨਵਾਦ ਤੁਹਾਡਾ। ਤੁਸੀਂ ਅੱਜ ਸਾਰੇ ਦਿਨ ਦਾ ਲੰਗਰ, ਸਾਰੀ ਸੇਵਾ, ਸਭ ਕੁਝ ਕੀਤਾ। ਤੁਹਾਡੇ ਦਿਲ 'ਚ ਪਿਆਰ ਹੈ ਗੁਰੂ ਨਾਲ, ਗੁਰਸਿੱਖੀ ਦੇ ਨਾਲ, ਤੇ ਤੁਸੀਂ ਇਹਦੀ ਸੇਵਾ ਕਰ ਰਹੇ ਹੋ। ਤੇ ਜਿੱਦਾਂ ਸਿੱਖ ਚੈਨਲ ਬਾਰੇ ਦੱਸਿਆ, ਤੁਹਾਡਾ ਅਸੀਂ ਬਹੁਤ ਧੰਨਵਾਦੀ ਹਾਂ। ਅਸੀਂ ਉਹ 50ਵੀਂ ਵਰ੍ਹੇਗੰਢ 'ਤੇ ਵੀ ਆ ਕੇ ਕਵਰ ਕਰਾਂਗੇ। ਸੋ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।